बनो। कस जपे नाम ले तुझे को उचारे। नाम तेरो दीवा नाम तेरो बाती। नाम तेरा तेले माहे पसारे। तेरे की जोत लगाई। भयो उजियार पवन संग लारे। नाम तेरो धागा नाम फूल माला। पार 18 सगल जुठारे। तेरो किया तुझे क्या अर्पो। नाम तेरा तू ही चवर टुलारे। 10 8 68 चारे खानी। यह वर्तन है सगल संसारे। कह रविदास नाम तेरो आरती। सात नाम है हर भोग तुहारे। धूप दीप कृत साज आरती। कारण जाओ कमलापति। मंगला हर मंगला। मंगल राजा राम राय को। उत्तम दियरा निर्मल बाती। ही निरंजन कमलापति। रामा भगत रामानंद जाने। पूरन परमानंद बखाने। मदन मूर्त पैतार गोविंद। सैन भज परमानंद। सुन संध्या तेरी देव देवा कर। अदपत आद समाई। ओ सिद्ध समाद अंत नहीं पाया। लाग रहे शरणाई। ले हो आरती पुरख निरंजन। सतगुर पूजो भाई। खांडा ब्रह्मा निगम विचारे। लखया जाई। तत तेल नाम किया बाती। दीपक देह उजियारा। जोत लाए जगदीश जगाया। बूझे बूझनहारा। पंचे शब्द अनाहत बाजे। संगे सारंग पाणी। कबीर दास तेरी आरती कीनी निरंकार निर्वाणी। गोपाल तेरा आरता। गोपाल तेरा आरता। जो जन तुमरी भगत करते तिनके काज सवारता। दाल सीधा मांगो कियो हमरा खुशी करे नित जियो। कन्या शादन नीका जिया नाज मंगो सत सीका। पैस मंगो लावेरी एक ताजन तुरी चंगेरी। घर की गिहन चंगी जन धन्ना लेवे मंगी। वाहिगुरु घर की गिहन चंगी जन धन्ना लेवे मंगी। गोपाल तेरा आरता जी। गोपाल तेरा आरता। सोया पाए गए जब ते तुमरे तब ते कौआ करे नहीं। राम रहीम कुरान कुरान अनेक कहे मत एक न माने। सिमरत शास्त्र वेद सब बहु भेद कहे हम एक। श्री असपान कृपा तुमरी कर मैं ना कहो सब दोहे बखाने दोहरा। सगल द्वार को छाड़ के गह्यो तुहारो द्वार। बाहें
गहे की लाज अस गोविंद दास तुहार। ऐसे चण प्रताप ते दे मन बड़ो प्रताप इन लोक जय जय करे रे नाम सतजा। चक्र चक्रवर्ती चक्र चक्र भुगते स्वयं भव स्वभंग सर्वदा सर्व जुगते। दुकालं प्रणासी दयालं स्वरूप सदा अंग संगे अपंगं विभूति। दुकालं प्रणासी दयालं सदा अंग संगे अपंगं विभूते। वाहिगुरु जी का खालसा वाहिगुरु जी की फतेह। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਨਿਰਮੋਲਕ ਹੀਰਾ। ਰੱਬੀ ਬਾਣੀ ਦਾ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਵਾ ਰਹੇ ਸਨ। ਗੁਰਦੁਆਰਾ ਸ਼੍ਰੀ ਬੀਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਦਿਆਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ ਦੇ ਜਥੇ ਦਾ। ਬਹੁਤ ਦੂਰਾਂ ਨੇੜਿਆਂ ਤੋਂ ਚੱਲ ਕੇ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪਵਿੱਤਰ ਪਾਵਨ ਆਗਮਨ ਦਿਹਾੜਾ ਮਨਾਉਣ ਦੇ ਲਈ ਗੁਰਦੁਆਰਾ ਸ਼੍ਰੀ ਬੀਰ ਸਾਹਿਬ ਦਰਬਾਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਮੈਂ ਹੁਣੇ ਲੰਘ ਕੇ ਆਇਆ, ਬਹੁਤ ਭੀੜ ਹੈ, ਅਥਾਹ ਭਾਵਨਾ ਹੁੰਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਪਿਆਰ ਹੈ। ਪਰਸੋਂ ਦੇ ਰੋਜ਼ ਤੋਂ ਲਗਭਗ ਦੀਵਾਨਾਂ ਦੀ ਆਰੰਭਤਾ ਹੋਈ ਹੈ। ਭਾਈ ਮਰਦਾਨਾ ਜੀ ਦੀਵਾਨ ਹਾਲ ਦੇ ਵਿੱਚ ਧਾਰਮਿਕ ਨਾਟਕ ਖੇਡੇ ਗਏ। ਉਦੋਂ ਵੀ ਇਸੇ ਤਰ੍ਹਾਂ ਸੰਗਤ ਦੀ ਬਹੁਤ ਵੱਡੀ ਗਿਣਤੀ, ਬਹੁਤ ਜ਼ਿਆਦੀ ਆਮਦ ਇਸ ਦੀਵਾਨ ਹਾਲ ਦੇ ਵਿੱਚ ਸੀ। ਫਿਰ ਅਗਲੀ ਰਾਤ ਕਵੀ ਦਰਬਾਰ ਵੱਖ-ਵੱਖ ਜਗ੍ਹਾ ਤੋਂ ਚੱਲ ਕੇ ਕਵੀ ਜਨ ਆਪ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰ ਘਰ ਦੀ ਵਡਿਆਈ ਸਰਵਣ ਕਰਵਾ ਕੇ ਗਏ ਨੇ। ਅੱਜ ਵੀ ਸਾਰਾ ਦਿਨ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਦੇ ਕੀਰਤਨੀ ਸਿੰਘਾਂ ਨੇ, ਰਾਗੀ ਜਥਿਆਂ ਨੇ, ਕਵੀਸ਼ਰ ਜਥਿਆਂ, ਢਾਡੀ ਜਥਿਆਂ ਨੇ ਆਪ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੀ ਮਹਿਮਾ ਸਰਵਣ ਕਰਵਾਈ ਹੈ। ਸਾਡੇ ਪਾਸ ਪੰਥ ਦਾ ਮਹਾਨ ਢਾਡੀ ਜਥਾ ਗਿਆਨੀ ਸੁਖਦੇਵ ਸਿੰਘ ਜੀ ਉਹ ਪਹੁੰਚੇ ਨੇ। ਬੜਾ ਵਿਦਵਾਨ ਚੜ੍ਹਦੀ ਕਲਾ ਵਾਲਾ ਜਥਾ ਹੈ ਤੇ ਬੜੇ ਪਿਆਰ ਨਾਲ ਬਹਿ ਕੇ ਸਰਵਣ ਕਰਨ ਵਾਲਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਦੇ ਸੰਬੰਧ ਵਿੱਚ ਰੱਖੇ ਹੋਏ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਵੀ ਅੱਜ 1:30 ਵਜੇ ਤੋਂ ਬਾਅਦ ਲਗਭਗ ਆਰੰਭ ਹੋ ਜਾਂਦੇ ਨੇ ਤੇ ਥੋੜੇ ਸਮੇਂ ਤੱਕ ਆਤਿਸ਼ਬਾਜ਼ੀ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਦੇ ਸੰਬੰਧ ਵਿੱਚ ਚੱਲਣੀ ਸ਼ੁਰੂ ਹੋ ਜਾਣੀ ਹੈ। 8 ਵਜੇ ਤੋਂ ਲੈ ਕੇ 10:30 ਵਜੇ ਤੱਕ ਹਰ ਸਾਲ ਦੀ ਤਰ੍ਹਾਂ ਹੀ ਡੀਡੀ ਪੰਜਾਬੀ ਚੈਨਲ ਦੇ ਉੱਪਰ ਇਹ ਸਮੁੱਚੇ ਪ੍ਰੋਗਰਾਮ ਦੀ ਕਵਰੇਜ ਕੀਤੀ ਜਾ ਰਹੀ ਹੈ। ਉਹਨਾਂ ਦਾ ਲਾਈਵ ਕੀਤਾ ਜਾਵੇਗਾ 8 ਵਜੇ ਤੋਂ ਲੈ ਕੇ 10:30 ਵਜੇ ਤੱਕ। ਡੀਡੀ ਪੰਜਾਬੀ ਦੀ ਸਮੁੱਚੀ ਟੀਮ ਇੱਥੇ ਪਹੁੰਚ ਚੁੱਕੀ ਹੈ। ਉਹਨਾਂ ਨੂੰ ਜੀਓ ਆਇਆ ਤੇ ਜਿੱਦਣ ਤੋਂ ਇਹ ਦੀਵਾਨ ਆਰੰਭ ਹੋਏ ਨੇ ਉਦੋਂ ਤੋਂ ਹੀ ਮਿਸਟਰ ਸਿੰਘ ਪ੍ਰੋਡਕਸ਼ਨ ਲਾਈਵ ਵੀਰ ਵਾਲਿਆਂ ਨੇ ਔਰ ਐਜੀਪੀਸੀ ਆਈਟੀ ਵਿੰਗ ਦੇ ਉੱਪਰ ਵੀ ਇਸ ਪ੍ਰੋਗਰਾਮ ਨੂੰ ਲਾਈਵ ਚੈਨਲ ਦੇ ਰਾਹੀਂ ਦਿਖਾਇਆ ਜਾ ਰਿਹਾ। ਘਰ ਦੇ ਵਿੱਚ ਬੈਠ ਕੇ ਵੀ ਬੁਲਾਰਿਆਂ ਦੇ ਪਾਸੋਂ ਗੁਰੂ ਦਾ ਇਤਿਹਾਸ, ਕੀਰਤਨੀ ਸਿੰਘਾਂ ਦੇ ਪਾਸੋਂ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਸੰਗਤਾਂ ਘਰ ਦੇ ਵਿੱਚ ਬੈਠ ਕੇ ਵੀ ਸਰਵਣ ਕਰ ਰਹੀਆਂ ਨੇ। ਮੈਂ ਬੇਨਤੀ ਕਰਾਂਗਾ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਮੇਰੇ ਕੋਲ ਹੁਣੇ ਇੱਕ ਸੱਜਣ ਆਇਆ ਸੀ, ਕਹਿੰਦਾ ਕਿ ਕੁਝ ਸੰਗਤਾਂ ਜਿਹੜੀਆਂ ਪਿੱਛੇ
ਲੇਟੀਆਂ ਹੋਈਆਂ ਨੇ ਵਿੱਚ ਲੰਮੇ ਪੈ ਗਈਆਂ। ਅਜੇ ਕੋਈ ਬਹੁਤਾ ਜ਼ਿਆਦਾ ਸਮਾਂ ਤੇ ਹੋਇਆ ਨਹੀਂ, 6:30 ਅਜੇ 7 ਵੀ ਨਹੀਂ ਵਜੇ। ਸਾਧ ਸੰਗਤ ਉੱਠ ਕੇ ਬੈਠੋ। ਗੁਰੂ ਦੇ ਘਰ ਅੰਦਰ ਅਸੀਂ ਕੁਝ ਸਿੱਖਣ ਵਾਸਤੇ ਆਉਨੇ ਆ। ਢਾਡੀ ਜਥੇ, ਕਵੀਸ਼ਰ ਜਥੇ, ਗੁਰੂ ਕੇ ਕੀਰਤਨੀ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਉਚੇਚੇ ਤੌਰ ਤੇ ਕੀਰਤਨੀ ਜਥੇ ਸਾਡੇ ਵਿੱਚ ਪਹੁੰਚ ਰਹੇ ਨੇ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਗੁਰੂ ਘਰ ਦੀ ਵਡਿਆਈ ਦੇ ਨਾਲ ਜੋੜਨਾ ਹੈ। ਭਾਗਾ ਦੇ ਨਾਲ ਇਹ ਸਮੇਂ ਪ੍ਰਾਪਤ ਹੁੰਦੇ ਨੇ ਜੇ ਘਰਾਂ ਦੇ ਵਿੱਚੋਂ ਚੱਲ ਕੇ ਇਸ ਪਾਵਨ ਨਗਰੀ, ਪਾਵਨ ਇਤਿਹਾਸਕ ਅਸਥਾਨ ਤੇ ਪਹੁੰਚੇ ਆ। ਥੋੜੇ ਸੁਚੇਤ ਹੋ ਕੇ ਗੁਰੂ ਦਰਬਾਰ, ਗੁਰੂ ਕਾ ਜਸ, ਗੁਰੂ ਦੀ ਵਡਿਆਈ ਨੂੰ ਆਪਾਂ ਸਰਵਣ ਕਰਨਾ ਤੇ ਝੋਲੀਆਂ ਭਰ ਕੇ ਆਪਣੇ ਘਰਾਂ ਵਿੱਚ ਲੈ ਕੇ ਜਾਈਏ। ਆਮ ਹੀ ਮੈਂ ਇੱਕ ਬੇਨਤੀ ਕਰਦਾ ਨਾ, ਦੇਖੋ ਗੁਰੂ ਘਰ ਅੰਦਰ 2 ਲੰਗਰ ਨੇ। ਇੱਕ ਲੰਗਰ ਹੈ ਜਿਹੜਾ ਸਾਡਾ ਸਰੀਰ ਦੀ ਪੂਰਤੀ ਕਰਦਾ ਹੈ, ਸਾਨੂੰ ਭੁੱਖ ਲੱਗੀ ਹੋਵੇ ਤੇ ਅਸੀਂ ਲੰਗਰ ਹਾਲ ਦੇ ਵਿੱਚ ਜਾ ਕੇ ਪ੍ਰਸ਼ਾਦਾ ਛਕ ਲੈਂਦੇ ਆ। ਇੱਕ ਉਹ ਪ੍ਰਸ਼ਾਦਾ, ਉਹ ਲੰਗਰ ਹੈ ਜਿਹਨੂੰ ਆਖਦੇ ਆਤਮਾ ਦੀ ਖੁਰਾਕ, ਸਾਡੇ ਮਨ ਦੀ ਖੁਰਾਕ, ਔਰ ਉਹ ਕੇਵਲ ਤਾਂ ਕੇਵਲ ਗੁਰੂ ਦੇ ਕੋਲ ਬਹਿ ਕੇ ਪੂਰੀ ਹੋ ਸਕਦੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚਲੀਏ ਦੁੱਖ। ਹੋ ਸਕਦਾ ਕਿ ਜਿਹੜਾ ਪ੍ਰਸ਼ਾਦਾ ਛਕਦੇ ਉਹਦੇ ਨਾਲ ਜ਼ਿਆਦਾ ਖਾ ਲਈਏ ਤੇ ਅਸੀਂ ਬਿਮਾਰ ਹੋ ਸਕਦੇ ਹਾਂ, ਪਰ ਇਹ ਪ੍ਰਸ਼ਾਦਾ ਇਹੋ ਜਿਹਾ ਹੈ, ਲੰਗਰ ਇਹੋ ਜਿਹਾ ਹੈ, ਇਹ ਜਿੰਨਾ ਛਕੀ ਜਾਣੇ ਇਹਦੇ ਵਿੱਚੋਂ ਆਨੰਦ ਵੀ ਆਉਂਦਾ ਤੇ ਸਾਡੇ ਦੁੱਖ, ਸਾਡੇ ਪਾਪ ਤੇ ਕਿਲਵੇਖ ਦੂਰ ਹੋ ਜਾਂਦੇ ਨੇ। ਆਓ ਗੁਰੂ ਦਰਬਾਰ ਦੇ ਵਿੱਚ ਭਾਈ ਮਰਦਾਨਾ ਜੀ ਦੀਵਾਨ ਹਾਲ ਦੇ ਅੰਦਰ ਬੈਠੀਏ। ਆਏ ਹੋਏ ਜਥਿਆਂ ਦਾ ਇਹ ਸਤਿਕਾਰ ਹੈ, ਇਹ ਮਾਣ ਹੈ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਆਦਰ ਮਾਣ ਹੋਵੇਗਾ, ਸਤਿਕਾਰ ਹੋਵੇਗਾ। ਜਦੋਂ ਆਪਾਂ ਇੱਧਰ ਉੱਧਰ ਸੜਕਾਂ ਤੇ ਘੁੰਮੇ ਫਿਰਦੇ ਆ ਨਾ, ਫਿਰ ਉਹ ਡਿਸਪਲਿਨ ਨਹੀਂ ਜੇ ਰਹਿ ਜਾਂਦਾ। ਦਰਬਾਰ ਦੇ ਵਿੱਚ ਆ ਕੇ ਚੌਂਕੜੇ ਮਾਰ ਕੇ ਬੈਠੀਏ, ਗੁਰੂ ਕਾ ਹਰ ਜਸ ਆਪਾਂ ਨੇ ਸਰਵਣ ਕਰਨਾ ਹੈ। ਮੈਂ ਅਦਬ ਸਤਿਕਾਰ ਸਹਿਤ ਬੇਨਤੀ ਕਰਾਂਗਾ, ਗਿਆਨੀ ਸੁਖਦੇਵ ਸਿੰਘ ਜੀ ਬੂ, ਪੰਥ ਦਾ ਨਾਮ ਵਾ ਢਾਡੀ ਜਥਾ, ਆਪ ਸੰਗਤਾਂ ਦੇ ਨਾਲ ਇਤਿਹਾਸ ਦੀਆਂ ਵਿਚਾਰਾਂ ਦੀ ਸਾਂਝ ਪਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਵੀਰ ਜ਼ੁਲਮ ਦੇ ਵਧੇ ਜਦ ਪ੍ਰਿਥਵੀ ਤੇ ਸੀਨਾ ਸੇਕ ਨਾਲ ਸੜ ਗਿਆ ਤਾਰਿਆਂ ਦਾ ਜਦ ਪਿਆ ਪਰਛਾਵਾਂ ਆਕਾਸ਼ ਉੱਤੇ ਇੱਥੇ ਹੋ ਰਹੇ ਜ਼ੁਲਮੀ ਕਾਰਿਆਂ ਦਾ ਜਦ ਜ਼ਾਲਮ ਦੀ ਤੇਜ ਤਲਵਾਰ ਕੀਤਾ ਕਤਲੇਆਮ ਸੀ ਰੱਬ ਦੇ ਪਿਆਰਿਆਂ ਦਾ ਗੁਰੂ ਨਾਨਕ ਨੇ ਉਦੋਂ ਅਵਤਾਰ ਲਿਆ ਬਣ ਕੇ ਹੌਸਲੇ ਹਾਰਿਆਂ ਦਾ ਬਣ ਕੇ ਹੌਸਲੇ ਹਾਰਿਆਂ ਦਾ ਮਾਤਾ ਤ੍ਰਿਪਤਾ ਸੀ ਪੁੱਤ ਮੰਗਦੀ ਅੱਗੇ ਰੱਬ ਦੇ ਦੁਆਵਾਂ ਕਰੀਆਂ ਜਦ ਪ੍ਰਿਥਵੀ ਨੇ ਤਾਹਾਂ ਮਾਰੀਆਂ ਤੈਥੋਂ ਸੁਣ ਕੇ ਨਾ ਗਈਆਂ ਜਰੀਆਂ ਮਾਤਾ ਤ੍ਰਿਪਤਾ ਸੀ ਪੁੱਤ ਮੰਗਦੀ ਅੱਗੇ ਰੱਬ ਦੇ ਦੁਆਵਾਂ ਕਰੀਆਂ ਹੋਈ ਡਾਢੀ ਦੁਖੀ ਵਾਲੀ ਦੁਨੀਆ ਸੁਣੀ ਉਸ ਦੀ ਪੁਕਾਰ ਆਇਆ ਨਾਨਕੀ ਦਾ ਵੀਰ ਬਣ ਕੇ ਚੱਲ ਆਪ ਕਰ ਤਾਰੇ ਆਲਿਆ ਭੈਣ ਨਾਨਕੀ ਦਾ ਵੀਰ ਬਣ ਕੇ ਚੱਲ ਆਪ ਕਰ ਤਾਰੇ ਆਲਿਆ ਭੁੱਖਾਂ ਲੱਥੀਆਂ ਨੂਰ ਤੱਕਿਆ ਜਮਾਈ ਗੁਲਸਾਂ ਨੂਰ ਤੱਕਿਆ ਜਮਾਈ ਗੁਲਸਾਂ ਇਹ ਮਮਤਾ ਚੁਰਾਏ ਰੱਖੀਆਂ ਆਈ ਦਾਗ ਦਾਰ ਕਰਕੇ ਕਹਿੰਦੀ ਮਨ ਦੀਆਂ ਭੁੱਖਾਂ ਲੱਥੀਆਂ ਨੂਰ ਤੱਕਿਆ ਜਮਾਈ ਗੁਲਸਾਂ ਇਹ ਮਮਤਾ ਚੁਰਾਏ ਰੱਖੀਆਂ ਪੂਰੀ ਬਾਤ ਦੇ ਦਿਦਾਰ ਪਾਣ ਲਈ ਚੱਲ ਰਹੇ ਜੀ ਬੁਲਾਰੇ ਆਲਿਆ ਨਾਨਕੀ ਦਾ ਵੀਰ ਬਣ ਕੇ ਚੱਲ ਆਪ ਕਰ ਤਾਰੇ ਆਲਿਆ ਭੈਣ ਨਾਨਕੀ ਦਾ ਵੀਰ ਬਣ ਕੇ ਚੱਲ ਆਪ ਕਰ ਤਾਰੇ ਆਲਿਆ
ਇੱਕ ਤੱਕਿਆ ਤੇ ਆਸਰਾ, ਇੱਕ ਤੱਕਿਆ ਤੇ ਆਸਰਾ, ਤੇਰੇ ਦਰ ਤੇ ਲੋਜ ਢਾਡੀਆਂ। ਹੋਵੇ ਖਾਲਸਾ ਦੀ ਚੜ੍ਹਦੀ ਕਲਾ, ਬਸ ਇਹੋ ਯਾਰ ਜੋਈਆਂ ਸਾਡੀਆਂ। ਇੱਕ ਤੱਕਿਆ ਤੇ ਆਸਰਾ, ਤੇਰੇ ਦਰ ਤੇ ਲੋਜ ਢਾਡੀਆਂ। ਤੂੰ ਵਾਲਾ ਜੱਥਾ ਤੇਰੇ ਦਰ ਤੋਂ, ਦਾਤਾ ਮੇਰਾ ਬੇਸ਼ੁਮਾਰ ਪਾ ਗਿਆ। ਭੈਣ ਨਾਨਕੀ ਦਾ ਵੀਰ ਬਣ ਕੇ ਚੱਲ ਆਪ ਕਰਤਾਰ ਆ ਗਿਆ। ਭੈਣ ਨਾਨਕੀ ਦਾ ਵੀਰ ਬਣ ਕੇ ਚੱਲ ਆਪ ਕਰਤਾਰ ਆ ਗਿਆ। ਚੱਲ ਆਪ ਕਰਤਾਰ ਆ ਗਿਆ। ਚੱਲ ਆਪ ਕਰਤਾਰ ਆ ਗਿਆ। ਵਾਹਿਗੁਰੂ। परम सत्कारयोग गुरु प्यारी खालसा साध संगत जी, गरीब नवाज सतगुरु चौवर छत्र तखत दे मालक दीन दुनिया दे पातशाह साहब श्री गुरु ग्रंथ साहब जी की पावन हाजूरी विच बैठ के सतगुरु के दर्शनदारियां का आनंद मार रहे। अज का जो रात के समागम, रात के दीवान सच्चे पातशाह जगत तारक सतगुरु धन गुरु नानक देव पातशाह उन्होंने दे प्रगट दिवस नूं मनाउंदियां होया इस पावन पवित्र गुरुद्वारा श्री वेर साहब विखे समूह इलाके भर की संगत ने आन के ये गुरपुरब, ये आगमन दिवस मनाउण वास्ते गुरु की हजूरी विच हाजरी भरी। रात के दीवान की हाजरी भर रहे जे। दिन के दीवान विच भी तुसां ढाडी जत्थियां नूं, कवीशर जत्थियां नूं सरवण कीता है। रात के दीवान की शुरुआत हुई है ते कुछ कहण तो पहलों अपने सेवक जत्थे की गुरु के चरणों विच हाजरी लवा के फतेह बुला के कुछ कहने की प्रवानगी दिओ। गज के आखो जी वाहिगुरू जी का खालसा, वाहिगुरू जी की फतेह। मेरे बहुत ही सत्कारयोग महापुरुष स्टेज ते विराजमान जथेदार बाबा अमरीक सिंह जी खखरैन वाले, वो अपने सेवक जथे नूं 500 रुपए आशीर्वाद के रूप में भेजते हैं। गुरु बाबा जी संगतां नाल प्यार बनाई रखे, चढ़दी कला बख्शे। समय समय अपने पितर पड़ाव ते भी गुरु की संगत नूं सद के ये समागम कराउंदे रहिंदे आ। सरदार मेवा सिंह जी शरीरक तंदुरुस्ती वास्ते गुरु चरनां च अरदास बेनती करते हैं जी, सच्चे पातशाह तंदुरुस्ती बख्शे, चढ़दी कला बख्शे। सरदार केवल सिंह जी वो भी चढ़दी कला वास्ते गुरु चरनां च अरदास बेनती करते हुए माया अरदास कराउंदे आ, सतगुरु चढ़दी कला बख्शे। सरदार केवल सिंह जी सारी संगत दे सरबत दे भले वास्ते गुरु चरनां च अरदास बेनती करते। एक बारी आखो जी नानक नाम चढ़दी कला, तेरे भाणे सरबत दा भला। धन गुरु नानक देव पातशाह जगत तारक सतगुरु उन्हां दे परोपकार, उन्हां दे चो जदों उन्हां दुनिया ते आण के कीते, क्योंकि किसी कौम के वली पैगंबर रहबर गुरु ने इन्ना प्रचार नहीं किया जिन्ना साडे गुरुआं ने प्रचार किया है। 239 साल साडे गुरुआं ने प्रचार किया है। असलाम वालियां दे हाजर मोहम्मद साहब ने सिर्फ 19 साल प्रचार किया। यीशु मसीह ने 3.5 साल प्रचार किया, पर साडे गुरुआं ने 239 साल जिथे प्रचार किया। ये धन गुरु नानक देव पातशाह ने कल्लियां ही 34 साल फिर के प्रचार किया। 70 साल की उम्र तक इस धरती ते रहे, दुनियावी उम्र जिहड़ी है 70 साल हुई है महाराज दी। ये 34 साल अद्धा समा अपनी जवानी का समा सारा फिरदियां प्रचार करदियां साडे वर्गे लोगों का सुधार करदियां मेरे बाबे ने अपना प्रचार करदियां बतीत किया। धन गुरु नानक देव पातशाह के परोपकार उन्हां दे चोज ना कोई लिख के दस सकता, ना कोई बोल के दस सकता है। शायर लिखता मेरी कलम गरीब ने लिखे की नानक गुरु ने कीते उपकार जेड़े फड़ के पलां विच भवजलो पार कीते, बेड़े डुबदे सी मंझ तार जेड़े वो भी सच दे राह वल मोड़ दिते, पक्के जुल्म दे सी ठेकेदार जेड़े भर के सुखां दी नींद सवाल दिते, है सन मुद्दतां दे दुखियार जेड़े सज्जन ठग वर्गे कदे सुधरदे ना, भागो जिहां दा ना उधार हुंदा, लालू वर्गियां नूं किस ने पुछना सी, नानक गुरु दा जे ना अवतार हुंदा। ये उसे व्यापारी दा काम है सी, दुनिया ते कोई उन्हां वर्गा व्यापारी नहीं होया जिहड़ा रब दे नां ते सारा कुछ लुटा देवे। ये उसे व्यापारी दा काम है सी। 13 कह हट्टी लुटाई जानी, करनी सोझी तरलोकी दे अन्नियां नूं कथा गुंगियां कोलों करवाई जानी, कौड़े रेठियां विच मिठास भरनी, झाड़ी किकरां तो मठियाई जानी, दुखी देश याद कराउण बदले बाबर जेल विच चक्की चलाई जानी, लोकी झूठ पखंड नूं छड़ देना, भांबड़ जुल्म दा ना ठंडा ठार हुंदा, पंछी सच जबान तो आखदा हां नानक गुरु दा जेना अवतार हुंदा। आ सुल्तानपुर दी धरती बड़ी भागां वाली धरती है।
जिस धरती ते मेरे बाबे ने अपनी जिंदगी दे 14 साल 9 महीने कुछ दिन बतीत किए। इत्थे रहिंदियां मोदी खाने की ड्यूटी की, इत्थे रहिंदियां विआह होया, 2 साहिबजादे बाबा श्री चंद बाबा लक्ष्मी दास उन्हां दा जन्म होया। इसे धरती तो मेरे बाबे ने जगत जलंधे नूं ठारन वास्ते सब तो पहली उदासी शुरू की। आपां 4 उदासियां दा जिक्र करते हैं, सुनते हैं। सब तो पहली उदासी जिहड़ी आ इस धरती तो शुरू की है। ये बहुत महान ते पुरातन शहर सी। इत्थे बड़े बड़े नवाब लोग पढ़ते रहे, इत्थे बादशाहां दे पुत्र पढ़ते रहे। पिछले समयां विच बड़ा वड्डा इत्थे विद्यालय जिहनूं आपां यूनीवर्सिटी कह लईए होया करदा सी। इत्थे हिंदुस्तान दा बादशाह अकबर दा पुत्र शाहजहां पढ़दा रहा, उहदा पुत्र औरंगजेब जहांगीर पढ़दा रहा। जदों सलीम सी उहदे पुत्र औरंगजेब दारा शिकोह मुराद इत्थे पढ़ते रहे। बड़ा वड्डा विद्या विच शहर मशहूर सी, जिस धरती ते मेरे बाबे ने अपनी जिंदगी दे 14 साल बतीत किए। धन गुरु नानक देव पातशाह ने बचपन च नेकां चोज कीते, पर माता पिता ते इहो जी माया पाई आ वो पछाण नहीं सके सारी जिंदगी। परिवार विचों एक बेबे नानकी ने पछाणिया, जिहड़ी कहंदी सी मेरा वीर खुद रब आ, क्योंकि रब अगे दुआवां कीतियां, परमात्मा आप गुरु नानक दे रूप विच आया। आप नारायण कला तार जग मैं परवरियो, राय बलार ने परख कीती, पंडित हरदयाल ने पछाणिया, दाई दौलता ने पछाणिया, राय बलार ने ते इन्ना गुरु नानक साहब ते शरधा ते भरोसा रखता सी। अपनी जगीर का अद्धा हिस्सा 1508 मरबे इहदे वड्डियां दी जगीर से इहदे पिता दी राय पोई दी, उहदे विच अद्धा जगीर का हिस्सा 750 मरबा धन गुरु नानक साहब दे नाम लेता, जिहड़ी अज भी गुरु नानक साहब दे नाम चली आउंदी। पाकिस्तान तो बाद उहदी अंश-वंश वालियां ने केस भी कीते, पर सुप्रीम कोर्ट के जज ने आख्या मेरे विच पावर नहीं, गुरु नानक दे नाम जिहड़ी जमीन आ तुहाडे नाम कर सका, तुसीं मजारे जे वाही करके कमाई खा सकदे जे, पर यह मैं तुहाडे नाम नहीं कर सकदा। अज भी वो जमीन जिहड़ी है गुरु नानक साहब दे नाम चली आउंदी है, पर वाही कमाई वो खांदे। धन गुरु नानक देव पातशाह जदों मोदी खाने बैठे आ, इत्थे भी जादो राय दा जिहड़ा इहदा तो पहलों मोदी सी, जिहदा तोरी फुलका बंद हो गया, उन्हें शिकायत की नवाब कोल 3 दिन हिसाब हुंदा रहा। कोठड़ी साहब गुरुद्वारा जिथे मेरे सच्चे पातशाह नूं 3 दिन नजरबंद करके हिसाब करते रहे, पर गुरु नानक का वादा निकलिया 360 रुपये, वो भी सच्चे पातशाह ने लैन तो इनकार करते। आख्या नवाब साहब गरीबां नूं वंड दिओ। फिर दीन दुनिया दे पातशाह भाई फरंदे तो भाई मरदाने नूं रबाब लैके दित्ती, ते दुनिया की यात्रा करन वास्ते भाई मरदाने नूं कहंदे आपां चलना है। भगवे रंग के गेरगुए कपड़े दासी बाबियां वाले गल पहन ले, घर विचों बेबे नानकी तो लैके आ गया। अज अस्सू की संगरांद आ, भादरों की पुन्निया सी, जिस दिन वेई तो बाहर आए, ते सच्चे पातशाह भादरों की पुन्निया तो बाद अस्सू की संगरांद पहला सराध, आ सराध लोग मनाउंदे सी ना, हुण ते घट गए आ। पहले सराध का दिन सी 1507 का दिन, जिस दिन जगत जलंधे नूं ठारन वाला भाई गुरदास जी कथन करते आ, बाबा देखे ध्यान तर जलती सब पृथ्वी दे सियाई, फिर सड़िया सोधन धरत लुकाई, जगत जलंधे नूं ठारन वास्ते धन गुरु नानक देव पातशाह तुरिया। ते भाई गुरदास जी का कथन आ, जिथे बाबा पैर धरे पूजा आसन थापण सोआ, जिथे जिथे पड़ा कीते वो धरती पूजन योग बन गई, उथे तीर्थ बन गए। तुरे जा रहे आ भाई मरदाना नाल आ, ते सच्चे पातशाह ने सब तो पहला पड़ा फतेहाबाद नगर ब्यासा दरिया नूं लभ के कीता, उत्थे भी गुरुद्वारा बनिया। जिथे जिथे कुछ समा रुके वो धरती पूजन योग बन गई, उथे पवित्र स्थान बन गए, उथे तीर्थ बन गए। किवें जगत जिहड़े नूं ठारन वाला धन गुरु नानक देव पातशाह दुखियां दा दर्दी जा रहा, ढाडी जत्था इंज भी नहीं करदा।
द्वापर विच तू कंस मार के बन गयो कृष्ण मुरारी। कल युग विच उग्र सैन तू तख्त बिठाया ते भगत करे बलकारी। कल युग विच गुरु नानक अंगद अमरदास कहलायो, अमरदास कहलायो। तेरा राज अटल अचल सदा हो। ए वाहेगुरु फरमायो, ए वाहेगुरु फरमायो। बाबे वेखे ध्यान जदों तारी के, बाबे वेखे ध्यान जदों तारी के, साड़ी दी लुकाई दसदी, साड़ी दी लुकाई दसदी। रूप राजिया, रूप राजिया कसाइयां वाला तारिया, रूप राजिया कसाइयां वाला तारिया। तारे मना किते रह गया, तारे मना किते रह गया। चारे पासे सी, चारे पासे सी पसारा होया कूड़दा, चारे पासे सी पसारा होया कूड़दा। धरती पुकारा कर दी, धरती पुकारा कर दी। फिर जगत, फिर जगत जलंदे ताई ठारने, फिर जगत जलंदे ताई ठारने। फिर जगत, फिर जगत जलंदे ताई ठारने, फिर जगत जलंदे ताई ठारने। कालू दा दुलारा तुरिया, कालू दा दुलारा तुरिया। नाल ले लिया, नाल ले लिया मीर मर्दाना, नाल ले लिया मीर मर्दाना, नाल ले लिया मीर मर्दाना। मोदे तेरा बाप टंग लई, मोदे तेरा बाप टंग लई। लंग पत्तन, लंग पत्तन ब्यास दरिया दा, लंग पत्तन ब्यास दरिया दा। कहण भाई मर्दाने नो, कहण भाई मर्दाने नो। जरा शेर खा, जरा शेर कर बाप दे ताई, जरा शेर खा, जरा शेर कर बाप दे ताई, जरा शेर कर बाप दे ताई। कौन ये मालिक दे, कौन ये मालिक दे। सुन सुन के, सुन सुन के गुरा तो मिठी बाणी, सुन सुन के गुरा तो मिठी बाणी, सुन सुन के गुरा तो मिठी बाणी। दुखियां दे दुख हट दे, दुखियां दे दुख हट दे। जिथे बैठ दे, जिथे बैठ दे लगा के आसन, जिथे बैठ दे लगा के आसन। धरती नूं भाग लग दे, धरती नूं भाग लग जे। पूजन जोगियो, पूजन जोगियो धरत बन जावे, पूजन जोगियो धरत बन जावे, पूजन जोगियो धरत बन जावे। जिथे कुछ समा कट दे, जिथे कुछ समा कट दे। मिले गर्भ, मिले गर्भ जुना तो मुक्ति। ओ मिले गर्भ जुना तो मुक्ति, मिले गर्भ जुना
ਪ੍ਰਗਟ ਸਿੰਘ ਜੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਆ ਜੀ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਭਾਈ ਗੁਰਬੀਰ ਸਿੰਘ ਜੀ ਉਹਨਾਂ ਦੀ ਵੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਹੈ। ਸਤਿਗੁਰੂ ਚੜ੍ਹਦੀ ਕਲਾ ਬਖਸ਼ੇ। ਛੋਟੀ ਜੀ ਬੱਚੀ ਜੋ ਕਪੂਰਥਲੇ ਤੋਂ ਚੱਲ ਕੇ ਆਏ ਆ, ਸਾਡੇ ਰਿਸ਼ਤੇਦਾਰ ਆ, ਕਾਕਾ ਮਿਹਰਬਾਨ ਸਿੰਘ, ਬਹੁਤ ਵਧੀਆ ਗੁਣਿਆ, ਚੰਗਾ ਕੀਰਤਨ ਕਰਦਾ, ਗੱਤਕਾ ਬਹੁਤ ਵਧੀਆ ਖੇਡਦਾ। ਦੀਦਾਰ ਸਿੰਘ ਦਾ ਬੇਟਾ ਹੈ। ਕੁਦਰਤ ਨੇ ਕਰੋਪੀ ਹੋਈ, ਬਾਂਹ ਟੁੱਟ ਗਈ, ਬਾਂਹ ਗਲ ਗਈ ਤੇ ਡਾਕਟਰਾਂ ਨੇ ਬਾਂਹ ਕੱਟ ਦਿੱਤੀ ਆ। ਸਤਿਗੁਰੂ ਚਰਨਾਂ 'ਚ ਅਰਦਾਸ ਬੇਨਤੀ, ਸਤਿਗੁਰੂ ਛੇਤੀ ਤੰਦਰੁਸਤੀ ਬਖਸ਼ੇ ਤੇ ਨਵਾਂ ਨਵਾ ਹੋ ਕੇ ਸੰਗਤਾਂ ਦੇ ਸਨਮੁਖ ਸੇਵਾ ਕਰਨ ਵਾਸਤੇ ਆਵੇ। ਵੀਰ ਦੇ ਅਰਦਾਸ ਹੈ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਵਾਸਤੇ ਬਹੁਤ ਸਾਰੀਆਂ ਅਰਦਾਸਾਂ ਬੇਨਤੀਆਂ ਗੁਰਮੁਖ ਪਿਆਰੇ ਵੀਰਾਂ ਨੇ ਕਰਾਈਆਂ। ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜਿੱਧਰ ਦੀ ਤੁਰੇ ਜਾਂਦੇ ਆ, ਧਰਤੀ ਨੂੰ ਪਾਗ ਲੱਗਦੇ ਜਾਂਦੇ ਆ। ਜਿੱਥੇ ਕਿਤੇ ਰੁਕਦੇ ਆ ਉੱਥੇ ਪੂਜਨ ਯੋਗ ਧਰਤੀ ਬਣ ਜਾਂਦੀ ਆ, ਉੱਥੇ ਤੀਰਥ ਬਣ ਜਾਂਦੇ ਆ। ਜਿਹੜਾ ਦਰਸ਼ਨ ਕਰ ਲੈਂਦਾ ਹੈ, ਜਿਹੜਾ ਕੰਨਾਂ 'ਚ ਸੋ ਪੈ ਜਾਂਦੀ, ਨਾਮ ਹੀ ਸੁਣ ਲੈਂਦਾ, ਉਹਦੀ ਵੀ 84 ਕੱਟੀ ਜਾਂਦੀ ਹੈ। ਮੈਂ ਨਹੀਂ ਕਹਿੰਦਾ, ਗੁਰੂ ਅਰਜਨ ਦੇਵ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਨ ਕਰਦੇ ਆ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਦੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪਿਖਿਆ, ਸੇ ਫਿਰ ਗਰਬਾਸ ਨਾ ਭਰਿਆ ਰੇ। ਜਿਹਨੇ ਨਾਮ ਹੀ ਸੁਣ ਲਿਆ ਨਾ, ਉਹਦੀ ਵੀ ਗਰਭ ਜੂਨਾ ਚੋਂ ਮੁਕਤੀ ਹੋ ਜਾਂਦੀ। ਸੱਚੇ ਪਾਤਸ਼ਾਹ ਕਦੇ ਕਦੇ ਭਾਈ ਮਰਦਾਨੇ ਨੂੰ ਕਹਿੰਦੇ, ਭਾਈ ਮਰਦਾਨਾ ਜੀ ਰਬਾਬ ਛੇੜੋ, ਬਾਣੀ ਗਾਈ ਹੈ, ਉਸ ਮਾਲਕ ਦੀ ਬਾਣੀ ਆਈ ਹੈ। ਸੱਚੇ ਪਾਤਸ਼ਾਹ ਦੀ ਕਿੱਡੀ ਮਿੱਠੀ ਜ਼ੁਬਾਨ ਆ। ਭਾਈ ਮਰਦਾਨੇ ਨੂੰ ਕਦੇ ਓਏ ਮਰਦਾਨਿਆਂ ਕਹਿ ਕੇ ਨਹੀਂ ਆਵਾਜ਼ ਮਾਰੀ। 10 ਸਾਲ ਉਮਰ ਵਿੱਚ ਵੱਡਾ ਸੀ ਤੇ 43 ਸਾਲ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਉਹਨੇ ਕੀਰਤਨ ਕੀਤਾ 19 ਰਾਗਾਂ ਵਿੱਚ। ਸੱਚੇ ਪਾਤਸ਼ਾਹ ਬੜੇ ਸਤਿਕਾਰ ਨਾਲ ਭਾਈ ਜੀ, ਭਾਈ ਮਰਦਾਨਾ ਜੀ ਕਹਿ ਕੇ ਆਵਾਜ਼ ਮਾਰਦੇ ਸੀ। ਜਦੋਂ ਵੀ ਕਹਿਣਾ ਭਾਈ ਜੀ, ਭਾਈ ਮਰਦਾਨਾ ਜੀ ਰਬਾਬ ਛੇੜੋ, ਬਾਣੀ ਆਈ ਆ, ਉਸ ਮਾਲਕ ਨਾਲ ਦੋ ਗੱਲਾਂ ਕਰੀਏ। ਫਿਰ ਸੱਚੇ ਪਾਤਸ਼ਾਹ ਚੱਲਦੇ ਹੋਏ ਸੈਦਪੁਰ ਛੰਡਿਆਲੀ, ਜਿਹਨੂੰ ਆਪਾਂ ਐਮਣਾਬਾਦ ਕਹਿੰਦੇ ਆ, ਪਿੰਡ ਦਾ ਨਾਮ ਹੈ ਸੈਦਪੁਰ, ਇਸ ਜਗ੍ਹਾ ਤੇ ਪਹੁੰਚੇ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਕਿਰਤੀ ਸਿੱਖ ਭਾਈ ਲਾਲੋ ਦੇ ਬੂਹੇ ਵਿੱਚ ਖੜੇ ਹੋ ਕੇ ਬੜੀ ਮਿੱਠੀ ਆਵਾਜ਼ ਮਾਰੀ। ਸੱਚੇ ਪਾਤਸ਼ਾਹ ਨੇ ਇੱਥੇ ਵੀ ਭਾਈ ਜੀ ਕਹਿ ਕੇ ਆਵਾਜ਼ ਮਾਰੀ। ਭਾਈ ਲਾਲੋ ਜੀ, ਭਾਈ ਜੀ, ਭਾਈ ਲਾਲੋ ਤਰਖਾਣਾ ਕੰਮ ਕਰਦਾ ਸੀ, ਮਿਸਤਰੀ ਸਿੱਖ ਸੀ। ਕਿੱਲੇ ਘੜ ਰਿਹਾ ਤੇ ਹੱਥ 'ਚੋਂ ਤੇਕਸਾ ਡਿੱਗ ਪਿਆ। ਕਹਿੰਦਾ ਮੈਨੂੰ ਭਾਈ ਆਖਣ ਵਾਲਾ ਕੌਣ ਆ ਗਿਆ? ਮੈਨੂੰ ਤੇ ਲੋਕ ਓਏ ਲਾਲੋ ਕਹਿ ਕੇ ਆਵਾਜ਼ ਮਾਰਦੇ। ਜਲੰਧਰ ਦੂਰਦਰਸ਼ਨ ਤੋਂ ਬਹੁਤ ਹੀ ਸਾਡੇ ਪਰਮ ਮਿੱਤਰ ਭਾਈ ਰੂਪ ਲਾਲ ਮਹਿ, ਉਹ ਇੱਥੇ ਪਹੁੰਚੇ ਆ ਜੀ। ਬੜੇ ਪਿਆਰ ਵਾਲੇ ਸੱਜਣਿਆ, ਉਹ ਢਾਡੀ ਜਥੇ ਦਾ ਬੜਾ ਸਾਡਾ ਮਾਣ ਕਰਦੇ ਆ। ਡੀਡੀ ਪੰਜਾਬੀ ਤੇ ਸਾਨੂੰ ਬੁਲਾ ਕੇ ਵੀ ਉਹਨਾਂ ਨੇ ਹਾਜ਼ਰੀ ਭਰਾਈ ਆ। ਬੜੇ ਚੰਗੇ ਇਨਸਾਨ ਆ। ਗੁਰੂ ਚਰਨਾਂ 'ਚ ਹਾਜ਼ਰੀ ਵਾਸਤੇ ਪੜਨ ਵਾਸਤੇ ਪਹੁੰਚੇ ਆ। ਸੱਚੇ ਪਾਤਸ਼ਾਹ ਹਾਜ਼ਰੀ ਦਾਤ ਪ੍ਰਵਾਨ ਕਰੇ, ਚੜ੍ਹਦੀ ਕਲਾ ਬਖਸ਼ੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਦੂਜੀ ਵਾਰ ਫੇਰ ਆਵਾਜ਼ ਮਾਰੀ, ਭਾਈ ਲਾਲੋ ਜੀ। ਭਾਈ ਲਾਲੋ ਹੈਰਾਨ ਹੋ ਗਿਆ, ਆਂਦਾ ਮੈਨੂੰ ਤੇ ਲੋਕ ਓਏ ਲਾਲੋ ਕਹਿ ਕੇ ਆਵਾਜ਼ ਮਾਰਦੇ, ਕਿਉਂਕਿ ਗਰੀਬ ਦਾ ਕੋਈ ਸਿੱਧਾ ਨਾਂ ਨਹੀਂ ਸੱਦਦਾ। ਕਹਾਵਤ ਬਣੀ ਆ ਨਾ, ਮਾਇਆ ਤੇਰੇ 3 ਨਾਮ, ਪਰਸੂ ਪਰਸਾ ਪਰਸਰਾਮ। ਕਿਸੇ ਬੰਦੇ ਦਾ ਨਾਂ ਸੀ ਪਰਸਰਾਮ, ਗਰੀਬੀ ਆ ਗਈ, ਲੋਕ ਪਰਸੂ ਆਖਣ ਲੱਪੇ, ਓਏ ਪਰਸੂ। ਥੋੜੀ ਜਿਹੀ ਮਿਹਨਤ ਕੀਤੀ, ਮਾਇਆ ਆ ਗਈ ਤੇ ਲੋਕ ਪਰਸਾ ਆਖਣ ਲੱਪੇ, ਪਰਸਿਆ। ਫਿਰ ਜਦੋਂ ਅਮੀਰ ਹੋ ਗਿਆ ਨਾ ਤੇ ਲੋਕਾਂ ਆਖਣਾ ਪਰਸਰਾਮ ਜੀ। ਮਾਇਆ ਕੋਲ ਹੋਵੇ ਤੇ ਬੰਦੇ ਦਾ ਨਾਮ ਹੀ ਫੇਰ ਹੀ ਲੋਕ ਸੱਦਦੇ। ਭਾਈ ਲਾਲੋ ਕਿਰਤੀ ਸਿੱਖਿਆ, ਗਰੀਬ ਆ, ਉਹ ਹੈਰਾਨ ਹੋ ਗਿਆ ਵੀ ਮੈਨੂੰ ਭਾਈ ਜੀ ਆਖਣ ਵਾਲਾ ਕੌਣ ਆ ਗਿਆ। ਛੇਤੀ ਨਾਲ ਉੱਠਿਆ। ਹਰਬੰਸ ਸਿੰਘ ਜੀ ਗੁਰੂ ਚਰਨਾਂ 'ਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਆ, ਬੰਬੇ ਤੋਂ ਚੱਲ ਕੇ। ਸਵਰਗਵਾਸੀ ਹਰਬੰਸ ਸਿੰਘ ਜੀ, ਉਹਨਾਂ ਦਾ ਪਰਿਵਾਰ ਇੱਥੇ ਪਹੁੰਚਾ ਜੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜਗਤ ਤਾਰਕ ਸਤਿਗੁਰੂ, ਉਹਨਾਂ ਦੇ ਆਗਮਨ ਪੁਰਬ ਤੇ ਇਸ ਪਵਿੱਤਰ ਸਥਾਨ ਤੇ ਹਾਜ਼ਰੀ ਭਰਨ ਵਾਸਤੇ 1100 ਰੁਪਇਆ ਉਹ ਸਪੈਸ਼ਲ ਤੌਰ ਤੇ ਨਾਮ ਭੇਜਦੇ ਆ। ਭਾਈ ਸਾਹਿਬ ਭਾਈ ਹਰਬੰਸ ਸਿੰਘ ਜੀ ਦੇ ਨਾਂ ਤੋਂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤੇ ਪਿਆਰੀ ਸਿੱਖੀ ਬਖਸ਼ੇ। ਗੁਰਪ੍ਰੀਤ ਸਿੰਘ ਜੀ ਨਸੀਰਪੁਰ ਤੋਂ ਸਾਡੇ ਬੜੇ ਪਿਆਰ ਵਾਲੇ ਮਿੱਤਰ ਆ ਜੀ, ਉਹ ਵੀ ਮੈਂ ਅਰਦਾਸ ਕਰਾਉਂਦੇ ਆ, ਸਤਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਪਿਛਲੇ ਸਮੇਂ 'ਚ ਐਕਸੀਡੈਂਟ ਹੋ ਗਿਆ, ਗੁਰੂ ਨੇ ਕਿਰਪਾ ਕੀਤੀ ਆ, ਤੰਦਰੁਸਤ ਹੋ ਕੇ ਗੁਰੂ ਚਰਨਾਂ 'ਚ ਹਾਜ਼ਰੀ ਭਰਨ ਵਾਸਤੇ ਪਹੁੰਚਿਆ। ਸੱਚੇ ਪਾਤਸ਼ਾਹ ਨੇ ਜਦੋਂ ਆਵਾਜ਼ ਮਾਰੀ, ਭਾਈ ਲਾਲੋ ਨੇ ਦਰਵਾਜ਼ਾ ਖੋਲਿਆ। ਇੰਜ ਸਮਝੋ ਜਿਵੇਂ ਬੜੇ ਚਿਰਾਂ ਦਾ ਗੁਰੂ ਨਾਨਕ ਸਾਹਿਬ ਨੂੰ ਜਾਣਦਾ, ਚਰਨਾਂ ਤੇ ਟਹਿ ਪਿਆ। ਕਹਿੰਦਾ ਧੰਨ ਭਾਗ ਬਾਬਾ ਜੀ, ਤੁਸੀਂ ਦਰਸ਼ਨ ਦਿੱਤੇ ਆ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਭਾਈ ਲਾਲੋ ਕੀ ਕਰਦਾ? ਕਹਿੰਦਾ ਜੀ ਕਿੱਲੇ ਕੱਢਦਾ। ਸਤਿਗੁਰੂ ਕਹਿੰਦੇ ਕੱਲੇ ਕਿੱਲੇ ਹੀ ਘੜਦਾ ਰਵੇਂਗਾ ਕਿ ਹੁਰਮਾਨ ਵੀ ਘੜੇਗਾ? ਕਹਿਣ ਲੱਗਾ ਸਤਿਗੁਰੂ ਕਿੱਲੇ ਘੜਨ ਦਾ ਕੰਮ ਮੇਰੇ ਉਸਤਾਦ ਨੇ ਦੱਸਿਆ,
ਹੁਣ ਤੁਸੀਂ ਆਏ ਜੇ ਮਨ ਘੜਨ ਦਾ ਕੰਮ ਤੁਸੀਂ ਦੱਸੋ। ਨਾਲ ਹੀ ਆਖਿਆ ਲਾਲੋ बड़ी भुख लगी है लिया प्रसाद छका छेती प्रसाद छका छकीए प्रसाद। बहुत सारे सज्जन कई प्रचारकों तो तुसी सुनिया होवेगा कह देंदे भी भाई लालो बड़ा गरीब सी। भाई लालो एक मिस्त्री सिख सी ते लोग कह देंदे कि उहदे घर मंजी भी नहीं सी बैठण वास्ते। वाकई सच्ची गल सी। भाई लालो ने उस टाइम अपने हथी एक मंजी बड़ी सुंदर तैयार की उहदे ते विछाई की ते 22 दिन मेरा बाबा धन गुरु नानक देव पातशाह भाई लालो दे कर रहे कि उस मंजी ते बैठ के कीर्तन करता रहा। बीबी अमरजीत कौर बमरा उन्हें एक पुस्तक लिखी है भाई लालो दे जीवन ते। वो लिखती है कि वह मंजी अज भी पटियाले तो जी सड़क जाती राजपुरे नूं उस पिंड ते सड़क एक छोटा जिहा पिंड बहादुरगढ़ लागे शमशपुर उत्थे मंजी पई आ। दर्शन करने वास्ते गुरु की संगत जाती है। ये भाई लालो ने अपने हथी तैयार की सी। सच्चे पातशाह नाले बैठ रहे भाई लालो दे घर ते नाले कहंदे लालो बड़ी भुख लगी आ बड़ा पैदा करके आए हैं लिया छेती प्रसाद छका की अपने पुत्र मुक्तो बोल के सतगुरु भाई लालो नूं कह रहे हैं तुहाडी जत्था इंज भी नहीं करदा। फाजल होयो कदे अपने आप नूं पढ़िया ही ना भज भज वड़ने मंदिर मसीती कदे अपने अंदर तू वड़िया ही ना एवें रो शैतान नाल लड़दा कदे लफ्ज अपने नाल लड़िया ही ना बुल्ले शाह आसमानी उड़दियां फड़दे जेड़ा घर बैठा ओनू फड़िया ही ना जेड़ा घर बैठा ओनू फड़िया ही ना। छपरी टुटी खुशी छपरी विच आसन तेला फिर कोल बुला के उसनू
ਭੁੱਖ ਨੇ ਸਾਨੂੰ ਬਹੁਤ ਸਤਾਇਆ ਭੁੱਖ ਨੇ ਸਾਡੇ ਪਿਆਰਿਆ ਬਹੁਤ ਸਤਾਇਆ ਭੁੱਖ ਨੇ ਲਾਲੋ ਲਿਆ ਪ੍ਰਸ਼ਾਸਕਾ ਤੇਰੇ ਤੇ ਸਿਆਰੇ ਰੰਬੀਆਂ स्वर्ग बना मैं किले कर कर किसे दे पंछिया होए में किले धड़कड़ किसे दे एवें किले धड़कड़ एवें किले धड़कड़ किसे दे ना एवें वक्त लंगा एवें किले कड़ कड़ किसे दे ना एवें वक्त लंगा हो कड़ कड़ किसे दे ना एवें वक्त लंगा तैनू मन करने दी पंछिया मन करने दी पंछिया हुण दईए जा सका तैनू मन करने दी पंछिया एक बीबी स्टेज ते आई आ ਇਹਦੀਆਂ ਤਿੰਨ ਬੱਚੀਆਂ ਬੱਸੀ ਕਲਾਂ ਤੋਂ ਆਏ ਆ ਤੇ ਤਿੰਨ ਬੱਚੀਆਂ ਜਿੱਥੇ ਕਿਤੇ ਆਪਣਾ ਨਾਮ ਸੁਣਦੀਆਂ ਹੋਣ ਉਹ ਸਟੇਜ ਤੇ ਆਣ ਕੇ ਇਸ ਭੈਣ ਨੂੰ ਮਿਲਣ ਉਹ ਬੜੀ ਪਰੇਸ਼ਾਨ ਆ ਇਹ ਬੇਟੀਆਂ ਹਾਂ ਸੇਵੀਆ ਸੰਜਣਾ ਤੇ ਸਵੇਤਾ ਇਹ ਤਿੰਨੇ ਭੈਣਾਂ ਜਿੱਥੇ ਕਿਤੇ ਆਵਾਜ਼ ਸੁਣਦੀਆਂ ਹੋਣ ਕਿਤੇ ਭੀੜ ਵਿੱਚ ਗੁੰਮ ਹੋ ਗਈਆਂ ਉਹ ਆਣ ਕੇ ਇਸ ਭੈਣ ਨੂੰ ਮਿਲਣ ਉਹ ਬਹੁਤ ਪਰੇਸ਼ਾਨ ਹੈ ਸਟੇਜ ਦੇ ਲਾਗੇ ਉਹਨਾਂ ਦੀ ਉਡੀਕ ਕਰ ਰਹੀ ਆ ਬੱਸੀ ਕਲਾਂ ਤੋਂ ਜਿਹੜੀਆਂ ਆਈਆਂ ਇਹ ਕੁੜੀਆਂ ਕਿਤੇ ਵੀ ਆਵਾਜ਼ ਸੁਣਦੀਆਂ ਹੋਣ ਨਾ ਸਟੇਜ ਤੇ ਛੇਤੀ ਪਹੁੰਚਣ ਤਾਂ ਕਿ ਉਹ ਭੈਣ ਨੂੰ ਤਰਵਾਸ ਹੋ ਸਕੇ ਸਰਬੱਤ ਦੇ ਭਲੇ ਵਾਸਤੇ ਬੀਬੀ ਜੀ 200 ਰੁਪਏ ਢਾਡੀ ਜਥੇ ਦੇ ਮਾਣ ਚ ਅਰਦਾਸ ਕਰਾਉਂਦੇ ਜੀ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਮੇਰੇ ਬਹੁਤ ਸਤਿਕਾਰਯੋਗ ਵੀਰ ਜੀ ਜਥੇਦਾਰ ਮਹਿੰਦਰ ਸਿੰਘ ਜੀ ਮਕੂ ਤੋਂ ਜਿਹੜੇ ਗੁਰੂ ਚਰਨਾਂ ਦੇ ਦਰਸ਼ਨਦਾਰੇ ਕਰਨ ਵਾਸਤੇ ਆਏ ਆ ਉਹ ਮੈਂ ਅਰਦਾਸ ਕਰਾਉਂਦੇ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਆਓ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਬੈਠੇ ਭਾਈ ਲਾਲੋ ਦੇ ਘਰ ਇੱਕ ਕਵਿਤਾ ਮੈਂ ਹੋਰ ਪੜ੍ਹ ਕੇ ਖਿਮਾ ਦੇ ਜਾਚ ਕੋ ਜਾਣਾ ਸਾਡੇ ਤੋਂ ਬਾਅਦ ਵਿੱਚ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਉਹ ਤੁਹਾਡੀ ਸੇਵਾ 'ਚ ਹਾਜ਼ਰ ਹੋਣਗੇ ਤੁਹਾਡੇ ਸਨਮੁਖ ਹੋ ਰਹੇ ਆ ਭਾਈ ਸਾਹਿਬ ਭਾਈ ਅੱਛਾ ਪੰਥ ਦੇ ਮਹਾਨ ਵਿਦਵਾਨ ਉਹ ਸੰਗਤਾਂ ਦੇ ਦਰਸ਼ਨ ਦਰ ਕਰਕੇ ਗਏ ਆਓ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜਦੋਂ ਬੈਠੇ ਆ ਨਾ ਇਥੋਂ ਦਾ ਮਲਕ ਭਾਗੋ ਹਾਕਮ ਇਹਨੇ ਆਪਣੇ ਪੁੱਤਰ ਦੀ ਤੰਦਰੁਸਤੀ ਵਾਸਤੇ ਇਹਨੂੰ ਸਿਆਣੇ ਲੋਕਾਂ ਜੋਤਸ਼ੀ ਲੋਕਾਂ ਉਹਨਾਂ ਦੱਸਿਆ ਇੱਕ ਵੱਡਾ ਭੰਡਾਰਾ ਕਰੋ ਕਿਉਂਕਿ ਇਹਨੇ ਬੜਾ ਵੱਡਾ ਗੁਨਾਹ ਕੀਤਾ ਇਸ ਪਿੰਡ ਦੇ ਵਿੱਚ ਇੱਕ ਸੀ ਭਾਈ ਖੁਸ਼ਾਲੇ ਨਾਂ ਦਾ ਬੰਦਾ ਉਹਦੀ ਬੇਟੀ ਆ ਬੀਬੀ ਹੁਕਮੇ ਰੱਬ ਨੇ ਸੁੰਦਰਤਾ ਬੜੀ ਬਖਸ਼ੀ ਹੈ
ਤੇ ਸੁੰਦਰਤਾ ਗਰੀਬ ਵਾਸਤੇ ਮੌਤ ਬਣ ਜਾਂਦੀ ਹੈ। ਇਹਨੇ ਸੁਨੇਹਾ ਭੇਜਤਾ
ਇਹਨਾਂ ਵਿੱਚੋਂ ਖੂਨ ਦੇਸਦਾ ਅੱਖੀ ਵੇਖ ਕੇ ਜ਼ਹਿਰ ਕਿਵੇਂ ਖਾਵਾਂ ਇਹਨਾਂ ਵਿੱਚੋਂ ਖੂਨ ਦੇਸਦਾ ਕੱਢ ਕੇ ਤੂੰ ਰੱਤ ਇਨਾ ਕੰਮ ਗਰੀਬਾਂ ਦੀ ਤਾਕਤ ਬਣਾਈ ਬੈਠਾ ਆਪਣੇ ਨਸੀਬਾਂ ਦੀ ਕੱਢ ਕੇ ਤੂੰ ਰੱਤ ਇਨਾ ਕੰਮ ਗਰੀਬਾਂ ਦੀ ਤਾਕਤ ਬਣਾਈ ਬੈਠਾ ਆਪਣੇ ਨਸੀਬਾਂ ਦੀ ਮੈਂ ਯੱਦ ਮਾੜੀਆਂ ਦਾ ਕਰੇ ਹੰਕਾਰ ਜਿਹੜਾ ਅਲਬੰਦ ਦਾ ਪਰਛਾਵਾਂ ਇਹਨਾਂ ਵਿੱਚੋਂ ਖੂਨ ਦੇਸਦਾ ਅੱਖੀ ਵੇਖ ਕੇ ਜ਼ਹਿਰ ਕਿਵੇਂ ਖਾਵਾਂ ਇਹਨਾਂ ਵਿੱਚੋਂ ਖੂਨ ਦੇਸਦਾ ਕਿਰਤ ਕਦੇ ਇਹਨਾਂ ਹੱਥਾਂ ਨਾਲ ਉੱਤੋਂ ਬਣੇ ਦਾਤਾ ਵਿੱਚੋਂ ਚੰਦਰਾ ਚੰਡਾਲ ਬਿਨਾ ਕਿਰਤ ਕਦੇ ਇਹਨਾਂ ਹੱਥਾਂ ਨਾਲ ਉੱਤੋਂ ਬਣੇ ਦਾਤਾ ਵਿੱਚੋਂ ਚੰਦਰਾ ਚੰਡਾਲ ਹੱਥ ਵਿੱਚ ਛੁਰੀ ਮੂੰਹੋਂ ਰਾਮ ਨਾਮ ਖਾਪਦਾ ਨਾ ਝੂਠਾ ਜਾ ਬਣਾ ਕੇ ਇਹਨਾਂ ਵਿੱਚੋਂ ਖੂਨ ਦੇਸਦਾ ਅੱਖੀ ਵੇਖ ਕੇ ਜ਼ਹਿਰ ਕਿਵੇਂ ਖਾਵਾਂ ਇਹਨਾਂ ਵਿੱਚੋਂ ਖੂਨ ਦੇਸਦਾ ਜੇ ਸਾਨੂੰ ਤੂੰ ਛਕਾਉਣਾ ਪ੍ਰਸ਼ਾਦ ਸੱਚੇ ਦਿਲ ਨਾਲ ਕਰ ਵਾਹਿਗੁਰੂ ਨੂੰ ਯਾਦ ਮਲਕਾ ਜੇ ਸਾਨੂੰ ਤੂੰ ਛਕਾਉਣਾ ਪ੍ਰਸ਼ਾਦ ਸੱਚੇ ਦਿਲ ਨਾਲ ਕਰ ਵਾਹਿਗੁਰੂ ਨੂੰ ਯਾਦ ਹੱਕ ਦੀ ਕਮਾਈ ਹੋਵੇ ਤਾਂ ਸਾਨੂੰ ਹਲਾਲ ਕੀਤੀ ਉਹਨੂੰ ਖਾ ਕੇ ਚਿੱਤ ਇਹਨਾਂ ਵਿੱਚੋਂ ਖੂਨ ਦੇਸਦਾ ਅੱਖੀ ਵੇਖ ਕੇ ਜ਼ਹਿਰ ਕਿਵੇਂ ਖਾਵਾਂ ਇਹਨਾਂ ਵਿੱਚੋਂ ਖੂਨ ਦੇਸਦਾ ਇਹਨਾਂ ਵਿੱਚੋਂ ਖੂਨ ਦੇਸਦਾ ਇਹਨਾਂ ਵਿੱਚੋਂ ਖੂਨ ਦੇਸਦਾ ਬੀਬੀ ਕੁਲਦੀਪ ਕੌਰ ਤੇ ਸਰਦਾਰ ਪਰਮਜੀਤ ਸਿੰਘ ਜੀ ਪੁੱਤਰ ਦੀ ਦਾਤ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਜੀ ਸੱਚੇ ਪਾਤਸ਼ਾਹ ਸੋਹਣਾ ਜਿਹਾ ਭਚੰਗੀ ਬਖਸ਼ੇ ਪੁੱਤਰ ਦੀ ਦਾਤ ਬਖਸ਼ੇ ਸਰਦਾਰ ਗੁਰਮੁਖ ਸਿੰਘ ਜੀ ਮਾਰਦਾਸ ਕਰਾਉਂਦੇ ਆ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਹਾਜ਼ਰੀ ਦਾ ਪ੍ਰਵਾਨ ਕਰੇ ਭੈਣ ਦੇ ਘਰ ਪੁੱਤਰ ਦੀ ਦਾਤ ਵਾਸਤੇ ਵੀਰ ਜੀ ਅਰਦਾਸ ਬੇਨਤੀ ਕਰਦੇ ਆ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਆ ਕੁਝ ਮੁੰਡੇ ਕੱਚੀ ਸਰਾਂ ਤੋਂ ਆਏ ਤੇ ਉਹਦੇ ਸਾਥੀ ਗਵਾਚ ਗਏ ਆ ਉਹ ਕਹਿੰਦਾ ਜਿੱਥੇ ਕਿਤੇ ਕੱਚੀ ਸਰਾਂ ਵਾਲੇ ਮੁੰਡੇ ਆਵਾਜ਼ ਸੁਣਦੇ ਉਹਨੇ ਇੱਥੇ ਪਹੁੰਚ ਜਾਣਾ ਬੱਚੇ ਇਟਲੀ ਗਏ ਆ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ
ਸੁਖ ਸ਼ਾਂਤੀ ਬਖਸ਼ੇ ਤੇ ਪਿਆਰੀ ਸਿੱਖੀ ਬਖਸ਼ੇ। ਆਓ ਜੀ, ਬਹੁਤ ਸਾਰੇ ਸਤਿਕਾਰਯੋਗ ਵੀਰਾਂ ਨੇ, ਭੈਣਾਂ ਨੇ, ਛੋਟੇ ਬੱਚਿਆਂ ਨੇ ਢਾਡੀ ਜਥੇ ਦੇ ਮਾਣ ਵਿੱਚ ਮਾਇਆ ਅਰਦਾਸ ਕਰਾਈ ਆ। ਸਤਿਗੁਰੂ ਹਾਜ਼ਰੀ ਦਾ ਪ੍ਰਵਾਨ ਕਰੇ, ਸਤਿਗੁਰੂ ਸਾਰਿਆਂ ਦੀ ਹਾਜ਼ਰੀ ਦਾ ਪ੍ਰਵਾਨ ਕਰੇ। ਸਾਡੇ ਬਹੁਤ ਸਤਿਕਾਰਯੋਗ ਭਾਈ ਕੁਲਦੀਪ ਸਿੰਘ, ਸਾਡੇ ਮੇਰਾ ਭਾਣਜਾ ਲੱਗਦਾ ਹੈ, ਮਾਇਆ ਅਰਦਾਸ ਕਰਾਉਂਦਾ। ਗੁਰੂ ਬਾਬਾ ਜੀ ਚੜ੍ਹਦੀ ਕਲਾ ਬਖਸ਼। ਧੰਨਵਾਦ ਸਾਰੀ ਸੰਗਤ ਦਾ, ਪ੍ਰਬੰਧਕ ਸੱਜਣਾ ਦਾ, ਇਥੋਂ ਦੀ ਮੈਨੇਜਮੈਂਟ ਕਮੇਟੀ ਦਾ, ਮੈਨੇਜਰ ਸਾਹਿਬ ਦਾ, ਗ੍ਰੰਥੀ ਸਿੰਘਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹੋਏ ਖਿਮਾ ਚਾਹੁੰਦੇ ਆ ਜੀ। ਗੁਪੇਸ਼ ਅਸਤਰੀ ਰੇਲ ਅਫਸਰ ਜੀ, ਗੁਪੇਸ਼ ਅਸਤਰੀ ਰੇਲ ਅਫਸਰ ਇੱਥੇ ਪਹੁੰਚੇ ਆ। ਹਾਜ਼ਰੀ ਭਰਨ ਵਾਸਤੇ ਸੱਚੇ ਪਾਤਸ਼ਾਹ ਹਾਜ਼ਰੀ ਦਾ ਪ੍ਰਵਾਨ ਕਰੇ। ਸਾਡੇ ਤੋਂ ਬਾਅਦ ਵਿੱਚ ਪੰਥ ਦੇ ਮਹਾਨ ਵਿਦਵਾਨ, ਬਹੁਤ ਹੀ ਸੁਲਝੇ ਹੋਏ ਪ੍ਰਚਾਰਕ, ਮਾਝਾ ਜ਼ੋਨ ਦੇ ਹੈੱਡ ਪ੍ਰਚਾਰਕ ਭਾਈ ਸਾਹਿਬ ਭਾਈ ਅਰਜੀਤ ਸਿੰਘ, ਉਹ ਤੁਹਾਡੇ ਨਾਲ ਕੁਝ ਵਿਚਾਰਾਂ ਕਰਨਗੇ। ਬੜੇ ਪਿਆਰ ਨਾਲ ਬੈਠ ਕੇ ਸਰਵਣ ਕਰੋ। ਧੰਨਵਾਦ ਸਾਰੀ ਇੱਥੋਂ ਦੀ ਮੈਨੇਜਮੈਂਟ ਕਮੇਟੀ ਦਾ, ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹੋਏ ਖਿਮਾ ਦੇ ਜਾਚਕਿਆਂ ਸਤਿਗੁਰੂ ਸੀਸ ਝੁਕਾ ਕੇ ਫਤਿਹ ਬੁਲਾ ਕੇ ਹਾਜ਼ਰੀ ਅਰਜ਼ੀ ਦਾ ਪ੍ਰਵਾਨ ਕਰਦੇ ਹੋਏ ਆਗਿਆ ਬਖਸ਼ੋ। ਛਾਪੇ ਹੋਏ ਡਰੈਸ ਕਾਰਡ ਸਾਡੇ ਕੋਲ ਆ, ਕਿਸੇ ਗੁਰਮੁਖ ਪਿਆਰੇ ਨੂੰ ਸੇਵਾ ਵਾਸਤੇ ਜ਼ਰੂਰਤ ਹੋਵੇ ਲੈ ਸਕਦੇ ਜੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਸੀ ਭਾਈ ਸੁਖਦੇਵ ਸਿੰਘ ਜੀ ਬੋ, ਪੰਥ ਪ੍ਰਸਿੱਧ ਢਾਡੀ ਜਥਾ, ਜਿਨ੍ਹਾਂ ਨੇ ਗੁਰੂ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ 553ਵੇਂ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੋ ਕਰਕੇ ਕਈ ਦਿਨਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਹਮ ਹਮਾ ਕੇ ਪਹੁੰਚ ਰਹੀਆਂ ਨੇ। ਇਸੇ ਧਰਤੀ ਤੇ ਕੁਝ ਸਾਲ ਪਹਿਲਾਂ ਜਗਤ ਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ 550 ਸਾਲਾ ਆਪ ਸੰਗਤਾਂ ਨੇ ਬੜੀ ਸ਼ਰਧਾ, ਬੜੀ ਭਾਵਨਾ ਦੇ ਨਾਲ ਪੰਥ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਵਿਸ਼ਵ ਪੱਧਰ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ 550 ਸਾਲਾ ਮਨਾਇਆ ਗਿਆ। ਮੈਨੂੰ ਯਾਦ ਹੈ ਇੱਕ ਵਾਰ ਕੈਨੇਡਾ ਦੀ ਧਰਤੀ ਤੇ ਕਿਸੇ ਕਥਾ ਦੇ ਵਿੱਚ ਜਦੋਂ ਮੈਂ ਸੁਲਤਾਨਪੁਰ ਦੀ ਗੱਲ ਕੀਤੀ ਤੇ ਕਈਆਂ ਨੂੰ ਇਹ ਨਹੀਂ ਸੀ ਪਤਾ ਵੀ ਸੁਲਤਾਨਪੁਰ ਲੋਧੀ ਕਿੱਥੇ ਹੈ। ਪਰ ਜਦੋਂ 550 ਸਾਲਾਂ ਦੇ ਸਮਾਗਮ ਆਰੰਭ ਹੋਏ, ਵਿਸ਼ਵ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਪਤਾ ਲੱਗ ਗਿਆ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜੀ ਸ਼ਤਾਬਦੀਆਂ, ਇਹਨਾਂ ਸਮਾਗਮਾਂ ਦਾ ਕੀ ਫਾਇਦਾ ਹੈ। ਇਸ ਸਾਲ 100 ਸਾਲਾ ਸ਼ਤਾਬਦੀਆਂ ਆਪਾਂ ਮਨਾਈਆਂ ਨੇ। ਮੋਰਚਾ ਗੁਰੂ ਕਾ ਬਾਗ, ਘੋਕੇ ਵਾਲੀ ਪਿੰਡ ਹੈ, ਅੰਮ੍ਰਿਤਸਰ ਦੇ ਲਾਗੇ ਹੈ। ਗੁਰੂ ਕੇ ਬਾਗ ਦਾ ਜਿਹੜਾ ਮੋਰਚਾ ਲੱਗਾ ਉਹ 100 ਸਾਲਾ ਸ਼ਤਾਬਦੀ ਮਨਾਈ ਗਈ। ਉਪਰੰਤ ਉਹਦੇ ਨਾਲ ਸੰਬੰਧਿਤ ਸਾਕਾ ਪੰਜਾ ਸਾਹਿਬ, ਜਦੋਂ ਦੋ ਸਿੱਖਾਂ ਨੇ ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ, ਗੁਰੂ ਕੀਆਂ ਸੰਗਤਾਂ ਨੇ ਰੇਲ ਰੋਕਣ ਵਾਸਤੇ, ਆਪਣੀਆਂ ਸ਼ਹਾਦਤਾਂ ਦੇਣ ਵਾਸਤੇ ਉਸ ਰੇਲ ਗੱਡੀ ਦੇ ਸਾਹਮਣੇ ਡਟ ਗਏ। ਇਹ 100 ਸਾਲਾ ਸ਼ਤਾਬਦੀਆਂ ਮਨਾਈਆਂ ਨੇ। ਮੈਂ ਬੇਨਤੀ ਇਸ ਕਰਕੇ ਕਰ ਰਿਹਾ, ਜਦੋਂ ਇਹ ਸਮਾਗਮ ਮਨਾਏ ਜਾਂਦੇ ਨੇ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬਾਨਾਂ ਨੇ ਅਤੇ ਮਹਾਨ ਯੋਧਿਆਂ ਨੇ ਸਿੱਖ ਵਿਰਸੇ ਨੂੰ ਕਾਇਮ ਰੱਖਣ ਵਾਸਤੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ, ਕਿਹੜਾ ਇਤਿਹਾਸ ਸਿਰਜਿਆ। ਗੁਰੂ ਨਾਨਕ ਸਾਹਿਬ ਨੇ ਸਿੱਖੀ ਦੀ ਜੜ ਰੱਖੀ ਹੈ, ਸਿੱਖੀ ਦੀ ਆਰੰਭਤਾ ਕੀਤੀ। ਇੱਕ ਗੱਲ ਯਾਦ ਰੱਖਿਓ, ਉਦੋਂ ਸੰਸਾਰ ਦੇ ਵਿੱਚ ਧਾਰਮਿਕ ਆਗੂ ਬਹੁਤ ਸਨ। ਸਮੇਂ-ਸਮੇਂ ਤੇ ਇਸ ਧਰਤੀ ਤੇ ਪੀਰ, ਪੈਗੰਬਰ, ਔਲੀਏ ਅਵਤਾਰ ਹੋਏ ਆ, ਜਿਨ੍ਹਾਂ ਨੇ ਮਨੁੱਖਤਾ ਨੂੰ ਉਪਦੇਸ਼ ਦਿੱਤਾ ਹੈ
ਪਰ ਕਿਤੇ ਨਾ ਕਿਤੇ ਇੱਕ ਖੜਾਉਤ ਆ ਗਈ, ਕੁਝ ਲੋਕਾਂ ਤੱਕ ਉਹ ਵਿਚਾਰਧਾਰਾ ਰਹਿ ਗਈ। ਪਰ ਧੰਨ ਗੁਰੂ ਨਾਨਕ ਸਾਹਿਬ ਜਦੋਂ ਇਸ ਧਰਤੀ ਤੇ ਆਏ, ਉਹਨਾਂ ਨੇ ਸਮੁੱਚੀ ਮਨੁੱਖਤਾ ਤੱਕ ਪਹੁੰਚ ਕੀਤੀ ਹੈ। ਭਾਈ ਗੁਰਦਾਸ ਲਿਖਦੇ ਨੇ, ਕਹਿੰਦੇ ਗੁਰੂ ਨਾਨਕ ਕਿਸੇ ਇੱਕ ਫਿਰਕੇ ਦਾ, ਇੱਕ ਮਜ਼ਹਬ ਦਾ ਨਹੀਂ, ਉਹ ਜ਼ਾਹਰ ਪੀਰ ਜਗਤ ਗੁਰ ਬਾਬਾ, ਉਹ ਸਾਰੇ ਸੰਸਾਰ ਦਾ ਉਹ ਪੀਰ ਹੈ, ਉਹ ਜਗਤ ਗੁਰ ਬਾਬਾ ਹੈ, ਜਿਨੇ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ। ਸੱਚੇ ਪਾਤਸ਼ਾਹ ਨੇ ਜਿਹੜਾ ਸਿਧਾਂਤ ਸਾਨੂੰ ਦਿੱਤਾ, ਇੱਕ ਗੱਲ ਯਾਦ ਰੱਖਿਓ, ਉਹ ਸਿਧਾਂਤ ਸਮੁੱਚੀ ਮਨੁੱਖਤਾ ਵਾਸਤੇ ਸਰਬ ਸਾਂਝਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਉਹ ਧਰਤੀ ਹੈ ਸੁਲਤਾਨਪੁਰ ਲੋਧੀ, ਜਿੱਥੇ ਮੇਰੇ ਸਾਹਿਬ ਨੇ ਕਿਰਤ ਆਪ ਕੀਤੀ। ਨਾਮ ਜਪੋ, ਕਿਰਤ ਕਰੋ ਅਤੇ ਵੰਡ ਕੇ ਛਕੋ ਦਾ ਸਿਧਾਂਤ ਦਿੱਤਾ ਹੈ। ਇਸੇ ਧਰਤੀ ਤੇ ਸੱਚੇ ਪਾਤਸ਼ਾਹ ਜੀ ਨੇ ਵਿਹਲੇ ਰਹਿਣ ਦੀ ਜਗ੍ਹਾ ਕਿਰਤ ਕਰਨ ਨੂੰ ਪ੍ਰਧਾਨਤਾ ਦਿੱਤੀ ਹੈ। ਮੇਰੇ ਸਾਹਿਬ ਦੇ ਬੜੇ ਪਿਆਰੇ ਬਚਨ ਨੇ। ਮਹਾਰਾਜ ਕਹਿੰਦੇ, ਗੁਰਪੀਰ ਸਦਾਏ ਮੰਗਣ ਜਾਏ, ਤਾਂ ਕਿ ਮੂਲ ਨਾ ਲੱਗੀਏ ਪਾਏ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਹਿੰਦੇ ਭਾਈ ਵਿਹਲੇ ਰਹਿ ਕੇ ਲੋਕਾਂ ਦੇ ਸਿਰ ਤੇ ਪੇਟ ਭਰਨ ਦੀ ਜਗ੍ਹਾ ਕਿਰਤ ਕਰਿਆ ਕਰੋ। ਇਹ ਗੱਲ ਯਾਦ ਰੱਖਿਓ, ਸਾਡੀਆਂ ਬਹੁਤੀਆਂ ਸਮੱਸਿਆਵਾਂ ਉਦੋਂ ਹੀ ਹੱਲ ਹੋ ਜਾਣਗੀਆਂ ਜਦੋਂ ਅਸੀਂ ਗੁਰੂ ਨਾਨਕ ਦਾ ਬਚਨ ਮੰਨ ਲਿਆ, ਅਸੀਂ ਨਾਮ ਜਪਣ ਲੱਗ ਗਏ। ਅੱਜ ਸੰਸਾਰ ਜੇ ਕੁਰਾਹੇ ਪਿਆ ਹੋਇਆ, ਇਸ ਸੰਸਾਰ ਨੂੰ ਕੇਵਲ ਜੇ ਪਾਰ ਲੰਘਾ ਸਕਦਾ ਹੈ ਤੇ ਗੁਰੂ ਨਾਨਕ ਦਾ ਉਪਦੇਸ਼ ਲੰਘਾ ਸਕਦਾ ਹੈ, ਗੁਰੂ ਨਾਨਕ ਦੀ ਸਿੱਖਿਆ ਲੰਘਾ ਸਕਦੀ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਕਹਿ ਕੇ ਜਿੱਥੇ ਮੂਲ ਮੰਤਰ ਉਚਾਰਨ ਕੀਤਾ, ਇੱਕ ਓੰਕਾਰ ਦਾ ਉਪਦੇਸ਼ ਦਿੱਤਾ, ਉੱਥੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਦੱਸਿਆ, ਭਾਈ ਨਾਮ ਜਪਿਆ ਕਰੋ, ਕਿਉਂਕਿ ਨਾਮ ਤੋਂ ਬਿਨਾ ਜੱਗ ਕਮਲਿਆਂ ਦੀ ਤਰ੍ਹਾਂ ਤੁਰਿਆ ਫਿਰਦਾ ਹੈ। ਬਿਨ ਨਾਮੇ ਜੱਗ ਕਮਲਾ ਫਿਰੈ। ਮੇਰੇ ਸਾਹਿਬ ਨੇ ਅੱਜ ਬੇਰੁਜ਼ਗਾਰੀ ਦੀ ਸਮੱਸਿਆ ਹੈ ਤੇ ਕੁਝ ਸਮੱਸਿਆਵਾਂ ਪੈਦਾ ਕੀਤੀਆਂ ਜਾ ਰਹੀਆਂ ਨੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ। ਕਦੀ ਨਸ਼ਿਆਂ ਦੇ ਦੌਰ ਚੱਲਦੇ ਨੇ, ਕਦੀ ਨਕਲ ਦੇ ਦੌਰ ਚੱਲਦੇ ਨੇ, ਕਦੀ ਅਸ਼ਲੀਲ ਸੱਭਿਆਚਾਰ ਦੀ ਗੱਲ ਹੁੰਦੀ ਹੈ, ਪਰ ਕਦੀ ਆਖਿਆ ਜਾਂਦਾ ਸੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਵੀ ਜੇ ਪੰਜਾਬ ਨੇ ਜਿਉਂਦਾ ਹੋਣਾ ਹੈ, ਅੱਜ ਵੀ ਜੇ ਪੰਜਾਬ ਨੂੰ ਸਾਂਭਣਾ, ਤੇ ਯਾਦ ਰੱਖਿਓ ਸਾਨੂੰ ਗੁਰਾਂ ਦੇ ਨਾਂ ਤੇ ਬਾਣੀ ਪੜ੍ਹਨੀ ਪੈਣੀ, ਘਰ ਘਰ ਬਾਣੀ ਪੜ੍ਹਨੀ ਪੈਣੀ ਹੈ। ਅੱਜ ਇੱਕ ਸੁਨੇਹਾ ਲੈ ਕੇ ਜਾਣਾ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਵਾ। ਜੇ ਅਸੀਂ ਬਾਣੀ ਦੇ ਨਾਲ ਨਾ ਜੁੜੇ, ਜਿਹੜੇ ਬਚਨ ਆਖੇ ਸੀ ਨਾ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਆਓ ਮੈਂ ਬਹੁਤਾ ਸਮਾਂ ਨਹੀਂ ਲੈਣਾ, ਸਮਾਪਤੀ ਕਰਾਂ। ਅੱਜ ਗੁਰੂ ਨਾਨਕ ਦੇ ਉਸ ਵਿਹੜੇ ਵਿੱਚ ਆਏ ਹੋ ਜਿੱਥੋਂ ਅੱਜ ਲੋਕ ਆਪਣੇ ਆਪਣੇ ਫਿਰਕਿਆਂ ਦੇ ਵਿੱਚ ਕੈਦ ਬੈਠੇ ਸੀ। ਮੇਰੇ ਸਾਹਿਬ ਨੇ ਸਾਰਿਆਂ ਦੇ ਕੋਲ ਜਾ ਕੇ ਗੱਲ ਵਕੜੀ ਵਿੱਚ ਲੈ ਲਿਆ। ਹਰਿਦੁਆਰ, ਕੁਰੂਕਸ਼ੇਤਰ, ਜਗਨਨਾਥਪੁਰੀ, ਮਲਤਾਨ, ਮੱਕਾ, ਮਦੀਨਾ, ਉਹ ਕਿਹੜੀ ਧਰਤੀ ਹੈ? ਬਗਦਾਦ, ਜਿੱਥੇ ਮੇਰੇ ਸਾਹਿਬ ਨਹੀਂ ਗਏ, ਕਿਉਂਕਿ ਉਹ ਮਨੁੱਖਤਾ ਦਾ ਗੁਰੂ ਹੈ, ਉਹ ਸਰਬ ਸਾਂਝਾ ਹੈ, ਉਹ ਪਿਆਰ ਤੇ ਮੁਹੱਬਤ ਵੰਡ ਰਿਹਾ ਹੈ। ਉਹਨੇ ਉਦੋਂ ਵੀ ਮੁਹੱਬਤਾਂ ਵੰਡੀਆਂ, ਉਹ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅੰਦਰ ਮੁਹੱਬਤਾਂ ਵੰਡਦਾ ਹੈ। ਆਓ ਮੈਂ ਬੇਨਤੀ ਕਰਾਂਗਾ, ਅੱਜ ਦਾ ਸਮਾਗਮ ਵਿਸ਼ੇਸ਼ ਕਰਕੇ ਡੀਡੀ ਪੰਜਾਬੀ ਜੋ ਜਲੰਧਰ ਦੂਰਦਰਸ਼ਨ ਤੇ, ਜਿੱਥੇ ਬਹੁਤ ਸਾਰੇ ਸਾਡੇ ਵੀਰ ਕਈ ਦਿਨਾਂ ਤੋਂ ਲਾਈਵ ਦਿਖਾ ਰਹੇ ਨੇ, ਇਹ ਸਮੁੱਚਾ ਸਮਾਗਮ ਕਈ ਦਿਨਾਂ ਤੋਂ ਚੱਲ ਰਿਹਾ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਸਾਰਾ ਹੀ ਸਟਾਫ, ਵਿਸ਼ੇਸ਼ ਤੌਰ ਤੇ ਸਾਰੇ ਵੀਰ ਸੇਵਾਵਾਂ ਨਿਭਾ ਰਹੇ ਆ। ਉੱਥੇ ਡੀਡੀ ਪੰਜਾਬੀ ਤੇ ਜਲੰਧਰ ਦੂਰਦਰਸ਼ਨ ਤੇ 2.5 ਘੰਟੇ ਵਾਸਤੇ ਗੁਰਬਾਣੀ ਕੀਰਤਨ ਤਕਰੀਬਨ 8 ਵਜੇ ਤੋਂ 10:30 ਵਜੇ ਤੱਕ ਹੁਣ ਆਰੰਭ ਹੋਣਾ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਭਾਈ ਜਿੱਥੇ ਵੀ ਆਵਾਜ਼ ਜਾਂਦੀ ਹੈ, ਆਪਾਂ ਬਾਹਰ ਸੜਕਾਂ ਭਰੀਆਂ ਹੋਈਆਂ ਨੇ, ਪਰ ਗੁਰੂ ਦੇ ਲਾਗੇ ਵੀ ਬੈਠਿਆ ਕਰੋ, ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਿਆ ਕਰੋ, ਕਿਉਂਕਿ ਸਤਿਗੁਰੂ ਉਹ ਤਾਰਨ ਵਾਸਤੇ ਆਏ ਨੇ। ਕੱਲ ਤਾਰਨ
गुरु नानक आया, ये नहीं आख्या भी चला गया। कल तारन गुरु नानक आया, वो आया होया है। ये साडा भुलेखा है कि सानू नजर नहीं आ रहा। ओदी गोद दे विच बैठी है। आओ मैं बेनती करांगा निमरता सहित भाई हरविंदर सिंह जी वीर, बहुत ही विद्वान सज्जन ने, उन्होंने स्टेज संचालन करना है। मैं निमरता सहित उन्होंने बेनती करांगा, क्योंकि जिथे साडे वीर वख-वख चैनलों के राही लाइव कर रहे हैं, मैं सारिਆਂ ਦਾ ਧੰਨਵਾਦ करांगा। कई दिनों तो वीर लाइव देशों विदेशों के विच दिखा रहे हैं। उत्थे पंजाबी दूरदर्शन डीडी पंजाबी वालियां दा विशेष करके उन्हां दा भी धन्नवाद है। जी आयां नूं। आओ भाई हरविंदर सिंह जी वीर, उस तो पहला मैं एक बेनती जरूर करांगा, क्योंकि बाबा अमरीक सिंह जी खुखरैन वाले धर्म प्रचार दे विच बड़ा सहयोग दिंदे ने। भाई मनप्रीत सिंह गुरुद्वारा साहिब दे ग्रंथी सिंह, उन्हां नूं बेनती करांगे कि वो बाबा अमरीक सिंह जी दा सन्मान करनगे। नाल ही भाई हरविंदर सिंह जी जो स्टेज की कार्रवाई आरंभ रखणगे। सो बहुत बहुत धन्नवाद। वाहिगुरू जी का खालसा, वाहिगुरू जी की फतेह। थोड़ा जिहा नहीं घुमाउणा। वाहिगुरू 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 ठीक है। वाहिगुरू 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 चबर तख्त दे मालक धन सतगुरु शब्दे अवतार मालिक सतगुरु धन साहब श्री गुरु ग्रंथ साहब महाराज के पावन पवित्र गोद में जुड़ बैठे सत्संगी जनों, आप अपने सतगुरां दे दर्शन कर रहे हो। मैं पहला एक बार सारियां संगतां जिन्नियां भी बैठियां हन, एक मैं जकारे का जवाब आप जी पासों जकारे विच इस करके चाहांगा कि तुहानू पता लगे कि असीं जिहड़े दीवान दे विच बैठे हाँ, असीं कुछ सुनन आए हाँ, आपस विच गल्लां बातां नहीं करना है। मैं सारियां संगतां नूं बेनती करां, गुरु दे प्यार वालिओ स्टेज दे नाल जुड़न दा यतन करो। गुरु महाराज दे गुरु घर दे कीर्तनियां ने कीर्तन करना है, गुरमति दीआं विचारां दी सांझ हो रही है। ढाडी जथे गुर इतिहास सरवण करवा के गए हन। अगर आप इस दीवान दे विच बैठे भी अपनियां ही गल्लां करते रहे तो आप जिस चीज़ का लाहा लैन आए हाँ उस तो आप किते उक जावांगे, किते खुंज जावांगे। सो एक मैं जकारा देवांगा, वो मेरा ख्याल है इस चीज़ दे विच सहायता करेगा कि तुसी सारे घट्टो घट एक बारी फतेह का जवाब, जिस वेले जकारे का जवाब तुसी देना, उस तो बाद फतेह का जवाब देना। एक बारी तुसी सोचोगे कौन असी ये गल बोलनी है तो चुप करन दा यतन करोगे। सो एक बार जकारे का जवाब जकारे च दिओ सारियां संगतां। बोलो सो निहाल। हुण पता लगदा ना कि आपां दीवान दे विच सजे बैठे हाँ। जिस वेले आपां अपनियां गल्लां करदे हां ना, उस वेले एक गल सोचिया करो, गुरु पातशाह एक बचन करते हैं सतगुर दी बाणी दे अंदर। बाहर संगतां देखो किन्नियां तुरियां फिरदियां हन। असी दूरदर्शन तो चल के इत्थे आए हाँ, बाकी मीडिया के साथी भी बैठे हन, वक्रे वक्रे चैनल जिहड़े हन प्रोग्राम जिहड़ा है दुनिया तक पहुंचा रहे हन। संगतां दे लंघण वास्ते थां नहीं सी, इत्थे आउण लई जगह नहीं सी मिल रही। लेकिन दीवान दे विच आके जिस वेले आपां देखदे हां कुछ चुनिंदा वो स्रोते बैठे हुंदे हन, वो संगत बैठी हुंदी है जिहड़ी गुरु दे नाल प्यार करदी है। लेकिन गुरु महाराज दा जिस वेले आपां रोज मंगलाचरण करदे हां
उस वेले एक आपां सतगुरु जी की बाणी का उच्चारण हुंदा है, सज्जन सच्चा पातशाहो सिर साहां दे साहो जिस पास बैठिया सोई है सबना दावे साहो। देखो किन्ने सतगुरु जी के पावन बचन हैं, कहते अपने मालिक दे नाल पास बैठे हाँ आपां सोहणे लगदे हाँ, जिस पास बैठे हाँ सोई है। आपां बाहर देखते हैं एक दूसरे का कोई आपां नूं सीन नज़र आ गया, कोई गल नज़र आ गई, उसदे नाल अपनियां फोटोआं खिचवाउंदे आ, उसदे नाल अपनियां सैल्फियां लैंदे आ, लेकिन अपने मालिक सतगुरु जी गुरदी ते विराजमान हन, आके दीवान दे विच आपां सोहणे लगण दा यतन नहीं करदे। आपां अपने आप नूं इस हिसाब दे नाल नहीं संगत दे विच लेके आउंदे कि असीं जोड़ मेले दे उत्ते आए होए हां। आपां इन्हां चीज़ां नूं एक रब ना करे परमात्मा बख्श देवे के गल कहण दे विच मैं गुरेज ना करा कि आपां इसनूं एक मेले का रूप धारण दे दिता है, बाहर एक मेले का आनंद मान रहे हैं, लेकिन गुरु के प्यार वालिओ ये जोड़ मेल है, ये जोड़ मेला है, सतगुरु जी दे नाल जुड़न दा वक्त है। सतगुरु जी दीयां जेड़ियां कथा कहानियां हो रही हैं, सतगुरु जी दे जेड़े पावन बचन कीर्तन दे राही कथा दे राही गुर इतिहास दे राही दृढ़ करवाए जा रहे हैं, उन्होंने अपने मनां दे विच वसाउण दा वक्त है, उन्होंने अपने मनां दे अंदर लैके अपनी जीवन जिहड़ी सेध है उसनूं प्राप्त करन दा वक्त है। सो गुरु दे प्यार वालिओ आओ लाहा लईए। मेरे सतगुरु जी कहंदे हन ये जिहड़ी साध संगत है वड्डियां भागां दे नाल मिलदी है। ये ना सोचिया करो कि असीं पिंडों चल पे ते सुल्तानपुर साहब आ गए साडा जीवन सफला हो गया, ये जरूर मन की भावना बनाया करो। सुल्तानपुर साहब नूं साडे कदम तां ही पट होए कि मेरे मालिक ने साडे ते किते ना किते तरस कीता है, मेरे मालिक जी किते मेहरां दे घर दे विच आए हन, मेरे मालिक दी बख्शिशां दे घर दे विच आए हन, तां ही सानूं इस भाग मिलिया है कि आपां सतगुरु जी दे दर ते चल के आए हां। नहीं तां असीं कौन जो होण जिहड़े कि चल के इत्थे पहुंच सकते हाँ, सतगुरु जी ही लैके आउंदे हन, सतगुरु जी ही सानूं इत्थे पहुंचाउंदे हन। लेकिन जिस वेले आपां इत्थे पहुंच गए फिर साडा की फर्ज बनदा है, गल उत्थों शुरू हुंदी है। इत्थे आके अगर आपां बाहर घुम फिर के ऐसियां गल्लां बातां करदे गए ਜਿਹੜੀਆਂ कि साडे जीवन दे विच किते काम नहीं आउणीਆਂ ਤਾਂ ਆਪਾਂ ਇਹ ਸੋਚਾਂਗੇ कि साडा जीवन व्यर्थ चला गया। लेकिन गुरु दे प्यार वालिओ आओ आपां मालिक दी बख्शिश है, मालिक कृपा करे, आओ बड़े प्यार दे नाल सावधान एकाग्रचित होके मेरे सतगुरां दे पावन बचन हैं। सतगुरु जी की बाणी के अंदर सचियार सिख बैठे सतगुर पास, सतगुरु जी के पास सचियार सिख बैठ के बैठिए। कीर्तन की प्रारंभता होने लगी है। गुरु महाराज दियां बख्शिशां दे स्थान सुल्तानपुर साहब जी की पावन पवित्र धरती के उत्ते जलंधर दूरदर्शन की जिवें भाई साहब भाई हरजीत सिंह जी जो कि धर्म प्रचार कमेटी माझा जोन के इंचार्ज भी हैं, उन्होंने नाल भाई साहब भाई मनप्रीत सिंह जी हैं, उन्होंने जिहड़ी अपने आके स्टेज के उत्ते हाज़री लगवाउंदियां होया संगतां नूं प्यार दे नाल आके जुड़न की अपनी बेनती की है। मैं एक बार दूरदर्शन की टीम के वलों आप जी सारियां संगतां नूं जी आया आखदा हाँ, धन्नवाद करदा हाँ कि सारियां संगतां जिहड़ियां दीवान दे विच तुसीं आए हो। मालिक कृपा करे ये जिहड़ा समा अपने वास्ते बनया है, ये सतगुरु जी की बाणी का जिहड़ा कथन है, हुण अपना ये जिहड़ा प्रोग्राम है मैं सारियां संगतां नूं गुरु नानक देव महाराज जी के 553वें प्रकाश उत्सव के उत्ते मुबारकबाद दिंदा होया जलंधर दूरदर्शन डीडी पंजाबी अते डीडी भारती वालों रुके मालिक कृपा करे कीर्तन की आरंभता जिहड़ी है 8 बजे के नाल 8 बजे के नाल ये प्रोग्राम आरंभ हो गया है। मालिक बख्शिश करे। आओ बड़े प्यार सत्कार दे नाल गुरु नानक देव महाराज जी के 500 इस करके 1 मिनट की पौज है क्योंकि दूरदर्शन वालों जिस वेले इशारा आएगा वो आप कार्य आरंभ करांगे।
ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 553ਵੇਂ ਪ੍ਰਕਾਸ਼ ਉਤਸਵ ਦੇ ਉੱਤੇ ਹੁਮ ਹਮਾ ਕੇ ਪੁੱਜੀਆਂ ਹੋਈਆਂ ਸੰਗਤਾਂ ਨੂੰ ਜਿੱਥੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆ ਹੈ, ਉੱਥੇ ਡੀਡੀ ਪੰਜਾਬੀ, ਦੂਰਦਰਸ਼ਨ ਜਲੰਧਰ, ਡੀਡੀ ਭਾਰਤੀ ਸਮੁੱਚੇ ਸੰਸਾਰ ਦੇ ਅੰਦਰ ਇਸ ਪ੍ਰੋਗਰਾਮ ਦੀ ਇਹ ਜਿਹੜੀ ਪ੍ਰਸਾਰਣ ਹੈ, ਇਸ ਪ੍ਰੋਗਰਾਮ ਦੀ ਜਿਹੜੀ ਰੂਪਰੇਖਾ, ਜਿੰਨਾ ਵੀ ਆਉਣ ਵਾਲਾ ਸਮਾਂ ਆਪਾਂ ਕੀਰਤਨ ਦੇ ਨਾਲ ਜੁੜ ਕੇ ਆਨੰਦ ਮਾਣਨਾ ਹੈ, ਇਹ ਸਮੁੱਚਾ ਪ੍ਰੋਗਰਾਮ ਸਮੁੱਚੇ ਸੰਸਾਰ ਦੇ ਵਿੱਚ ਦੂਰਦਰਸ਼ਨ ਦੀ ਟੀਮ ਲੈ ਕੇ ਜਾ ਰਹੀ ਹੈ। ਸੋ ਇੱਕ ਵਾਰ ਸਮੁੱਚੇ ਰੂਪ ਦੇ ਵਿੱਚ ਡੀਡੀ ਪੰਜਾਬੀ, ਡੀਡੀ ਭਾਰਤੀ, ਦੂਰਦਰਸ਼ਨ ਜਲੰਧਰ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਆਓ ਮਾਲਕ ਦੀ ਕਿਰਪਾ ਦੇ ਨਾਲ ਆਪਾਂ ਆਪਸੀ ਫਤਿਹ ਦੀ ਸਾਂਝ ਭਰੀਏ ਤਾਂ ਕਿ ਇਹ ਜਿਹੜਾ ਸਮਾਗਮ ਹੈ ਇਸ ਦੀ ਪ੍ਰਾਰੰਭਤਾ ਹੋ ਸਕੇ। ਸਾਰੀਆਂ ਸੰਗਤਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਜਦੋਂ ਤੋਂ ਵੀ ਇਹ ਸਮਾਗਮ ਸ਼ੁਰੂ ਹੋਏ ਹਨ, ਆਪਾਂ ਸਤਿਗੁਰੂ ਜੀ ਦਾ ਗੁਰੂ ਉਪਦੇਸ਼, ਸਤਿਗੁਰੂ ਜੀ ਦੀ ਬਾਣੀ, ਸਤਿਗੁਰੂ ਜੀ ਦਾ ਇਸ ਸੰਸਾਰ ਤੇ ਆਉਣਾ, ਇਹ ਸਮੁੱਚੇ ਕਥਨ ਜਿਹੜੇ ਹਨ ਸਰਵਣ ਕਰ ਰਹੇ ਹਾਂ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਮਦ ਦੇ ਬਾਰੇ ਬਹੁਤ ਹੀ ਖੂਬਸੂਰਤ ਵਰਣਨ ਹੈ। ਮੇਰੇ ਪਾਤਸ਼ਾਹ ਜੀ ਦੇ ਬਾਰੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਜਿਸ ਵੇਲੇ ਉਹਨਾਂ ਦੀ ਸੰਸਾਰ ਤੇ ਆਮਦ ਹੁੰਦੀ ਹੈ, ਉਚਾਰਨ ਕੀਤਾ ਗਿਆ ਹੈ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਜਗ ਮਾਹੇ, ਇਸ ਜਗਤੇ ਦੇ ਵਿੱਚ ਮੇਰੇ ਮਾਲਕ ਸੰਸਾਰ ਦੇ ਉੱਤੇ ਕਿਸ ਵੇਲੇ ਆਉਂਦੇ ਹਨ? ਜਿਸ ਵੇਲੇ ਸਮੁੱਚੀ ਜਿਹੜੀ ਕਾਇਨਾਤ ਹੈ, ਜਿਹੜੀ ਸਮੁੱਚੀ ਲੋਕਾਈ ਹੈ, ਉਹ ਜਿਹੜੀ ਹੈ ਉਸ ਦੀ ਪੁਕਾਰ ਉਸ ਮਾਲਕ ਦੇ ਦਰ ਦੇ ਉੱਤੇ ਸੁਣੀ ਗਈ ਤਾਂ ਫਿਰ ਕੱਲ ਤਾਰਨ ਗੁਰੂ ਨਾਨਕ ਆਇਆ। ਇਸ ਕੱਲ ਦੇ ਉਦਾਹਰਨ ਵਾਸਤੇ, ਇਸ ਜਗਤ ਦੇ ਉਦਾਰ ਵਾਸਤੇ ਮੇਰੇ ਪਾਤਸ਼ਾਹ ਦਾ ਪ੍ਰਕਾਸ਼ ਇਸ ਸੰਸਾਰ ਤੇ ਹੁੰਦਾ ਹੈ। ਉਹ ਮਾਲਕ ਜਿਹੜੇ ਹਨ ਸੰਸਾਰ ਤੇ ਆਉਂਦੇ ਹਨ। ਗੁਰੂ ਪਾਤਸ਼ਾਹ ਤਲਵੰਡੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਮੇਰੇ ਮਾਲਕ ਦਾ ਜਿਸ ਵੇਲੇ ਪ੍ਰਕਾਸ਼ ਹੁੰਦਾ ਹੈ, ਉਸ ਤੋਂ ਬਾਅਦ ਜਿਹੜੇ ਵਰਤਾਰੇ ਵਰਤਦੇ ਹਨ ਸੰਸਾਰ ਦੇ ਵਿੱਚ, ਜਿਹੜੇ ਕੌਤਕ ਵਰਤਦੇ ਹਨ, ਉਹਨਾਂ ਦਾ ਵਰਣਨ ਵੀ ਨਾਲੋਂ ਨਾਲ ਗੁਰਬਾਣੀ ਦੇ ਅੰਦਰ ਅਤੇ ਨਾਲੋਂ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਕੀਤਾ ਗਿਆ ਹੈ। ਲੇਕਿਨ ਜਿਹੜੇ ਮੇਰੇ ਮਾਲਕ ਦੇ ਪ੍ਰਕਾਸ਼ ਉਤਸਵ ਦੇ ਉੱਤੇ ਬਚਨ ਹਨ, ਮੇਰੇ ਸਤਿਗੁਰੂ ਜੀ ਦੇ ਆਮਦ ਨੂੰ ਜੀ ਆਇਆਂ ਆਖਿਆ ਗਿਆ ਹੈ, ਉਸ ਦੇ ਵੇਲੇ ਦੀਆਂ ਜਿਹੜੀਆਂ ਗੱਲਾਂ ਹਨ, ਸਤਿਗੁਰੂ ਜੀ ਦੀ ਬਾਣੀ, ਸਤਿਗੁਰੂ ਜੀ ਦਾ ਜਿਹੜਾ ਕਥਨ ਹੈ, ਉਹ ਇਹੀ ਹੈ ਕਿ ਸਤਿਗੁਰੂ ਜੀ ਨੇ ਜਿੰਨੇ ਮਰਜ਼ੀ ਵਿਸ਼ੇਸ਼ਣਾਂ ਦੇ ਨਾਲ ਆਪਾਂ ਉਚਾਰਨ ਕਰ ਲਈਏ, ਸਿੱਖ ਧਰਮ ਦੇ ਬਾਨੀ ਆਖਿਆ ਜਾਂਦਾ ਹੈ। ਇੱਕੋ ਓੰਕਾਰ ਦੇ ਮੇਰੇ ਮਾਲਕ ਰਚਨਹਾਰੇ ਹਨ। ਸਤਿਗੁਰੂ ਜੀ ਉਪਦੇਸ਼ ਦਿੰਦੇ ਹਨ, ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਸਮੁੱਚੇ ਰੂਪ ਦੇ ਵਿੱਚ ਜਿੰਨੇ ਵੀ ਵਿਸ਼ੇਸ਼ਣ ਆਪਾਂ ਗੁਰੂ ਨਾਨਕ ਦੇਵ ਜੀ ਦੇ ਨਾਲ ਵਰਤ ਆਪਣੇ ਕਹਿ ਦਈਏ, ਉਹ ਆਪਣੇ ਮੂਲ ਮੰਤਰ ਦੇ ਰਚਨਹਾਰੇ ਹਨ। ਇਸ ਸੁਲਤਾਨਪੁਰ ਸਾਹਿਬ ਜੀ ਦੀ ਪਾਵਨ ਧਰਤੀ ਨੂੰ ਵੀ ਜਿਸ ਵੇਲੇ ਪਾਗਲ ਗਾਏ, ਇੱਥੇ ਸਤਿਗੁਰੂ ਜੀ ਦੀ ਬਾਣੀ ਦਾ ਉਚਾਰਨ ਹੋਇਆ। ਆਪਾਂ ਕਹਿ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਸ ਵੇਲੇ ਮੂਲ ਮੰਤਰ ਦੇ ਨਾਲ ਬਾਣੀ ਦੀ ਪ੍ਰਾਰੰਭਤਾ ਹੁੰਦੀ ਹੈ ਤਾਂ ਇੱਥੋਂ ਹੀ ਆਰੰਭ ਹੁੰਦੀ ਹੈ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਕੀਰਤਨ ਦੀ ਆਰੰਭਤਾ ਹੋ ਰਹੀ ਹੈ। ਸਤਿਗੁਰੂ ਜੀ ਦੀ ਬਾਣੀ ਦਾ ਜਿਹੜਾ ਕੀਰਤਨ ਹੈ, ਮੇਰੇ ਮਾਲਕ ਨੇ ਪਾਵਨ ਬਚਨ ਸਤਿਗੁਰੂ ਜੀ ਦੇ ਵਿੱਚ ਉਚਾਰਨ ਕੀਤੇ ਹੋਏ ਹਨ ਕਿ ਜਿਹੜਾ ਕੀਰਤਨ ਹੈ ਉਹ ਇੱਕ ਨਿਰਮੋਲਕ ਹੀਰਾ ਹੈ ਅਤੇ ਇਸ ਹੀਰੇ ਦੀ ਦਾਤ ਜਿਹੜੀ ਆਪਾਂ ਝੋਲੀ ਪਾਉਣੀ ਹੈ। ਭਾਈ ਸਾਹਿਬ ਭਾਈ ਦਿਆਲ ਸਿੰਘ ਜੀ ਜੋ ਕਿ ਹਜ਼ੂਰੀ ਰਾਗੀ ਹਨ, ਇੱਥੇ ਸ੍ਰੀ ਬੇਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਉਹਨਾਂ ਨੇ ਕੀਰਤਨ ਦੀ ਪ੍ਰਾਰੰਭਤਾ ਕਰਨੀ ਹੈ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਕਲਯੁਗ ਮੈਂ ਕੀਰਤਨ ਪ੍ਰਧਾਨਾਂ ਦੇ ਮਹਾਵਾਕਾਂ ਅਨੁਸਾਰ ਸਥਾਪਿਤ ਹੋਣ ਲੱਗੀ ਕੀਰਤਨ ਦੀ ਪ੍ਰਧਾਨਗੀ ਨੂੰ ਆਪਾਂ ਆਪਣੀ ਝੋਲੀ ਪਾਉਣ ਦਾ ਯਤਨ ਕਰੀਏ ਅਤੇ ਭਾਈ ਸਾਹਿਬ ਭਾਈ ਦਿਆਲ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਬੇਰ ਸਾਹਿਬ ਕੀਰਤਨ ਦੀ ਪ੍ਰਾਰੰਭਤਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਘਰ ਘਰ ਬਾਬਾ ਪੂਜੀਏ, ਹਿੰਦੂ ਮੁਸਲਮਾਨ ਗੁਆਈ। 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 ਘਰ ਘਰ ਬਾਬਾ
हिंदू मुसलमान छपे नाही छपाया चढ़िया सूरज जग रुशनाई छपे नाही छपाया चढ़िया सूरज जग रुशनाई जग रुशनाई कर कर बाबा पूजिए हिंदू मुसलमान कर कर बाबा पूजिए हिंदू मुसलमान गुआई तरी निशानी कौस की मक्के अंदर पूज कराई तरी निशानी कौस की मक्के अंदर पूज कराई जिथे जाए जगत विच बाबे बाज ना खाली जाई जिथे जाए जगत विच बाबे बाज ना खाली जाई खाली जाई कर कर बाबा पूजिए हिंदू मुसलमान कर कर बाबा पूजिए हिंदू मुसलमान छपे नाही छपाया चढ़िया सूरज जग रुशनाई छपे नाही छपाया सूरज जग रुशनाई जग रुशनाई कर कर बाबा पूजिए हिंदू मुसलमान गवाई कर कर बाबा पूजिए हिंदू मुसलमान गवाई
ਛਪੇ ਨਾਹੀ ਛਪਾਇਆ ਚੜਿਆ ਸੂਰਜ ਜਗ ਰੁਸਨਾਈ ਛਪੇ ਨਾਹੀ ਛਪਾਇਆ ਚੜਿਆ ਸੂਰਜ ਜਗ ਰੁਸਨਾਈ ਜਗ ਰੁਸਨਾਈ ਕਰ ਕਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ ਕਰ ਕਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ ਬੁੱਕਿਆ ਸਿੰਘ ਉਜਾੜ ਵਿੱਚ ਸਭ ਮਿਰਗਾਵਲ ਪੰਨੀ ਜਾਈ ਬੁੱਕਿਆ ਬੁੱਕਿਆ ਸਿੰਘ ਉਜਾੜ ਵਿੱਚ ਉਜਾੜ ਵਿੱਚ ਬੁੱਕਿਆ ਸਿੰਘ ਉਜਾੜ ਵਿੱਚ ਸਭ ਨਿਰਗਾਵਲ ਪੰਨੀ ਜਾਈ ਚੜਿਆ ਚੰਦ ਨਾ ਲੁਕਈ ਕੱਢ ਕੁਨਾਲੀ ਜੋਤ ਛੁਪਾਈ ਜੋਤ ਛੁਪਾਈ ਕਰ ਕਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ ਕਰ ਕਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ ਛਪੇ ਨਾਹੀ ਛਪਾਇਆ ਚੜਿਆ ਸੂਰਜ ਜਗ ਰੁਸਨਾਈ ਛਪੇ ਨਾਹੀ ਛਪਾਇਆ ਚੜਿਆ ਸੂਰਜ ਜਗ ਰੁਸ਼ਨਾਈ ਛਪੇ ਨਾਹੀ ਛਪਾਇਆ ਚੜਿਆ ਸੂਰਜ ਜਗ ਰੁਸਨਾਈ ਜਗ ਰੁਸਨਾਈ ਕਰ ਕਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ ਕਰ ਕਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ
बनो नौखंड पृथ्वी सबा चुकाई। उगवण ते आत्मनो नौखन पृथ्वी सबा चुकाई। जग अंदर कुदरत वर्ताए, जग अंदर कुदरत वर्ताए। कर कर बाबा पूजिए हिंदू मुसलमान गवाई। कर कर बाबा पूजिए हिंदू मुसलमान गवाई। शब नाई छपाया चढ़िया सूरज जग रुसनाई। छापे नाही छपाया चढ़िया सूरज जग रुसनाई। जग रुसनाई। कर कर बाबा पूजिए हिंदू मुसलमान गवाई। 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 हिंदू मुसलमान गवाई। हिंदू मुसलमान गवाई। ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ। ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ। ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ। सतगुर अगम अगाध पुरख, सतगुर अगम अगाध पुरख। केड़ा चले गुरु दी चाला, केड़ा चले गुरु दी चाला। केड़ा चले गुरु दी चाला, केड़ा चले गुरु दी चाला। केड़ा चले गुरु दी चाला।
सिद्धि मने विचारिया किवें दर्शन लेवे बाला। सिद्धि मने विचारिया सिद्धि मने विचारिया किवें दर्शन लेवे बाला। किवें दर्शन लेवे बाला किवें दर्शन लेवे बाला किवें दर्शन लेवे बाला। केड़ा चले गुरु दी चाला केड़ा चले गुरु दी चाला केड़ा चले गुरु दी चाला केड़ा चले गुरु दी। सतगुर अगम अगाध पुरख सतगुर अगम अगाध पुरख सतगुर अगम अगाध पुरख केड़ा चले गुरु दी चाला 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 केड़ा चले गुरु दी चाला। ऐसा जोगी कली में ऐसा जोगी कली में हमरे पंथ करे उजियाला। ऐसा जोगी कली में हमरे पंथ करे उजियाला हमरे पंथ करे उजियाला हमरे पंथ करे उजियाला। केड़ा चले गुरु दी चाला केड़ा चले गुरु दी चाला केड़ा चले गुरु दी चाला केड़ा चले गुरु दी। सतगुर अगम अगाध पुरख सतगुर अगम अगाध पुरख सतगुर अगम अगाध पुरख सतगुर अगम अगाध पुरख केड़ा चले गुरु दी चाला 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 केड़ा चले गुरु दी चाला।
ਖਬਰ ਦਿੱਤਾ ਨਾਥ ਜੀ ਖਬਰ ਦਿੱਤਾ ਨਾਥ ਜੀ ਖਬਰ ਦਿੱਤਾ ਨਾਥ ਜੀ ਪਾਣੀ ਭਰ ਲੈ ਮੈਂ ਉੱਠ ਚਾਲਾ ਖਬਰ ਦਿੱਤਾ ਨਾਥ ਜੀ ਪਾਣੀ ਭਰ ਲੈ ਬਣ ਉੱਠ ਚਾਲਾ ਪਾਣੀ ਭਰ ਲੈ ਬਣ ਉੱਠ ਚਾਲਾ ਪਾਣੀ ਭਰ ਲੈ ਬਣ ਉੱਠ ਚਾਲਾ ਕਿਹੜਾ ਚੱਲੇ ਗੁਰੂ ਦੀ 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 ਚਾਲਾ ਸਤਿਗੁਰ ਅਗਮ ਅਗਾਧ ਪੁਰਖ ਸਤਿਗੁਰ ਅਗਮ ਅਗਾਧ ਪੁਰਖ ਸਤਿਗੁਰ ਅਗਮ ਅਗਾਧ ਪੁਰਖ ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਚੱਲੇ ਗੁਰੂ ਦੀ ਚਾਲਾ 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 ਬਾਬਾ ਆਇਆ ਪਾਣੀਏ ਬਾਬਾ ਆਇਆ ਪਾਣੀਏ ਪਿੱਠੇ ਰਤਨ ਜਵਾਹਰ ਲਾਲਾ ਬਾਬਾ ਆਇਆ ਪਾਣੀਏ ਡਿੱਠੇ ਰਤਨ ਜਵਾਹਰ ਲਾਲਾ ਡਿੱਠੇ ਰਤਨ ਜਵਾਹਰ ਲਾਲਾ ਡਿੱਠੇ ਰਤਨ ਜਵਾਹਰ ਲਾਲਾ ਕਿਹੜਾ ਚੱਲੇ ਗੁਰੂ ਦੀ ਚਾਲਾ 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 ਸਤਿਗੁਰ ਅਗਮ ਅਗਾਧ ਪੁਰਖ ਸਤਿਗੁਰ ਅਗਮ ਅਗਾਧ ਪੁਰਖ ਸਤਿਗੁਰ ਅਗਮ ਅਗਾਧ ਪੁਰਖ ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਚੱਲੇ ਗੁਰੂ ਦੀ ਚਾਲਾ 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 ਫਿਰ ਆਇਆ ਗੁਰਨਾਥ ਜੀ ਫਿਰ ਆਇਆ ਗੁਰਨਾਥ ਜੀ
फिर आया गुरुनाथ जी, पानी ठौर नहीं उस ताला। फिर आया गुरुनाथ जी, पानी ठौर नहीं उस ताला, पानी ठौर नहीं उस ताला, पानी ठौर नहीं उस ताला। केड़ा चले गुरु दी चाला, केड़ा चले गुरु दी चाला, केड़ा चले गुरु दी चाला, केड़ा चले गुरु दी चाला। सतगुर अगम अगाध पुरख, सतगुर अगम अगाध पुरख, सतगुर अगम अगाध पुरख, सतगुर अगम अगाध पुरख। केड़ा चले गुरु दी चाला, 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 केड़ा चले गुरु दी चाला। शब्द जिति सिद्ध मंडली, शब्द जिति सिद्ध मंडली। गीतो अपना पंथ उजाड़, कल जुग नानक नाम सुखाला, नाम सुखाला। शब्द जिति सिद्ध मंडली, शब्द जिति सिद्ध मंडली। गीतों से अपना पंथ निराला, गीतों से अपना पंथ निराला। कल जुग नानक नाम सुखाला, कल जुग नानक नाम सुखाला। केड़ा चले गुरु दी चाला, केड़ा चले गुरु दी चाला, केड़ा चले गुरु दी चाला, केड़ा चले गुरु दी चाला। सतगुर अगम अगाध पुरख, सतगुर अगम अगाध पुरख, सतगुर अगम अगाध पुरख। सतगुर अगम अगाध पुरख। केड़ा चले गुरु दी चाला, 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 केड़ा चले गुरु दी चाला। केड़ा चले गुरु दी चाला, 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 केड़ा चले गुरु दी चाला। वाहिगुरू।
जी का खालसा ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਦਿਆਲ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਸਾਹਿਬ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰੂ ਜੀ ਦੀ ਬਾਣੀ ਦਾ ਗਾਇਨ ਕਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸ਼ਬਦ ਦਾ ਗਾਇਨ ਹੋ ਰਿਹਾ ਸੀ, ਆਪਾਂ ਸਰਵਣ ਕਰ ਰਹੇ ਸਾਂ ਕਿ ਸੱਚਮੁੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜਿਹੜੀ ਝਾਲਾ ਹੈ ਉਹ ਜਿੱਥੇ ਵੀ ਮੇਰੇ ਸਤਿਗੁਰੂ ਜੀ ਗਏ ਕਿਸੇ ਪਾਸੇ ਝੱਲੀ ਨਹੀਂ ਗਈ। ਮਾਲਕ ਦੇ ਚਰਨਾਂ ਦੇ ਵਿੱਚ ਸਾਰੇ ਡਿੱਗਦੇ ਗਏ। ਮੇਰੇ ਸਤਿਗੁਰੂ ਜੀ ਦਾ ਐਸਾ ਪ੍ਰਤਾਪ ਵਰਤਿਆ, ਜਿੱਥੇ ਜਿੱਥੇ ਵੀ ਮੇਰੇ ਸਤਿਗੁਰੂ ਜੀ ਪਹੁੰਚੇ ਉੱਥੇ ਉੱਥੇ ਜਿਹੋ ਜਿਹੇ ਵੀ ਪ੍ਰਾਣੀ ਬੈਠੇ ਸਨ, ਜਿਹੋ ਜਿਹੇ ਵੀ ਵਿਚਾਰਧਾਰਾ ਦੇ ਲੋਕ ਬੈਠੇ ਸਨ, ਉਹਨਾਂ ਨੇ ਸਾਰਿਆਂ ਨੇ ਮੇਰੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਸੀਸ ਨਵਾਇਆ। ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਸੱਜ ਬੈਠਣ ਲਈ ਆ ਰਹੇ ਹਨ। ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੇ ਸਤਿਗੁਰੂ ਜੀ ਦੀ ਗੋਦ ਦਾ ਨਿੱਘ ਮਾਨਣਾ ਹੈ, ਕੀਰਤਨ ਦੀ ਸ਼ੈਬਰ ਲਾਉਣੀ ਹੈ। ਆਪਾਂ ਆਪਣੇ ਤਪਦੇ ਹਿਰਦਿਆਂ ਨੂੰ ਕੀਰਤਨ ਦੇ ਸ਼ੈਬਰ ਦੇ ਨਾਲ ਠਾਰਨ ਦਾ ਯਤਨ ਕਰਨਾ ਹੈ। ਗੁਰੂ ਦੇ ਪਿਆਰ ਵਾਲਿਓ, ਆਪਾਂ ਗੱਲ ਕਰ ਰਹੇ ਸਾਂ ਕਿ ਜਿਸ ਵੇਲੇ ਲੋਕਾਈ ਦੀ ਪੁਕਾਰ ਸੁਣੀ ਗਈ, ਉਸ ਅਕਾਲ ਪੁਰਖ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਇਸ ਸੰਸਾਰ ਦੇ ਉੱਤੇ ਇਸ ਧਰਤੀ ਦੇ ਉੱਤੇ ਹੁੰਦਾ ਹੈ। ਭਾਈ ਗੁਰਦਾਸ ਜੀ ਉਸ ਦਾ ਵੀ ਬਾਖੂਬੀ ਜ਼ਿਕਰ ਕਰਦੇ ਹਨ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜੋ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇਹ ਕੋਈ ਛੋਟੀ ਗੱਲ ਨਹੀਂ ਸੀ ਕਿ ਅੰਧੇਰ ਜਿਹੜਾ ਅਗਿਆਨ ਦਾ ਅੰਧੇਰ ਸੀ, ਜਿਹੜਾ ਵਹਿਮਾਂ ਭਰਮਾਂ ਦਾ ਅੰਧੇਰ ਸੀ, ਜਿਹੜਾ ਜਾਤ ਪਾਤ ਦਾ ਅੰਧੇਰ ਸੀ, ਜਿਹੜਾ ਇੱਕ ਦੂਸਰੇ ਦੇ ਨਾਲ ਦੁਸ਼ਮਣੀ ਦਾ ਅੰਧੇਰ ਸੀ, ਉਹ ਸਾਰਾ ਕੁਝ ਜਿਹੜਾ ਹੈ ਖਿੰਡ ਗਿਆ, ਇੱਕ ਚਾਨਣ ਹੋ ਗਿਆ। ਇੱਕ ਐਸੀ ਜੋਤ ਪ੍ਰਗਟ ਹੋਈ। ਮੇਰੇ ਸਤਿਗੁਰੂ ਜੀ ਇਸ ਸੰਸਾਰ ਦੇ ਉੱਤੇ ਆਏ। ਜਿਸ ਵੇਲੇ ਇਸੇ ਸੰਪੂਰਨ ਸ਼ਬਦ ਦੇ ਆਪਾਂ ਦਰਸ਼ਨ ਕਰਦੇ ਹਾਂ, ਉਸ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਬਚਨ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਆਪਾਂ ਉਸ ਦੇ ਦਰਸ਼ਨ ਕਰਦੇ ਹਾਂ। ਮਾਲਕ ਕਹਿੰਦੇ ਹਨ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੁਆ। ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿੱਥੇ ਜਿੱਥੇ ਵੀ ਗਏ ਉਹ ਅਸਥਾਨ ਪੂਜਾ ਦੇ ਅਸਥਾਨ ਬਣ ਗਏ। ਅੱਜ ਤਾਂ ਉਹ ਸਮੁੱਚੇ ਅਸਥਾਨ ਜਿਹੜੇ ਹਨ ਸਾਡੇ ਆਪਾਂ ਇਤਿਹਾਸਕ ਅਸਥਾਨ ਆਖਦੇ ਹਾਂ, ਲੇਕਿਨ ਉਸ ਵੇਲੇ ਤਾਂ ਉਹਨਾਂ ਲੋਕਾਂ ਦੇ ਅਸਥਾਨ ਸਨ ਜਿਨ੍ਹਾਂ ਲੋਕਾਂ ਨੇ ਉੱਥੇ ਆਪਣਾ ਉਹ ਇੱਕ ਅਡੰਬਰ ਰਚਿਆ ਹੋਇਆ ਸੀ, ਇੱਕ ਕਾਰਜ ਆਰੰਭਿਆ ਹੋਇਆ ਸੀ। ਲੇਕਿਨ ਮੇਰੇ ਸਤਿਗੁਰੂ ਜੀ ਨੇ ਜਿੱਥੇ ਵੀ ਉੱਥੇ ਜਾ ਕੇ ਚਰਨ ਪਾਏ, ਉਹ ਪੂਜਾ ਆਸਣ ਥਾਪਣ ਸੁਆ, ਉਹ ਪੂਜਾ ਦੇ ਅਸਥਾਨ ਬਣ ਗਏ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੁਆ। ਬਹੁਤ ਵੱਡੇ ਸਤਿਗੁਰੂ ਜੀ ਦੇ ਪਾਵਨ ਬਚਨ ਸਤਿਗੁਰੂ ਜੀ ਦੀ ਪ੍ਰਥਾਏ ਹਨ ਕਿ ਮੇਰੇ ਮਾਲਕ ਦੀ ਐਸੀ ਕਿਰਪਾ ਵਰਤੀ, ਸਾਰੇ ਮੇਰੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਝੁਕਦੇ ਗਏ। ਸਤਿਗੁਰੂ ਜੀ ਦਾ ਸ਼ਬਦ ਦਾ ਐਸਾ ਪ੍ਰਤਾਪ ਵਰਤਿਆ, ਸਤਿਗੁਰੂ ਜੀ ਦੀ ਐਸੀ ਸ਼ਬਦ ਦੀ ਜਿਹੜੀ ਰਹਿਮਤ ਹੋਈ, ਸ਼ਬਦ ਦਾ ਐਸਾ ਪ੍ਰਚਾਰ ਸੰਸਾਰ ਦੇ ਵਿੱਚ ਗਿਆ। ਉਸ ਸ਼ਬਦ ਦੀ ਜਿਹੜੀ ਤਾਕਤ ਸੀਗੀ ਇਤਨੀ ਵਰਤੀ ਕਿ ਸਮੁੱਚਾ ਜਿਹੜਾ ਸੰਸਾਰ ਹੈ ਮਾਲਕ ਦੇ ਚਰਨਾਂ ਦੇ ਵਿੱਚ ਆ ਕੇ ਨਤਮਸਤਕ ਹੁੰਦਾ ਹੈ। ਮਾਲਕ ਕਿਰਪਾ ਕਰੇ। ਆਪਾਂ ਵੀ ਦੇਖੋ ਕਿੰਨੀਆਂ ਆਪ ਮੁਹਾਰੀਆਂ ਸੰਗਤਾਂ ਆ ਕੇ ਅੱਜ ਗੁਰੂ ਨਾਨਕ ਮਹਾਰਾਜ ਦੇ ਜਿੱਥੇ ਪੂਜਾ ਆਸਣ ਥਾਪਣ ਸੁਹਾ ਬਣਿਆ ਹੈ ਨਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਇਸ ਸੁਹਾਵੇ ਥਾਨ ਦੇ ਉੱਤੇ ਆ ਕੇ ਨਤਮਸਤਕ ਹੋ ਰਹੀਆਂ ਹਨ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਹਾਜ਼ਰ ਹਨ। ਉਹਨਾਂ ਨੇ ਕੀਰਤਨ ਦੀ ਆਰੰਭਤਾ ਕਰਨੀ ਹੈ। ਆਓ ਸਤਿਗੁਰੂ ਜੀ ਦੇ ਪਾਵਨ ਬਚਨੇ ਸਰਵਣ ਕਰਕੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਆਓ ਬਾਣੀਆਂ ਸਿਰ ਬਾਣੀ, ਧੁਰ ਕੀ ਬਾਣੀ, ਇਲਾਹੀ ਬਾਣੀ, ਦਰਗਾਹੀ ਬਾਣੀ ਦੇ ਕੀਰਤਨ ਨਾਲ ਦਰਸ਼ਨ ਕਰੀਏ ਜੀ। ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਗੁਰੂ ਰਾਮਦਾਸ ਮਹਾਰਾਜ ਦੀਆਂ ਰਹਿਮਤਾਂ ਦੇ ਪਾਤਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਕੀਰਤਨ ਦੀ ਪ੍ਰਾਰੰਭਤਾ ਕਰ ਰਹੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਨੰਦ ਭਇਆ ਵੱਡ ਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਅਨੰਦ ਭਇਆ ਵੱਡ ਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਅਨੰਦ ਭਇਆ ਵੱਡ ਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ
प्रभु आए जियो अनंद पाया वड भागी हो गृह प्रगटे प्रभु आए जियो सगलेश मेरी पुनिया मिलया निरंजन राय जियो सगलेश मेरी पुनिया मिलया निरंजन राय जियो अनंद पाया वड भागी हो गृह प्रगटे प्रभु आए जियो अनंद पाया वड भागी हो गृह प्रगटे प्रभु आए जियो गृह लाल आए पूर्व कमाए ताकि उपमा क्या गणा गृह लाल आए पूर्व कमाए ताकि उपमा क्या गणा सुख सहज दाता कवन रसना गुण फड़ा बेअंत पूर्ण सुख सहज दाता कवन रसना गुण फड़ा कवन रसना गुण फड़ा अनंद पाया वड भागी हो गृह प्रगटे प्रभु आए जियो अनंद पाया वड भागी हो गृह प्रगटे प्रभु आए जियो आपे मिलाए गह कंठ लाए तिस बिना नहीं जाए जियो आपे मिलाए गह कंठ लाए तिस बिना नहीं जाए जियो बल जाए नानक सदा करते सब में रहे असमाए जी बल जाए नानक सदा करते सब में रहे असमाए जियो सब में रहे असमाए जियो अनंद पाया वड भागी हो गृह प्रगटे प्रभु आए जियो अनंद पाया वड भागी हो गृह प्रगटे प्रभु आए जियो
सगल इश मेरी पुनिया मिलिया निरंजन राय जियो सगल इश मेरी पुनिया मिलिया निरंजन राय जियो अनद पाया वड भागी हो गृह प्रगटे प्रभु आए जियो आनंद पाया वड भागी हो गृह प्रगटे प्रभु आए जियो गृह प्रगटे प्रभु आए जियो गृह प्रगटे प्रभु आए जियो। चढ़िया सोदन धरत लुकाई चढ़िया सोदन धरत लुकाई बाबे भेख बनाया बाबे भेख बनाया उदासी की रीत चला चढ़िया सोदन धरत लुकाई चढ़िया सोदन धरत लुकाई पहला मापे पाया बख्श दर पिछों दे फिर काल कमाई पहला मापे पाया बख्श दर पिछों दे फिर काल कमाई रेत अप आहार कर रोड़ा की गुर करी गुर करी निशाई बाबे भेख बनाया बाबे भेख बनाया उदासी की रीत चलाई चढ़िया सोदन धरत लुकाई चढ़िया सोदन धरत लुकाई भारी करी तपस्या वड्डे भाग हर स्यों बाणिया
ਹਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਉ ਬਣਿਆ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਏ। ਨੌ ਨਿਧ ਨਾਮ ਗਰੀਬੀ ਪਾਏ। ਬਾਬੇ ਪੇਖ ਬਣਾਇਆ ਬਾਬੇ ਪੇਖ ਬਣਾਇਆ। ਉਦਾਸੀ ਕੀ ਰੀਤ ਚਲਾਈ। ਚੜਿਆ ਸੋਦਣ ਧਰਤ ਲੁਕਾਈ। ਚੜਿਆ ਸੋਦਣ ਧਰਤ ਲੁਕਾਈ। ਬਾਬੇ ਪੇਖ ਬਣਾਇਆ ਬਾਬੇ ਪੇਖ ਬਣਾਇਆ। ਉਦਾਸੀ ਕੀ ਰੀਤ ਚਲਾਈ। ਚੜਿਆ ਸੋਦਣ ਧਰਤ ਲੁਕਾਈ। ਚੜਿਆ ਸੋਦਣ ਧਰਤ ਲੁਕਾਈ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਿਆ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਿਆ। ਬਾਜੋ ਗੁਰੂ ਗੁਬਾਰ ਹੈ ਕਰ ਦੀ ਸੁਣੀ ਲੁਕਾਈ। ਹੈ ਕਰ ਦੀ ਸੁਣੀ ਲੁਕਾਈ। ਬਾਬੇ ਪੇਖ ਬਣਾਇਆ ਬਾਬੇ ਪੇਖ ਬਣਾਇਆ। ਉਦਾਸੀ ਕੀ ਰੀਤ ਚਲਾਈ। ਚੜਿਆ ਸੋਦਣ ਧਰਤ ਲੁਕਾਈ। ਚੜਿਆ ਸੋਦਣ ਧਰਤ ਲੁਕਾਈ। ਬਾਬੇ ਪੇਖ ਬਣਾਇਆ ਬਾਬੇ ਪੇਖ ਬਣਾਇਆ। ਉਦਾਸੀ ਕੀ ਰੀਤ ਚਲਾਈ। ਚੜਿਆ ਸੋਦਣ ਧਰਤ ਲੁਕਾਈ। ਚੜਿਆ ਸੋਦਣ ਧਰਤ ਲੁਕਾਈ। ਚੜਿਆ ਸੋਦਣ ਧਰਤ ਲੁਕਾਈ। ਚੜਿਆ ਸੋਦਣ ਧਰਤ ਲੁਕਾਈ।
ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਸਾ ਧਰਤੀ ਭਈ ਹਰਿਆਵਲੀ ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਜਿੱਥੇ ਮੇਰਾ ਸਤਿਗੁਰ ਬੈਠਾ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਸੇ ਜੰਤ ਪਾਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾ ਹਰ ਸਤਿਗੁਰ ਮੇਲੋ ਦਇਆ ਕਰ ਜਨ ਨਾਨਕ ਧੋਵੈ ਪਾਏ ਜਨ ਨਾਨਕ ਧੋਵੈ ਪਾਏ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ
ਤਨ ਤਨ ਸੋ ਜਨਨੀ ਜਿਨ ਗੁਰੂ ਜਨ ਅਮਾਏ। ਤਨ ਤਨ ਸੋ ਜਨਨੀ ਜਿਨ ਗੁਰੂ ਜਨ ਅਮਾਏ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋ। ਮਿੱਟੀ ਧੁੰਦ ਜਗ ਚਾਨਣ ਹੋ। ਜਿਉ ਕਰ ਸੂਰਜ ਨਿਕਲਿਆ। ਤਾਰੇ ਛਪੇ ਅੰਧੇਰ ਪਲੋ। ਸਿੰਘ ਬੁਕੇ ਮਿਰਗਾਵਲੀ। ਪੰਨੀ ਜਾਏ ਨਾ ਤੀਰ ਤਰੋ। ਸਿੰਘ ਬੁਕੇ ਮਿਰਗਾਵਲੀ। ਪੰਨੀ ਜਾਏ ਨਾ ਤੀਰ ਤਰੋ। ਪੰਨੀ ਜਾਏ ਨਾ ਤੀਰ ਤਰੋ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋ। ਮਿੱਟੀ ਧੁੰਦ ਜਗ ਚਾਨਣ ਹੋ। ਜਿੱਥੇ ਬਾਬਾ ਪੈਰ ਧਰੇ। ਪੂਜਾਸਣ ਥਾਪਣ ਸੋ। ਜਿੱਥੇ ਬਾਬਾ ਪੈਰ ਧਰੇ। ਥਾਪਣ ਸੋ। ਸਿਧ ਆਸਣ ਸਭ ਜਗਤ ਦੇ। ਨਾਨਕ ਆਦ ਮਤੇ ਜੇ ਕੋ। ਨਾਨਕ ਆਦ ਮਤੇ ਜੇ ਕੋ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋ। ਮਿੱਟੀ ਧੁੰਦ ਜਗ ਚਾਨਣ ਹੋ।
ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਠੋ ਗੁਰਮੁਖ ਕਲ ਵਿੱਚ ਪ੍ਰਗਟ ਹੋ ਗੁਰਮੁਖ ਕਲ ਵਿੱਚ ਪ੍ਰਗਟ ਹੋ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋ ਮਿੱਟੀ ਧੁੰਦ ਜਗ ਚਾਨਣ ਹੋ ਮਿੱਟੀ ਧੁੰਦ ਜਗ ਚਾਨਣ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ, ਰਹਿਮਤ ਹੋਈ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹਦੇ ਹਜ਼ੂਰੀ ਕੀਰਤਨੀਏ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਹੋਰਾਂ ਨੇ ਕੀਰਤਨ ਦੀ ਸ਼ੈਬਰ ਲਾਈ ਹੈ, ਕੀਰਤਨ ਦੀ ਹਾਜ਼ਰੀ ਭਰੀ ਹੈ, ਸੰਗਤਾਂ ਨੇ ਆਨੰਦ ਮਾਣਿਆ ਹੈ। ਹੁਣ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਇਸੇ ਸਥਾਨ ਸ੍ਰੀ ਬੇਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਹਨ। ਉਹ ਆ ਕੇ ਸਤਿਗੁਰੂ ਜੀ ਦੀ ਗੋਦ ਵਿੱਚ ਸੱਜ ਬੈਠ ਰਹੇ ਹਨ। ਉਹਨਾਂ ਨੇ ਕੀਰਤਨ ਦੀ ਪ੍ਰਾਰੰਭਤਾ ਕਰਨੀ ਹੈ। ਗੁਰੂ ਪਿਆਰ ਵਾਲਿਓ, ਜਿਸ ਵੇਲੇ ਆਪਾਂ ਕੀਰਤਨ ਸਰਵਣ ਕਰ ਰਹੇ ਸਾਂ, ਆਨੰਦ ਬਣਿਆ ਹੋਇਆ ਸੀ। ਉਹ ਆਨੰਦ ਦੀ ਅਵਸਥਾ ਬਣ ਜਾਂਦੀ ਹੈ ਜਿਸ ਵੇਲੇ ਸਤਿਗੁਰੂ ਜੀ ਇਸ ਸੰਸਾਰ ਦੇ ਉੱਤੇ ਆਉਂਦੇ ਹਨ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਮੇਰੇ ਸਤਿਗੁਰੂ ਜੀ ਦਾ ਜਿਸ ਵੇਲੇ ਆਗਮਨ ਹੁੰਦਾ ਹੈ, ਮਨਾਂ ਦੇ ਵਿੱਚ ਚਾਅ ਆ ਜਾਂਦਾ ਹੈ, ਖੁਸ਼ੀਆਂ ਹੋ ਜਾਂਦੀਆਂ ਹਨ। ਅਤੇ ਉਹਨਾਂ ਨੇ ਨਾਲ ਹੀ ਸ਼ਬਦ ਗਾਇਨ ਕਰਦਿਆਂ ਹੋਇਆਂ ਉਸ ਇਤਿਹਾਸ ਨੂੰ ਵੀ ਛੋਹਣ ਦਾ ਯਤਨ ਕੀਤਾ ਹੈ, ਜਿਹੜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਜੇ ਗਾਇਨ ਕਰਦਿਆਂ ਉਹਨਾਂ ਨੇ ਜੇ ਗਾਇਨ ਸੰਗਤ ਗੁਰ ਦੀ ਝੋਲੀ ਪਾਇਆ ਹੈ, ਸੰਗਤਾਂ ਦੀ ਝੋਲੀ ਪਾਇਆ ਹੈ। ਚੜਿਆ ਸੋਧਣ ਧਰਤ ਲੁਕਾਈ, ਉਦਾਸੀਆਂ ਦੀ ਗੱਲ ਹੈ। ਮੇਰੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਜਿਨ੍ਹਾਂ ਨੂੰ ਆਪਾਂ ਯਾਤਰਾਵਾਂ ਕਹਿੰਦੇ ਹਾਂ, ਅਤੇ ਗੁਰਮਤਿ ਦੇ ਸ਼ਬਦ ਦੇ ਅੰਦਰ, ਸਾਡੇ ਸ਼ਬਦਕੋਸ਼ ਦੇ ਅੰਦਰ ਉਸ ਨੂੰ ਆਪਾਂ ਉਦਾਸੀਆਂ ਦੇ ਨਾਲ ਇਤਿਹਾਸ ਦੇ ਵਿੱਚ ਉਸ ਦਾ ਜ਼ਿਕਰ ਆਉਂਦਾ ਹੈ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿਸ ਵੇਲੇ ਇਸ ਸੰਸਾਰ ਦੇ ਉੱਤੇ ਇਸ ਧਰਤੀ ਨੂੰ ਭਾਗ ਲਗਾਉਂਦੇ ਹੋਏ ਬੈਂਦੇ ਪ੍ਰਵੇਸ਼ ਤੋਂ ਉਪਰੰਤ ਸਮੁੱਚੀ ਜਲਦੀ ਹੋਈ ਇਹ ਜਿਹੜੀ ਲੋਕਾਈ ਹੈ, ਇਸ ਦੇ ਦਰਸ਼ਨ ਕਰਦੇ ਹਨ ਤਾਂ ਉਸ ਨੂੰ ਉਹਨਾਂ ਨੂੰ ਪਤਾ ਲੱਗਦਾ ਹੈ ਥਾਂ ਪੁਰ ਥਾਂ ਦੇ ਉੱਤੇ ਕਿਸ ਤਰ੍ਹਾਂ ਹਾਏ ਹਾਏ ਹੋ ਰਹੀ ਹੈ, ਕਿਸ ਤਰ੍ਹਾਂ ਸਾਰਾ ਸੰਸਾਰ ਤਰਾਹ ਤਰਾਹ ਕਰ ਰਿਹਾ ਹੈ। ਚਾਹੇ ਉਹ ਕਿਸੇ ਵੀ ਸੰਸਾਰ ਦੇ ਲੋਕ ਹਨ, ਚਾਹੇ ਉਹ ਕਿਸੇ ਵੀ ਧਰਮ ਦੇ ਲੋਕ ਹਨ, ਚਾਹੇ ਉਹ ਕਿਸੇ ਵੀ ਸਥਾਨ ਦੇ ਲੋਕ ਹਨ, ਚਾਹੇ ਉਹ ਧਰਮ ਦੇ ਖੇਤਰ ਦੇ ਨਾਲ ਉਹ ਵਿੱਚ ਗਰਸੇ ਹੋਏ ਹਨ, ਚਾਹੇ ਉਹ ਰਾਜਨੀਤਿਕ ਖੇਤਰ ਦੇ ਮਾਰ ਦਾ ਸ਼ਿਕਾਰ ਹੋਏ ਹਨ। ਮੇਰੇ ਸਤਿਗੁਰੂ ਜੀ ਥਾਂ ਪੁਰ ਥਾਂ ਜਾ ਕੇ ਉਹਨਾਂ ਦਾ ਉਧਾਰ ਕਰਦੇ ਹਨ, ਉਹਨਾਂ ਦਾ ਪਾਰ ਉਤਾਰਾ ਕਰਦੇ ਹਨ। ਮੇਰੇ ਸਤਿਗੁਰੂ ਜੀ ਦੀਆਂ ਐਸੀਆਂ ਬਖਸ਼ਿਸ਼ਾਂ ਹੁੰਦੀਆਂ ਹਨ, ਰਹਿਮਤਾਂ ਹੁੰਦੀਆਂ ਹਨ, ਜਿਸ ਵੇਲੇ ਉਦਾਸੀਆਂ ਤੇ ਰਵਾਨਾ ਹੁੰਦੇ ਹਨ, ਜਿੱਥੇ ਵੀ ਜਾਂਦੇ ਹਨ ਉਹਨਾਂ ਦਾ ਐਸਾ ਪ੍ਰਭਾਵ ਬਣਦਾ ਹੈ ਕਿ ਉਹ ਜਿਹੜੀਆਂ ਸੰਗਤਾਂ ਹਨ ਗੁਰੂ ਮਹਾਰਾਜ ਦਾ ਜਿਹੜਾ ਪੱਲਾ ਫੜ ਲੈਂਦੀਆਂ ਹਨ, ਸਤਿਗੁਰੂ ਜੀ ਦੀਆਂ ਜਿਹੜੀਆਂ ਹਨ ਉਹ ਭਗਤ ਬਣ ਜਾਂਦੀਆਂ ਹਨ, ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਨਤਮਸਤਕ ਹੋ ਜਾਂਦੀਆਂ ਹਨ। ਇਹ ਮਾਲਕ ਦੀ ਰਹਿਮਤ ਹੈ, ਗੁਰੂ ਨਾਨਕ ਮਹਾਰਾਜ ਦੀ ਬਖਸ਼ਿਸ਼ ਹੈ। ਅੱਜ ਵੀ ਉਹੀ ਸਮਾਂ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਜਦੋਂ ਸਿੱਧਾਂ ਨੇ ਪੁੱਛ ਬੈਠੇ ਸਨ, ਸਤਿਗੁਰੂ ਜੀ ਨੂੰ ਕਹਿ ਦਿੱਤਾ ਸੀ, ਮੇਰੇ ਸਤਿਗੁਰੂ ਜੀ ਤੁਸੀਂ ਦੱਸੋ ਤੁਹਾਡਾ ਗੁਰੂ ਕੌਣ ਹੈ। ਅੱਜ ਦੀ ਅਵਸਥਾ ਦੇ ਵਿੱਚ ਵੀ ਸਾਡੇ ਮਨਾਂ ਦੀ ਇਹ ਅਵਸਥਾ ਬਣ ਜਾਂਦੀ ਹੈ, ਲੇਕਿਨ ਮੇਰੇ ਸਤਿਗੁਰੂ ਜੀ ਨੇ ਇੱਕ ਐਸੇ ਸਦੀਵੀ ਸਤਿਗੁਰੂ ਦੀ ਬਖਸ਼ਿਸ਼ ਕਰ ਦਿੱਤੀ ਸੀ ਜਿਸ ਵੇਲੇ ਇਹ ਬਚਨ ਹੋਏ ਕਿ ਤੁਸੀਂ ਦੱਸੋ ਤੁਹਾਡਾ ਗੁਰੂ ਕੌਣ ਹੈ। ਤੇ ਮੇਰੇ ਪਾਤਸ਼ਾਹ ਜੋ ਕਿ ਆਪ ਰੱਬ ਸਨ, ਅਕਾਲ ਰੂਪ ਸਨ, ਜਿਹੜੇ ਸਰਗੁਣ ਸਰੂਪ ਦੇ ਵਿੱਚ ਵਿਚਰ ਰਹੇ ਸਨ, ਮੇਰੇ ਸਤਿਗੁਰੂ ਜੀ ਨੇ ਪਾਵਨ ਬਚਨਾਂ ਦੇ ਰਾਹੀਂ ਇਹ ਸਾਰੀਆਂ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਜਿਹੜਾ ਸ਼ਬਦ ਹੈ ਇਹੀ ਸੰਸਾਰ ਦੇ ਵਿੱਚ ਗੁਰੂ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਸੰਸਾਰ ਤੇ ਆਉਂਦੇ ਹਨ, ਆਪਾਂ ਸਮੁੱਚੇ ਰੂਪ ਦੇ ਵਿੱਚ ਝਾਤ ਮਾਰੀਏ ਤਾਂ ਗੁਰੂ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਨਹੀਂ ਮਨਾਇਆ ਜਾਂਦਾ, ਕਿਉਂਕਿ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਉਹ ਅਕਾਲ ਪੁਰਖ ਸਨ, ਰੱਬੀ ਰੂਪ ਸਨ, ਜਗਤ ਗੁਰ ਬਾਬਾ ਸਨ। ਉਹ ਸੰਸਾਰ ਦੇ ਵਿੱਚ ਉਸ ਅਕਾਲ ਦਾ ਰੂਪ ਧਾਰਨ ਕਰਕੇ ਬਚਪਨ ਤੋਂ ਲੈ ਕੇ ਜਨਮ ਤੋਂ ਲੈ ਕੇ ਹੀ ਗੁਰੂ ਸਨ, ਅਤੇ ਇਸ ਕਰਕੇ ਉਹਨਾਂ ਦਾ ਗੁਰਤਾ ਗੱਦੀ ਦਿਵਸ ਨਹੀਂ ਮਨਾਇਆ ਜਾਂਦਾ। ਅਤੇ ਜਿਸ ਸ਼ਬਦ ਦੇ ਲੜ ਉਹਨਾਂ ਨੇ ਲਾਇਆ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਸ ਸ਼ਬਦ ਦਾ ਕਦੀ ਵੀ ਜੋਤੀ ਜੋਤ ਦਿਵਸ ਨਹੀਂ ਮਨਾਇਆ ਜਾਣਾ। ਇਹ ਮਾਲਕ ਦੀਆਂ ਬਖਸ਼ਿਸ਼ਾਂ, ਇਹ ਸ਼ਬਦ ਦੀ ਜੋਤ ਹੈ ਜਿਹੜੀ ਕਿ ਗੁਰੂਆਂ ਦੇ ਰਾਹੀਂ ਹੁੰਦੀ ਹੋਈ, ਗੁਰੂ ਗ੍ਰੰਥ ਸਾਹਿਬ ਦੇ ਰਾਹੀਂ
ਨੰਦੇੜ ਦੀ ਪਾਵਨ ਪਵਿੱਤਰ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਿਸ ਵੇਲੇ ਉਪਦੇਸ਼ ਦ੍ਰਿੜ ਕਰਵਾ ਦਿੱਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੀ ਉਪਦੇਸ਼ ਹੈ ਜਿਹੜਾ ਕਿ ਸ਼ਬਦ ਗੁਰੂ ਦਾ ਉਪਦੇਸ਼ ਹੈ। ਅੱਜ ਉਸੇ ਹੀ ਸ਼ਬਦ ਦਾ ਗਾਇਨ ਹੋ ਰਿਹਾ ਹੈ, ਉਸੇ ਹੀ ਗੁਰੂ ਦੀ ਕੀਰਤੀ ਹੋ ਰਹੀ ਹੈ ਅਤੇ ਇਸੇ ਹੀ ਕੀਰਤਨ ਦੇ ਰਾਹੀਂ ਆਪਾਂ ਆਨੰਦ ਮਾਣਦੇ ਹੋਏ ਆਪਣੇ ਗੁਰੂ ਦੇ ਦਰਸ਼ਨ ਕਰਨੇ ਹਨ। ਮੇਰੇ ਸਤਿਗੁਰੂ ਜੀ ਦੇ ਪਾਵਨ ਬਚਨ ਹਨ, ਤਾਹਾਂ ਬੈਕੁੰਠ ਜਹ ਕੀਰਤਨ ਤੇਰਾ। ਜਿੱਥੇ ਸਤਿਗੁਰੂ ਜੀ ਕਹਿੰਦੇ ਹਨ ਕੀਰਤਨ ਹੋ ਰਿਹਾ ਹੈ, ਉਹ ਬੈਕੁੰਠ ਧਾਮ ਹੋ ਜਾਂਦਾ ਹੈ, ਬੈਕੁੰਠ ਬਣ ਜਾਂਦਾ ਹੈ। ਸੋ ਬੈਕੁੰਠ ਧਾਮ ਦੇ ਵਿੱਚ ਸਮਾਧੀਆਂ ਲਾ ਕੇ ਬੈਠੇ ਸਤਸੰਗੀ ਜਨੋ, ਆਓ ਬੜੇ ਪਿਆਰ ਸਤਿਕਾਰ ਦੇ ਨਾਲ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਕੀਰਤਨ ਆਰੰਭ ਕਰ ਰਹੇ ਹਨ, ਜੋ ਕਿ ਹਜ਼ੂਰੀ ਰਾਗੀਆਂ ਨੇ ਇਸੇ ਸਥਾਨ ਸ੍ਰੀ ਬੇਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਉਹਨਾਂ ਦੇ ਮਕਾਰਬਿੰਦ ਤੋਂ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਸੁਹਾਵਣਾ ਬਣੇ, ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਦੀ ਅਵਸਥਾ ਬਣੇ। ਆਪਾਂ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਗੁਰੂ ਤਨ ਵਾਹਿਗੁਰੂ ਸਾਹਿਬ ਜੀਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਵਾ ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ ਧਨ ਨਾਨਕ ਤੇਰੀ ਵੱਡੀ ਕਮਾਈ ਨਾਨਕ ਤੇਰੀ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ ਸਿੱਧ ਬੋਲਨ ਸ਼ੁਭ ਬਚਨ ਸਿੱਧ ਬੋਲਨ ਸ਼ੁਭ ਬਚਨ ਧਨ ਨਾਨਕ ਤੇਰੀ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ बाप की ते सिंध गोसट शब्द शात सिदा विच आए जिन मेला शिवरात दा खट दर्शन आदेश करा
खट दर्शन आदेश कराए, खट दर्शन आदेश कराए, खट दर्शन आदेश कराए। धन नानक तेरी वड्डी कमाई, धन नानक तेरी वड्डी कमाई। सिद्ध बोलन शुभ बचन, सिद्ध बोलन शुभ बचन। धन नानक तेरी वड्डी कमाई, धन नानक तेरी वड्डी कमाई। ਵੱਡਾ ਪੁਰਖ ਪ੍ਰਗਟਿਆ ਕਲ ਜੁਗ ਅੰਦਰ ਜੋਤ ਜਗਾਈ। ਵੱਡਾ ਪੁਰਖ ਪ੍ਰਗਟਿਆ कल जुग अंदर जोत जगाई। मेलियो बाबा उठिया मुल्ताने दी जारत जाई, मुल्ताने दी जारत जाई, मुल्ताने जारत जाए। धन नानक तेरी वड्डी कमाई, धन नानक तेरी वड्डी कमाई। सिद्ध बोलन शुभ बचन, सिद्ध बोलन शुभ बचन। धन नानक तेरी वड्डी कमाई, धन नानक तेरी वड्डी कमाई। अगो पीर मुल्तान दे दुध कटोरा पर ले आए। अगो पीर मुल्तान दे दुध कटोरा पर ले आए। बाबे काट कर बगल ते चंबेली दुध बिच मिलाए। चंबेली दुध विच मिलाए। जो सागर विच गंग समाई, जो सागर विच गंग समाई।
ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੋਭ ਬਚਨ, ਸਿੱਧ ਬੋਲਨ ਸ਼ੋਭ ਬਚਨ, ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ। ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ। ਬਿਨ ਗੁਰ ਪੂਰੇ ਨਾਹੀ ਉਦਾਰ, ਬਾਬਾ ਨਾਨਕ ਆਖੇ ਇਹੋ ਵਿਚਾਰ, ਬਾਬਾ ਨਾਨਕ ਆਖੇ ਇਹੋ ਵਿਚਾਰ। ਬਿਨ ਗੁਰ ਪੂਰੇ ਨਾਹੀ ਉਦਾਰ, ਬਾਬਾ ਨਾਨਕ ਆਖੇ ਇਹੋ ਵਿਚਾਰ, ਬਾਬਾ ਨਾਨਕ ਆਖੇ ਇਹੋ ਵਿਚਾਰ। ਬਾਬਾ ਨਾਨਕ ਆਖੇ, ਬਾਬਾ ਨਾਨਕ ਆਖੇ ਇਹੋ ਵਿਚਾਰ, ਇਹੋ ਵਿਚਾਰ। ਬਾਬਾ ਨਾਨਕ ਆਖੇ ਇਹੋ ਵਿਚਾਰ, ਬਾਬਾ ਨਾਨਕ ਆਖੇ ਇਹੋ ਵਿਚਾਰ। ਜਪ ਗੋਬਿੰਦ ਗੋਪਾਲ ਲਾਲ, ਰਾਮ ਨਾਮ ਸਿਮਰ ਤੂੰ ਜੀਵੈ, ਫਿਰ ਨਾ ਖਾਈ ਮਕਾਲ। ਜਪ ਗੋਬਿੰਦ ਗੋਪਾਲ ਲਾਲ, ਰਾਮ ਨਾਮ ਸਿਮਰ ਤੂੰ ਜੀਵੈ, ਫਿਰ ਨਾ ਖਾਈ ਮਹਾਕਾਲ, ਫਿਰ ਨਾ ਖਾਈ
उदार बिन गुर पूरे नाहि उदार बाबा नानक आखे हो विचार बाबा नानक आखे हो विचार बाबा नानक आखे हो विचार। कोट जन्म प्रम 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 आयो कोट जन्म प्रम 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 आयो बड़े पाग साध संग पायो पाग साध संग पायो बड़े पाग साध संग पायो बड़े पाग साध संग पायो बिन गुर पूरे नाहि उदार बाबा नानक आखे बाबा नानक आखे हो विचार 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 बाबा नानक आखे हो विचार। जिथे बाबा पैर तरेंगे पूजा आसन थापन सोवा जिथे बाबा पैर तरे थे बाबा पैर तरे बाबा पैर तरे पूजा आसन थापन सोवा पूजा आसन थापन सोवा जिथे बाबा पैर तरे जिथे बाबा पैर तरे बाबा पैर तरे
ਹੱਥ ਜੋੜ ਨਾਨਕ ਪ੍ਰਗਟਿਆ ਮਿੱਠੀ ਤੁੰਦ ਜਗ ਚਾਨਣ ਹੋਵਾ ਜੋ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ ਤਾਰੇ ਛਪੇ ਅੰਧੇਰ ਪਲੋਵਾ ਪੂਜਾ ਆਸਨ ਥਾਪਨ ਸੋਵਾ पूजा आसन थापन सोवा जिथे बाबा पैर तरे जिथे बाबा पैर तरे पूजा आसन थापन सोवा पूजा आसन थापन सोवा जिथे बाबा पैर तरे जिथे बाबा पैर तरे गावली सिंह बुके मेरे गावली पन्नी जाए ना तीर्थ रोवा सिद्ध आसन सब जगत दे सिद्ध आसन सब जगत दे नानक आद मते जे कोवा नानक आद मते जे कोवा पूजा आसन थापन सोवा पूजा आसन थापन सोवा जिथे बाबा पैर तरे जिथे बाबा पैर तरे पूजा आसन थापन सोवा पूजा आसन थापन सोवा जिथे बाबा पैर तरे जिथे बाबा पैर तरे कर कर अंदर धर्मसाल होवे कीर्तन सदा विसोवा कर कर अंदर धर्मसाल होवे कीर्तन सदा वसोवा काम तारे चार चक नौ खंड पृथ्वी संचाटोवा गुरमुख कल विच प्रगट होवा गुरमुख कल विच
बाबा पैर तरे, जिथे बाबा पैर तरे। पूजा आसन थापन सोवा, पूजा आसन थापन सोवा, जिथे बाबा पैर तरे, जिथे बाबा पैर तरे, जिथे बाबा पैर तरे, जिथे बाबा पैर तरे। वाहिगुरु जी। तारे आज हान लग आया बेमान, जिन्नी दर्शन पाया, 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 जिन्नी दर्शन पाया। पाया, जिन्नी दर्शन पाया। तारे आज लगाया बेमान, तारे आज लगाया बेमान, जिन्नी दर्शन पाया, जिन्नी दर्शन पाया। मोहन तो सुफल फलिया सन परवारे, मोहन पुत्र मीत पाए कुटुंब सब तारे। मोहन तू सुफल फलिया सन परवारे, मोहन पुत्र मीत पाए कुटुंब सब तारे। मोहन पुत्र मीत पाए कुटुंब सब तारे, जिन्नी दर्शन पाया, जिन्नी दर्शन पाया। तारे आजा लगाया बेमान, तारे आजा
दर्शन पाया, जिन्नी दर्शन पाया। बेअंत गुण तेरे कगे न जाए, सतगुर पुरख मुरारे। बिनवंत नानक टेक राखे, जित लग तलिया संसारे। बिनवंत नानक टेक राखी, जित लग तरिया संसारे। जिन्नी दर्शन पाया, जिन्नी दर्शन पाया। तारे आ जा दर्शन पाया, जिन्नी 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 दर्शन पाया। खालसा वाहिगुरु जी की फतेह। वाहिगुरु जी का खालसा, वाहिगुरु जी की फतेह। बहुत बहुत धन्यवाद है भाई साहब भाई दिलबाग सिंह जी जो कि हजूरी रागी हैं इस पावन पवित्र स्थान श्री बेर साहब जी दे। उन्होंने कीर्तन की हाज़री लगवाते होया संगत के सन्मुख शब्द कीर्तन की शैबर लाई है। हुण साडे कोल भाई साहब भाई गुरपिंदर सिंह जी होरां दा कीर्तनी जत्था जो कि सचखंड श्री दरबार साहिब गुरु रामदास महाराज जी दी रहमतां दे पात्र हैं, वो जत्था स्टेज ते आ रहा है। उन्होंने संगत के दर्शन दीदारे कीर्तन के राही करने हैं। मालिक बख्शिश करे इस तरह आपां कीर्तन के नाल जुड़े रहना है, क्योंकि कीर्तन जिहड़ा है यही साडी जिंदगी का एक वड्डा आधार है। मालिक बख्शिश करे गुरु नानक देव महाराज जी के घर दियां वडियाइयां गा रहे हाँ, गुरु नानक महाराज दियां बख्शिशां के पात्र बन रहे हाँ। धन नानक तेरी वड्डी कमाई। वो सिद्ध जां वो लोग जिहड़े सतगुरु जी नूं जाणदे नहीं सन, जिहड़े सतगुरु जी दे नाल विचार वटांदरे करते सन, सतगुरु जी नूं प्रश्न करते सन, जिस वेले उन्हां नूं समझ आ गई कि मेरा सतगुरु जिहड़ा अकाल रूप है, मेरा सतगुरु जिहड़ा संसार दे उत्ते उतरिया होया एक परमात्मा दा स्वरूप है, फिर वो शुभ बचन भी बोलण लग जाते हैं। फिर उन्हां दे मूहों ही निकलदा है धन नानक तेरी वड्डी कमाई, धन नानक तेरी वड्डी कमाई। सचमुच मेरे नानक दी सतगुरां दी बड़ी वड्डी जिंदगी दी एक घालना है, ਜਿਹੜੇ ਸਮੁੱਚੇ ਸੰਸਾਰ ਦੇ ਵਿੱਚ ਜਿਸ ਵੇਲੇ ਵਿਚਰੇ ਸਾਰੀ ਸੰਗਤ ਜਿਹੜੀ ਹੈ, ਸਾਰੀ ਜਿਹੜੀ ਲੋਕਾਈ ਹੈ ਉਹ ਧੰਨ ਕਹਿ ਉੱਠੀ, ਧੰਨ ਕਹਿ ਉੱਠੀ। ਨਨਕਾਣਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਵੀ ਉੱਤੇ ਵੀ ਨਿਗਾਹ ਮਾਰੀਏ। ਵੰਡੀ ਹੋਈ ਤਲ ਉੱਤੇ ਤਲਵੰਡੀ ਦੇ ਵਿੱਚ ਸਤਿਗੁਰ ਨਾਨਕ ਦਾ ਆਣਾ ਹੋਇਆ ਏ। मेरे मालिक की ऐसी बख्शिश हुई, चरण पे मेरे सतगुर दे जद प्रकाश होया, मेरे सतगुर दा जद वो थां ननकाना होया है। तलवंडी जिहड़ी है ननकाने का रूप धारण कर गई, नानकमई हो गई। अज आपां भी धन गुरु नानक आखांगे। सारियां रूहां साडियां जिहड़ियां हन वो भी नानकमई हो जाणगियां, नाम दे राम दे विच रंगियां जाणगियां, शब्द नाम दे विच रंगियां जाणगियां। राय बुलार दी तलवंडी है, राय बुलार जी पहली वारी ये महसूस करते हैं संगती रूप दे विच कि मेरे धरती दे उत्ते
ਮੇਰੀ ਤਲਵੰਡੀ ਦੇ ਵਿੱਚ ਕੋਈ ਐਸਾ ਰੂਪ ਆਇਆ ਹੈ ਜੋ ਵਿਲੱਖਣ ਹੈ। ਦਾਈ ਦੌਲਤ ਹੈ ਜਿਹੜੀ ਸ਼ੁਰੂ ਦੇ ਵਿੱਚ ਹੀ ਇਹ ਮਹਿਸੂਸ ਕਰਦੀ ਹੈ ਕੋਈ ਸੰਸਾਰ ਦੇ ਵਿੱਚ ਇੱਕ ਵੱਖਰੇ ਰੂਪ ਦੇ ਵਿੱਚ ਕਿਸੇ ਬਾਲਕ ਦਾ ਜਨਮ ਹੋਇਆ ਹੈ। ਅਤੇ ਬੀਬੀ ਨਾਨਕੀ ਜਿਹੜੀ ਹੈ ਧੰਨ ਹੁੰਦੀ ਹੈ ਜਿਸ ਵੇਲੇ ਮੇਰੇ ਸਤਿਗੁਰੂ ਜੀ, ਆਪਾਂ ਇਤਿਹਾਸ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਜਾਣਦੇ ਹਾਂ ਕਿ ਬੀਬੀ ਨਾਨਕੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਹਿਲੇ ਸਿੱਖ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ ਕਿ ਉਹਨਾਂ ਨੇ ਉਸ ਅਕਾਲ ਰੂਪ ਨੂੰ, ਉਸ ਰੱਬ ਦੇ ਰੂਪ ਨੂੰ ਪਹਿਚਾਣਿਆ ਪਰਿਵਾਰ ਦੇ ਵਿੱਚੋਂ। ਅਤੇ ਇਹ ਪਾਵਨ ਪਵਿੱਤਰ ਧਰਤੀ ਜਿਹੜੀ ਹੈ ਸ੍ਰੀ ਸੁਲਤਾਨਪੁਰ ਸਾਹਿਬ ਜੀ ਦੀ, ਇਹ ਵੀ ਉਹਨਾਂ ਬਖਸ਼ਿਸ਼ਾਂ ਦੀ ਪਾਤਰ ਹੈ ਜਿੱਥੇ ਬੀਬੀ ਨਾਨਕੀ ਜੀ ਦੀਆਂ ਵੀ ਬਖਸ਼ਿਸ਼ਾਂ ਹੋਈਆਂ ਹਨ, ਭੈਣ ਨਾਨਕੀ ਜੀ ਦੀਆਂ ਵੀ ਬਖਸ਼ਿਸ਼ਾਂ ਹੋਈਆਂ ਹਨ। ਸਾਰੀ ਸੰਗਤ ਜਾਣਦੀ ਹੈ, ਸਾਰਾ ਸੰਸਾਰ ਜਾਣਦਾ ਹੈ। ਇਤਿਹਾਸ ਇਸ ਗੱਲ ਦੀ ਵੀ ਹੈ, ਗਵਾਹੀਆਂ ਦਿੰਦਾ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਬੀਬੀ ਨਾਨਕੀ ਦੇ ਵੀਰ ਸਨ, ਭੈਣ ਨਾਨਕੀ ਦੇ ਵੀਰ ਸਨ। ਲੇਕਿਨ ਭੈਣ ਨਾਨਕੀ ਜੀ ਦੀ ਅਵਸਥਾ ਦੇਖੋ, ਉਹਨਾਂ ਨੂੰ ਪਤਾ ਹੈ ਗੁਰੂ ਨਾਨਕ ਮੇਰਾ ਵੀਰ ਹੈ, ਲੇਕਿਨ ਉਹ ਨਾਲ ਜਾਣਦੇ ਹਨ ਗੁਰੂ ਨਾਨਕ ਵੀਰ ਵੀ ਹੈ, ਮੇਰੇ ਵਾਸਤੇ ਪੀਰ ਵੀ ਹੈ, ਮੇਰੇ ਵਾਸਤੇ ਮੇਰਾ ਮਾਲਕ ਹੈ, ਮੇਰਾ ਸਤਿਗੁਰੂ ਹੈ, ਮੇਰਾ ਰੱਬ ਹੈ। ਇਹ ਧਰਤੀ ਹੈ ਜਿੱਥੇ ਬੀਬੀ ਨਾਨਕੀ ਜੀ ਦੇ ਵੀ ਸਹੁਰਾ ਘਰ ਹੈ ਇਸ ਸਥਾਨ ਦੇ ਉੱਤੇ। ਅਤੇ ਇੱਥੇ ਹੀ ਮੇਰੇ ਸਤਿਗੁਰੂ ਜੀ ਨੇ ਮੋਦੀ ਖਾਨੀ ਜੀ ਦੇ ਵਿੱਚ ਆ ਕੇ ਆਪਣੀ ਨੌਕਰੀ ਵੀ ਕੀਤੀ ਹੈ। 13 ਦਾ ਜ਼ਿਕਰ ਕੀਤਾ ਹੈ, ਉਸ ਮਾਲਕ ਦੀਆਂ ਬਖਸ਼ਿਸ਼ਾਂ ਦਾ ਜ਼ਿਕਰ ਕੀਤਾ ਹੈ, ਉਸ ਦਾ ਹੀ ਨਾਮ ਲਿਆ ਹੈ। ਸਤਿਗੁਰੂ ਜੀ ਤੁਹਾਡੀਆਂ ਬਖਸ਼ਿਸ਼ਾਂ ਹਨ, ਤੁਹਾਡੀਆਂ ਰਹਿਮਤਾਂ ਹਨ। ਅਕਾਲ ਦੇ ਰੂਪ ਦੇ ਵਿੱਚ ਮੇਰੇ ਸਤਿਗੁਰੂ ਜੀ ਨੇ ਸਮੁੱਚੀ ਕਾਇਨਾਤ ਨੂੰ ਉਪਦੇਸ਼ ਦਿੱਤਾ ਹੈ। ਧੰਨ ਧਰਤੀ ਹੈ ਸੁਲਤਾਨਪੁਰ ਸਾਹਿਬ ਜੀ ਦੀ। ਆਪਾਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਹੈ, ਇੱਥੋਂ ਹੀ ਉਦਾਸੀਆਂ ਦੀ ਆਰੰਭਤਾ ਹੋਈ ਹੈ, ਇੱਥੋਂ ਹੀ ਮੂਲ ਮੰਤਰ ਦੀ ਆਰੰਭਤਾ ਹੋਈ ਹੈ। ਅਤੇ ਇੱਥੋਂ ਹੀ ਮੈਂ ਅੰਤਰਜਾਮੀ ਮਾਲਕ ਸਤਿਗੁਰੂ ਜੀ ਨੇ ਧਰਮ ਦੀ ਦੁਨੀਆ ਦੇ ਅੰਦਰ ਵਿਚਰਦੇ ਲੋਕਾਂ ਨੂੰ ਵੀ ਦੱਸਿਆ ਹੀ ਕਿ ਤੁਸੀਂ ਨਮਾਜ਼ਾਂ ਬੇਸ਼ੱਕ ਪੜ੍ਹ ਲੈਂਦੇ ਹੋ, ਤੁਸੀਂ ਰੱਬ ਦਾ ਨਾਮ ਲੈਂਦੇ ਹੋ, ਲੇਕਿਨ ਮਨ ਜਿਹੜੇ ਹਨ ਉਹ ਮਾਲਕ ਦੇ ਨਾਲ ਜੋੜਨੇ ਪੈਣਗੇ। ਸੋ ਸਤਿਗੁਰੂ ਜੀ ਕਿਰਪਾ ਕਰੇ, ਆਓ ਸਤਿਗੁਰੂ ਜੀ ਦਾ ਜਿਹੜਾ ਉਪਦੇਸ਼ ਹੈ ਉਸ ਨੂੰ ਆਪਾਂ ਮਨ ਦੇ ਵਿੱਚ ਵਸਾਈਏ। ਅਤੇ ਉਹੀ ਜਿਹੜਾ ਕੀਰਤਨ ਹੈ ਮੇਰੇ ਸਤਿਗੁਰੂ ਜੀ ਦੀ ਬਖਸ਼ਿਸ਼, ਤਾਂ ਬੇਕੁੰਠ ਜਹਾਂ ਜੈ ਕੀਰਤਨ ਤੇਰਾ, ਆਪਾਂ ਆਰੰਭ ਦੇ ਵਿੱਚ ਬਚਨ ਸਾਂਝੇ ਕੀਤੇ ਸਨ। ਅਤੇ ਹੁਣ ਆਪਾਂ ਉਸ ਕੀਰਤਨ ਦਾ ਗਾਇਨ ਜਿਹੜੇ ਸਤਿਗੁਰੂ ਜੀ ਨੇ ਬਾਣੀ ਵਿੱਚ ਬਖਸ਼ਿਸ਼ ਕੀਤੀ ਹੈ, ਐਸਾ ਕੀਰਤਨ ਕਰ ਮਨ ਮੇਰੇ ਇਹਾਂ ਉਹਾਂ ਜੋ ਕਾਮ ਤੇਰੇ, ਉਸ ਕੀਰਤਨ ਦੇ ਨਾਲ ਜੁੜੀਏ ਜਿਹੜਾ ਕਿ ਇਸ ਸੰਸਾਰ ਦੇ ਵਿੱਚ ਵੀ ਸਾਡਾ ਸਹਾਈ ਹੈ, ਉਸ ਪਰਲੋਕ ਦੇ ਵਿੱਚ ਵੀ ਸਾਡਾ ਸਹਾਈ ਹੈ। ਭਾਈ ਸਾਹਿਬ ਭਾਈ ਗੁਰਪਿੰਦਰ ਸਿੰਘ ਜੀ ਜੋ ਕਿ ਹਜ਼ੂਰੀ ਰਾਗੀ ਹਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ, ਉਹ ਕੀਰਤਨ ਦੀ ਆਰੰਭਤਾ ਕਰ ਰਹੇ ਹਨ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਸਾਵਧਾਨ ਇਕਾਗਰ ਚੀਤ ਹੋ ਸਤਿਗੁਰੂ ਜੀ ਦੀ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਹਰ ਪੀਰ ਜਗਤ ਗੁਰ ਬਾਬਾ, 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 ਜਾਹਰ ਪੀਰ ਜਗਤ ਗੁਰ ਬਾਬਾ। ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਗੰਗ ਬਨਾਰਸ ਹਿੰਦੂਆਂ
घर घर बाबा गाविए बचन ताल मेरे दंगर बाबा घर घर बाबा गाविए बचन ताल मेरे दंगर बाबा बचन ताल मेरे दंगर बाबा भजन ताल मेरे दंगर बाबा जागर पीर जगत गुर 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 बाबा भगत वचल होए आया पति उदाहरण अज बयाजाबा भगत वचल होए आया पति उदाहरण अज बेअजाबा चार वरन एक वरन होए साध संगत मिल होए तराबा साध संगत मिल होए तराबा साध संगत मिल होए तराबा जागर पीर जगत गुर बाबा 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 जागर पीर जगत गुर बाबा
चंदन वास बनास पात अवल दोम नासे मखराबा चंदन वास बनास पात अवल दोम नासे मखराबा हुक्म अंदर सबको कुदरत केस की करे जवाबा जाहर पीर जगत गुर बाबा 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 जगत गुर बाबा जगत गुर बाबा। भया आनंद जगत विच भया आनंद जगत विच कल तारण गुर नानक आया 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 भया आनंद जगत विच भया आनंद जगत विच कल तारण गुर नानक आया कल तारण गुर नानक आया कल तारण गुर नानक आया कल तारण गुर नानक आया। गाड़ बगदाद निवाए कै मक्का मदीना सबे निवाया मक्का मदीना सबे निवाया खट दर्शन पाखंड जनाया खट दर्शन पाखंड जनाया कल तारण गुर नानक आया कल तारण गुर नानक आया भय
ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। पाताला आकाश लख, जीती धरती जगत सबाया, जीती धरती जगत सबाया। जीती नौ खंड मेदनी, सत नाम दा चक्र फिराया, सत नाम दा चक्र फिराया। कल तारण गुर नानक आया, कल तारण गुर नानक आया, कल तारण गुर नानक आया, कल तारण गुर नानक आया। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। देवदानो राक्षस दैत सब, चित गुप्त सब चरनी लाया, चित गुप्त सब चरनी लाया। इंद्रासन अपछरा, राग रागनी मंगल गाया, राग रागनी मंगल गाया। कल तारण गुर नानक आया, कल तारण गुर नानक आया, कल तारण गुर नानक आया, कल तारण गुर नानक आया। भया आनंद जगत विच, भया आनंद जगत विच। कल तारण गुर नानक आया, कल तारण गुर नानक आया, कल तारण गुर नानक आया, कल तारण, कल तारण गुर नानक आया, कल तारण गुर नानक आया, कल तारण गुर नानक आया। भया आनंद जगत विच, भया आनंद जगत विच। कल तारण गुर नानक आया, कल तारण गुर नानक आया, कल तारण गुर नानक आया, कल तारण गुर नानक आया। धन धन सो जननी जिन गुरु जनिया माए, धन धन सो जननी जिन गुरु जनिया माए। धन धन सो जननी जिन गुरु जनिया माए, धन
तन सो जननी जिन गुरु जणिया माए। गुरु जणिया माए जिन गुरु जणिया माए। गुरु जणिया माए जिन गुरु जणिया माए। धन धन सो जननी जिन गुरु जणिया माए। धन धन सो जननी जिन गुरु जणिया माए। सा धरती भई हरियावली जिथे मेरा सतगुर बैठा आए। सा धरती भई हरियावली जिथे मेरा सतगुर बैठा आए। से जंत भये हरियावले से जंत भये हरियावले। जिन्नी मेरा सतगुर देखिया जाए। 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 धन धन सो जननी जिन गुरु जणिया माए। धन धन सो जननी जिन गुरु जणिया माए। गुरु जणिया माए जिन गुरु जणिया माए। गुरु जणिया माए जिन गुरु जणिया माए। धन धन सो जननी जिन गुरु जणिया माए। धन धन सो जननी जिन गुरु जणिया माए। धन धन पिता धन धन कुल। धन धन सो जननी जिन गुरु जणिया माए। धन धन सो जननी जिन गुरु जणिया माए। धन धन गुरु जिन नाम आराध्या। आप तरया आप तरया। ऐसे गुर को बल बल जाए। आप मुक्त मोह तारे। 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 आप तरया आप तरया। आप तरया किन्ने डिठा तिन्ना लय छड़ाए। किन्ने डिठा तिन्ना लय छड़ाए। धन धन सो जननी जिन गुरु जणिया माए।
ਜਨ ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਜਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ। ਹਰ ਸਤਿਗੁਰ ਮੇਲੋ ਦਇਆ ਕਰ, ਹਰ ਸਤਿਗੁਰ ਮੇਲੋ ਦਇਆ ਕਰ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ, ਜਨ ਨਾਨਕ ਧੋਵੈ ਪਾਏ। ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਜਨ ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਜਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ, ਜਨ ਗੁਰੂ ਜਣਿਆ ਮਾਏ, ਜਨ ਗੁਰੂ ਜਣਿਆ ਮਾਏ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ, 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 ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ
जिन कल राखी मेरी, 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 जिन कल राखी मेरी। सब ते वड्डा सतगुर नानक जिन कल राखी मेरी, सब ते वड्डा सतगुर नानक जिन कल राखी मेरी। जिसके सिर ऊपर तू स्वामी, सो दुख कैसा पावे। बोल न जाने माया मद माता, मरना चीत न आवे। बोल न जाने माया मद माता, मरना चीत न आवे। जिन कल राखी मेरी, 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 जिन कल राखी मेरी। सब ते वड्डा सतगुर नानक जिन कल राखी मेरी, सब ते वड्डा सतगुर नानक जिन कल राखी मेरी। मेरे राम राय, मेरे राम राय, तू संता का संत तेरे, तेरे सेवक को पाओ किसना भी, जम नहीं आवे नेरे। जो तेरे रंग राते स्वामी तिनका, जन्म मरण दुख नासा। तेरी बख्श ना मिटे कोई, सतगुर का दिलासा। जिन कल राखी मेरी, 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 जिन कल राखी मेरी। सब ते वड्डा सतगुर नानक जिन कल राखी मेरी। सब ते वड्डा सतगुर नानक जिन कल राखी मेरी, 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 जिन कल राखी मेरी। सब ते वड्डा सतगुर नानक जिन कल राखी मेरी, सब ते वड्डा सतगुर नानक जिन कल राखी मेरी। नाम ते
सुख फल पायन आठ पैर आराधे तेरी शरण तेरे परवासे पंच दुष्ट लसादे तेरी शरण तेरे परवासे पंच दुष्ट लसादे जिन कल राखी मेरी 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 सब ते वड्डा सतगुर नानक जिन कल राखी मेरी सब ते वड्डा सतगुर नानक जिन कल राखी मेरी ज्ञान ध्यान किछ कर्म न जाना सार ना जाना तेरी ज्ञान ध्यान किछ कर्म न जाना सार ना जाना तेरी जिन कल राखी मेरी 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 सब ते वड्डा सतगुर नानक जिन कल राखी मेरी सब ते वड्डा सतगुर नानक जिन कल राखी मेरी जिन कल राखी मेरी जिन कल राखी मेरी। वाहिगुरु जी का खालसा वाहिगुरु जी की फतेह। सब ते वड्डा सतगुर नानक जिन कल राखी मेरी। अपने वड्डे सतगुर दियां वड्डियां वड्याइयां करते हुए वड्डियां भागां वाले बन रहे सतसंगी जनों फतेह दी सांझ करो। वाहिगुरु जी का खालसा वाहिगुरु जी की फतेह। सतगुर जी की अपार रहमत हुई है, बख्शिश हुई है। सतगुर जी मेहरां दे घर दे विच आए हैं, उन्होंने साडे कलयुगी जीवन ते तरस किया है। सानू सारिआं नूं सत्संग दीआं घड़ियां माणदे हुए इस कीर्तन का आनंद माणन का सुभाग प्राप्त होया है। दूरदर्शन की टीम, डीडी पंजाबी, डीडी भारती की टीम भी इन्हां खुशियां दे विच शामिल होकर इन्हां खुशियां का आनंद मान रही है। गुरु पातशाह का पुरब मना रही है। समुचे रूप दे विच सारियां संगतां नूं वधाई दिंदे हुए इस गुरपुरब की आप जी के पासों इजाजत मंगते हाँ। ये कीर्तन का समागम जिहड़ा है इस तरह निरंतर चलता रहना है। भाई हरजीत सिंह जी इसकी अगे आरंभता करनगे। आओ फतेह की सांझ करिए। वाहिगुरु जी का खालसा वाहिगुरु जी की फतेह। मालिक बख्शिशां करे, सतगुरु जी कृपा करन। ये जिहड़ा आनंद बनया होया है इसका आपां इस तरह आनंद माणदे हुए इस घर दीआं खुशियां प्राप्त करनियां हन। ये वड्डे सतगुर दीआं वड्डियां वड्याइयां हन जिसका आपां आनंद मानना है। वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। धन धन जगत गुरु जाहर पीर जगत गुरु बाबा गुरु नानक पातशाह जी के प्रकाश गुरपुरब के संबंध विच बड़ी श्रद्धा ते भावना दे नाल अलाही बाणी का कीर्तन भाई गुरदास जी दीआं वारां दे विचों आप जी ने गुरु घर दे कीर्तनीए हजूरी रागी जत्थियां पासों कलयुग मह कीर्तन प्रधाना गुरमुख जपीए लाए ध्याना कीर्तन सरवण कीता है। कई दिनों तो वख-वख चैनलों द्वारा समूचे समागम संगतां तक लाइव पहुंचाए जा रहे ने।
ਸਾਰੇ ਹੀ ਚੈਨਲਾਂ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਡੀਡੀ ਪੰਜਾਬੀ ਤੇ ਜਲੰਧਰ ਦੂਰਦਰਸ਼ਨ ਤੇ ਵੀ ਹਰ ਸਾਲ ਦੀ ਤਰ੍ਹਾਂ 8 ਵਜੇ ਤੋਂ ਲੈ ਕੇ 10:30 ਵਜੇ ਤੱਕ ਇਲਾਹੀ ਬਾਣੀ ਦਾ ਕੀਰਤਨ ਸੰਗਤਾਂ ਨੂੰ ਲਾਈਵ ਸਰਵਣ ਕਰਵਾਇਆ ਗਿਆ ਹੈ। ਦੂਰਦਰਸ਼ਨ ਦੀ ਸਮੁੱਚੀ ਟੀਮ ਦਾ, ਡੀਡੀ ਪੰਜਾਬੀ ਵਾਲਿਆਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਗੁਰਦੁਆਰਾ ਸ੍ਰੀ ਬੇਰ ਸਾਹਿਬ ਵੱਲੋਂ, ਸਮੁੱਚੇ ਹੀ ਪ੍ਰਬੰਧਕ ਵੀਰਾਂ ਵੱਲੋਂ ਅਤੇ ਸੰਗਤਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਆਓ ਮੈਂ ਬੇਨਤੀ ਕਰਾਂਗਾ, ਇਸ ਤੋਂ ਬਾਅਦ ਕੌਮ ਦੇ ਢਾਡੀ ਤੇ ਕਵੀਸ਼ਰ ਸਾਹਿਬਾਨ ਜਿਨ੍ਹਾਂ ਨੇ ਗੁਰੂ ਕਾ ਇਤਿਹਾਸ ਸਾਹਿਬ ਜੀ ਨੂੰ ਸਰਵਣ ਕਰਾਉਣਾ ਹੈ, ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕੁਝ ਸਨਮਾਨ ਜਿਹੜੇ ਨੇ ਉਹ ਕੀਤੇ ਜਾਣੇ ਨੇ। ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗੇ। ਸਤਿਕਾਰਯੋਗ ਅੰਤਰਿੰਗ ਮੈਂਬਰ ਜਥੇਦਾਰ ਸਰਵਨ ਸਿੰਘ ਜੀ ਕੁਲਾਰ, ਜਥੇਦਾਰ ਜਰਨੈਲ ਸਿੰਘ ਜੀ ਡੋਗਰਾਵਾਲ ਜੀ, ਉਹਨਾਂ ਨੂੰ ਨਾਲ ਲੈ ਕੇ ਸਨਮਾਨ ਕਰਨਗੇ। ਮੈਂ ਬੇਨਤੀ ਕਰਾਂਗਾ ਸਾਡੇ ਕੋਲ ਉਚੇਚੇ ਤੌਰ ਤੇ ਬਾਬਾ ਸ਼ੇਰ ਸਿੰਘ ਜੀ ਮਸੀਤਾਂ ਵਾਲੇ ਕੋਟ ਈਸੇ ਖਾਂ ਉਹ ਪਹੁੰਚੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਾਬਾ ਅਮਰੀਕ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਵੀ ਨਾਲ ਆ ਜਾਣ। ਬਾਬਾ ਅਵਤਾਰ ਸਿੰਘ ਜੀ ਧਰਮਸ਼ਾਲਾ ਵਾਲੇ ਕਪੂਰਥਲੇ ਵਾਲੇ, ਉਹ ਵੀ ਆ ਕੇ ਸਨਮਾਨ ਲੈ ਲੈਣ ਜੀ। ਬੋਲੇ ਸੋ ਨਿਹਾਲ। ਬਾਬਾ ਅਵਤਾਰ ਸਿੰਘ ਜੀ ਧਰਮਸ਼ਾਲਾ ਕਪੂਰਥਲਾ, ਬਾਬਾ ਸੁਖਾ ਸਿੰਘ ਜੀ ਗੁਰਦੁਆਰਾ ਟਾਹਲੀ ਸਾਹਿਬ ਬਲੇਰ ਖਾਨਪੁਰ, ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰ ਲਓ ਜੀ। ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ ਉਹ ਵੀ ਆ ਕੇ, ਜਲੰਧਰ ਦੂਰਦਰਸ਼ਨ ਵਾਲੇ ਵੀਰ ਜਿਨ੍ਹਾਂ ਨੇ ਵਿਸ਼ੇਸ਼ ਉਪਰਾਲਾ ਕੀਤਾ ਹੈ, ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰ ਲੈਣ ਜੀ। ਬੋਲੇ ਸੋ ਨਿਹਾਲ। ਸਰਦਾਰ ਸਤਨਾਮ ਸਿੰਘ ਜੀ ਸੀਨਾ, ਸਾਬਕਾ ਜੋ ਸੁਪਰਡੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਬੇਨਤੀ ਉਹ ਵੀ ਆ ਕੇ ਸਨਮਾਨ ਲੈਣ ਜੀ। ਬੋਲੇ ਸੋ ਨਿਹਾਲ। ਆਓ ਮੈਂ ਢਾਡੀ ਜਥੇ ਨੂੰ ਬੇਨਤੀ ਕਰਾਂਗਾ, ਭਾਈ ਮਨਜੀਤ ਸਿੰਘ ਜੀ, ਉਹਨਾਂ ਨੇ ਆਪ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਾ ਹੈ। ਉਸ ਤੋਂ ਬਾਅਦ ਪੰਥ ਦੇ ਪ੍ਰਸਿੱਧ ਕਵੀਸ਼ਰ, ਹਾਂਜੀ, ਜਥੇਦਾਰ ਜਰਨੈਲ ਸਿੰਘ ਜੀ ਡੋਗਰਾਵਾਲ ਜੀ, ਉਹਨਾਂ ਦਾ ਵੀ ਜਥੇਦਾਰ ਸਰਵਨ ਸਿੰਘ ਜੀ ਕੁਲਾਰ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਵੱਖ-ਵੱਖ ਨਗਰਾਂ ਦੇ ਵਿੱਚੋਂ, ਸਮੁੱਚੇ ਪੰਜਾਬ ਦੇ ਵਿੱਚੋਂ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਹਮ-ਹਮਾ ਕੇ ਪਹੁੰਚੀਆਂ ਨੇ ਤੇ ਇਹਨਾਂ ਸਮਾਗਮਾਂ ਦੀ ਕਵਰੇਜ ਕਰਦੇ ਨੇ ਸਾਡੇ ਪੱਤਰਕਾਰ ਸਹਿਬਾਨ ਭਾਈ ਅਮਰਜੀਤ ਸਿੰਘ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇਸ ਸ਼ਹਿਰ ਦੇ ਪੱਤਰਕਾਰ ਸਹਿਬਾਨ ਅਤੇ ਇਲਾਕੇ ਦੇ ਜਿੰਨੇ ਵੀ ਸਾਡੇ ਵੀਰ ਨੇ, ਉਹ ਬੜੀ ਕਵਰੇਜ ਕਰਕੇ ਸੰਗਤਾਂ ਤੱਕ ਖਬਰਾਂ ਪਹੁੰਚਾਉਂਦੇ ਨੇ ਕਿ ਗੁਰਦੁਆਰਾ ਸ੍ਰੀ ਬੇਰ ਸਾਹਿਬ ਜਿਹੜੇ ਸਮਾਗਮ ਹੁੰਦੇ ਨੇ ਉਹ ਸੰਗਤਾਂ ਤੱਕ ਪਹੁੰਚ ਜਾਣ। ਸੋ ਸਾਰੇ ਹੀ ਵੀਰਾਂ ਦਾ, ਦੂਰਦਰਸ਼ਨ ਤੋਂ ਸ੍ਰੀ ਕੇਵਲ ਕ੍ਰਿਸ਼ਨ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਵੀ ਸਨਮਾਨ ਪ੍ਰਾਪਤ ਕਰਨ ਜੀ। ਸਾਡੇ ਵੀਰ ਭਾਈ ਹਰਵਿੰਦਰ ਸਿੰਘ ਜੀ ਵੀਰ, ਜਿਨ੍ਹਾਂ ਨੇ ਸਟੇਜ ਦੀ ਭੂਮਿਕਾ ਨਿਭਾਈ ਹੈ, ਸਟੇਜ ਸਕੱਤਰ ਦੀ, ਉਹ ਵੀ ਆ ਕੇ ਸਨਮਾਨ ਲੈ ਲੈਣ ਜੀ। ਸ਼ਮਸ਼ੇਰ ਸਿੰਘ ਜੀ, ਸੁਧੀਰ ਚੰਦ ਜੀ, ਅਮਰ ਸਿੰਘ ਜੀ, ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਉਹ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ। ਆ ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਹੈ ਮਾਈਕ ਛੇਤੀ ਲਾ ਦਿਓ, ਸਮਾਂ ਸੀਮਤ ਹੈ। ਉਹਨੂੰ ਕਹਿ ਦਿਓ ਉੱਥੇ ਕਹਿ ਦਿਓ ਮੈਡਮ। ਸੋ ਇੱਕ ਵਾਰ ਫੇਰ ਸਾਰੇ ਹੀ ਚੈਨਲਾਂ ਵਾਲੇ ਵੀਰਾਂ ਦਾ, ਜਿਹੜੇ ਕਈ ਦਿਨਾਂ ਤੋਂ ਸਮੁੱਚੀ ਕਵਰੇਜ ਕਰ ਰਹੇ ਨੇ, ਸਾਰੇ ਵੀਰਾਂ ਦਾ
ਮੈਨੇਜਰ ਸਾਹਿਬ ਵੱਲੋਂ, ਸਾਰੇ ਹੀ ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬਾਬਾ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਭਾਈ ਮਨਪ੍ਰੀਤ ਸਿੰਘ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਵੀ ਆ ਕੇ ਸਨਮਾਨ ਲੈ ਲੈਣ ਜੀ। ਭਾਈ ਮਨਪ੍ਰੀਤ ਸਿੰਘ ਪ੍ਰਚਾਰਕ, ਕਿਉਂਕਿ ਆ ਪਿਛਲੇ ਦਿਨਾਂ ਦੇ ਵਿੱਚ ਜਦੋਂ ਵੀ ਸਤਿਗੁਰੂ ਜੀ ਦਾ ਪ੍ਰਕਾਸ਼ ਗੁਰਪੁਰਬ ਆਉਂਦਾ ਹੈ ਤੇ ਬੜੀ ਧਰਮ ਪ੍ਰਚਾਰ ਕਮੇਟੀ ਵੱਲੋਂ ਡਿਊਟੀਆਂ ਲੱਗਦੀਆਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ। ਇਸ ਵਾਰ ਵੀ ਤਕਰੀਬਨ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਧਾਰਮਿਕ ਫਿਲਮਾਂ ਦਿਖਾਈਆਂ ਗਈਆਂ, ਉੱਥੇ ਗੁਰਮੁਖ ਸਮਾਗਮ ਵੀ ਹੋਏ। ਉਹਦੇ ਵਿੱਚ ਦਾਸ ਦੇ ਨਾਲ ਭਾਈ ਮਨਪ੍ਰੀਤ ਸਿੰਘ ਸਾਡੇ ਪ੍ਰਚਾਰਕ ਨੇ, ਭਾਈ ਹਰਵਿੰਦਰ ਸਿੰਘ ਜੀ ਜਿਨ੍ਹਾਂ ਨੇ ਬੜੀਆਂ ਸੇਵਾਵਾਂ ਨਿਭਾਈਆਂ, ਪਿੰਡ-ਪਿੰਡ ਜਾ ਕੇ ਸੇਵਾਵਾਂ ਕੀਤੀਆਂ। ਭਾਈ ਨਿਸ਼ਾਨ ਸਿੰਘ ਜੀ ਝਬਾਲ, ਇਸੇ ਤਰ੍ਹਾਂ ਹੋਰ ਵੀ ਸਾਰੇ ਜਥੇ, ਕਵੀਸ਼ਰੀ ਜਥਾ ਭਾਈ ਰਣਜੀਤ ਸਿੰਘ ਜੀ ਚੋਲਾ ਸਾਹਿਬ ਵਾਲੇ, ਸਾਰੇ ਹੀ ਜਥੇ ਬੜਾ ਸਹਿਯੋਗ ਕਰਦੇ ਆ। ਸਟੇਜ ਤੇ ਬੈਠੇ ਨੇ, ਜਿੱਥੇ ਭਾਈ ਮਨਜੀਤ ਸਿੰਘ ਜੀ ਨੇ ਆਪ ਜੀ ਨੂੰ ਨਿਹਾਲ ਕਰਨਾ ਹੈ, ਉੱਥੇ ਭਾਈ ਦਲਬੀਰ ਸਿੰਘ ਜੀ ਜੌੜ ਸਿੰਘ ਵਾਲੇ ਬਹੁਤ ਹੀ ਪ੍ਰਸਿੱਧ ਕਵੀਸ਼ਰ ਨੇ। ਆਪ ਜੀ ਸਰਵਣ ਕਰੋਗੇ ਤੇ ਮੈਨੂੰ ਉਮੀਦ ਹੈ ਜਿਹੜੇ ਸੁੱਤੇ ਨੇ ਉਹ ਵੀ ਜਾਗ ਜਾਣਗੇ। ਸਤਿਗੁਰੂ ਜੀ ਦੀ ਬੜੀ ਕਿਰਪਾ ਹੈ ਭਾਈ ਦਲਬੀਰ ਸਿੰਘ ਹੁਣਾਂ ਤੇ, ਉਹਨਾਂ ਨੇ ਵੀ ਸੰਗਤ ਦੇ ਦਰਸ਼ਨ ਕਰਨੇ ਨੇ, ਕਿਉਂਕਿ ਸਾਰੇ ਜਥਿਆਂ ਨੇ ਆਪਣੇ ਆਪਣੇ ਸਮੇਂ ਵਿੱਚ ਇੱਕ ਮਜਬੂਰੀ ਜ਼ਰੂਰ ਹੁੰਦੀ ਹੈ, ਕਿਸੇ ਨੂੰ ਸਮਾਂ ਪਹਿਲਾਂ ਕਿਸੇ ਨੂੰ ਬਾਅਦ ਵਿੱਚ ਮਿਲਣਾ। ਇਹ ਕਿਉਂਕਿ ਅਸੀਂ ਵੀ ਹੁਣ 3-3 ਦਿਨ ਤਕਰੀਬਨ 3 ਦਿਨ ਦਾ ਸਮਾਂ ਹੁੰਦਾ ਹੈ। ਪਹਿਲੇ ਦਿਨ ਧਾਰਮਿਕ ਨਾਟਕ ਖੇਡੇ ਜਾਂਦੇ ਨੇ, ਉਹ ਦਿਨ ਵੀ ਸਾਰੀ ਰਾਤ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਬਣਨਾ, ਫਿਰ ਦੂਸਰੇ ਦਿਨ ਕਵੀ ਦਰਬਾਰ, ਤੇ ਅੱਜ ਤੀਸਰੇ ਦਿਨ ਦੀ ਜਿਹੜੀ ਰਾਤ ਦੀ ਦਿਨ ਦੇ ਸਮਾਗਮ ਵੀ ਹੁੰਦੇ ਤੇ ਰਾਤ ਦੇ ਵੀ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਗੁਰੂ ਪਾਤਸ਼ਾਹ ਜੀ ਇਹ ਸੇਵਾਵਾਂ ਆਪ ਲੈ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ। ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਨੇ, ਜੀ ਆਇਆਂ ਨੂੰ। ਗੁਰੂ ਪਾਤਸ਼ਾਹ ਕਿਰਪਾ ਕਰਨਾ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਢਾਡੀ ਜਥੇ ਨੂੰ ਬੇਨਤੀ ਕਰਾਂਗੇ ਕਿ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ, ਇਤਿਹਾਸਿਕ ਵਿਚਾਰਾਂ ਦੀ ਸਾਂਝ ਪਾਉਣਗੇ। ਬੜੇ ਪਿਆਰ ਦੇ ਨਾਲ ਸਰਵਣ ਕਰੀਏ ਜੀ। ਬੋਲੇ ਸੋ ਨਿਹਾਲ। ਇੱਕ ਜਿਹੜੀਆਂ ਫੌਜਾਂ ਸੁੱਤੀਆਂ ਨੇ ਲਾਗੇ ਲਾਗੇ, ਇਹਨਾਂ ਨੂੰ ਥੋੜਾ ਥੋੜਾ ਠਾ ਦਈਏ, ਕਿਉਂਕਿ ਹਜੇ ਸਮਾਂ ਬਹੁਤਾ ਨਹੀਂ ਹੋਇਆ, ਹਜੇ 10:30 ਹੋਏ ਆ। ਹਾਂਜੀ, ਤੇ ਇਹੋ ਜਿਹੇ ਜਥੇ ਜਦੋਂ ਸਾਡੇ ਕੋਲ ਪਹੁੰਚੇ, ਹੁਣ ਢਾਡੀ ਤੇ ਕਵੀਸ਼ਰ ਆਪਾਂ ਸੁੱਤੇ ਹੋਈਏ ਫਿਰ ਗੱਲ ਨਹੀਂ ਬਣਦੀ। ਇਤਿਹਾਸ ਤੇ ਜਾਗਦਿਆਂ ਦੇ ਪੱਲੇ ਪੈਣਾ, ਤੇ ਆਪਾਂ ਤੇ ਆਏ ਵੀ ਜਾਗਣ। ਸੋ ਗੁਰੂ ਕਿਰਪਾ ਕਰੇ, ਇਹਨਾਂ ਨੂੰ ਭਾਈ ਜਗਾਓ। ਹੋਰ 2 ਘੰਟੇ ਆ, ਉਸ ਤੋਂ ਬਾਅਦ ਭੋਗ ਦਾ ਸਮਾਂ ਹੋ ਜਾਣਾ ਹੈ। ਸੋ ਇਸ ਕਰਕੇ ਭਾਈ ਸਾਰੀ ਸੰਗਤ ਨੂੰ ਬੇਨਤੀ ਕਰਾਂਗੇ, ਆਓ ਬੜੇ ਪਿਆਰ ਦੇ ਨਾਲ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
कसम का हर कहदार आया और अंदर सुनी पुकार ढाडी मोगलाया। ਵਾਹਿਗੁਰੂ ਦਸਾਂ ਗੁਰੂਆਂ ਦਾ ਇਹ ਸਰੂਪ ਜਾਣੋ, ਲਿਖੀ ਹੱਥਾਂ ਦੇ ਨਾਲ ਮਹਾਰਾਜ ਬਾਣੀ। ਦਸਾਂ ਗੁਰੂਆਂ ਦਾ ਇਹ ਸਰੂਪ ਜਾਣੋ, ਲਿਖੀ ਹੱਥਾਂ ਦੇ ਨਾਲ ਮਹਾਰਾਜ ਬਾਣੀ। ਨੁਕਤਾ ਰੱਖਿਆ ਨਹੀਂ ਕੋਈ ਵੀ ਦੁਈ ਦਵੈਤ ਵਾਲਾ, ਤੇ ਪੜ ਸਕਦਾ ਹੈ ਹਰ ਕੋਈ ਮੁਹਤਾਜ ਬਾਣੀ। ਜਿਹਦਾ ਕਿਧਰੋਂ ਸਵਾਲ ਨਾ ਹੋਏ ਪੂਰਾ, ਸ਼ਰਨ ਪਿਆਂ ਦੀ ਰੱਖਦੀ ਹੈ ਲਾਜ ਬਾਣੀ। ਧੰਨੇ ਵਾਂਗਰਾ ਰੱਖੀਏ ਜੇ ਸਿਦਕ ਪੂਰਾ, ਤੇ ਧੰਨੇ ਵਾਂਗਰਾ ਸਵਾਰਦੀ ਹੈ ਕਾਜ ਬਾਣੀ। ਮੋਹਨ ਸਿੰਘਾ ਉਸ ਕੌਮ ਨੂੰ ਖੁਸ਼ੀ ਕਿੰਨੀ, ਮਨਜੀਤ ਸਿੰਘਾ ਉਸ ਕੌਮ ਨੂੰ ਖੁਸ਼ੀ ਕਿੰਨੀ। ਅਰਸ਼ ਫਰਸ਼ ਦਾ ਮਿਲ ਗਿਆ ਤਾਜ ਬਾਣੀ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇੱਕ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਅਪਰੰਪਾਰ ਹੈ, ਜਿਸ ਦੀ ਬਾਣੀ ਸਦਕਾ ਸਾਰਾ ਜਗ ਰੁਸ਼ਨਾਇਆ। ਇਹ ਹੈ ਪਾਕ ਪਵਿੱਤਰ ਦਸਾਂ ਗੁਰਾਂ ਦੀ ਆਤਮਾ, ਜਾਮਾ ਗੁਰੂ ਨਾਨਕ ਤੋਂ ਕਲਗੀਧਰ ਤੱਕ ਆਇਆ। ਇਹਦੇ ਸ਼ਬਦ ਸ਼ਲੋਕਾਂ ਦੇ ਵਿੱਚ ਜੋਤ ਹੈ ਨਿਰੰਕਾਰ ਦੀ। ਸਤਿਗੁਰੂ ਕਲਾ ਧਾਰ ਕੇ ਆਪਣਾ ਰੂਪ ਵਟਾਇਆ, ਸਾਗਰ ਹੋਣ ਸਹੇਲੇ ਲੋਕ ਤੇ ਪਰਲੋਕ ਵੀ। ਸ਼ਰਨੀ ਗੁਰੂ ਗ੍ਰੰਥ ਤੇ ਜਿਹਨੇ ਸੀਸ ਨਵਾਇਆ, ਸ਼ਰਨੀ ਗੁਰੂ ਗ੍ਰੰਥ ਤੇ ਜਿਹਨੇ ਸੀਸ ਨਵਾਇਆ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹਨਾਂ ਦੀ ਨਿੱਕੀ ਗੋਦ ਦਾ ਆਨੰਦ ਮਾਣਦੀ ਹੋਈ ਸਾਧ ਸੰਗਤ ਜੀਓ,
बड़े ही प्यार दे नाल चाव दे नाल चौकड़े मार के तुसीं सज के बैठे हो पावन पवित्र धरती सुल्तानपुर लोधी दी ये नगरी गुरुद्वारा बेर साहिब। एक ओ ननकाना जेड़ा शायर लिखदा है, साथो बाबा खोलिया तेरा ननकाना। ननकाना साहब दी धरत राय भोए दी तलवंडी जिथे सतगुरां दा अवतार होया, ते साडा दूसरा ननकाना ये बेर साहिब दी धरत जिथे अठे पैर वो बाणी दियां शहबरां लगदियां ने, वो बाणी दा अमृत वरसदा है। गुरु प्यारे खालसा जीओ, आओ सब तो पहला फतेह दी सांझ पाइए। जिन्नियां भी समाधियां ला के रूहां बैठियां ने ते उन्हां दे लागे जेड़े मेरे रब दे प्यारे, गुरु दे प्यारे, परमेश्वर दे प्यारे जेड़े सुते पए ने, बेनती आ भी जिहदे जिहदे लागे कोई भी जेड़ा सुता उहनूं उठा लो। आ जिहड़ी रात है ना, रात ये धन गुरु नानक साहब दे चरनां दे विच आपां बताउणी है। ते बताउणी किवें है? चौंकड़ियां मार के, समाधियां ला के। देखो मेरा बाबा नानक जिसने हजारां मील पैंडा अपने इन्हां पावन पवित्र चरनां नाल तय कीता, इस लकाई नूं तारन वास्ते, इस जगत जलंदे विच ठंड वरताउण वास्ते मेरे बाबे नानक ने। ते आपां बाबे नानक दी नगरी दे विच आके, इस दीवान हाल दे विच आके भैणो वीरो जे सुते रह गए ते बाबे नानक ने ਜਿਹੜੀਆਂ घर ਦੀਆਂ खुशियां ਆਪਾਂ ਕਿੱਥੋਂ ਲੈਣੀਆਂ ਨੇ? ਉਠੋ ਮੇਰੀਆਂ ਮਾਈਆਂ ਭੈਣਾਂ, ਮਾਈਆਂ ਰੱਬ ਰਜਾਈਆਂ, ਆ ਮੇਰੇ ਵੀਰ ਵੀ ਜਿਹੜੇ ਸੁੱਤੇ ਨੇ ਉੱਠ ਕੇ ਸਮਾਧੀਆਂ ਮਾਰੋ, ਚੌਂਕੜੇ ਮਾਰੋ, ਇੱਕ ਵਾਰੀ ਮੁਖ ਪਵਿੱਤਰ ਕਰੋ ਤਾਂ ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। आओ फतेह दे नाल जुड़िए। एक शायर ने बड़ा भी वधिया लिखिया है, वो कहंदा फतेह जुत भंगाणी विचों होई पैदा। फतेह जुत भंगाणी विचों होई पैदा, फिर एक गुरां दे जीवन दा अंग बन गई। गुरां छड्डिया जदों आनंदपुर नूं, फतेह गुरां दे जथे दा संग बन गई। फतेह गूंजी कंध सरहंद दे अंदर, निक्कियां जिंदा वड्डे साके। फतेह गूंजी कंध सरहंद दे अंदर, ये सूबे दे सीने लई डंग बन गई। फतेह गूंजी गड़ी चमकौर अंदर, ते थोड़े समय लई फतेह नसंग बन गई। गुरां लिखिया जद फिर जफरनामा, वो दीने कांगड़ दी धरती ते बैठ के सतगुरां ने जेड़ी अरंगे नूं चिट्ठी लिखी। गुरां लिखिया जद फिर जफरनामा, ये अरंगे दी मौत दा ढंग बन गई। अंतिम समय बासी नदेड़ अंदर, अंतिम समय मनजीत सिंघा नदेड़ अंदर, फतेह गुरां तो सिंघा दी मंग बन गई। फतेह गुरां तो सिंघा दी मंग बन गई। बैठो सज के ते बुलाओ फतेह गज के, दोनों हाथ जोड़ तो आखो जी वाहेगुरु जी का खालसा, वाहेगुरु जी की फतेह। सतगुरु नानक प्रगटिया मिटी धुंध जग जानन होआ, जो कर सूरज निकलिया तारे छपे अंधेर पलोआ। ओ दुनिया दा रहबर जगत जलंदे नूं तारन वास्ते, ओ राय भोए दी तलवंडी विच सतगुरुआं जी दा प्रकाश होया। लोड़ पै गई, धरती ने पुकारा कीतियां, सतगुरु ए पापां दा भार मेथों नहीं सहार हुंदा। सतगुरु बोड़ आके इस धरत उपर बंदा बंदे नूं तल के खाण लग पिया। देखो किहो जिहा समा आ गया सी, कौडे राक्ष वर्गे कड़ाहियां दे विच तल के बंदे खाण लग पे। है सतगुरु दीन दुनिया दे मालक, इस धरते ते आ, इस पापां दी धुंध नूं इस जहान तो दूर कर। आपां पढ़दे आ ना, आ साल दे विच एक बार दिन आउंदे ने, सतगुरु नानक प्रगटिया मिटी धुंध जग चानण होआ। हरेक पिंडां दे विच ढोलकियां ते छैणे लैके अमृत वेले उठ के आपां प्रभात फेरियां कढदे हां। गुरु दे सिक्खा कदी सोचिया है कि साल दे विच एक बार इस महीने दे विच ये शब्द पढ़ के ते 11 महीने जिहड़ी धुंध फिर पै जांदी है, कदी असीं उस नूं दूर करन दा यतन कीता है? अज बाबे नानक दी इस धरती तो प्रण करके जाओ। एक ते अमृत वेला असीं नहीं गवाउणा, हर रोज उठ के अमृत वेले नूं सामणा है। अमृत वेला सच नाओ वडियाई विचार, बाबे नानक दी बाणी कहदी है। अमृत वेला उठ के उस अमृत वेले नूं संभालिया जावे तो फिर अठे पैर वो बाणी वरतदी है। गुरु दे सिक्खा अठे पैर बाणी वो वरतदी है, अंग संग वरतदी है। जदों तू अमृत वेले उठदा है ना,
ਉੱਠ ਕੇ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰ, ਸਤਿਗੁਰ ਜੀਓ ਤੁਹਾਡਾ ਕੋਟ ਕੋਟ ਸ਼ੁਕਰਾਨਾ, ਤੁਸੀਂ ਅੰਮ੍ਰਿਤ ਵੇਲਾ ਬਖਸ਼ਿਆ। ਫਿਰ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜਿਆ ਕਰੋ। ਬਾਣੀ ਜਿੰਨੀ ਵੀ ਕੋਈ ਪੜ ਸਕਦਾ ਹੈ, ਬਾਣੀ ਜੇ ਕੋਈ ਪੰਜਾਂ ਬਾਣੀਆਂ ਦਾ ਨੇਮ ਕਰ ਸਕਦਾ ਹੈ ਤੇ ਚੜ੍ਹਦੀ ਕਲਾ, ਤੇ ਜਿੰਨਾ ਵੀ ਕੋਈ ਬਾਣੀ ਪੜ ਸਕਦਾ ਹੈ ਉਹ ਬਾਣੀ ਪੜਿਆ ਕਰੇ। ਮੇਰੀਆਂ ਭੈਣਾਂ, ਮੇਰੇ ਵੀਰ, ਕੋਈ ਵੀ ਕੰਮ ਕਰਦੇ ਅੰਮ੍ਰਿਤ ਵੇਲੇ ਬਾਣੀ ਨੂੰ ਪੜੋ। ਬਾਣੀ ਪੜ੍ਹਨ ਤੋਂ ਬਾਅਦ ਅਰਦਾਸਾ ਕਰੋ, ਸਤਿਗੁਰ ਜੀ ਇਸੇ ਤਰ੍ਹਾਂ ਅੱਠੇ ਪੈਰ ਅਸੀਂ ਬਾਣੀ ਪੜ੍ਹਦੇ ਰਹੀਏ। ਗੁਰੂ ਦੇ ਸਿੱਖਾ, ਫਿਰ ਬਾਣੀ ਅੱਠੇ ਪੈਰ ਤੇਰੇ ਅੰਦਰ ਚੱਲੇਗੀ। ਇੱਕ ਧੁਨ ਚੱਲੇਗੀ, ਕਿਹੜੀ ਧੁਨ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਅੰਮ੍ਰਿਤ ਵੇਲੇ ਨੂੰ ਸਾਂਭ ਕੇ ਵੇਖ। ਇਸ ਧਰਤ ਤੇ ਉਹ ਜਿਹੜੀ ਪਾਪਾਂ ਦੀ ਧੁੰਦ ਸੀ ਉਸ ਨੂੰ ਬਟਾਉਣ ਵਾਸਤੇ ਇਧਰ ਭੈਣ ਨਾਨਕੀ ਉਹ ਗਈ ਏ ਸਹੇਲੀਆਂ ਦੇ ਵਿੱਚ ਖੇਡਣ ਵਾਸਤੇ, ਤੇ ਉਹਦੀਆਂ ਸਹੇਲੀਆਂ ਦੇ ਨਾਲ ਭੈਣ ਨਾਨਕੀ ਖੇਡ ਰਹੀ ਏ। ਤੇ ਇੱਕ ਸਹੇਲੀ ਦਾ ਵੀਰ ਬੜਾ ਹੀ ਸੋਹਣਾ, ਤੇ ਜਿਹਨੂੰ ਭੈਣ ਨਾਨਕੀ ਲੱਗੀ ਏ ਚੱਕਣ। ਜਦੋਂ ਚੱਕਣ ਲੱਗੀ ਏ ਨਾ ਭੈਣ ਨਾਨਕੀ, ਤੇ ਉਸ ਨੂੰ ਉਹਦੀ ਸਹੇਲੀ ਨੇ ਕਿਹਾ, ਨਾ ਨਾਨਕੀ ਤੂੰ ਮੇਰੇ ਵੀਰ ਨੂੰ ਨਾ ਚੱਕੀ। ਕਹਿੰਦੀ, ਨਾ ਭੈਣੇ ਕਿਉਂ ਕਹਿ ਰਹੀ ਏ ਇਦਾਂ? ਮੇਰਾ ਦਿਲ ਕਰਦਾ ਹੈ ਵੀਰ ਨੂੰ ਖਿਡਾਉਣ ਵਾਸਤੇ। ਕਹਿੰਦੀ, ਨਾ ਤੂੰ ਮੇਰੇ ਵੀਰ ਨੂੰ ਨਹੀਂ ਚੱਕਣਾ, ਮੇਰੀ ਮਾਂ ਕਹਿੰਦੀ ਏ। ਉਹ ਨਾਨਕੀ ਕਹਿੰਦੀ, ਕੀ ਕਹਿੰਦੀ ਏ ਤੇਰੀ ਮਾਂ? ਮੇਰੀ ਮਾਂ ਕਹਿੰਦੀ ਏ ਨਾਨਕੀ ਨਕੰਮੀ ਏ, ਇਹ ਨਾਨਕੇ ਘਰ ਜੰਮੀ ਏ, ਇਹ ਜਦੋਂ ਦੀ ਆਈ ਏ ਇਹਨਾਂ ਦੇ ਘਰੇ ਕੋਈ ਔਲਾਦ ਨਾ ਜੰਮੀ ਏ। ਨਾ ਭੈਣੇ ਏਦਾਂ ਨਾ ਕਹਿ, ਆ ਮੈਨੂੰ ਆਪਣਾ ਵੀਰ ਦੇ ਦੇ ਖਿਡਾਉਣ ਵਾਸਤੇ, ਮੇਰਾ ਬੜਾ ਚਿੱਤ ਕਰਦਾ ਏ। ਉਹ ਕਹਿਣ ਲੱਗੀ, ਜੇ ਵੀਰ ਖਿਡਾਉਣਾ ਹੈ ਤਾਂ ਆਪਣਾ ਲੈ ਕੇ ਆ। ਭੈਣੋ, ਉਹ ਭੈਣ ਨਾਨਕੀ ਗਈ ਏ ਘਰ, ਮਾਤਾ ਤ੍ਰਿਪਤਾ ਦੇ ਨਾਲ ਗਲ ਲਾ ਕੇ ਲੱਗੀ ਏ ਭੈਣ ਨਾਨਕੀ ਰੋਣ। ਮਾਂ, ਮੈਂ ਸਹੇਲੀਆਂ 'ਚ ਖੇਡਣ ਗਈ ਸਾਂ, ਉਹਨਾਂ ਦੇ ਵੀਰ ਨੂੰ ਮੈਂ ਖਿਡਾਉਣ ਲੱਗੀ ਤੇ ਉਹਨਾਂ ਨੇ ਮੈਨੂੰ ਤਾਨੇ ਤੇ ਮਿਹਣੇ ਮਾਰੇ। ਮਾਂ, ਆਪਣੇ ਘਰ ਕਦੋਂ ਵੀਰ ਆਊਗਾ? ਮੈਂ ਵੀ ਵੀਰ ਨੂੰ ਖਿਡਾਉਣਾ ਏ। ਉਹ ਮਾਂ ਤ੍ਰਿਪਤਾ ਨਾਨਕੀ ਨੂੰ ਕਹਿਣ ਲੱਗੀ, ਨਾਨਕੀ ਉਸ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰ, ਅਰਦਾਸ। ਉਹ ਸਤਿਗੁਰੂ, ਉਹ ਵਾਹਿਗੁਰੂ ਪ੍ਰਮਾਤਮਾ ਦਿਆਲ ਹੋਊਗਾ ਤੇ ਆਪਣੇ ਘਰੇ ਤੈਨੂੰ ਵੀਰ ਦਊਗਾ। ਭੈਣ ਨਾਨਕੀ ਦੀ ਅਰਦਾਸ, ਮਾਤਾ ਤ੍ਰਿਪਤਾ ਦੀ ਅਰਦਾਸ, ਤੇ ਦੁਖੀ ਧਰਤੀ ਦੀ ਅਰਦਾਸ ਵਾਹਿਗੁਰੂ ਪ੍ਰਮਾਤਮਾ ਨੇ ਕੀਤੀ ਏ ਮਿਹਰ। ਉਹ ਰਾਏ ਭੋਏ ਦੀ ਤਲਵੰਡੀ 1469 ਈਸਵੀ ਨੂੰ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਇਸ ਦੁਨੀਆ ਨੂੰ ਤਾਰਨ ਵਾਸਤੇ ਆਏ ਨੇ। ਉਸ ਸਮੇਂ ਦਾ ਸੀਨ ਢਾਡੀ ਜਿੱਥਾ ਮਨਜੀਤ ਸਿੰਘ ਡੱਲਾ ਸਾਹਿਬ ਵਾਲੇ ਇਉਂ ਪੇਸ਼ ਕਰਦੇ ਨੇ।
तारन आया जी आया नानक दवीर दुनिया तारन। दुनिया तारन आया जी आया नानकी दा वीर कल तारन गुरु नानक आया। गुरु प्यारे खालसा जीओ तुहाडे वल्लों बहुत सारियां असीसां मिल रहीआं ने ढाडी जथे नूं। साडे मैनेजर साहब गुरुद्वारा बीर साहब दे उन्हां वल्लों बहुत सारा प्यार 100 दमड़ा भेंट कर गए ने। कुलार जी मैंबर साहब अते डोगरावाल उन्हां सारियां वल्लों बहुत सारियां असीसां आईआं ने। नाल ही साडे वड्डे वीर सुच्चा सिंह जी कनेडा वाले गिल्लां तो वो भी बहुत सारा इनाम भेज गए ने। होर भी गुरु घर दे जिन्ने भी तुसी श्रद्धालु बैठे हो संगतां वल्लों इलाके भर दीआं संगतां वल्लों बहुत सारियां असीसां मिल रहीआं ने। इत्थों तक कि माझा मालवा ते दुआबा देश भर तो संगतां आईआं ने, देश विदेश तो संगतां आईआं ने। अमेरिका USA तो भी साडे वीर आके बैठे ने। वीर खख जी हुणी सारियां वल्लों तुहाडे वल्लों असीसां मिल रहीआं ने। बहुत प्यार और सत्कार तुसी भेज रहे हो। सतगुरु नानक दे चरनां दे विच सारियां वास्ते अरदास बेनती करदे आ सतगुरु जीओ सारे ही परिवारां दे घरी सुख वरताउणी चढ़दी कला रखनी। नाल दी नाल मैं दस जावां जिवें माझे तो बड़ियां संगतां आईआं ने ते माझे तो जथेबंदी किसान मजदूर संघर्ष कमेटी पंजाब जिहड़ी नाम तो वजदा है माझे दा। हाँ जी एक बेनती है जी जरूरी मत्था टेकन लग्या किसी का मोबाइल डिगा है ते वो मोबाइल स्टेज ते भाई हरजीत सिंह जी हुणां कोल पहुंच गया है। गुरु दा प्यारा जिहदा भी वो मोबाइल होवे निशानी दस के वो मोबाइल इत्थों लै जावे। मैं गल कर रहा सा किसान मजदूर संघर्ष कमेटी पंजाब जो कि 18 जिलियां दे विच जथेबंदी चल रही है। माझे तो बड़ी संगत आके बैठी है क्योंकि जथेबंदी का गढ़ जिहड़ा है पहला माझे तो है ते साडे जिले दे विच भी कोई 150-200 पिंडां दे विच इस जथेबंदी दे नाल जुड़ के असीं काम कर रहे हां। साडे जिला प्रधान सरवण सिंह जी बाऊपुर उन्हां दे नाल बड़ी संगत आई है। उन्हां लोई बहुत सारियां असीसां आईआं ने। साडे जिले दे प्रधान मैं दस जावां दास जिले दा मीत सकत्तर है मनजीत सिंह खिंडा डल्ला साहब वाले। असीं रल मिल के बड़ा ही प्यार दे नाल काम करदे हां। जिहड़ा दिल्ली मोर्चा लगा आ सारी संगत दे नाल रल के आपां दिल्ली मोर्चा जित के आए। मैं दस जावां ये बाबे नानक ने जिहड़ा नारा मारा सी बाबर तू जाबर ते अजकल दे जिहड़े राजे आ वो भी उसे न्याई ते चले हुए आ। राजे शी मुकद्दम कुत्ते जिहड़े अजकल दे राजे कुत्तियां तो घट ने ये प्रजा दा खून पी रहे ने। आ देखिया ना किस तरह दिल्ली मोर्चा लगा 700 तो वध शहीदियां जिहड़ियां साडे वीर पा गए उस मोर्चे दे विच। ਉਹ जग्गी बाबा जिस दिन पग लद्दी उत्थे सारे सा प्रधान सरवण सिंह जी बाऊपुर भी बैठे ने। जिस दिन साडे ते डांगा वो पत्थर वजे साडे बीबियां वाले टेंट ते उस दिन भी उत्थे सा वो सारा जिहड़ा मोर्चा आपां सारियां ने पिंडे ते हंडाया वीरो भैणो। पर पंजाब जिहड़ा किसे दी नहीं मंगदा जदों किते भी जुल्म कोई करना आउंदा है उसनूं खिड़े मत्थे प्रवान करदा है ते उस जुल्म दा टाकरा करदा है। क्योंकि साडा वड्डा पीर बाबा नानक मुर्शद वो सानू दस गया है। साडा गुरु नानक साडा गुरु गोबिंद सिंह जी महाराज सानू दस गए ने निश्चय कर अपनी जीत करूं। सिखा तू वड्डियां भागां वाला है
तेरा गुरु वड्डा है। आओ बाबे नानक दे इतिहास नाल जुड़िए ते सारी संगत देखो दीवान भर गया है। आ कोजी शरीर जेड़े सुते पए ने ओ भैणो वीरो उठ खड़ो, ये बाबे नानक दी बाणी दा प्रवाह चल रहा है। एक बारी सारे आखो सतनाम श्री वाहेगुरु। मैं बाबे नानक दे थोड़े जे वड्डे होण तो बाद दी जिहड़ी गल तुहाडे नाल सांझी करन लगा वां। सुल्तानपुर लोधी तो भैण नानकी ते भाईया जय राम ਜਿਹੜੇ ਪਹੁੰਚੇ ਨੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ, ਵਿਹੜੇ ਦੇ ਵਿੱਚ ਬੈਠੇ ਨੇ ਸਾਰਾ ਪਰਿਵਾਰ, ਮਾਤਾ ਤ੍ਰਿਪਤਾ, ਪਿਤਾ ਕਾਲੂ, ਭਾਈਆ ਜੈ ਰਾਮ ਤੇ ਬੇਬੇ ਨਾਨਕੀ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਪਿਤਾ ਕਾਲੂ ਆਪਣੀ ਧੀ ਨਾਨਕੀ ਨੂੰ ਕਹਿ ਰਹੇ ਨੇ, ਬੇਟਾ ਨਾਨਕੀ ਦੇਖ ਤੇਰਾ ਵੀਰ ਨਾਨਕ ਵਿਹਲਾ, ਇਹਨੂੰ ਮੈਂ ਜਿਹੜੇ ਵੀ ਕੰਮ ਵਿੱਚ ਭੇਜਦਾ ਵਾਂ ਇਹ ਕੰਮ ਨੂੰ ਸਿਰੇ ਚਾੜ ਕੇ ਨਹੀਂ ਆਉਂਦਾ। ਇਥੋਂ ਤੱਕ ਕਹਿ ਦਿੱਤਾ ਕਿ ਘਰ ਗਵਾਊ ਜੰਮਿਆ ਏ, ਮੇਰੇ ਘਰੇ ਨਾਨਕ ਘਰ ਗਵਾਊ ਜੰਮਿਆ ਏ। ਉਹ ਰੱਬ ਨੂੰ ਇਹੋ ਜਿਹੀਆਂ ਗੱਲਾਂ ਕਹਿਣ ਲੱਗਾ, ਪਰ ਪਿਤਾ ਭੋਲਾ ਉਹਨੂੰ ਕਿੱਥੇ ਪਰਖ। ਜਿਹੜੀ ਭੈਣ ਨਾਨਕੀ ਉਹ ਸਮਝ ਚੁੱਕੀ ਸੀਗੀ ਕਿ ਮੇਰਾ ਜਿਹੜਾ ਵੀਰ ਆ ਰੱਬੀ ਨੂਰ ਆ। ਭੈਣ ਨਾਨਕੀ ਨੇ ਦੀਆਂ ਅੱਖੀਆਂ ਨੇ ਸਮਝ ਲਿਆ ਸੀਗਾ ਜਿਹੜਾ ਮੇਰਾ ਵੀਰ ਆ ਇਹ ਪਰਮੇਸ਼ਰ ਰੂਪ ਆ। ਇੱਕ ਭੈਣ ਨਾਨਕੀ ਤੇ ਇੱਕ ਦਾਈ ਦੌਲਤਾ ਜਿਹਨੇ ਸਭ ਤੋਂ ਪਹਿਲਾਂ ਦਦਾਰੇ ਕੀਤੇ। ਜਦੋਂ ਦਾਈ ਦੌਲਤਾ ਨੂੰ ਮਹਿਤਾ ਕਾਲੂ ਜੀ ਕਹਿਣ ਲੱਗੇ, ਦੌਲਤਾ ਤੈਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਨਾਲ ਨਵਾਜਾਂ, ਤੇ ਦਾਈ ਦੌਲਤਾ ਕਹਿਣ ਲੱਗੀ, ਉਹ ਕਾਲੂ ਜੀ ਉਹ ਜਿਹੜੀ ਦੌਲਤ ਮੈਨੂੰ ਮਿਲ ਗਈ ਏ ਉਹ ਦੌਲਤ ਕਿਸੇ ਨੂੰ ਵੀ ਨਹੀਂ ਮਿਲਣੀ। ਉਹ ਜਿਹੜਾ ਘਰ ਤੁਹਾਡੇ ਬਾਲ ਜੰਮਿਆ ਏ ਉਹ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਆਪ ਤੁਸਾਂ ਦੇ ਘਰ ਦੇ ਵਿੱਚ ਆਇਆ ਹੈ, ਜਿਹਦੇ ਦਰਸ਼ਨ ਦਿਦਾਰੇ ਕਰਕੇ ਉਹ ਮੇਰੀ ਸਾਰੀ ਹੀ ਭੁੱਖ ਮਿਟ ਗਈ ਏ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਦੂਜੀ ਭੈਣ ਨਾਨਕੀ ਉਹ ਸਮਝਦੀ ਸੀਗੀ ਮੇਰਾ ਵੀਰ ਨਾਨਕ ਇਹ ਰੱਬ ਦਾ ਪਿਆਰਾ ਪਰਮੇਸ਼ਰ। ਫਿਰ ਵੀ ਉਹਨੇ ਪਿਤਾ ਦਾ ਮਾਣ ਰੱਖਦਿਆਂ ਹੋਇਆਂ ਕਿਹਾ, ਵੀਰ ਨਾਨਕ ਦੇਖ ਪਿਤਾ ਕਾਲੂ ਤੇਰਾ ਹੀ ਭਲਾ ਲੋਚਦੇ ਨੇ, ਉਹ ਜਿਹੜੀ ਗੱਲ ਤੁਹਾਨੂੰ ਕਹਿੰਦੇ ਨੇ ਉਸ ਨੂੰ ਕਰ, ਜਿੱਦਾਂ ਜੀ ਪਿਤਾ ਜੀ ਤੈਨੂੰ ਕਹਿੰਦੇ ਨੇ ਨਾ ਤੂੰ ਉਸੇ ਤਰ੍ਹਾਂ ਹੀ ਕਰ, ਵੀਰ ਨਾਨਕ ਤੇਰਾ ਹੀ ਭਲਾ ਲੋਚਦੇ ਨੇ। ਬੜਾ ਲੰਮਾ ਚਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਚੁੱਪ ਰਹੇ, ਪਿਤਾ ਜੀ ਦੀਆਂ ਗੱਲਾਂ ਵੀ ਸੁਣਦੇ ਰਹੇ ਤੇ ਭੈਣ ਨਾਨਕੀ ਨੇ ਜੋ ਆਖਿਆ ਉਹ ਵੀ ਸੁਣਦੇ ਰਹੇ। ਬੜੇ ਲੰਮੇ ਸਮੇਂ ਚੁੱਪ ਹੋਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣਾ ਪਵਿੱਤਰ ਮੁਖਾਰ ਬਿੰਦ ਖੋਲਿਆ ਤੇ ਆਖਿਆ, ਭੈਣਾ ਨਾਨਕੀ ਵੈਸੇ ਤੇ ਮੈਂ ਪਿਤਾ ਜੀ ਦਾ ਕੋਈ ਬਚਨ ਉਲਟਾਇਆ ਨਹੀਂ। ਜੇ ਪਿਤਾ ਜੀ ਨੇ ਮੈਨੂੰ ਮੱਝੀਆਂ ਚਾਰਨ ਭੇਜਿਆ ਮੈਂ ਉੱਥੇ ਵੀ ਗਿਆ, ਜੇ ਮੈਨੂੰ ਪਾਂਧੇ ਕੋਲ ਪੜਨ ਭੇਜਿਆ ਮੈਂ ਉੱਥੇ ਵੀ ਗਿਆ। ਜੇ ਪਿਤਾ ਜੀ ਨੂੰ ਕਿਤੇ ਮਹਿਸੂਸ ਹੋਇਆ ਤਾਂ ਮੈਂ ਉਸ ਗੱਲ ਦੀ ਗਲਤੀ ਮੰਨਦਾ ਹਾਂ ਤੇ ਮੈਨੂੰ ਹੁਣ ਪਿਤਾ ਜੀ ਜੋ ਵੀ ਕਹਿਣਗੇ ਮੈਂ ਉਸ ਕੰਮ ਕਾਜ ਤੇ ਤਿਆਰ ਹਾਂ। ਜਦੋਂ ਮਹਿਤਾ ਕਾਲੂ ਨੇ ਰੋਹ ਦੇਖਿਆ ਕਿ ਗੱਲ ਸੁਣ ਲੱਗ ਪਿਆ ਇਹ ਨਾਨਕ, ਫਿਰ ਮਹਿਤਾ ਕਾਲੂ ਜੀ ਕਹਿਣ ਲੱਗੇ, ਵੇਖ ਪੁੱਤਰ ਨਾਨਕ ਆ ਤੈਨੂੰ ਮੈਂ ਕੁਛ ਰੁਪਈਏ ਦਿੰਦਾ ਵਾਂ, ਆਪਣੇ ਲਾਗੇ ਚੂੜਕਾਣੇ ਦੀ ਮੰਡੀ ਆ, ਤੈਨੂੰ ਮੈਂ ਇੱਥੇ ਚੀਜ਼ਾਂ ਦੇ ਵਸਤਾਂ ਦੇ ਭਾਅ ਲਿਖ ਦਿੰਦਾ ਹਾਂ, ਉਹਨਾਂ ਵਸਤਾਂ ਦੇ ਨਾਲ ਮਿਲਦੀਆਂ ਜੁਲਦੀਆਂ ਉੱਥੋਂ ਤੂੰ ਚੀਜ਼ਾਂ ਲੈ ਆ ਤੇ ਇੱਥੇ ਆ ਕੇ ਮਹਿੰਗੇ ਭਾਅ ਦੇ ਵਿੱਚ ਉਹ ਚੀਜ਼ਾਂ ਵੇਚ। ਤੂੰ ਅੱਜ ਛੋਟਾ ਦੁਕਾਨਦਾਰ ਬਣੇਗਾ, ਕੱਲੂ ਵੱਡਾ ਦੁਕਾਨਦਾਰ ਬਣੇਗਾ, ਕੱਲੂ ਤੇਰਾ ਵਿਆਹ ਹੋਣਾ ਹੈ, ਗ੍ਰਸਤੀ ਧਾਰਨ ਕਰਨੀ ਹੈ, ਤੇਰੇ ਬੱਚਿਆਂ ਵਾਸਤੇ ਮਾਇਆ ਦੀ ਜ਼ਰੂਰਤ ਹੈ ਤੇ ਇੱਕ ਦਿਨ ਤੂੰ ਵੱਡਾ ਸੇਠ ਬਣੇਗਾ। ਇਹ ਗੱਲਾਂ ਪਿਤਾ ਕਾਲੂ ਨੇ ਆਖੀਆਂ ਨਾਨਕ ਨੂੰ ਤੇ ਨਾਲੇ ਆਖਿਆ ਮੈਂ ਤੈਨੂੰ ਕੱਲੇ ਨੂੰ ਨਹੀਂ ਭੇਜਣਾ, ਤੈਨੂੰ ਮੈਂ ਕੱਲੇ ਨੂੰ ਨਹੀਂ ਭੇਜਣਾ, ਮੈਨੂੰ ਯਕੀਨ ਨਹੀਂ ਤੇਰੇ ਉੱਤੇ। ਦੇਖੋ ਉਹ ਪਿਤਾ ਨੂੰ ਰੱਬ ਦੇ ਉੱਪਰ ਯਕੀਨ ਨਹੀਂ, ਪਰ ਉਹਦੀਆਂ ਅੱਖੀਆਂ ਨੇ ਸਮਝਿਆ ਨਹੀਂ ਨਾ ਰੱਬ ਨੂੰ। ਕਹਿੰਦਾ ਤੇਰੇ ਨਾਲ ਮੈਂ ਭੇਜਣਾ ਏ, ਪਿੰਡ ਦੇ ਵਿੱਚੋਂ ਬਾਲਾ ਜਿਹੜਾ ਕੀਤਾ ਏ ਤਿਆਰ ਦੇ ਕੇ 20 ਰੁਪਏ ਵਣਜ ਕਰਨ ਵਾਸਤੇ, ਵਪਾਰ ਕਰਨ ਵਾਸਤੇ। ਜਿਵੇਂ ਉਸ ਰਾਏ ਭੋਏ ਦੀ ਤਲਵੰਡੀ ਤੋਂ ਸਤਿਗੁਰੂ ਜੀ ਨਾਨਕ ਜੀ ਤੁਰਦੇ ਨੇ ਨਾਲ ਬਾਲੇ ਨੂੰ ਲੈ ਕੇ, ਉਸ ਸਮੇਂ ਦਾ ਸੀਨ ਢਾਡੀ ਜਥਾ ਮਨਜੀਤ ਸਿੰਘ ਡੱਲਾ ਸਾਹਿਬ ਵਾਲੇ ਹੈ ਇਹੋ ਪੇਸ਼ ਕਰਦੇ ਨੇ।
ਸੀਸ ਝੁਕਾਉਣ ਦੇ ਦਾ ਹੁਕਮ ਮੰਨ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਸਾਥੀ ਲਿਆਏ ਬਾਲਾ 20 ਰੁਪਏ ਦੇ ਕੇ ਤੋਰਿਆ ਏ ਚੂਣ ਕਾਲੇ ਦੀ ਮੰਡੀ ਵੱਲੇ। ਪਿੰਡੋਂ ਹਜੇ ਥੋੜਾ ਹੀ ਦੂਰ ਗਏ ਨੇ। ਇੱਕ ਕਵਿਤਾ ਕਹਿ ਕੇ ਥੋੜੇ ਜੀ ਸਮੇਂ ਦੇ ਵਿੱਚ ਸਮਾਪਤੀ ਕਰ ਦੇਣੀ ਹੈ, ਸਮੇਂ ਦੀ ਸਮਾਪਤੀ ਹੋਣ ਵਾਲੀ ਏ। ਪਿੰਡੋਂ ਥੋੜਾ ਹੀ ਦੂਰ ਗਏ ਨੇ, ਗਾੜੀ ਦੇਖਿਆ ਕਿ ਜੰਡ ਕਰੀਰਾਂ ਨਾਲ ਇੱਕ ਭਰਿਆ ਹੋਇਆ ਜੰਗਲ ਏ, ਜਿਹਦੇ ਵਿੱਚੋਂ ਕੁਝ ਆਵਾਜ਼ਾਂ ਆ ਰਹੀਆਂ ਨੇ। ਇੰਜ ਜਾਪਦਾ ਏ ਕੋਈ ਵਾਹਿਗੁਰੂ ਪਰਮਾਤਮਾ ਨਾਲ ਜੁੜ ਕੇ ਕੋਈ ਇਬਾਦਤ ਕਰ ਰਹੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਲਾ ਜੀ ਨੂੰ ਕਿਹਾ, ਬਾਲਾ ਜੀ ਆ ਦੇਖੋ ਇਧਰੋਂ ਆਵਾਜ਼ਾਂ ਆ ਰਹੀਆਂ ਨੇ। ਜਦੋਂ ਬਾਲਾ ਜੀ ਨੇ ਗਾਂਹ ਜਾ ਕੇ ਦੇਖਿਆ ਇੱਕ ਪਗਡੰਡੀ ਜਾ ਰਹੀ ਸੀ ਤੇ ਅੱਗੇ ਜਾ ਕੇ ਦੇਖਿਆ ਕੁਝ ਸਾਧੂ ਜਨ ਬੈਠੇ ਸਨ, ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਆਪਣੀ ਲਿਵ ਜੋੜ ਕੇ ਉਹਦੀ ਉਸਤਤ ਕਰ ਰਹੇ ਸਨ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਗਏ ਨੇ ਉਹਨਾਂ ਦੇ ਕੋਲ। ਜਦੋਂ ਉਹਨਾਂ ਦੇ ਕੋਲ ਜਾ ਕੇ ਪਹੁੰਚੇ ਨਾ, ਇੱਕ ਸਾਧੂ ਜਨ ਨੂੰ ਪੁੱਛਿਆ, ਤੁਹਾਡੇ ਵਿੱਚ ਤੁਹਾਡਾ ਸਾਰਿਆਂ ਤੋਂ ਵੱਡਾ ਕਿਹੜਾ ਏ? ਤੇ ਉਸਨੇ ਆਖਿਆ, ਉਹ ਜਿਹੜੇ ਉੱਚੀ ਜਗ੍ਹਾ ਤੇ ਬੈਠੇ ਨੇ ਚੌਂਕੜਾ ਮਾਰ ਕੇ ਲੰਮੀਆਂ ਜਟਾਵਾਂ ਵਾਲੇ, ਉਹ ਸਾਡੇ ਵਿੱਚ ਸਾਰਿਆਂ ਤੋਂ ਵੱਡੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਕੋਲ ਗਏ ਨੇ, ਜਾ ਕੇ ਨਮਸਕਾਰ ਕੀਤੀ ਏ ਤੇ ਆਖਿਆ ਏ, ਮਹਾਂਪੁਰਖੋ ਤੁਹਾਡਾ ਨਾਮ ਕੀ ਏ? ਤੇ ਉਹਨਾਂ ਨੇ ਆਖਿਆ, ਇਹ ਬਾਲਕੇ ਮੈਨੂੰ ਲੋਕ ਸੰਤ ਰੇਣ ਕਹਿੰਦੇ ਨੇ, ਸੰਤ ਰੇਣ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਕਿੰਨੇ ਕੁ ਦਿਨਾਂ ਦੇ ਇੱਥੇ ਹੋ? ਕਹਿੰਦੇ 5-7 ਦਿਨ ਹੋ ਗਏ ਨੇ ਇੱਥੇ ਬੈਠਿਆਂ ਨੂੰ, ਉਸ ਵਾਹਿਗੁਰੂ ਪਰਮਾਤਮਾ ਦੀ ਉਸਤਤ ਕਰਦਿਆਂ ਨੂੰ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਵੀ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕਿਆ ਏ? ਉਹ ਸਾਧੂ ਜਨ ਕਹਿਣ ਲੱਗੇ, ਸੰਤ ਰੇਣ ਜਦੋਂ ਵਾਹਿਗੁਰੂ ਪਰਮਾਤਮਾ ਭੇਜ ਦਿੰਦਾ ਏ ਤੇ ਅਸੀਂ ਉਦੋਂ ਲੰਗਰ ਪ੍ਰਸ਼ਾਦਾ ਛਕ ਲੈਨੇ ਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਸੰਤ ਜੀ ਲਾਗੇ ਨਗਰ ਨੇ, ਪਿੰਡ ਨੇ, ਤੁਸੀਂ ਮੰਗ ਲਿਆਉਣਾ ਸੀਗਾ। ਤੇ ਸਾਧੂ ਜਨ ਸੰਤ ਨੇ ਕਿਹਾ, ਇਹ ਬਾਲਕੇ ਅਸੀਂ ਮੰਗਣ ਨਹੀਂ ਜਾਂਦੇ, ਸਾਨੂੰ ਵਾਹਿਗੁਰੂ ਪਰਮਾਤਮਾ ਤੇ ਭਰੋਸਾ ਏ, ਯਕੀਨ ਹੈ, ਉਸ ਦੀ ਅਸੀਂ ਆਰਾਧਨਾ ਕਰਦੇ ਹਾਂ। ਜਿਸ ਦਿਨ ਉਹ ਮੌਜ ਦੇ ਵਿੱਚ ਆਉਂਦਾ ਏ, ਉਹ ਸਾਨੂੰ ਪ੍ਰਸ਼ਾਦਾ ਪਾਣੀ ਭੇਜ ਦਿੰਦਾ ਏ ਤੇ ਅਸੀਂ ਉਸ ਦਿਨ ਛਕ ਲੈਂਦੇ ਹਾਂ। ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਡਾ ਵਾਹਿਗੁਰੂ ਤੇ ਭਰੋਸਾ। ਜਦੋਂ ਇਹ ਗੱਲਾਂ ਸੰਤ ਰੇਣ ਦੀਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੁਣੀਆਂ, ਇਹ ਗੱਲਾਂ ਉਹਨਾਂ ਦੇ ਸੀਨੇ ਦੇ ਵਿੱਚ ਘਰ ਕਰ ਗਈਆਂ। ਕਹਿਣ ਲੱਗੇ, ਸੰਤ ਜਨੋ ਮੇਰੇ ਖੀਸੇ ਦੇ ਵਿੱਚ ਕੁਝ ਮਾਇਆ ਏ, ਇਹ ਮੈਂ ਤੁਹਾਡੇ ਚਰਨਾਂ ਤੇ ਅਰਪਣ ਕਰ ਦਿੰਦਾ ਵਾਂ। ਆ ਲਾਗੇ ਚੂੜਕਾਣੇ ਦੀ ਮੰਡੀ ਏ, ਉੱਥੋਂ ਰਸਤਾ ਵਾਸਤਾ ਲਿਆ ਕੇ ਤੁਸੀਂ ਪ੍ਰਸ਼ਾਦਾ ਪਾਣੀ ਪਕਾ ਲਵੋ। ਤੇ ਸੰਤ ਰੇਣ ਕਹਿਣ ਲੱਗੇ, ਹੇ ਬਾਲਕੇ ਅਸੀਂ ਮਾਇਆ ਦੇ ਤਿਆਗੀ ਹਾਂ ਤੇ ਅਸੀਂ ਮਾਇਆ ਨੂੰ ਹੱਥ ਨਹੀਂ ਲਾਉਂਦੇ। ਦੇਖੋ ਗੱਲਾਂ ਕਿੱਧਰੋਂ ਕਿੱਧਰ ਨੂੰ ਜਾ ਰਹੀਆਂ। ਆ ਜਿਹੜਾ ਸੱਚਾ ਸੌਦਾ, ਆ ਜਿਹੜਾ ਲੰਗਰ ਸਤਿਗੁਰੂ ਨੇ ਸਾਨੂੰ ਦਿੱਤਾ, ਇਹ ਐਵੇਂ ਨਹੀਂ, ਇਹਦੇ ਪਿੱਛੇ ਬਹੁਤ ਵੱਡਾ ਉਹ ਸਤਿਗੁਰਾਂ ਜੀ ਦਾ ਜਿਹੜਾ ਇਤਿਹਾਸ ਛੁਪਿਆ ਹੋਇਆ ਏ। ਉਹ ਸੰਤ ਰੇਣ ਕਹਿਣ ਲੱਗੇ, ਅਸੀਂ ਜਿਹੜਾ ਮਾਇਆ ਦੇ ਤਿਆਗੀ ਹਾਂ, ਮਾਇਆ ਨੂੰ ਹੱਥ ਨਹੀਂ ਲਾਉਂਦੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਲੇ ਨਾਲ ਕਰਨ ਲੱਗੇ ਨੇ ਸਰਾਹਾਂ। ਕਹਿਣ ਲੱਗੇ, ਇੰਨੇ ਦਿਨਾਂ ਤੋਂ ਭੁੱਖੇ ਨੇ ਸਾਧੂ ਤੇ ਪ੍ਰਸ਼ਾਦਾ ਇਹਨਾਂ ਨੂੰ ਛਕਾ ਕੇ ਹੀ ਆਪਾਂ ਜਾਣਾ ਏ। ਧੰਨ ਗੁਰੂ ਨਾਨਕ ਦੇਵ ਜੀ ਨੇ ਆਖਿਆ, ਸੰਤ ਜੀ ਤੁਸੀਂ ਮਾਇਆ ਨਹੀਂ ਲੈਣੀ ਤੇ ਮੇਰੀ ਇੱਕ ਬੇਨਤੀ ਮੰਨੋ, ਜੇ ਅਸੀਂ ਵਸਤਾਂ ਲਿਆ ਕੇ ਲੰਗਰ ਪਕਾ ਕੇ ਤੁਹਾਨੂੰ ਛਕਾ ਦਈਏ ਫੇਰ ਤੇ ਪ੍ਰਵਾਨ ਕਰੋਗੇ? ਸੰਤ ਰੇਣ ਜੀ ਕਹਿਣ ਲੱਗੇ, ਇਹ ਬਾਲਕੇ
ਇਹ ਮਾਇਆ ਤੈਨੂੰ ਤੇਰਿਆਂ ਵੱਡਿਆਂ ਨੇ ਕਿਸੇ ਕੰਮ ਵਾਸਤੇ ਦਿੱਤੀ ਹੋਣੀ ਹੈ। ਤੂੰ ਆਪਣਾ ਉਹ ਕੰਮ ਕਰ, ਸਾਨੂੰ ਜਦੋਂ ਵਾਹਿਗੁਰੂ ਪ੍ਰਮਾਤਮਾ ਲੰਗਰ ਭੇਜਣਗੇ ਅਸੀਂ ਛਕ ਲਵਾਂਗੇ। ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਸੰਤ ਜੀ 20 ਰੁਪਏ ਲੈ ਕੇ ਆਪਣੇ ਮੈਂ ਖੀਸੇ ਵਿੱਚ ਕਿਵੇਂ ਅੱਗੇ ਲੰਘ ਜਾਵਾਂ, ਮੈਨੂੰ ਆਪਣਾ ਇਮਾਨ ਇਜਾਜ਼ਤ ਨਹੀਂ ਦਿੰਦਾ। ਮੇਰੀ ਬੇਨਤੀ ਮੰਨੋ ਤੇ ਮੈਨੂੰ ਲੰਗਰ ਲਿਆਉਣ ਵਾਸਤੇ ਪਕਾਉਣ ਵਾਸਤੇ ਆਗਿਆ ਦਿਓ। ਉਹ ਸੰਤ ਰੇਣ ਨੇ ਆਖਿਆ, ਜਿਵੇਂ ਬਾਲ ਕੇ ਤੇਰੀ ਮਰਜ਼ੀ। ਫਿਰ ਬਾਲਾ ਜੀ ਨੂੰ ਲਿਆਏ ਚੂੜਕਾਣੇ ਦੀ ਮੰਡੀ ਦੇ ਵਿੱਚੋਂ ਲਈਆਂ ਨੇ ਰਸਤਾਂ ਤੇ ਵਸਤਾਂ ਲੈ ਕੇ ਉਸ ਜੰਡ ਕਰੀਰਾਂ ਦੇ ਜੰਗਲ ਦੇ ਵਿੱਚ ਆ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਵੀਰੋ ਭੈਣੋ, ਇਹ ਪਹਿਲਾ ਲੰਗਰ ਜਿਹੜਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਕਲਾਵਾਨ ਸਤਿਗੁਰ ਨੇ ਆਪਣੇ ਹੱਥੀ ਬਣਾਇਆ ਤੇ ਹੱਥੀ ਪਕਾਇਆ। ਲੰਗੇ ਨੇ ਲੰਗਰ ਤਿਆਰ ਕਰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ 36 ਪਦਾਰਥ ਮਠਿਆਈਆਂ ਸਬਜ਼ੀਆਂ ਰੰਗ ਬਰੰਗੇ ਪਕਵਾਨ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਸਾਰਾ ਕੁਝ ਤਿਆਰ ਕਰਕੇ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹ ਸਾਧੂ ਜਨਾਂ ਨੇ ਲਾਈਆਂ ਨੇ ਪੰਗਤਾਂ ਤੇ ਆਪ ਉਸ ਕਲਾਵਾਨ ਪਰਮੇਸ਼ਰ ਨੇ ਹੱਥੀ ਤਿਆਰ ਕਰਕੇ ਉਹ ਲੰਗਰ ਭੁੱਖੇ ਸਾਧੂਆਂ ਨੂੰ ਜਿਵੇਂ ਛਕਾਇਆ। ਉਸ ਸਮੇਂ ਦਾ ਸੀਨ ਢਾਡੀ ਜਥਾ ਮਨਜੀਤ ਸਿੰਘ ਡੱਲਾ ਸਾਹਿਬ ਵਾਲੇ ਹੈ ਕਿਉਂ ਪੇਸ਼
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਹੱਥੀਂ ਲੰਗਰ ਤਿਆਰ ਕਰਕੇ ਉਹਨਾਂ ਭੁੱਖੇ ਸਾਧੂਆਂ ਨੂੰ ਛਕਾਇਆ। ਤੁਹਾਡੇ ਵੱਲੋਂ ਬਹੁਤ ਸਾਰੀਆਂ ਸੀਸਾਂ ਮਿਲੀਆਂ ਨੇ। ਇੱਕ ਮਾਤਾ ਜੀ ਅਰਦਾਸ ਕਰਾ ਗਏ ਨੇ, ਸਤਿਗੁਰੂ ਜੀ ਉਹਨਾਂ ਨੂੰ ਪੋਤਰੇ ਦੀ ਦਾਤ ਬਖਸ਼ਣ। ਇਸ ਘਰ ਤੋਂ ਦਾਤਾਂ ਸਾਰਾ ਕੁਝ ਹੀ ਇਸ ਘਰ ਤੋਂ ਮਿਲਦਾ ਏ। ਸੱਚੇ ਮਨ ਦੇ ਨਾਲ ਜਦੋਂ ਅਸੀਂ ਅਰਦਾਸ ਕਰਦੇ ਆ, ਸਤਿਗੁਰੂ ਸਾਰਿਆਂ ਦੀਆਂ ਝੋਲੀਆਂ ਭਰਦੇ ਨੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਦੇ ਘਰੇ ਪੋਤਰੇ ਦੀ ਦਾਤ ਬਖਸ਼ਣ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਬਾਲੇ ਨੇ ਉਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ 1-2 ਮਿੰਟ ਦੇ ਵਿੱਚ ਸਮਾਪਤੀ ਏ। ਜਦੋਂ ਵਾਪਸ ਰਾਏ ਭੋਜ ਦੀ ਤਲਵੰਡੀ ਨੂੰ ਆਉਣ ਲੱਗੇ ਤੇ ਭਾਈ ਬਾਲਾ ਜੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ, ਬਾਲਾ ਜੀ ਕਹਿਣ ਲੱਗੇ ਆਓ ਨਾਨਕ ਜੀ ਪਿੰਡ ਨੂੰ ਚੱਲੀਏ। ਤੇ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ ਤੁਸੀਂ ਚੱਲੋ, ਅਸੀਂ ਮਗਰ ਆਉਨੇ ਆ। ਪਿੰਡੋਂ ਬਾਹਰ ਇੱਕ ਵਣ ਦਾ ਦਰਖਤ ਜਿਹੜਾ ਝੁਕਿਆ ਹੋਇਆ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਦੇ ਥੱਲੇ ਚੌਂਕੜਾ ਮਾਰ ਕੇ ਬੈਠ ਗਏ ਤੇ ਭਾਈ ਬਾਲਾ ਜੀ ਪਿੰਡ ਚੜੇ ਗਏ। ਪਿਤਾ ਮਹਿਤਾ ਕਾਲੂ ਨੇ ਜਦੋਂ ਬਾਲਾ ਜੀ ਨੂੰ ਵੇਖਿਆ, ਕਹਿਣ ਲੱਗੇ ਬਾਲਾ ਜੀ ਨਾਨਕ ਦੀ ਨਜ਼ਰੀ ਆਉਂਦਾ, ਜਿਹੜਾ ਤੁਹਾਨੂੰ ਵਣ ਚ ਕਰਨ ਵਾਸਤੇ ਮਾਇਆ ਦਿੱਤੀ ਸੀ ਉਹਦਾ ਕੀ ਕਰਕੇ ਆਏ ਹੋ? ਜਦੋਂ ਬਾਲਾ ਜੀ ਨੇ ਦੱਸਿਆ, ਉਸ ਮਾਇਆ ਦਾ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਏ ਤੇ ਨਾਨਕ ਜੀ ਪਿੱਛੇ ਪਿੰਡ ਤੋਂ ਬਾਹਰ ਵਣ ਦੇ ਦਰਖਤ ਦੇ ਥੱਲੇ ਬੈਠੇ ਨੇ। ਉਸੇ ਵੇਲੇ ਪਿਤਾ ਮਹਿਤਾ ਕਾਲੂ ਵਾਹੋ ਦਾ ਯੁੱਧ ਨੂੰ ਭੱਜੇ ਨੇ ਤੇ ਮਾਤਾ ਤ੍ਰਿਪਤਾ ਨੇ ਆਖਿਆ ਨਾਨਕੀ ਦੇਖ ਤੇਰਾ ਬਾਪੂ ਗਿਆ ਏ ਭੱਜਾ, ਕਿਤੇ ਕੋਈ ਕਾਰਾ ਨਾ ਕਰ ਦੇਵੇ, ਤੇਰੇ ਵੀਰ ਨੂੰ ਮਾਰ ਨਾ ਦੇਵੇ। ਪਰ ਭੈਣ ਨਾਨਕੀ ਦੇ ਪਹੁੰਚਣ ਤੋਂ ਪਹਿਲਾਂ ਪਿਤਾ ਮਹਿਤਾ ਕਾਲੂ ਨੇ ਉਸ ਚੰਦ ਜਿਹੇ ਨੂਰ ਜਿਹੇ ਮੁਖੜੇ ਦੇ ਇੱਕ ਕੱਢ ਕੇ ਥੱਪੜ ਮਾਰ ਦਿੱਤਾ ਸੀ ਭੈਣ ਨਾਨਕੀ ਦੇ ਪਹੁੰਚਣ ਤੋਂ ਪਹਿਲਾਂ। ਗੁਰੂ ਦੇ ਸਿੱਖਾ, ਤੇਰਾ ਰਹਿਬਰ ਉਹ ਵਾਹਿਗੁਰੂ ਪ੍ਰਮਾਤਮਾ ਜਿਸ ਨੇ ਆਪਣੇ ਮੁਖ ਤੇ ਬਾਪੂ ਕੋਲੋਂ ਚਪੇੜਾਂ ਖਾਧੀਆਂ, ਉਹ ਦੁਨੀਆ ਨੂੰ ਤਾਰਨ ਵਾਲਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਆ ਜਿਹੜਾ ਆਪਾਂ ਕਹਿੰਦੇ ਨਾ 20 ਰੁਪਈਆਂ ਦਾ ਲੰਗਰ ਲਾਇਆ ਬਾਬੇ ਨਾਨਕ ਨੇ, ਉਹ ਇਹਨਾਂ 20 ਰੁਪਈਆਂ ਬਦਲੇ ਆਪਣੇ ਬਾਪੂ ਤੋਂ ਚਪੇੜਾਂ ਵੀ ਖਾਧੀਆਂ ਉਸ ਦੁਨੀਆ ਦੇ ਰਹਿਬਰ ਨੇ। ਇਤਿਹਾਸ ਬੜਾ ਲੰਮਾ ਏ, ਉਹ ਵੱਡੇ ਦੀਆਂ ਵਡਿਆਈਆਂ ਅਸੀਂ ਮਨੁੱਖ ਕਲਯੁਗੀ ਜੀਵ ਕੀ ਕਰ ਸਕਦੇ ਹਾਂ। ਇੱਥੇ ਹੀ ਸਮੇਂ ਦੀ ਸਮਾਪਤੀ ਹੈ। ਬਹੁਤ ਬਹੁਤ ਧੰਨਵਾਦ। ਗੁਰੂ ਕੀ ਸੰਗਤ ਦਾ, ਜਿਹੜੀ ਭਾਗਾਂ ਵਾਲੀ ਸੰਗਤ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਸ ਰਾਤਰੀ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੀ ਏ। ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਦੀ ਪਾਵਨ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ, ਇਹ ਬੇਰ ਸਾਹਿਬ ਦੀ ਧਰਤੀ, ਇੱਥੇ ਜੋ ਸੰਗਤ ਆਈ ਏ, ਜਿਸ ਭਾਵਨਾ ਦੇ ਨਾਲ ਆਈ ਏ, ਸਾਰਿਆਂ ਦੀਆਂ ਭਾਵਨਾਵਾਂ ਪੂਰੀਆਂ ਕਰਨੀਆਂ, ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਵਰਤਾਉਣਾ ਸਤਿਗੁਰੂ ਜੀਓ, ਸਾਰਿਆਂ ਦੇ ਘਰਾਂ ਦੇ ਵਿੱਚ ਤੰਦਰੁਸਤੀ ਦੀ ਦਾਤ ਬਖਸ਼ਣੀ, ਸਾਰਿਆਂ ਦੀਆਂ ਝੋਲੀਆਂ ਨਾਮ ਦੇ ਨਾਲ ਭਰਨੀਆਂ। ਇੱਥੇ ਹੀ ਸਮੇਂ ਦੀ ਸਮਾਪਤੀ ਹੈ। ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਪ੍ਰਬੰਧਕ ਕਮੇਟੀ, ਭਾਈ ਹਰਜੀਤ ਸਿੰਘ ਜੀ ਕਥਾਵਾਚਕ ਬੇਰ ਸਾਹਿਬ, ਉਹਨਾਂ ਦਾ ਕਵੀਸ਼ਰ ਦਲਗੀਰ ਸਿੰਘ ਜੀ ਗਿੱਲ ਜਿਹੜੇ ਸਾਡੇ ਤੋਂ ਬਾਅਦ ਹਾਜ਼ਰੀ ਭਰਨ ਵਾਲੇ ਨੇ, ਉਹਨਾਂ ਦਾ ਵੀ ਧੰਨਵਾਦ। ਸਾਰੀ ਸੰਗਤ ਦਾ ਧੰਨਵਾਦ। ਇਹ ਢਾਡੀ ਜਥਾ ਮਨਜੀਤ ਸਿੰਘ ਡੱਲਾ ਸਾਹਿਬ ਵਾਲੇ, ਨਾਲ ਦੇ ਸਾਥੀ ਭਾਈ ਕੁਲਵਿੰਦਰ ਸਿੰਘ ਜੀ ਸੋਢੀ ਪਿੰਡ ਫੱਤੂਵਾਲ, ਭਾਈ ਅਮਨਦੀਪ ਸਿੰਘ ਜੀ ਪਿੰਡ ਫੱਤੂਵਾਲ, ਭਾਈ ਪ੍ਰਭਜੀਤ ਸਿੰਘ ਜੀ ਫੱਤੂਵਾਲ, ਡੱਲਾ ਸਾਹਿਬ ਵਾਲਿਆਂ ਦੇ ਜਥੇ ਨੂੰ ਬੁਲਾਓ ਜੀ ਫਤਿਹ। ਇੱਕ ਹੋਰ ਮੈਂ ਤੁਹਾਨੂੰ ਫਤਿਹ ਬੁਲਾ ਜਾਵਾਂ, ਭਾਈ ਫੌਜਾ ਸਿੰਘ ਜੀ ਸਾਗਰ ਜਿਹੜੇ ਇਸ ਵਕਤ ਅਮਰੀਕਾ ਦੀ ਧਰਤੀ ਤੇ, ਉਹਨਾਂ ਵੱਲੋਂ ਵੀ ਸਾਰੀ ਸੰਗਤ ਨੂੰ ਫਤਿਹ ਤੇ ਢਾਡੀ ਜਥੇ ਵੱਲੋਂ ਬੁਲਾਓ ਜੀ ਫਤਿਹ ਤੇ ਆਖੋ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਮਨਜੀਤ ਸਿੰਘ ਜੀ ਡੱਲਾ ਸਾਹਿਬ ਵਾਲੇ ਢਾਡੀ ਜਥਾ। ਮੈਂ ਬੇਨਤੀ ਕਰਾਂਗਾ ਸੰਗਤ ਦੇ ਚਰਨਾਂ ਵਿੱਚ, ਇਹ ਦਿਹਾੜਾ ਜਿਹੜਾ ਹੈ ਸਤਿਗੁਰੂ ਜੀ ਦਾ ਪ੍ਰਕਾਸ਼ ਗੁਰਪੁਰਬ, ਇੰਜ ਕਹਿ ਲੋ ਵੀ ਸਿੱਖ ਪੰਥ ਦੇ ਵਿੱਚ ਇਹ ਪਹਿਲਾ ਦਿਹਾੜਾ ਹੈ, ਕਿਉਂਕਿ ਸਿੱਖੀ ਦੀ ਆਰੰਭਤਾ ਜਿਹੜੀ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਹੋਈ ਹੈ।
ਬੜੀਆਂ ਵਿਲੱਖਣ ਬਾਤਾਂ ਨੇ ਗੁਰੂ ਪਾਤਸ਼ਾਹ ਜੀ ਦੀਆਂ। ਮੈਂ 5-7 ਮਿੰਟ ਲੈਣੇ, ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਬੜੇ ਵਿਦਵਾਨ ਢਾਡੀ ਕਵੀਸ਼ਰ ਬੈਠੇ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜੇ ਸਮਝਣਾ ਹੋਵੇ ਤੇ ਮੈਨੂੰ ਲੱਗਦਾ ਬਹੁਤ ਔਖਾ ਹੈ। ਬਾਬਾ ਕਾਲੂ ਜੀ ਦੀ ਗੱਲ ਕਰਕੇ ਗਏ, ਬੜੇ ਵਿਦਵਾਨ ਸਨ ਬਾਬਾ ਕਾਲੂ ਜੀ, ਕੋਈ ਮਾੜੀ ਮੋਟੀ ਹਸਤੀ ਨਹੀਂ ਸਨ, ਬੜੇ ਉੱਚ ਕੋਟੀ ਦੇ ਉਸ ਸਮੇਂ ਦੇ ਪਟਵਾਰੀ ਸਨ, ਪੜ੍ਹੇ ਲਿਖੇ ਸਨ। ਤੁਹਾਨੂੰ ਪਤਾ ਜਿਹੜਾ ਸੱਚਾ ਜਿਹਨੂੰ ਸੌਦਾ ਕਹਿੰਦੇ ਆ, ਉਸ ਸਮੇਂ ਉਹ ਟਕਿਆਂ ਦੇ ਰੂਪ ਵਿੱਚ, ਕਿਉਂਕਿ ਲੋਧੀਆਂ ਦਾ ਰਾਜ ਸੀ, ਬਹਿਲੋਲ ਲੋਧੀ, ਤੇ ਉਸ ਸਮੇਂ ਜਿਹੜਾ ਪੈਸਾ ਚੱਲਦਾ ਸੀ ਬਹਿਲੋਲੀਆਂ ਜਾਂ ਟਕਿਆਂ ਦੇ ਰੂਪ ਵਿੱਚ ਹੁੰਦਾ ਸੀ। ਉਹ ਭਾਈ ਸਾਹਿਬ ਨੇ ਇਤਿਹਾਸ ਦੱਸਿਆ ਵੀ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਜਿਹੜਾ ਉਹ ਸੱਚਾ ਸੌਦਾ ਕੀਤਾ ਤੇ ਰਹਿੰਦੀ ਦੁਨੀਆ ਤੱਕ ਉਸੇ ਤਰ੍ਹਾਂ ਹੀ ਉਹ ਚੱਲਦਾ ਰਹਿਣਾ। ਆਖੋ ਸਤਨਾਮ। ਤੇ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਉਹ ਕਿਹਦੀ ਕਮਾਈ ਦਾ ਸੀ? ਉਹ ਬਾਬਾ ਕਾਲੂ ਜਿਹਦੀ ਕਮਾਈ ਗੁਰੂ ਨਾਨਕ ਸਾਹਿਬ ਲੈ ਕੇ ਗਏ। ਤੇ ਤੁਸੀਂ ਕਦੀ ਵਿਚਾਰ ਕਰਿਓ, ਹੁਣ ਤੇ ਕਿਤੇ ਪਟਵਾਰੀ ਕੋਲੋਂ ਕੰਮ ਕਰਾਉਣਾ ਹੋਵੇ ਤੇ ਗੇੜੇ ਕਢਾ ਕੇ ਜੁੱਤੀਆਂ ਘਸ ਜਾਂਦੀਆਂ, ਤੇ ਪੈਸੇ ਹਾਂਜੀ ਉਹ ਕਿੰਨੇ ਕੁ ਲੈਂਦੇ ਨੇ? ਇੱਕ ਦੋ ਵਾਰੀ ਮੇਰਾ ਵਾਹ ਪਿਆ, ਬੜਾ ਔਖਾ ਜਿਹਾ ਲੱਗਾ। ਤੇ ਪਿਆਰਿਓ, ਬਾਬੇ ਕਾਲੂ ਦਾ ਜਿਹੜਾ ਜੀਵਨ ਹੈ ਕਿੰਨਾ ਕੁ ਸੱਚਾ ਸੁੱਚਾ ਸੀ। ਅੰਦਾਜ਼ਾ ਲਾਓ ਕਿ ਉਹਦੇ 20 ਟਕੇ ਜਿਹੜੇ ਉਦੋਂ ਦੇ ਆ, ਉਹ ਰਹਿੰਦੀ ਦੁਨੀਆ ਤੱਕ ਉਹ ਲੰਗਰ ਚੱਲ ਰਹੇ ਆ। ਕਿੰਨਾ ਇਮਾਨਦਾਰ ਹੋਵੇਗਾ ਬਾਬਾ ਕਾਲੂ, ਕਿ ਉਹ ਪਟਵਾਰੀ ਦਾ ਕੰਮ ਕਰਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਹੇਰਾ ਫੇਰੀ ਦਾ ਪੈਸਾ ਕਦੀ ਲਾ ਹੀ ਨਹੀਂ ਸਕਦੇ, ਕਿਉਂਕਿ ਉਹਨੇ ਆਖਿਆ ਨਾ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਆ ਜਾਗਰਤੀ ਲੈ ਕੇ ਜਾਣੀ ਹੈ ਵੀ ਕਿਤੇ ਅਸੀਂ ਹੱਕ ਪਰਾਇਆ ਤਾਂ ਨਹੀਂ ਖਾਂਦੇ। ਵੈਸੇ ਤੇ ਮੇਲੇ ਮਨਾ ਕੇ ਸਾਰੀ ਦੁਨੀਆ ਨੇ ਲੰਗਰ ਛਕ ਕੇ ਇਧਰ ਉਧਰ ਘੁੰਮ ਕੇ ਸੜਕਾਂ ਤੇ ਕਈਆਂ ਨੇ ਚਲੇ ਜਾਣਾ, ਕਈਆਂ ਨੇ ਵਾਜੇ ਪੀਪਣੀਆਂ ਵਜਾਉਂਦੇ ਸੜਕਾਂ ਤੇ ਘੁੰਮ ਕੇ ਚਲੇ ਜਾਣਾ, ਕਈਆਂ ਨੇ 550 ਸਾਲਾਂ ਤੇ ਕਈ ਤਾਂ ਵਿਚਾਰੇ ਫੋਨ ਕਰਦੇ ਹੁੰਦੇ ਸੀ, ਬਾਬਾ ਜੀ ਲੰਗਰ ਵਧੀਆ ਕਿੱਥੇ ਕਿ ਅਸੀਂ ਆਉਣਾ ਹੈ। ਹੱਦ ਹੋ ਗਈ, ਅਸੀਂ ਤੇ ਲੰਗਰ ਹੀ ਲੱਭਦੇ ਫਿਰਦੇ ਆ ਵੀ ਪੀਜੇ ਕਿੱਥੇ ਲੱਗੇ ਆ, ਨੂਡਲ ਕਿੱਥੇ ਲੱਗੇ ਆ। ਆਹ ਲੰਗਰ ਹੈ ਜੀ ਸ਼ਬਦ ਦਾ। ਇਸ ਲੰਗਰ ਦੇ ਵਿੱਚ ਬਹਿਣਾ ਸੀ, ਜਿੱਥੇ ਗੁਰੂ ਦਾ ਲੰਗਰ ਛਕਣਾ ਹੈ, ਮਾੜੀ ਗੱਲ ਨਹੀਂ, ਪਰ ਸਾਰਾ ਦਿਨ ਹੀ ਛਕੀ ਜਾਣਾ ਇਹ ਚੰਗੀ ਗੱਲ ਵੀ ਕਿੱਥੋਂ ਹੈ? ਹਾਂਜੀ, ਆ ਦੇਖ ਲਓ, ਆਪਾਂ ਜਿੰਨੇ ਕੁ ਬੈਠੇ ਆ ਨਾ, ਇੰਨੇ ਕੁ ਤੇ ਇੱਥੇ ਸਾਹਮਣੇ ਬਾਹਰ ਹੀ ਖੜੇ ਹੋਣੇ ਆ, ਤੇ ਜਿਹੜੀਆਂ ਸੜਕਾਂ ਭਰੀਆਂ ਨੇ ਉਹ ਲੱਖਾਂ ਲੋਕ ਆਪਾਂ ਕੀ ਕਰਦੇ ਪਏ ਆ? ਸਾਡਾ ਮਕਸਦ ਕੀ ਸੀ? ਇਸੇ ਕਰਕੇ ਅੱਜ ਪੰਜਾਬ ਦੀ ਦਸ਼ਾ ਜਿਹੜੀ ਹੈ ਨਾ, ਇਹ ਦੁਰਦਸ਼ਾ ਦੇ ਵਿੱਚ ਬਦਲਦੀ ਜਾ ਰਹੀ ਹੈ। ਇਹ ਗੱਲ ਯਾਦ ਰੱਖਿਓ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਆਖਿਆ ਸੀ ਨਾ ਕਦੀ। ਹੁਣ ਉਹ ਪੰਜਾਬ ਜੇ ਗੁਰਾਂ ਦੇ ਨਾਂ ਤੇ ਜਿਉਂਦਾ ਹੈ, ਤੇ ਅੱਜ ਵੀ ਜੇ ਜੀਵਨ ਪ੍ਰਾਪਤ ਕਰਨਾ ਹੈ ਤੇ ਗੁਰਾਂ ਦੇ ਨਾਂ ਤੇ ਹੀ ਜੀਵਨ ਪ੍ਰਾਪਤ ਹੋਣਾ ਹੈ। ਮੜੀਆਂ ਪੂਜਣ ਵਾਲਿਆਂ ਨੂੰ ਜੀਵਨ ਨਹੀਂ ਮਿਲਣਾ। ਕਬਰਾਂ ਤੇ ਮੱਥੇ ਰਗੜਨ ਵਾਲੇ ਇੱਥੋਂ ਜਾ ਕੇ ਸੋਚਿਓ ਕਿਤੇ ਵੀ ਜੇ ਅੱਜ ਗੁਰੂ ਨਾਨਕ ਦੇ ਚਰਨਾਂ ਵਿੱਚ ਸੀਸ ਝੁਕਾਇਆ ਹੈ, ਕੱਲ ਨੂੰ ਜਣੇ ਖਣੇ ਕਿਸੇ ਲੀਡਰ ਦੇ ਅੱਗੇ ਜਾ ਕੇ ਐਵੇਂ ਤਰਲੇ ਨਾ ਕੱਢੀ ਜਾਈ। ਇਹਨਾਂ ਲੋਕਾਂ ਨੇ ਕਦੀ ਸਾਡਾ ਕੁਝ ਨਹੀਂ ਸਵਾਰਿਆ ਤੇ ਨਾ ਹੀ ਕਦੀ ਸਵਾਰਨਾ। ਪੰਜਾਬ ਦੀ ਹਾਲਤ ਜਿਹੜੀ ਅੱਜ ਇਹੋ ਜਿਹੀ ਬਣ ਚੁੱਕੀ ਹੈ, ਇਹ ਇਹਨਾਂ ਲੋਕਾਂ ਦੀ ਦੇਣ ਹੈ। ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਏ ਕਿਉਂ? ਕਦੀ ਇਤਿਹਾਸ ਪੜ੍ਹ ਕੇ ਦੇਖੋ, ਇੱਥੇ ਵੱਡੇ ਵੱਡੇ ਕਾਜੀ, ਬ੍ਰਾਹਮਣ, ਜੋਗੀ ਜਿਹੜੇ ਧਾਰਮਿਕ ਆਗੂ ਸਨ, ਉਹ ਕਿਰਾਏ ਪੈ ਚੁੱਕੇ ਸੀ। ਆਗੂ ਲੈ ਉੱਜੜ ਪਵੇ ਵਾਲੀ ਜਿਹੜੀ ਗੱਲ ਹੈ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ, ਅੰਧ ਤੀਨੇ ਉਜ਼ਾੜੇ ਕਾ ਬੰਦ। ਇੱਥੋਂ ਦੀ ਸਮਾਜਿਕ, ਇੱਥੋਂ ਦੀ ਆਰਥਿਕ, ਇੱਥੋਂ ਦੀ ਰਾਜਨੀਤਿਕ ਹਾਲਤ ਇਹਨਾਂ ਨਗਾਰ ਆ ਚੁੱਕਿਆ ਸੀ। ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਖੇਤ ਨੂੰ ਵਾੜ ਖਾਣ ਲੱਗ ਜਾਵੇ, ਖੇਤ ਦਾ ਰਖਵਾਲਾ ਕੌਣ ਹੈ?
ਗੁਰੂ ਨਾਨਕ ਸਾਹਿਬ ਜਦੋਂ ਇਸ ਧਰਤੀ ਤੇ ਆਏ, ਭਾਈ ਗੁਰਦਾਸ ਕਹਿੰਦੇ, ਲੋਕ ਆਖਦੇ ਸੀ ਉਦੋਂ ਧਰਤੀ ਬੌਲਦ ਦੇ ਸਿੰਘਾਂ ਤੇ ਖੜੀ ਹੈ। ਭਾਈ ਗੁਰਦਾਸ ਕਹਿੰਦੇ ਉਸ ਬੌਲਦ ਦੀਆਂ 3 ਲੱਤਾਂ ਤੇ ਟੁੱਟ ਚੁੱਕੀਆਂ, ਇੱਕ ਲੱਤ ਤੇ ਖੜਾ ਹੈ। ਇੱਕ ਲੱਤ ਤੇ ਕਿੰਨਾ ਕੁ ਭਾਰ ਚੱਕ ਲਵੇਗਾ? ਖੜਾ ਇੱਕ ਤੇ ਲੱਤ ਤੇ ਪਾਪਾਂ ਸੰਗ ਬਹੁ ਭਾਰਾ ਹੋਵਾ। ਕਹਿੰਦੇ ਪਾਪਾਂ ਦੇ ਨਾਲ ਇੰਨਾ ਕੁ ਭਾਰ ਲੱਦਿਆ ਜਾ ਚੁੱਕਿਆ ਹੈ, ਹਾਹਾਕਾਰ ਮਚੀ ਹੋਈ ਹੈ, ਹਾਹਾਕਾਰ। ਹੁਣ ਇਸ ਧਰਮ ਰੂਪੀ ਬੌਲਦ ਨੂੰ, ਉਹ ਕਿਹੜਾ ਧਰਮ ਸੀ, ਉਹ ਕਿਹੜਾ ਬੌਲਦ ਸੀ? ਧਰਮ ਰੂਪੀ ਬੌਲਦ, ਧੌਲ ਧਰਮ ਦਇਆ ਕਾ ਪੂਤ। ਮੈਂ ਬੇਨਤੀ ਕਰਾਂਗਾ ਜਿੰਨੀ ਵੀ ਸੰਗਤ ਆਈ ਹੈ ਨਾ, ਜਪਜੀ ਸਾਹਿਬ ਦੀ ਬਾਣੀ ਜ਼ਰੂਰ ਪੜਿਓ ਜਾ ਕੇ। ਮੈਂ ਬਹੁਤਾ ਨਹੀਂ ਆਖਾਂਗਾ, ਹੋਮਵਰਕ ਲੈ ਕੇ ਜਾਇਓ, ਕਿਉਂਕਿ ਜਦੋਂ ਕਿਤੇ ਕਲਾਸ ਲਾਈਏ ਨਾ ਤੇ ਹੋਮਵਰਕ ਵੀ ਲੈ ਕੇ ਜਾਣਾ ਚਾਹੀਦਾ। ਜਪਜੀ ਸਾਹਿਬ ਅਰਥਾਂ ਸਮੇਤ ਫਿਰ ਪੜਿਓ। ਬਹੁਤ ਸਾਰੇ ਗੁਟਕੇ ਸਾਹਿਬ ਮੈਂ ਲੈ ਕੇ ਆਇਆ, ਜਿਹੜੇ ਅਸੀਂ ਬੱਚਿਆਂ ਦੇ ਮੁਕਾਬਲੇ ਕਰਾਉਂਦੇ ਆ। ਹਰਜਸ ਕੀਰਤਨ ਦਰਬਾਰ ਲੋਹੀਆਂ ਵਿਖੇ ਰੱਖਿਆ ਹੈ, ਉੱਥੇ ਤਕਰੀਬਨ 1.5-2 ਹਜ਼ਾਰ ਬੱਚੇ ਹਰ ਸਾਲ ਸਾਡੇ ਕੋਲ ਉੱਥੇ ਪਹੁੰਚਦੇ ਆ। ਤੇ ਪੰਜਾਬ ਦੀ ਧਰਤੀ ਤੇ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ 10 ਨੇ ਕੈਂਪ ਲਾਏ, ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ। ਕਿਉਂਕਿ ਗੁਰੂ ਨਾਨਕ ਦਾ ਜਿਹੜਾ ਪ੍ਰਚਾਰ ਸੀ, ਯਾਦ ਰੱਖਿਓ ਮੇਰੀ ਗੱਲ, ਗੁਰੂ ਨਾਨਕ ਨੇ ਜਿਹੜੀ ਉਸ ਅਕਾਲ ਪੁਰਖ ਦੀ ਸ਼ਬਦ ਦੀ ਗੱਲ ਕੀਤੀ, ਉਹ ਸਭ ਤੋਂ ਪਹਿਲਾਂ ਬੱਚਿਆਂ ਦੇ ਵਿੱਚ ਕੀਤੀ ਸੀ। ਬੱਚਿਆਂ ਨੂੰ, ਹਾਨੀਆਂ ਨੂੰ ਰੱਬ ਦੀਆਂ ਬਾਤਾਂ ਸੁਣਾਈਆਂ ਸੀ। ਤੇ ਵੱਡੇ ਵੱਡੇ ਬਜ਼ੁਰਗ ਕੰਨ ਲਾ ਕੇ ਸੁਣਦੇ ਹੁੰਦੇ ਸੀ ਤੇ ਆਖਦੇ ਹੁੰਦੇ ਸੀ, ਬਾਬੇ ਕਾਲੂ ਦਾ ਪੁੱਤ ਵੱਡੀਆਂ ਗੱਲਾਂ ਕਰਦਾ ਹੈ, ਆਖੋ ਸਤਨਾਮ। ਬਾਬੇ ਕਾਲੂ ਦਾ ਪੁੱਤ ਬੇਅੰਤ ਤੇ ਅਗੰਮ ਦੀਆਂ ਗੱਲਾਂ ਕਰਦਾ ਹੈ। ਗੁਰੂ ਨਾਨਕ ਦਾ ਪ੍ਰਚਾਰ ਢੰਗ ਕਿਤੇ ਪੜ੍ਹਨਾ ਹੋਵੇ, ਉਹਦੇ ਉੱਤੇ ਮੈਂ ਲਿਖਦਾ ਪਿਆ, ਕਿਉਂਕਿ ਮੈਨੂੰ ਕੋਈ ਆਰਟੀਕਲ ਲੱਭਾ ਨਹੀਂ, ਮੈਂ ਖੁਦ ਹੀ ਲਿਖਣ ਲੱਗ ਗਿਆ। ਗੁਰੂ ਨਾਨਕ ਦਾ ਪ੍ਰਚਾਰ ਢੰਗ ਅਸੀਂ ਫਰੋਲਿਆ ਹੀ ਨਹੀਂ, ਅਸੀਂ ਲੱਭਿਆ ਹੀ ਨਹੀਂ ਬਾਬੇ ਨਾਨਕ ਨੇ ਪ੍ਰਚਾਰ ਕਿੱਦਾਂ ਕੀਤਾ। ਇਹ ਗੱਲ ਯਾਦ ਰੱਖਿਓ, ਸਟੇਜੀ ਪ੍ਰਚਾਰ ਇਹ ਜ਼ਰੂਰੀ ਹੈ, ਪਰ ਇਹਦੇ ਨਾਲ ਨਾਲ ਸਤਿਗੁਰੂ ਜੀ ਨੇ ਜਿਹੜੇ ਢੰਗ ਤੇ ਤਰੀਕੇ ਵਰਤੇ ਨੇ, ਉਹ ਇਸ ਤੋਂ ਬਹੁਤ ਜ਼ਰੂਰੀ ਨੇ। ਅਸੀਂ ਕਿੱਦਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਸਾਂਭਣਾ ਹੈ। ਗੁਰੂ ਨਾਨਕ ਨੇ ਅਧਿਆਪਕਾਂ ਦੇ ਨਾਲ ਗੋਸ਼ਟੀ ਕੀਤੀ। ਗੋਪਾਲ ਦਾਸ ਪੰਧਾ, ਕੁਤਬਦੀਨ ਮੌਲਵੀ, ਕਿਹੜਾ ਕਿਹੜਾ ਅਧਿਆਪਕ ਹੈ ਜਿਨ੍ਹਾਂ ਦੀ ਮੈਂ ਗੱਲ ਕਰਾਂ, ਜਿਨ੍ਹਾਂ ਨੂੰ ਦੱਸਿਆ ਵੀ ਅਧਿਆਪਕ ਨੇ ਜਦੋਂ ਪੜ੍ਹਾਉਣਾ ਹੈ, ਕੇਵਲ ਪੜ੍ਹਾਉਣਾ ਹੀ ਨਹੀਂ ਹੈ, ਉਹਨਾਂ ਨੂੰ ਜਗਾਉਣਾ ਵੀ ਹੈ। ਆਖਿਆ ਸੀ ਨਾ ਜੀ, ਕਿੰਨੀ ਉਮਰ ਸੀ? 7 ਸਾਲ ਦੀ ਉਮਰ, ਜਦੋਂ ਸਤਿਗੁਰੂ ਪੜ੍ਹਨ ਵਾਸਤੇ ਗਏ। ਧਰਮ ਦੇ ਆਗੂ ਨੂੰ, ਹਰਦਿਆਲ ਪੰਡਤ ਨੂੰ ਦੱਸਿਆ ਧਰਮ ਕੀ ਹੈ ਤੇ ਸੱਚਾ ਜਨੇਊ ਕੀ ਹੈ, ਕਿਉਂਕਿ ਸਤਿਗੁਰੂ ਧਰਮਾਂ ਦੀਆਂ ਵਲਗਨਾਂ ਤੋਂ ਵੱਖ ਹੋ ਕੇ ਉੱਪਰ ਹੋ ਕੇ ਚੱਲੇ ਆ, ਉੱਪਰ ਹੋ ਕੇ ਚੱਲੇ ਆ। ਖੈਰ ਮੇਰੇ ਕੋਲ ਸਮਾਂ ਨਹੀਂ, ਮੈਂ ਵਿਸਥਾਰ ਦੇ ਵਿੱਚ ਜਾਵਾਂ। ਅੱਜ ਲੋੜ ਹੈ ਸਾਨੂੰ ਗੁਰਮੁਖ ਪਿਆਰਿਓ, ਜਦੋਂ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚਦੇ ਹੋ, ਕੁਝ ਨਾ ਕੁਝ ਲੈ ਕੇ ਜਾਇਆ ਕਰੀਏ, ਕੋਈ ਨਾ ਕੋਈ ਜਾਗਰਤੀ ਇੱਥੋਂ ਪ੍ਰਾਪਤ ਕਰੀਏ, ਬਈ ਕਿਸੇ ਦਾ ਹੱਕ ਨਾ ਖਾਈਏ। ਸਚਿਆਰ ਮਾਰਗ ਜਿਹੜਾ ਸਤਿਗੁਰੂ ਜੀ ਨੇ ਦਿੱਤਾ ਹੈ, ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ। ਅਸੀਂ ਉਸ ਮਾਰਗ ਤੇ ਚੱਲ ਸਕੀਏ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਕਿਉਂਕਿ ਅੱਜ ਧਰਮ ਦੇ ਲਿਬਾਸ ਤੇ ਸ਼ਿੰਗਾਰ ਬਹੁਤ ਨੇ, ਪਰ ਕਿਰਦਾਰ ਘਟਦੇ ਜਾ ਰਹੇ ਨੇ। ਗੁਰੂ ਨਾਨਕ ਨੇ ਧਰਮ ਦੇ ਸ਼ਿੰਗਾਰ ਦੇਖੇ, ਉਹ ਸ਼ਿੰਗਾਰ ਨੂੰ ਦੇਖ ਕੇ ਕਦੀ ਆਖਿਆ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ। ਤੂੰ ਧਰਮ ਦਾ ਸ਼ਿੰਗਾਰ ਕੀਤਾ, ਪਰ ਸ਼ਿੰਗਾਰ ਦੇ ਵਿੱਚ ਵੀ ਤੂੰ ਵਿਤਕਰਾ ਕਰ ਰਿਹਾ ਹੈ। ਨਾ ਮੇਰੀ ਭੈਣ ਦੇ ਜਨੇਊ ਪਾਇਆ, ਨਾ ਮੇਰੀ ਮਾਂ ਦੇ ਜਨੇਊ ਪਾਇਆ। ਤੇਰਾ ਜਨੇਊ ਵੀ ਵੰਡਿਆ ਹੋਇਆ, ਬ੍ਰਾਹਮਣਾਂ ਦਾ ਹੋਰ ਹੈ, ਖੱਤਰੀਆਂ ਦਾ ਹੋਰ ਹੈ, ਵੈਸ਼ਾਂ ਦਾ ਹੋਰ ਹੈ। ਤੂੰ ਕਿਹੜੇ ਧਰਮ ਦੀ ਗੱਲ ਕਰ ਰਿਹਾ ਹੈ? ਮੇਰੇ ਸਾਹਿਬ ਨੇ ਜਨੇਊ ਦਾ ਵਿਰੋਧ ਨਹੀਂ ਸੀ ਕੀਤਾ। ਯਾਦ ਰੱਖਿਓ, ਜਿਹੜੀਆਂ ਵੰਡੀਆਂ ਪਾਈਆਂ ਹੋਈਆਂ ਸੀ, ਜਿਹੜਾ ਸ਼ਿੰਗਾਰ ਦੇ ਨਾਂ ਤੇ ਲੋਕਾਂ ਨੂੰ ਧੋਖਾ ਦਿੱਤਾ ਜਾ ਰਿਹਾ ਸੀ, ਉਹਦੇ ਬਾਰੇ ਆਖਿਆ ਸੀ। ਮਹਾਰਾਜ ਕਹਿੰਦੇ, ਜੇ ਵਿਰੋਧ ਕੀਤਾ ਹੁੰਦਾ ਤੇ 9ਵੇਂ ਪਾਤਸ਼ਾਹ ਸ਼ਹਾਦਤ ਕਿਉਂ ਦਿੰਦੇ? ਮੇਰੇ ਸਾਹਿਬ ਦਿੱਲੀ ਜਾ ਕੇ ਉਸੇ ਹਿੰਦੂ ਧਰਮ ਨੂੰ ਕਿਉਂ ਬਚਾਉਂਦੇ? ਮੇਰੇ ਸਾਹਿਬ ਨੇ, ਅੱਜ ਅਸੀਂ ਇੱਕ ਦੂਜੇ ਦਾ ਵਿਰੋਧ ਕਰ ਰਹੇ ਹਾਂ। ਯਾਦ ਰੱਖਿਓ, ਅਸੀਂ ਫੇਸਬੁੱਕ, WhatsApp ਦੇਖ ਲਓ, ਅੱਜ ਮੀਡੀਆ ਦੇ ਵਿੱਚ ਵੀ ਉਹੀ ਕੁਝ ਜ਼ਿਆਦਾ ਇਹ ਦਿਖਾਉਂਦੇ ਨੇ, ਜਿਹਦੇ ਨਾਲ ਇਹਨਾਂ ਨੂੰ ਕੀ ਹੁੰਦੀ, TR ਜ਼ਿਆਦਾ ਪੁਆਇੰਟ ਮਿਲ ਜਾਣ, ਬਸ ਆਹੀ ਕੁਝ ਦਿਖਾਇਆ ਜਾਂਦਾ ਹੈ। ਬਈ ਕਿਹਦੇ ਨਾਲ ਲੋਕ ਅੱਜ ਸਾਨੂੰ ਗਮਰਾਹ ਕੀਤਾ ਜਾ ਰਿਹਾ ਹੈ। ਗੁਰੂ ਨਾਨਕ ਸਾਹਿਬ ਨੇ ਸਚਿਆਰ ਜੀਵਨ ਦੀ ਗੱਲ ਕੀਤੀ, ਉਹਨਾਂ ਨੇ ਸਾਰੀ ਮਨੁੱਖਤਾ ਦੀ ਗੱਲ ਕੀਤੀ। ਜੇ ਗੁਰੂ ਸਾਹਿਬ ਦਾ ਕਿਸੇ ਨਾਲ ਵਿਰੋਧ ਹੁੰਦਾ ਤਾਂ ਮੇਰੇ ਸਾਹਿਬ ਕੁਰਕਸ਼ੇਤਰ, ਹਰਿਦੁਆਰ, ਜਗਨਨਾਥਪੁਰੀ, ਮੱਕੇ, ਬਗਦਾਦ, ਉਹਨਾਂ ਇਲਾਕਿਆਂ ਦੇ ਵਿੱਚ ਕਿਉਂ ਜਾਂਦੇ?
ਗੁਰੂ ਸਾਹਿਬ ਹਿੰਦੂ ਤੇ ਮੁਸਲਮਾਨ ਸੰਸਾਰ ਦੇ ਵੱਖ-ਵੱਖ ਧਰਮਾਂ ਦੇ ਨਾਲ ਪਿਆਰ ਕਿਉਂ ਕਰਦੇ? ਮੇਰੇ ਸਾਹਿਬ ਨੇ ਸਾਰਿਆਂ ਨੂੰ ਇੱਕ ਗੱਲ ਵਕੜੀ ਦੇ ਵਿੱਚ ਲੈ ਕੇ ਪਿਆਰ ਅਤੇ ਮੁਹੱਬਤ ਦਾ ਪਾਠ ਪੜਾਇਆ, ਸਚਿਆਰ ਜੀਵਨ ਜਿਉਣ ਵਾਸਤੇ ਆਖਿਆ। ਸੋ ਇਸ ਕਰਕੇ ਸਾਨੂੰ ਅੱਜ ਲੋੜ ਹੈ, ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਪਿਆਰ ਬਖਸ਼ਿਆ ਹੈ ਇਸ ਧਰਤੀ ਤੇ, ਮੁਹੱਬਤ ਅਤੇ ਇੱਕ ਦੂਜੇ ਨਾਲ ਪਿਆਰ ਕਰਨਾ ਸਿਖਾਇਆ ਹੈ, ਉਹਨੂੰ ਜੀਵਨ ਦੇ ਵਿੱਚ ਧਾਰਨ ਕਰੀਏ। ਜਿਹਨੂੰ ਕਲਗੀਧਰ ਪਾਤਸ਼ਾਹ ਨੇ ਫਿਰ ਆਖਿਆ ਸੀ, ਸਾਚ ਕਹੋ ਸੁਨ ਲੇਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਅੱਜ ਜੇ ਭਰਾ ਦੀ ਭਰਾ ਦੇ ਨਾਲ ਨਹੀਂ ਬਣਦੀ, ਸਿੱਖ ਦੀ ਸਿੱਖ ਦੇ ਨਾਲ ਨਹੀਂ ਬਣਦੀ, ਇੱਕ ਧੜਾ ਇੱਕ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ, ਤੇ ਅਸੀਂ ਗੁਰੂ ਨਾਨਕ ਦੇ ਸਿੱਖ ਕਿੱਦਾਂ ਹੋਏ ਜੀ? ਸੋਚ ਕੇ ਦੇਖਿਓ ਕਦੀ। ਦੂਸਰੇ ਧਰਮ ਦੇ ਨਾਲ, ਦੂਸਰੇ ਮਤ ਦੇ ਨਾਲ ਤੇ ਕੀ ਬਣਨੀ? ਅੱਜ ਤੇ ਇੱਕ ਦੂਜੇ ਨਾਲ ਨਹੀਂ, ਆਪਾਂ ਦੇਖੀਏ ਤਾਂ ਸਹੀ ਕਦੀ ਨਿਗਾਹ ਮਾਰ ਕੇ ਅਸੀਂ ਕਿਹੜਾ ਧਰਮ ਕਮਾ ਰਹੇ ਹਾਂ? ਗੁਰੂ ਨਾਨਕ ਦੇ ਘਰ ਦੇ ਵਿੱਚ, ਗੁਰੂ ਨਾਨਕ ਦੇ ਖੁੱਲੇ ਵਿਹੜੇ ਦੇ ਵਿੱਚ, ਇੱਥੇ ਜਿਹੜੇ ਪਹਿਲੇ ਪੰਜ ਉਹ ਸ਼ਖਸੀਅਤਾਂ ਉਹ ਸਾਰੇ ਮੁਸਲਮਾਨ ਸਨ, ਚਾਹੇ ਦੌਲਤਾਂ ਦਾਈ ਸੀ, ਚਾਹੇ ਤੁਲਸਾ ਦਾਸੀ ਸੀ, ਚਾਹੇ ਬਾਬਾ ਮਰਦਾਨਾ ਸੀ, ਭਾਵੇਂ ਰਾਏ ਬਲਾਰ ਸੀ ਜਾਂ ਦੌਲਤ ਖਾਂ ਲੋਧੀ ਸੀ, ਸਾਰਿਆਂ ਨੇ ਮੁਹੱਬਤ ਕੀਤੀ, ਗੁਰੂ ਨਾਨਕ ਦੀ ਬਖਸ਼ਿਸ਼ ਪ੍ਰਾਪਤ ਕੀਤੀ। ਤੇ ਆਪਾਂ ਕਿਦਾਂ ਕਹਿ ਸਕਦੇ ਹਾਂ ਸਤਿਗੁਰੂ ਕੇਵਲ ਕੁਝ ਲੋਕਾਂ ਦਾ ਹੈ? ਗੁਰੂ ਨਾਨਕ ਤੇ ਸਾਰੇ ਸੰਸਾਰ ਦਾ ਸਾਂਝਾ ਹੈ। ਬਸ ਇਹ ਗੱਲ ਸਾਡੇ ਮਨਾਂ ਦੇ ਵਿੱਚ ਕਿਤੇ ਵਸ ਜਾਵੇ ਅਤੇ ਸੰਸਾਰ ਨੂੰ ਇਸ ਗੱਲ ਵਾਸਤੇ ਅਸੀਂ ਪ੍ਰਚਾਰ ਕਰੀਏ ਵੀ ਗੁਰੂ ਨਾਨਕ ਸਾਰਿਆਂ ਦਾ ਸਾਂਝਾ ਹੈ। ਜਾਹਰ ਪੀਰ ਜਗਤ ਗੁਰ ਬਾਬਾ, ਕੋਈ ਉਹਨੂੰ ਪੀਰ ਕਹਿੰਦਾ ਹੈ, ਕੋਈ ਉਹਨੂੰ ਗੁਰੂ ਕਹਿੰਦਾ ਹੈ, ਕੋਈ ਕਹਿੰਦਾ ਮੇਰਾ ਹੈ, ਕੋਈ ਕਹਿੰਦਾ ਹੈ ਮੇਰਾ ਹੈ। ਆਖਿਆ ਕਿਸੇ ਨੇ ਬੇਗਾਨਾ ਹੈ। ਠੀਕ ਹੈ, ਜਦੋਂ ਕੋਈ ਮਿਲਦਾ ਸੀ ਥੋੜੇ ਸਮੇਂ ਵਾਸਤੇ, ਇਹੋ ਜਿਹੇ ਲੋਕ ਵੀ ਮਿਲੇ, ਕਈ ਈਰਖਾ ਕਰਨ ਵਾਲੇ ਵੀ ਸਨ, ਕਈ ਸਵਾਲ ਜਵਾਬ ਕਰਨ ਵਾਲੇ ਵੀ ਸਨ, ਪਰ ਮੇਰੇ ਸਾਹਿਬ ਦੇ ਨਾਲ ਜਦੋਂ ਗੱਲਬਾਤ, ਜਦੋਂ ਗੋਸ਼ਟੀਆਂ ਹੁੰਦੀਆਂ ਸੀ ਤੇ ਇਤਿਹਾਸ ਦੱਸਦਾ ਉਹੀ ਲੋਕ ਫਿਰ ਆਖਦੇ ਸੀ, ਧੰਨ ਨਾਨਕ ਤੇਰੀ ਵੱਡੀ ਕਮਾਈ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੋ ਇਸ ਕਰਕੇ ਆਓ ਉਸ ਵੱਡੇ ਦੀਆਂ ਬਾਤਾਂ ਸੱਚੇ ਪਾਤਸ਼ਾਹ ਜੀ ਦੀਆਂ ਆਪ ਜੀ ਦੇ ਨਾਲ ਕੌਮ ਦੇ ਢਾਡੀ ਤੇ ਕਵੀਸ਼ਰ ਸਹਿਬਾਨ ਸਾਂਝੀਆਂ ਕਰ ਰਹੇ ਨੇ। ਉਹ ਮੈਂ ਬੇਨਤੀ ਕੀਤੀ ਹੈ ਕਿ ਮਹਾਨ ਸ਼ਖਸੀਅਤਾਂ ਧੰਨ ਧੰਨ ਬਾਬਾ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਬੇਬੇ ਨਾਨਕੀ ਜੀ, ਭਾਈ ਮਰਦਾਨਾ ਜੀ, ਜਦੋਂ ਗੁਰੂ ਨਾਨਕ ਸਾਹਿਬ ਦਾ ਜ਼ਿਕਰ ਹੁੰਦਾ ਹੈ ਤੇ ਸਾਰੀਆਂ ਸ਼ਖਸੀਅਤਾਂ ਆਪਣੇ ਆਪ ਹੀ ਜੁੜ ਜਾਂਦੀਆਂ ਨੇ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਮਰਦਾਨੇ ਦਾ ਜ਼ਿਕਰ ਕਰਨੋਂ ਆਪ ਕਦੀ ਰਹਿ ਨਹੀਂ ਸਕਦੇ, ਜਿਨੇ 47 ਸਾਲ ਸਤਿਗੁਰੂ ਜੀ ਦੇ ਨਾਲ ਰਹਿ ਕੇ ਰਬਾਬ ਛੇੜੀ, ਬੜੀ ਮੁਹੱਬਤ, ਬੜਾ ਪਿਆਰ ਵੰਡਿਆ ਥਾਂ ਥਾਂ ਜਾ ਕੇ। ਤੇ ਪਿਆਰਿਓ, ਅੱਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਹੋ। ਮੈਂ ਬੇਨਤੀ ਕਰਾਂਗਾ ਗੁਰੂ ਪਿਆਰੀਆਂ ਸੰਗਤਾਂ ਦੇ ਚਰਨਾਂ ਵਿੱਚ ਆਓ ਭਾਈ, ਇਹ ਹੋਮਵਰਕ ਜ਼ਰੂਰ ਲੈ ਕੇ ਜਾਣਾ ਹੈ। ਇੱਕ ਤੇ ਆਪਾਂ ਜਪਜੀ ਸਾਹਿਬ ਜ਼ਰੂਰ ਪੜ੍ਹੀਏ ਜੇ ਗੁਰੂ ਨਾਨਕ ਦੇ ਦੀਦਾਰ ਕਰਨੇ ਨੇ। ਦੁਨੀਆ ਦੇ ਵਿੱਚ ਰਹਿਬਰ ਗੁਰੂ ਪੀਰ ਆਏ ਤੇ ਚਲੇ ਗਏ, ਪਰ ਪਿਆਰਿਓ ਤੁਸੀਂ ਮਾਣ ਦੇ ਨਾਲ ਕਹਿ ਸਕਦੇ ਹੋ ਤੁਹਾਡਾ ਗੁਰੂ ਨਾਨਕ ਅੱਜ ਵੀ ਬੈਠਾ ਹੈ, ਅੱਜ ਵੀ ਤੁਹਾਡਾ ਗੁਰੂ ਇਸ ਧਰਤੀ ਤੇ ਮੌਜੂਦ ਹੈ। ਦੁਨੀਆ ਦੇ ਲੋਕ ਲੱਭਦੇ ਨੇ ਸਾਡਾ ਕੋਈ ਆਵੇਗਾ, ਸਾਡੀ ਬਾਹ ਫੜੇਗਾ, ਲੱਭਦੇ ਆ ਨਾ ਜੀ, ਤੇ ਤੁਹਾਡਾ ਤੇ ਤੁਹਾਡੇ ਕੋਲ ਹੀ ਬੈਠਾ, ਕਿਤੇ ਗਿਆ ਹੀ ਨਹੀਂ। ਉਹ ਕੇਵਲ ਤੁਹਾਡਾ ਨਹੀਂ, ਉਹ ਸਾਰੇ ਸੰਸਾਰ ਦਾ ਹੈ। ਇਹ ਪ੍ਰਚਾਰ ਹੁਣ ਤੁਸੀਂ ਕਰਨਾ ਹੈ। ਦੇਖਿਓ ਕਿਤੇ ਐਸੀ ਕੜੱਤੜ, ਐਸੇ ਬੀਜ ਨਾ ਬੀਜੀਏ ਕੋਈ ਲੋਕ ਸਾਡੇ ਨਾਲ ਨਫ਼ਰਤ ਕਰਨ ਲੱਗ ਜਾਣ। ਪਿਆਰ ਤੇ ਮੁਹੱਬਤ, ਗੁਰੂ ਸਾਹਿਬ ਨੇ ਜੋ ਪਿਆਰ ਸਾਨੂੰ ਦਿੱਤਾ ਹੈ, ਕਦੀ ਗੁਰੂ ਸਾਹਿਬ ਦੇ ਬਚਨ ਪੜ੍ਹੋ। ਮਹਾਰਾਜ ਕਹਿੰਦੇ ਸੱਚ ਵਰਤ, ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ, ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਗੁਰੂ ਸਾਹਿਬ ਨੇ ਕੱਲਾ ਕੱਲਾ ਬਚਨ ਬੜਾ ਕੀਮਤੀ ਦੱਸਿਆ। ਇਸ ਕਰਕੇ ਗੁਰੂ ਸਾਹਿਬ ਜੀ ਦੇ ਬਚਨਾਂ ਦੀ ਸਾਂਝ ਪਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਰਹਿ ਜਾਂਦੀਆਂ ਨੇ। ਆਓ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ, ਜਿਹੜੇ ਬਾਣੀ ਪੜ੍ਹ ਸਕਦੇ ਨੇ। ਪਿੰਡਾਂ ਦੇ ਵਿੱਚ ਆਪਣੇ ਗੁਰਦੁਆਰਿਆਂ ਨੂੰ ਪ੍ਰਚਾਰ ਦੇ ਕੇਂਦਰ ਬਣਾਓ। ਕੱਲਾ ਕੱਲਾ ਗੁਰਦੁਆਰਾ ਪ੍ਰਚਾਰ ਦਾ ਕੇਂਦਰ ਹੋਵੇ। ਇਹ ਨਾ ਹੋਵੇ ਵੀ ਸਵੇਰੇ ਦਰਵਾਜ਼ਾ ਖੁੱਲਾ ਤੇ ਸ਼ਾਮ ਨੂੰ ਬਹੁਤੇ ਤੇ ਗ੍ਰੰਥੀ ਸਿੰਘ ਇਦਾਂ ਰੱਖਦੇ ਨੇ, ਬਾਬਾ ਜੀ ਦਰਵਾਜ਼ਾ ਖੋਲਣਾ ਚਾਹੀਦਾ, ਆਪਾਂ ਕੀ ਲੈਣਾ, ਭਾਈ ਪੜਿਆ ਹੋਵੇ ਚਾਹੇ ਨਾ ਪੜਿਆ ਹੋਵੇ। ਨਹੀਂ ਪਿਆਰਿਓ, ਗ੍ਰੰਥੀ ਸਿੰਘ ਬਹੁਤ ਸਿਆਣਾ ਚਾਹੀਦਾ ਹੈ। ਬਾਬਾ ਬੁੱਢਾ ਸਾਹਿਬ ਦੀ ਪਦਵੀ ਵੱਲ ਕਦੀ ਨਿਗਾਹ ਮਾਰਿਓ, ਫਿਰ ਉਹਦਾ ਸਤਿਕਾਰ ਤੇ ਉਹਦਾ ਸਨਮਾਨ ਵੀ ਪ੍ਰਬੰਧਕਾਂ ਨੂੰ ਵੱਡਾ ਕਰਨਾ ਚਾਹੀਦਾ ਹੈ। ਇਹ ਨਿਗਾਹ ਕੋਈ ਤਨਖਾਹ ਜਾਂ ਮਾਇਆ ਦੇਣ ਲੱਗਿਆ ਸੀ ਸੋਚੀਏ ਵੀ ਇਹਨੂੰ ਦਈਏ ਕਿ ਨਾ ਦਈਏ। ਅੱਜ ਜਿੱਦਣ ਸਾਡੇ ਗੁਰਦੁਆਰੇ ਪ੍ਰਚਾਰ ਦੇ ਕੇਂਦਰ ਬਣ ਗਏ, ਜਿੱਦਣ ਪਿੰਡਾਂ ਦੇ ਵਿੱਚ ਹਰ ਗੁਰਦੁਆਰੇ ਵਿੱਚ ਗੁਰਬਾਣੀ ਦੀ ਸੰਥਿਆ, ਗੁਰਮਤਿ ਦੀਆਂ ਕਲਾਸਾਂ ਲੱਗਣ ਲੱਗ ਗਈਆਂ, ਪਿਆਰਿਓ ਫਿਰ ਘਰ ਘਰ ਅੰਦਰ ਧਰਮਸ਼ਾਲ, ਉਹ ਸਮਾਂ ਦੂਰ ਨਹੀਂ ਜਦੋਂ ਹਰ ਘਰ ਦੇ ਵਿੱਚ ਗੁਰੂ ਦੀ ਮੱਤ ਹੋਵੇਗੀ ਤੇ ਪੰਜਾਬ ਇੱਕ ਵਾਰੀ ਫਿਰ ਜੀ ਉੱਠੇਗਾ। ਗੁਰੂ ਕਿਰਪਾ ਕਰੇ। ਆਓ ਭਾਈ ਦਲਬੀਰ ਸਿੰਘ ਜੀ ਜੌੜ ਸਿੰਘ ਵਾਲੇ ਕੌਮ ਦੇ ਬੜੇ ਵਿਦਵਾਨ ਕਵੀਸ਼ਰ ਨੇ, ਉਹਨਾਂ ਦੇ ਕੋਲੋਂ ਸਰਵਣ ਕਰਨਾ ਹੈ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਆਪ ਸੰਗਤਾਂ ਦੇ ਨਾਲ
नहीं कोई नहीं, तू ही रहन दो, कोई नहीं। गुरमत विचारां दी सांझ पाउणगे उन्हां वल्लों मायावी सेवा की गई। सतगुरु किरपा करन, क्योंकि हुण सियाणियां गल्लां गुरु किरपा करे, ये गुरु की किरपा दे नाल ही इन्हां दे कोलों असीं सुणदे जिहड़े कौम दे कवीशर ते ढाडी ने। असीं ते समां टाइम पास करन वाले आ, सो मैं उन्हां नूं बेनती करांगा आप संगतां दे नाल इतिहास की सांझ पाउणगे। उस तो बाद भाई निशान सिंह जी बैठे ने, बड़े विद्वान कवीशर ने, धर्म प्रचार कमेटी दे, उन्होंने भी आप संगतां नूं निहाल करना है। आओ संगत नूं बेनती है भाई, क्योंकि भोग दे सलोक भी आरंभ होने आ ते आपां भी यतन करिए उठ के बैठिए। थोड़ा समा होर है ते 1:30 बजे तक, उस तो बाद अंदर प्रोग्राम जो सलोक आरंभ हो जाने ने, बाणी पढ़नी है। इस करके तुहानूं बेनती है भी कौम के कवीशर सिंघां दा मान सन्मान जिथे करना है उत्थे सुनिया जरूर करो। हाँ जी, सुन के सरवण करया करो। बाकी किसी नूं पाया जिन्नी दर्शन पाया, जिन्नी दर्शन पाया, जिन्नी दर्शन पाया। तारे आजा लगाया बीमार, तारे आजा
ਦਰਸ਼ਨ ਪਾਇਆ ਹਰ ਜੁਗ ਜੁਗ ਭਗਤ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ ਹਰਣਾ ਕੁਛ ਦੁਸ਼ਟ ਹਰ ਮਾਰਿਆ प्रहराद तराया हंकार निंद का कपिट दे राम दे गुमुख लाया जन नानक ऐसा घर सेविया अंत में छड़ाया जन नानक ऐसा हर सेविया। श्लोक महला पहला दुख दारू सुख रोग भया ज्या सुखताम न होई तू करता करना मैं नाही जाह प्री न होई बलिहारी कुदरत वसिया तेरा अंत ना जाई लखिया रहाओ जात मह जोत जोत मह जाता अकल कला भरपूर रहया तू सच्चा साहिब सिफत सवाल है जन की तीसो पार पया कहो नानक करती किया बातां जो किश करना सो कर रहया। सोदर रागा सा महला पहला एक ओंकार सतगुर प्रसाद सोदर तेरा के हा सो कर के हा जित बै सर्व समाल वज तेरे नाद अनेक असंखा कित तेरे वावण हार कित तेरे राग परे स्यो कहिए कित तेरे वावण हार गाँव तुम पौन पानी बै संतर गावे राजा धर्म द्वार गाँव तुम चित गुपत लिख जानन लिख लिख कर्म विचार गाँव तुम ईश्वर बर्मा देवी सो तेरे सदा सवार गाँव तुम इंद्र इंद्रासन बैठे देवते आदर नाल गाँव तुम सिद्ध समाधि अंदर गाँव तुम साध विचार गाँव तुम जति सती संतोखे गाँव तुम वीर करार गाँव तुम पंडित पंडर केसर जुग जुग वेदा नाल गाँव तुम मोहनिया मन मोहन सुरग मां छिपया लगाओ तुम रत पाए तेरे अठ सठ तीरथ नाल गाँव तुम जोध महाबल सूरा गाँव तुम खानी चार गाँव तुम खंड बडन ब्रह्मंडा कर कर रख तेरे तार से तुम गावन जो तुद पावन रत तेरे भगत रसाल और कित तुम गावन से मचना आवन नानक क्या विचार सुने सुने सदा सत साहिब साचा साची नाए है पे होसी जाए न जासी रचना जिन चाई रंग रंग पाते कर कर जिन से माया जिनको पाई कर कर देखे कीता अपना क्यों तिस दी बड़े आए जो तुस पावे सोई कर से फिर हुक्म ना कर न जाए सो पासा हो सहा पत सा नानक वाहिगुरु जी का खालसा वाहिगुरु जी की फतेह फतेह वाहिगुरु जी का खालसा वाहिगुरु जी की फतेह वाहिगुरु जी की फतेह वाहिगुरु जी की फतेह। ना कहया जाए कहने वाले तेरे रहे समाए वड्डे मेरे साहिबा गहर गंभीरा गुणी गहीरा
कोय ना जाने तेरा कीता केवड चीरा रहाव। सब सुरती मिल सुरत कमाए, सब कीमत मिल कीमत पाए। ज्ञानी ध्यानी गुर गुरहाई, कह न जाए तेरी तिल वडियाई। सब सत सब ताप सब चंगियाइयां, सिद्धा पुरखां कीयां वडियाइयां। तुद बिना सिद्धि किने ना पाईया, करम मिलै नाहीं ठाकर हाईया। आखण वाला क्या विचारा, सफती भरे तेरे भंडारा। जैतों देह तिसे क्या चारा, नानक सच सवारनहारा। आसा महला पहला। आखां जीवा विसरै मर जाओ, आखण औखा साचा नाव। साचे नाम की लागै भूख, उत भूखे खाए चलिए है दुख। सो क्यों विसरै मेरी माए, साचा साहिब साचा नाए रहाव। साचे नाम की तिल वडियाई, आख थकै कीमत नहीं पाई। जैसा मिल कै आखण पाहे, वड्डा ना हुए घाट न जाए। ना ओह मरै ना होवे सोग, दिंदा रहे ना चुकै भोग। गुण एहो होर नाही कोय, ना को होआ ना को होए। जेवड़ आप तेवड़ तेरी दात, जैन दिन करकै कीती रात। खसम विसार है ते कम जात, नानक नावै बासनात। राग गुजरी महला चौथा। हर के जान सतगुर सतपुरखा, बिनो करो कृपास। हम कीरे करम सतगुर सरनाई, कर दया नाम प्रगास। मेरे मीत गुरुदेव मोको, राम नाम प्रगास। गुरमत नाम मेरा प्राण सखाई, हर कीरत हमरी रह रास रहाऊ। हर दिन केवड़ भाग वडेरे। महाराज जी दे घर दी महिमा सरवण करवाई है। साडे पास पंथ दा महान ढाडी जथा ਗਿਆਨੀ ਸੁਖਦੇਵ ਸਿੰਘ ਜੀ ਉਹ ਪਹੁੰਚੇ ਨੇ। ਬੜਾ ਵਿਦਵਾਨ ਚੜ੍ਹਦੀ ਕਲਾ ਵਾਲਾ ਜਥਾ ਹੈ ਤੇ ਬੜੇ ਪਿਆਰ ਨਾਲ ਬਹਿ ਕੇ ਸਰਵਣ ਕਰਨ ਵਾਲਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਦੇ ਸੰਬੰਧ ਵਿੱਚ ਰੱਖੇ ਹੋਏ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਵੀ ਅੱਜ 1:30 ਵਜੇ ਤੋਂ ਬਾਅਦ ਲਗਭਗ ਆਰੰਭ ਹੋ ਜਾਂਦੇ ਨੇ ਤੇ ਥੋੜੇ ਸਮੇਂ ਤੱਕ ਆਤਿਸ਼ਬਾਜ਼ੀ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਦੇ ਸੰਬੰਧ ਵਿੱਚ ਚੱਲਣੀ ਸ਼ੁਰੂ ਹੋ ਜਾਣੀ ਹੈ। 8 ਵਜੇ ਤੋਂ ਲੈ ਕੇ 10:30 ਵਜੇ ਤੱਕ ਹਰ ਸਾਲ ਦੀ ਤਰ੍ਹਾਂ ਹੀ ਡੀਡੀ ਪੰਜਾਬੀ ਚੈਨਲ ਦੇ ਉੱਪਰ ਇਹ ਸਮੁੱਚੇ ਪ੍ਰੋਗਰਾਮ ਦੀ ਕਵਰੇਜ ਕੀਤੀ ਜਾ ਰਹੀ ਹੈ। ਉਹਨਾਂ ਦਾ ਲਾਈਵ ਕੀਤਾ ਜਾਵੇਗਾ 8 ਵਜੇ ਤੋਂ ਲੈ ਕੇ 10:30 ਵਜੇ ਤੱਕ। ਡੀਡੀ ਪੰਜਾਬੀ ਦੀ ਸਮੁੱਚੀ ਟੀਮ ਇੱਥੇ ਪਹੁੰਚ ਚੁੱਕੀ ਹੈ। ਉਹਨਾਂ ਨੂੰ ਜੀਓ ਆਇਆ ਤੇ ਜਿੱਦਣ ਤੋਂ ਇਹ ਦੀਵਾਨ ਆਰੰਭ ਹੋਏ ਨੇ ਉਦੋਂ ਤੋਂ ਹੀ ਮਿਸਟਰ ਸਿੰਘ ਪ੍ਰੋਡਕਸ਼ਨ ਲਾਈਵ ਵੀਰ ਵਾਲਿਆਂ ਨੇ ਔਰ ਐਸਜੀਪੀਸੀ ਆਈਟੀ ਵਿੰਗ ਦੇ ਉੱਪਰ ਵੀ ਇਸ ਪ੍ਰੋਗਰਾਮ ਨੂੰ ਲਾਈਵ ਚੈਨਲ ਦੇ ਰਾਹੀਂ ਦਿਖਾਇਆ ਜਾ ਰਿਹਾ। ਘਰ ਦੇ ਵਿੱਚ ਬੈਠ ਕੇ ਵੀ ਬੁਲਾਰਿਆਂ ਦੇ ਪਾਸੋਂ ਗੁਰੂ ਦਾ ਇਤਿਹਾਸ, ਕੀਰਤਨੀ ਸਿੰਘਾਂ ਦੇ ਪਾਸੋਂ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਸੰਗਤਾਂ ਘਰ ਦੇ ਵਿੱਚ ਬੈਠ ਕੇ ਵੀ ਸਰਵਣ ਕਰ ਰਹੀਆਂ ਨੇ। ਮੈਂ ਬੇਨਤੀ ਕਰਾਂਗਾ ਸੰਗਤਾਂ ਦੇ ਚਰਨਾਂ ਦੇ ਵਿੱਚ
कि मेरे को हुणे एक सज्जन आया सी, कहंदा कि कुछ संगतां जिहड़ियां पिछे लेटियां होईयां ने विच लम्मे पै गईयां, अजे कोई बहुता ज़्यादा समा ते होया नहीं, 6:30 अजे 7 भी नहीं वजे सा। संगत उठ के बैठो, गुरु दे घर अंदर असी कुछ सीखण वास्ते आउणे आ। ढाडी जथे, कवीशर जथे, गुरु के कीर्तनी सिंह सचखंड श्री हरमंदर साहिब दरबार साहिब तो उचेचे तौर पर कीर्तनी जथे साडे विच पहुंच रहे ने, जिन्हां ने आप संगतां नूं गुरु घर दी वडियाई दे नाल जोड़ना है। भागा दे नाल ये समय प्राप्त हुंदे ने जे घरां दे विचों चल के इस पावन नगरी, पावन इतिहासक अस्थान ते पहुंचे आ। थोड़े सुचेत हो के गुरु दरबार, गुरु का जस, गुरु की वडियाई नूं आपां सरवण करना ते झोलियां भर के अपने घरां विच लैके जाइए। आम ही मैं एक बेनती करदा ना, देखो गुरु घर अंदर 2 लंगर ने। एक लंगर है जिहड़ा साडा शरीर की पूर्ति करदा है, सानू भुख लगी होवे ते असी लंगर हाल दे विच जाके प्रशादा छक लैंदे आ। एक वो प्रशादा, वो लंगर है जिन्हों आखदे आत्मा की खुराक, साडे मन की खुराक, और वो केवल तो केवल गुरु दे कोल बह के पूरी हो सकती है। साचे नाम की लागै भूख, उत भूखै खाए चलिए दुख। हो सकता कि जिहड़ा प्रशादा छकदे उहदे नाल ज़्यादा खा लीए ते असी बीमार हो सकते हैं, पर यह प्रशादा इहो जिहा है, लंगर इहो जिहा है, ये जिन्ना छकी जाने इहदे विचों आनंद भी आउंदा ते साडे दुख, साडे पाप ते किलविख दूर हो जाते हैं। आओ गुरु दरबार दे विच भाई मरदाना जी दीवान हाल दे अंदर बैठिए। आए हुए जथियां दा ये सत्कार है, ये मान है, ते गुरु ग्रंथ साहिब पातशाह महाराज जी का आदर मान होवेगा, सत्कार होवेगा। जदों आपां इधर उधर सड़कां ते घुमे फिरदे आ ना, फिर वो डिसिपलिन नहीं जे रह जाता। दरबार दे विच आके चौंकड़े मार के बैठिए, गुरु का हर जस आपां ने सरवण करना है। मैं अदब सत्कार सहित बेनती करांगा, ज्ञानी सुखदेव सिंह जी बू पंथ का नाम व ढाडी जथा आप संगतां दे नाल इतिहास दीआं विचारां दी सांझ पावेगा। वाहिगुरू जी का खालसा, वाहिगुरू जी की फतेह। मिलिया निरंजन राय जियो अनद मिलिया निरंजन राय जियो अनद पाया वड भागी हो गृह प्रगटे प्रभु आए जियो आनंद पाया वड भागी हो गृह प्रगटे प्रभु आए जियो गृह प्रगटे प्रभु आए जियो गृह प्रगटे प्रभु आए जियो। चढ़िया सोदन धरत लुकाई चढ़िया सोदन धरत लुकाई बाबे भेख बनाया बाबे भेख बनाया
उदासी की रीत चलाई, चढ़िया सोदन तरत लुकाई, चढ़िया सोदन तरत लुकाई। पहला माते पाया बख्श दर, पिछों दे फिर काल कमाई। पहला माते पाया बख्श दर, पिछों दे फिर काल कमाई। रेत अप आहार कर, रोड़ा की गुर करी निशाई, रोड़ा की गुर करी निशाई। बाबे खेत बनाया, बाबे खेत बनाया, उदासी की रीत चलाई, चढ़िया सोदन तरत लुकाई, चढ़िया सोदन तरत लुकाई। भारी करी तपस्या, वड्डे भाग हर स्यों बाणिया, भारी करी तपस्या, वड्डे भाग हर स्यों बाणिया। बाबा पैदा सचखंड, नौ निद नाम गरीबी पाई, नौ निद नाम गरीबी पाई। बाबे पेख बनाया, बाबे पेख बनाया, उदासी की रीत चलाई, चढ़िया सोदन तरत लुकाई, चढ़िया सोदन तरत लुकाई। बाबे पेख बनाया, बाबे पेख बनाया, उदासी की रीत चलाई, चढ़िया सोदन तरत लुकाई, चढ़िया सोदन तरत लुकाई।
ਜਲਤੀ ਸਭ ਪ੍ਰਿਥਵੀ ਦਿਸਿਆ ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਿਆ ਬਾਜੋ ਗੁਰੂ ਗੁਬਾਰ ਹੈ ਕਰ ਦੀ ਸੁਣੀ ਲੁਕਾਈ ਹੈ ਕਰ ਦੀ ਸੁਣੀ ਲੁਕਾਈ ਬਾਬੇ ਵੇਖ ਬਣਾਇਆ ਬਾਬੇ ਵੇਖ ਬਣਾਇਆ ਉਦਾਸੀ ਕੀ ਰੀਤ ਚਲਾਈ ਚੜਿਆ ਸੋਦਣ ਧਰਤ ਲੁਕਾਈ ਚੜਿਆ ਸੋਦਣ ਧਰਤ ਲੁਕਾਈ ਬਾਬੇ ਵੇਖ ਬਣਾਇਆ ਬਾਬੇ ਵੇਖ ਬਣਾਇਆ ਉਦਾਸੀ ਕੀ ਰੀਤ ਚਲਾਈ ਚੜਿਆ ਸੋਦਣ ਧਰਤ ਲੁਕਾਈ ਚੜਿਆ ਸੋਦਣ ਧਰਤ ਲੁਕਾਈ ਚੜਿਆ ਸੋਦਣ ਧਰਤ ਲੁਕਾਈ ਚੜਿਆ ਸੋਦਣ ਧਰਤ ਲੁਕਾਈ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਰ ਸਾ ਧਰਤੀ ਭਈ ਹਰਿਆਵਲੀ ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਜਿੱਥੇ ਮੇਰਾ ਸਤਿਗੁਰ ਬੈਠਾ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਧੰਨ
तन सो जननी जिन गुरु जड़िया माए। से जंत पाए हरियावले जिन्नी मेरा सतगुर देखिया जाए। जिन्नी मेरा सतगुर देखिया जाए। तन तन पिता तन तन कुल तन तन पिता तन तन कुल तन तन सो जननी जिन गुरु जड़िया माए। तन तन सो जननी जिन गुरु जड़िया माए। तन तन गुरु जिन नाम आराध्या। तन तन गुरु जिन नाम आराध्या। आप तरिया जिन्नी डिठा तिना लै छड़ा। हर सतगुर लो दया कर जन नानक धोवे पाए। जन नानक धोवे पाए। तन तन पिता तन तन कुल तन तन पिता तन तन कुल तन तन सो जननी जिन गुरु जड़िया माए। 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 सतगुर नानक प्रगटिया। सतगुर नानक प्रगटिया। मिट्टी धुंध जग चानण हो। मिट्टी धुंध जग चानण हो। सतगुर नानक प्रगटिया। सतगुर नानक प्रगटिया। मिट्टी धुंध जग चानण हो। मिट्टी धुंध जग चानण हो। जो कर सूरज निकलिया तारे छपे अंधेर पलो।
ਸਿੰਘ ਬੁਕੇ ਮਿਰਗਾਵਲੀ ਪੰਨੀ ਜਾਏ ਨਾ ਤੀਰ ਤਰੋ ਸਿੰਘ ਬੁਕੇ ਮਿਰਗਾਵਲੀ ਪੰਨੀ ਜਾਏ ਨਾ ਤੀਰ ਤਰੋ ਪੰਨੀ ਜਾਏ ਨਾ ਤੀਰ ਤਰੋ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਜਿੱਥੇ ਬਾਬਾ ਪੈਰ ਧਰੇ ਪੂਜਾਸਣ ਥਾਪਣ ਸੋ ਜਿੱਥੇ ਬਾਬਾ ਪੈਰ ਧਰੇ ਥਾਪਣ ਸੋ ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮਤੇ ਜੇ ਕੋ ਨਾਨਕ ਆਦ ਮਤੇ ਜੇ ਕੋ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਠੋ ਗੁਰਮੁਖ ਕਲ ਵਿੱਚ ਪ੍ਰਗਟ ਹੋ ਗੁਰਮੁਖ ਕਲ ਵਿੱਚ ਪ੍ਰਗਟ ਹੋ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ, ਰਹਿਮਤ ਹੋਈ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹਦੇ ਹਜ਼ੂਰੀ ਕੀਰਤਨੀਏ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਹੋਰਾਂ ਨੇ ਕੀਰਤਨ ਦੀ ਸ਼ੈਬਰ ਲਾਈ ਹੈ, ਕੀਰਤਨ ਦੀ ਹਾਜ਼ਰੀ ਭਰੀ ਹੈ, ਸੰਗਤਾਂ ਨੇ ਆਨੰਦ ਮਾਣਿਆ ਹੈ। ਹੁਣ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਇਸੇ ਸਥਾਨ ਸ੍ਰੀ ਬੇਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਹਨ, ਉਹ ਆ ਕੇ ਸਤਿਗੁਰੂ ਜੀ ਦੀ ਗੋਦ ਵਿੱਚ ਸੱਜ ਬੈਠ ਰਹੇ ਹਨ। ਉਹਨਾਂ ਨੇ ਕੀਰਤਨ ਦੀ ਪ੍ਰਾਰੰਭਤਾ ਕਰਨੀ ਹੈ।
ਗੁਰੂ ਪਿਆਰ ਵਾਲਿਓ, ਜਿਸ ਵੇਲੇ ਆਪਾਂ ਕੀਰਤਨ ਸਰਵਣ ਕਰ ਰਹੇ ਸਾਂ, ਆਨੰਦ ਬਣਿਆ ਹੋਇਆ ਸੀ। ਉਹ ਆਨੰਦ ਦੀ ਅਵਸਥਾ ਬਣ ਜਾਂਦੀ ਹੈ ਜਿਸ ਵੇਲੇ ਸਤਿਗੁਰੂ ਜੀ ਇਸ ਸੰਸਾਰ ਦੇ ਉੱਤੇ ਆਉਂਦੇ ਹਨ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਮੇਰੇ ਸਤਿਗੁਰੂ ਜੀ ਦਾ ਜਿਸ ਵੇਲੇ ਆਗਮਨ ਹੁੰਦਾ ਹੈ, ਮਨਾਂ ਦੇ ਵਿੱਚ ਚਾਹ ਆ ਜਾਂਦਾ ਹੈ, ਖੁਸ਼ੀਆਂ ਹੋ ਜਾਂਦੀਆਂ ਹਨ। ਅਤੇ ਉਹਨਾਂ ਨੇ ਨਾਲ ਹੀ ਸ਼ਬਦ ਗਾਇਨ ਕਰਦਿਆਂ ਹੋਇਆਂ ਉਸ ਇਤਿਹਾਸ ਨੂੰ ਵੀ ਛੋਹਣ ਦਾ ਯਤਨ ਕੀਤਾ ਹੈ, ਜਿਹੜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਜੇ ਗਾਇਨ ਕਰਦਿਆਂ ਉਹਨਾਂ ਨੇ ਜੇ ਗਾਇਨ ਸੰਗਤ ਗੁਰ ਦੀ ਝੋਲੀ ਪਾਇਆ ਹੈ, ਸੰਗਤਾਂ ਦੀ ਝੋਲੀ ਪਾਇਆ ਹੈ। ਚੜਿਆ ਸੋਧਣ ਧਰਤ ਲੁਕਾਈ, ਉਦਾਸੀਆਂ ਦੀ ਗੱਲ ਹੈ। ਮੇਰੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਜਿਨ੍ਹਾਂ ਨੂੰ ਆਪਾਂ ਯਾਤਰਾਵਾਂ ਕਹਿੰਦੇ ਹਾਂ, ਅਤੇ ਗੁਰਮਤਿ ਦੇ ਸ਼ਬਦ ਦੇ ਅੰਦਰ, ਸਾਡੇ ਸ਼ਬਦਕੋਸ਼ ਦੇ ਅੰਦਰ ਉਸ ਨੂੰ ਆਪਾਂ ਉਦਾਸੀਆਂ ਦੇ ਨਾਲ ਇਤਿਹਾਸ ਦੇ ਵਿੱਚ ਉਸ ਦਾ ਜ਼ਿਕਰ ਆਉਂਦਾ ਹੈ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿਸ ਵੇਲੇ ਇਸ ਸੰਸਾਰ ਦੇ ਉੱਤੇ ਇਸ ਧਰਤੀ ਨੂੰ ਭਾਗ ਲਗਾਉਂਦੇ ਹੋਏ ਬੈਂਦੇ ਪ੍ਰਵੇਸ਼ ਤੋਂ ਉਪਰੰਤ ਸਮੁੱਚੀ ਜਲਦੀ ਹੋਈ ਇਹ ਜਿਹੜੀ ਲੋਕਾਈ ਹੈ, ਇਸ ਦੇ ਦਰਸ਼ਨ ਕਰਦੇ ਹਨ ਤਾਂ ਉਸ ਨੂੰ ਉਹਨਾਂ ਨੂੰ ਪਤਾ ਲੱਗਦਾ ਹੈ ਥਾਂ ਪੁਰ ਥਾਂ ਦੇ ਉੱਤੇ ਕਿਸ ਤਰ੍ਹਾਂ ਹਾਏ ਹਾਏ ਹੋ ਰਹੀ ਹੈ, ਕਿਸ ਤਰ੍ਹਾਂ ਸਾਰਾ ਸੰਸਾਰ ਤਰਾ ਤਰਾ ਕਰ ਰਿਹਾ ਹੈ। ਚਾਹੇ ਉਹ ਕਿਸੇ ਵੀ ਸੰਸਾਰ ਦੇ ਲੋਕ ਹਨ, ਚਾਹੇ ਉਹ ਕਿਸੇ ਵੀ ਧਰਮ ਦੇ ਲੋਕ ਹਨ, ਚਾਹੇ ਉਹ ਕਿਸੇ ਵੀ ਸਥਾਨ ਦੇ ਲੋਕ ਹਨ, ਚਾਹੇ ਉਹ ਧਰਮ ਦੇ ਖੇਤਰ ਦੇ ਨਾਲ ਲੋਕ ਵਿੱਚ ਗਰਸੇ ਹੋਏ ਹਨ, ਚਾਹੇ ਉਹ ਰਾਜਨੀਤਿਕ ਖੇਤਰ ਦੇ ਮਾਰ ਦਾ ਸ਼ਿਕਾਰ ਹੋਏ ਹਨ। ਮੇਰੇ ਸਤਿਗੁਰੂ ਜੀ ਥਾਂ ਪੁਰ ਥਾਂ ਜਾ ਕੇ ਉਹਨਾਂ ਦਾ ਉਧਾਰ ਕਰਦੇ ਹਨ, ਉਹਨਾਂ ਦਾ ਪਾਰ ਉਤਾਰਾ ਕਰਦੇ ਹਨ। ਮੇਰੇ ਸਤਿਗੁਰੂ ਜੀ ਦੀਆਂ ਐਸੀਆਂ ਬਖਸ਼ਿਸ਼ਾਂ ਹੁੰਦੀਆਂ ਹਨ, ਰਹਿਮਤਾਂ ਹੁੰਦੀਆਂ ਹਨ, ਜਿਸ ਵੇਲੇ ਉਦਾਸੀਆਂ ਤੇ ਰਵਾਨਾ ਹੁੰਦੇ ਹਨ, ਜਿੱਥੇ ਵੀ ਜਾਂਦੇ ਹਨ ਉਹਨਾਂ ਦਾ ਐਸਾ ਪ੍ਰਭਾਵ ਬਣਦਾ ਹੈ ਕਿ ਉਹ ਜਿਹੜੀਆਂ ਸੰਗਤਾਂ ਹਨ ਗੁਰੂ ਮਹਾਰਾਜ ਦਾ ਜਿਹੜਾ ਹੈ ਪੱਲਾ ਫੜ ਲੈਂਦੀਆਂ ਹਨ। ਸਤਿਗੁਰੂ ਜੀ ਦੀਆਂ ਜਿਹੜੀਆਂ ਹਨ ਉਹ ਭਗਤ ਬਣ ਜਾਂਦੀਆਂ ਹਨ, ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਨਤਮਸਤਕ ਹੋ ਜਾਂਦੀਆਂ ਹਨ। ਇਹ ਮਾਲਕ ਦੀ ਰਹਿਮਤ ਹੈ, ਗੁਰੂ ਨਾਨਕ ਮਹਾਰਾਜ ਦੀ ਬਖਸ਼ਿਸ਼ ਹੈ। ਅੱਜ ਵੀ ਉਹੀ ਸਮਾਂ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਜਦੋਂ ਸਿੱਧਾਂ ਨੇ ਪੁੱਛ ਬੈਠੇ ਸਨ, ਸਤਿਗੁਰੂ ਜੀ ਨੂੰ ਕਹਿ ਦਿੱਤਾ ਸੀ, ਮੇਰੇ ਸਤਿਗੁਰੂ ਜੀ ਤੁਸੀਂ ਦੱਸੋ ਤੁਹਾਡਾ ਗੁਰੂ ਕੌਣ ਹੈ। ਅੱਜ ਦੀ ਅਵਸਥਾ ਦੇ ਵਿੱਚ ਵੀ ਸਾਡੇ ਮਨਾਂ ਦੀ ਇਹ ਅਵਸਥਾ ਬਣ ਜਾਂਦੀ ਹੈ, ਲੇਕਿਨ ਮੇਰੇ ਸਤਿਗੁਰੂ ਜੀ ਨੇ ਇੱਕ ਐਸੇ ਸਦੀਵੀ ਸਤਿਗੁਰੂ ਜੀ ਬਖਸ਼ਿਸ਼ ਕਰ ਦਿੱਤੀ ਸੀ ਜਿਸ ਵੇਲੇ ਇਹ ਬਚਨ ਹੋਏ ਕਿ ਤੁਸੀਂ ਦੱਸੋ ਤੁਹਾਡਾ ਗੁਰੂ ਕੌਣ ਹੈ। ਤੇ ਮੇਰੇ ਪਾਤਸ਼ਾਹ ਜੋ ਕਿ ਆਪ ਰੱਬ ਸਨ, ਅਕਾਲ ਰੂਪ ਸਨ, ਜਿਹੜੇ ਸਰਗੁਣ ਸਰੂਪ ਦੇ ਵਿੱਚ ਵਿਚਰ ਰਹੇ ਸਨ, ਮੇਰੇ ਸਤਿਗੁਰੂ ਜੀ ਨੇ ਪਾਵਨ ਬਚਨਾਂ ਦੇ ਰਾਹੀਂ ਇਹ ਸਾਰੀਆਂ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਜਿਹੜਾ ਸ਼ਬਦ ਹੈ ਇਹੀ ਸੰਸਾਰ ਦੇ ਵਿੱਚ ਗੁਰੂ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਸੰਸਾਰ ਤੇ ਆਉਂਦੇ ਹਨ, ਆਪਾਂ ਸਮੁੱਚੇ ਰੂਪ ਦੇ ਵਿੱਚ ਝਾਤ ਮਾਰੀਏ ਤਾਂ ਗੁਰੂ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਨਹੀਂ ਮਨਾਇਆ ਜਾਂਦਾ, ਕਿਉਂਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਅਕਾਲ ਪੁਰਖ ਸਨ, ਰੱਬੀ ਰੂਪ ਸਨ, ਜਗਤ ਗੁਰ ਬਾਬਾ ਸਨ। ਉਹ ਸੰਸਾਰ ਦੇ ਵਿੱਚ ਉਸ ਅਕਾਲ ਦਾ ਰੂਪ ਧਾਰਨ ਕਰਕੇ ਬਚਪਨ ਤੋਂ ਲੈ ਕੇ ਜਨਮ ਤੋਂ ਲੈ ਕੇ ਹੀ ਗੁਰੂ ਸਨ, ਅਤੇ ਇਸ ਕਰਕੇ ਉਹਨਾਂ ਦਾ ਗੁਰਤਾ ਗੱਦੀ ਦਿਵਸ ਨਹੀਂ ਮਨਾਇਆ ਜਾਂਦਾ। ਅਤੇ ਜਿਸ ਸ਼ਬਦ ਦੇ ਲੜ ਉਹਨਾਂ ਨੇ ਲਾਇਆ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਸ ਸ਼ਬਦ ਦਾ ਕਦੀ ਵੀ ਜੋਤੀ ਜੋਤ ਦਿਵਸ ਨਹੀਂ ਮਨਾਇਆ ਜਾਣਾ। ਇਹ ਮਾਲਕ ਦੀਆਂ ਬਖਸ਼ਿਸ਼ਾਂ, ਇਹ ਸ਼ਬਦ ਦੀ ਜੋਤ ਹੈ ਜਿਹੜੀ ਕਿ ਗੁਰੂਆਂ ਦੇ ਰਾਹੀਂ ਹੁੰਦੀ ਹੋਈ, ਗੁਰੂ ਗ੍ਰੰਥ ਸਾਹਿਬ ਦੇ ਰਾਹੀਂ ਨੰਦੇੜ ਦੀ ਪਾਵਨ ਪਵਿੱਤਰ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਿਸ ਵੇਲੇ ਉਪਦੇਸ਼ ਦ੍ਰਿੜ ਕਰਵਾ ਦਿੱਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੀ ਉਪਦੇਸ਼ ਹੈ ਜਿਹੜਾ ਕਿ ਸ਼ਬਦ ਗੁਰੂ ਦਾ ਉਪਦੇਸ਼ ਹੈ। ਅੱਜ ਉਸੇ ਹੀ ਸ਼ਬਦ ਦਾ ਗਾਇਨ ਹੋ ਰਿਹਾ ਹੈ, ਉਸੇ ਹੀ ਗੁਰੂ ਦੀ ਕੀਰਤੀ ਹੋ ਰਹੀ ਹੈ, ਅਤੇ ਇਸੇ ਹੀ ਕੀਰਤਨ ਦੇ ਰਾਹੀਂ ਆਪਾਂ ਆਨੰਦ ਮਾਣਦੇ ਹੋਏ ਆਪਣੇ ਗੁਰੂ ਦੇ ਦਰਸ਼ਨ ਕਰਨੇ ਹਨ। ਮੇਰੇ ਸਤਿਗੁਰੂ ਜੀ ਦੇ ਪਾਵਨ ਬਚਨਨ ਤਾਹਾਂ ਬੈਕੁੰਠ ਜਹ ਕੀਰਤਨ ਤੇਰਾ। ਜਿੱਥੇ ਸਤਿਗੁਰੂ ਜੀ ਕਹਿੰਦੇ ਹਨ ਕੀਰਤਨ ਹੋ ਰਿਹਾ ਹੈ, ਉਹ ਬੈਕੁੰਠ ਧਾਮ ਹੋ ਜਾਂਦਾ ਹੈ, ਬੈਕੁੰਠ ਬਣ ਜਾਂਦਾ ਹੈ। ਸੋ ਬੈਕੁੰਠ ਧਾਮ ਦੇ ਵਿੱਚ ਸਮਾਧੀਆਂ ਲਾ ਕੇ ਬੈਠੇ ਸਤਸੰਗੀ ਜਨੋ, ਆਓ ਬੜੇ ਪਿਆਰ ਸਤਿਕਾਰ ਦੇ ਨਾਲ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਕੀਰਤਨ ਆਰੰਭ ਕਰ ਰਹੇ ਹਨ, ਜੋ ਕਿ ਹਜ਼ੂਰੀ ਰਾਗੀਆਂ ਨੇ ਇਸੇ ਸਥਾਨ ਸ੍ਰੀ ਬੇਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਉਹਨਾਂ ਦੇ ਮੁਖਾਰਬਿੰਦ ਤੋਂ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਸੁਹਾਵਣਾ ਬਣੇ, ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਦੀ ਅਵਸਥਾ ਬਣੇ। ਆਪਾਂ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨ ਵਾਹਿਗੁਰੂ ਸਾਹਿਬ ਜੀਓ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਤੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕ
के लिया तारे छपे अंधेर पलोवा ज्ञान ध्यान किछ कर्म न जाना सार न जाना जाना तेरी सब ते वड्डा सतगुर नानक जिन कल राखी मेरी आनंद गुणे निदान गुरु गरीब निवाज गरीब निवाज गरीब निवाज तन नानक तेरी वड्डी कमाई नानक तेरी वड्डी कमाई धन नानक तेरी वड्डी कमाई सिद्ध बोलन शुभ बचन सिद्ध बोलन शुभ बचन धन नानक तेरी वड्डी कमाई धन नानक तेरी वड्डी कमाई बाप की ते सिद्ध गोसट शब्द छात सिद्धा विच आए जिन मेला शिवरात दा खट दर्शन आदेश करावे खट दर्शन आदेश करावे खट दर्शन आदेश कराए खट दर्शन आदेश कराए धन नानक तेरी वड्डी कमाई धन नानक तेरी वड्डी कमाई सिद्ध बोलन शुभ बचन सिद्ध बोलन शुभ बचन धन नानक तेरी वड्डी कमाई धन नानक तेरी वड्डी कमाई ਵੱਡਾ ਪੁਰਖ ਪ੍ਰਗਟਿਆ ਕਲ ਜੁਗ ਅੰਦਰ ਜੋਤ ਜਗਾਈ
अपना पुरख प्रगटिया कल जुग अंदर जोत जगाए मिलियो बाबा उठिया मुल्ताने दी जारत जाए मुल्ताने दी जारत जाए मुल्ताने दी जारत जाए धन नानक तेरी वड्डी कमाई धन नानक तेरी वड्डी कमाई सिद्ध बोलन शोभ बचन सिद्ध बोलन शोभ बचन धन नानक तेरी वड्डी कमाई धन नानक तेरी वड्डी कमाई अगो पीर मुल्तान दे दुध कटोरा पर ले आए अगो पीर मुल्तान दे दुध कटोरा पर ले आए बाबे काट कर बगल ते चंबेली दुध बिच मिलाए चंबेली दुध विच मिलाए जो सागर विच गंग समाई जो सागर विच गंग समाई धन नानक तेरी वड्डी कमाई धन नानक तेरी वड्डी कमाई सिद्ध बोलन शोभ बचन सिद्ध बोलन शोभ बचन धन नानक तेरी वड्डी कमाई धन नानक तेरी वड्डी कमाई वड्डी कमाई वड्डी कमाई तेरी वड्डी कमाई वड्डी कमाई तेरी वड्डी कमाई तेरी वड्डी कमाई वड्डी कमाई तेरी वड्डी कमाई धन नानक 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 तेरी वड्डी कमाई वाहिगुरु जी।
बिन गुर पूरे नाहि उदार। बाबा नानक आखे एहो विचार। बाबा नानक आखे एहो विचार। बिन गुर पूरे नाहि उदार। बाबा नानक आखे एगो विचार। बाबा नानक आखे एगो विचार। बाबा नानक आखे बाबा नानक आखे एहो विचार। एहो विचार। बाबा नानक आखे एहो विचार। बाबा नानक आखे एहो विचार। जाप गोविंद गोपाल लाल। राम नाम सिमर तू जीवे। फिर ना खाई महाकाल। जाप गोविंद गोपाल लाल। राम नाम सिमर तू जीवे। फिर ना खाई महाकाल। फिर ना खाई महाकाल। फिर ना खाई महाकाल। फिर ना खाई महाकाल। बिन गुर पूरे नाहि उदार। बिन गुर पूरे नाहि उदार। बाबा नानक आखे एगो विचार। बाबा नानक आखे एगो विचार। बाबा नानक आखे एगो विचार। कोट जन्म प्रम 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 आयो। कोट जन्म प्रम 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 आयो। बड़े पाग साध संग पायो। बड़े पाग साध संग पायो। बड़े पाग साध संग पायो। बड़े पाग साध
संग पाए बिन गुर पूरे नाहि उदार बाबा नानक आखे हो विचार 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 बिन गुर पूरे बिन गुर पूरे नाहि उदार बाबा नानक आखे हो विचार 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 जिथे बाबा पैर तरेंगे पूजा आसन थापन सोवा जिथे बाबा पैर तरे थे बाबा पैर तरे बाबा पैर तरे पूजा आसन थापन सोवा पूजा आसन थापन सोवा जिथे बाबा पैर तरे जिथे बाबा पैर तरे बाबा पैर तरे सतगुर नानक परगटया मिठी तुंद जग चानन होवा जो कार सूरज निकलिया तारे छपे अंधेर पलोवा तारे छपे अंधेर पलोवा पूजा आसन थापन सोवा पूजा आसन थापन सोवा जिथे बाबा पैर तरे जिथे बाबा पैर तरे पूजा आसन थापन सोवा पूजा आसन थापन सोवा
तरे जिथे बाबा पैर तरे। पन्नी जाए ना तीर्थ रोवा, सिद्धासन सब जगत दे, सिद्धासन सब जगत दे, नानक आद मत गे कोवा, नानक आद मत गे कोवा। पूजा आसन थापन सोवा, पूजा आसन थापन सोवा, जिथे बाबा पैर तरे, जिथे बाबा पैर तरे। पूजा आसन थापन सोवा, पूजा आसन थापन सोवा, जिथे बाबा पैर तरे, जिथे बाबा पैर तरे। कर कर अंदर धर्मसाल, होवे कीर्तन सदा विसोवा। कर कर अंदर धर्मसाल, होवे कीर्तन सदा विसोवा। चार चक नौ खंड पृथ्वी संचा टोवा, गुरमुख कल बिच प्रगट होवा, गुरमुख कल बिच प्रगट होवा। जिथे बाबा पैर तरे, जिथे बाबा पैर तरे। पूजा आसन थापन सोवा, पूजा आसन थापन सोवा, जिथे बाबा पैर तरे, जिथे बाबा पैर तरे, जिथे बाबा पैर तरे, जिथे बाबा पैर तरे। वाहिगुरु जी। तारे आज लग आया बेमान, जिन्नी दर्शन पाया, जिन्नी
दर्शन पाया, जिन्नी दर्शन पाया, जिन्नी दर्शन पाया, जिन्नी दर्शन पाया। दर्शन पाया, तारे आज लगाया बेमान, तारे आज लगाया बेमान, जिन्नी दर्शन पाया, जिन्नी दर्शन पाया। मोहन तो सुफल फलिया सन परवारे, मोहन पुत्र मीत पाए कुटुंब सब तारे। सोई रामदास गुर बल भाण, मिल संगत धन धन करहो, जे सतगुर लग प्रभ पाईਐ, सो सतगुर सिमरहो नरहो। जिन शब्द कमाए परम पद पायो, सेवा करत न छोड़ियो पास, ताते गौर ज्ञान प्रगट उजियार, दुख दरिद्र अंधियार को नाश। कव कीरत जो संत चरण मुड़ लागै, तिन काम क्रोध जम को नहीं त्रास। जिव अंगद अंग संग नानक गुर, तिव गुर अमरदास कै गुर रामदास। जिन सतगुर सेव पदार्थ पायो, निसबासुर हर चरण निवास। तांते संगत सगन भाए पौ मानै, तुम मलियागर प्रगट सुबास। ध्रुव प्रहलाद कबीर तलोचन, नाम लैत उपजो जो प्रगास। जेह पिखत अत होए रहस मन, सोई संत सहार गुरु रामदास। नानक नाम निरंजन जानियो, कीनी भगत प्रेम लिव लाई। ताते अंगद अंग संग भयो सायर, तिन शब्द सुरत की नीव रखाई। गुर अमरदास की अकाथ कथा है, एक जी कछ कही न जाई। सोढ़ी सृष्ट सकल तारण कहो, अब गुर रामदास को मिली बड़ाई। हमें अवगुण भरे एक गुण नाही, अमृत छाड़ बिखै बिख खाई। माया मोह भरम पै भूले, सुत दारा स्यों प्रीत लगाई। एक उत्तम पंथ सुनियो गुर संगत, तिह मिलंत जम त्रास मिटाई। एक अरदास भाट कीरत की, गुर रामदास राखो सरणाई। मोह माल बेवास कियो, काम गै केस पछाड़ियो। क्रोध खंड प्रचंड, लोभ अपमान स्यों झाड़िया। जन्म काल कर जोड़ हुक्म जो होए, सो मन्नै। भव सागर बंधिया, सिख तारे सो प्रसन्नै। सिर आत पत सचो तखत, जोग भोग संजुत बल। गुरु रामदास हर सल भाण, तू अटल राज भाग दल। गुर सतगुर चह जुगी आप आपे परमेश्वर। सुर नर साधक सिद्ध, सिख सेवंत तुरह धुर। आद जुगाद अनाद, कला धारी त्रिलोह। अगम निगम उदरण, जरा जमै आरोह।
ਗੁਰ ਅਮਰਦਾਸ ਥਿਰ ਥਪਿਓ ਪ੍ਰਗਾਮੀ ਤਾਰਨ ਤਰਨ ਅਗਿਅੰਤਕ ਬਦੈ ਨ ਸਲ ਕਵ ਗੁਰ ਰਾਮਦਾਸ ਤੇਰੀ ਸਰਣ ਸਵਈਏ ਮਹੱਲੇ ਪੰਜਵੇਂ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਿਮਰਨ ਸੋਈ ਪੁਰਖ ਚੱਲ ਬਨਾਸੀ ਜਿਸ ਸਿਮਰਤ ਦੁਰਮਤ ਮਲ ਨਾਸੀ ਸਤਿਗੁਰ ਚਰਨ ਕਵਲ ਰਿਦ ਧਾਰੰ ਗੁਰ ਅਰਜਨ ਗੁਣ ਸਹਿਜ ਵਿਚਾਰੰ ਗੁਰ ਰਾਮਦਾਸ ਘਰ ਕੀਓ ਪ੍ਰਗਾਸਾ ਸਗਲ ਮਨੋਰਥ ਪੂਰੀ ਆਸਾ ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ ਕਲ ਜੋੜ ਕਰ ਸੁਜਸ ਵਖਾਣਿਓ ਭਗਤ ਜੋਗ ਕੋ ਜੈਤਵਾਰ ਹਰ ਜਨ ਕਿਉ ਪਾਇਓ ਸ਼ਬਦ ਗੁਰੂ ਪ੍ਰਕਾਸਿਓ ਹਰ ਰਸਨ ਬਸਾਇਓ ਗੁਰ ਨਾਨਕ ਅੰਗਦ ਅਮਰ ਲਾਗ ਉਤਮ ਪਦ ਪਾਇਓ ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਆ ਬੜ ਭਾਗੀ ਉਨ ਮਾਨਿਓ ਰਿਦ ਸ਼ਬਦ ਬਸਾਇਓ ਮਨ ਮਾਨਕ ਸੰਤੋਖਿਓ ਗੁਰ ਨਾਮ ਦ੍ਰਿੜਾਇਓ ਅਗਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ ਗੁਰ ਅਰਜਨ ਘਰ ਗੁਰ ਰਾਮਦਾਸ ਅਨ ਭਉ ਠਹਿਰਾਇਆ ਜਨਕ ਰਾਜ ਵਰਤਾਇਆ ਸਤਜੁਗ ਆਲੀਣਾ ਗੁਰ ਸ਼ਬਦੇ ਮਨ ਮਾਨਿਆ ਅਬਦੀਜ ਪਤੀਣਾ ਗੁਰ ਨਾਨਕ ਸਚ ਨੀਵ ਸਾਜ ਸਤਿਗੁਰ ਸੰਗ ਲੀਣਾ ਗੁਰ ਅਰਜਨ ਘਰ ਗੁਰ ਰਾਮਦਾਸ ਅਪਰੰਪਰ ਬੀਣਾ ਖੇਲ ਗੂੜਾ ਕੀਓ ਹਰ ਰਾਏ ਸੰਤੋਖ ਸਮਾਚਰਿਓ ਬਿਮਲ ਬੁੱਧ ਸਤਿਗੁਰ ਸਮਾਣ ਆਜੋਨੀ ਸੰਭਵਿਓ ਸੁਜਸ ਕਲ ਕਵੀਣ ਬਖਾਣਿਓ ਗੁਰ ਨਾਨਕ ਅੰਗਦ ਵਰਿਓ ਗੁਰ ਅੰਗਦ ਅਮਰ ਨਿਧਾਨ ਗੁਰ ਰਾਮਦਾਸ ਅਰਜਨ ਵਰਿਓ ਪਾਰਸ ਪਰਸ ਪਰਮਾਨ ਸਾਧ ਜੀਵਨ ਅਰਜਨ ਅਮੋਲ ਆਜੋਨੀ ਸੰਭਉ ਪੈ ਭੰਜਨ ਪਰ ਦੁਖ ਨਿਵਾਰ ਅਪਾਰ ਅਨੰਗ ਭਉ ਅਗਹਿ ਗਹਿਣ ਪਰੰਪਰਾਤ ਦਹਿਣ ਸੀਤਲ ਸੁਖ ਦਾਤਉ ਆਸੰਭਉ ਉਦਵਿਆ ਪੁਰਖ ਪੂਰਨ ਬੇਦਾਤਾ ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ ਧੰਨ ਧੰਨ ਗੁਰੂ ਰਾਮਦਾਸ ਗੁਰ ਜਿਨ ਪਾਰਸ ਪਰਸ ਮਿਲਾਇਓ ਜੈ ਜੈਕਾਰ ਜਾਸ ਜਗ ਅੰਦਰ ਮੰਦਰ ਭਾਗ ਜੁਗਤ ਸਿਵ ਰਹਤਾ ਗੁਰ ਪੂਰਾ ਪਾਇਓ ਬੜ ਭਾਗੀ ਲਿਵ ਲਾਗੀ ਮੇਦਨ ਭਰ ਸਹਿਤਾ ਭੈ ਭੰਜਨ ਪਰ ਪੀਰ ਨਿਵਾਰਨ ਕਲ ਸਹਾਰ ਤੋਹੇ ਜਸ ਭਗਤਾ ਕੁਲ ਸੋਢੀ ਗੁਰ ਰਾਮਦਾਸ ਤਨ ਧਰਮ ਤੁਜਾ ਅਰਜੁਨ ਹਰ ਭਗਤਾ ਧਰਮ ਧੀਰ ਗੁਰਮਤਿ ਗਭੀਰ ਪਰ ਦੁਖ ਵਿਸਾਰਣ ਸ਼ਬਦ ਸਾਰ ਹਰ ਸਾਮੇ ਉਦਾਰ ਅਹਮੇਵ ਨਿਵਾਰਣ ਮਹਾਦਾਨ ਸਤਿਗੁਰ ਗਿਆਨ ਮਨ ਚਾਓ ਨਾ ਹੁਟੈ ਸਤਵੰਤ ਹਰ ਨਾਮ ਮੰਤਰ ਨਵ ਨਿਧ ਨਾ ਡਿਖੁਟੈ ਗੁਰ ਰਾਮਦਾਸ ਤਨ ਸਰਬ ਮੈਂ ਸਹਿ ਚੰਦੋਆ ਤਾਣਿਓ ਗੁਰ ਅਰਜੁਨ ਕਲ ਉਚਰੈ ਤੈ ਰਾਜ ਜੋਗ ਰਸ ਜਾਣਿਓ ਭੈ ਨਿਰਭਉ ਮਾਣਿਓ ਲੱਖ ਮੈਂ ਲੱਖ ਲਖਾਇਓ ਅਗਮੇ ਅਗੋਚਰ ਗਤ ਗਭੀਰ ਸਤਿਗੁਰ ਪਰਚਾਇਆ ਗੁਰ ਪਰਚੈ ਪ੍ਰਵਾਨ ਰਾਜ ਮੈਂ ਜੋ ਕਮਾਇਓ ਧੰਨ ਧੰਨ ਗੁਰ ਧੰਨ ਗੁਰ ਅਰਜਨ ਕਲ ਉਚਰੈ ਤੇ ਸਹਿ ਜੋਗ ਨਿਤ ਪਾਇਓ ਅਮਿਓ ਰਸਨਾ ਬਦਨ ਬਰਦਾਤ ਲਖ ਪਾਰ ਗੁਰ ਸ਼ਬਦ ਨਵਾ ਹਉ ਮੈਂ ਨਵਾਰਿਓ ਪੰਚਾ ਹਰਨ ਦਲਿਓ ਸੁਨ ਸਹਿਜ ਨਿਜ ਘਰ ਸਹਾਰਿਓ ਹਰ ਨਾਮ ਲਾਗ ਜਗ ਉਦਰੋ ਸਤਿਗੁਰ ਹਿਰਦੈ ਵਸਾਇਓ ਗੁਰ ਅਰਜਨ ਕਲ ਉਚਰੈ ਤੈ ਜਨ ਕੈ ਕਲਸ ਦੀ ਪਾਇਓ ਸੂਰਠੇ ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ ਚਾਲੈ ਨਹੀਂ ਨਿਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ ਅਵਜਲ ਸਾਇਰ ਸੇਤ ਨਾਮ ਹਰੀ ਕਾ ਬੋਹਿਤਾ ਤੋਇ ਸਤਿਗੁਰ ਸੰਗੀਤ ਨਾਮ ਲਗ ਜਗ ਉਦਰਿਓ ਜਗਤਿ ਉਦਾਹਰਣ ਨਾਮ ਸਤਿਗੁਰ ਤੁਠੈ ਪਾਇਓ ਅਬ ਨਾਹੀ ਅਵਰਸਰ ਕਾਮ ਬਰੰਤਰ ਪੂਰੀ ਪੜੀ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਤਤ ਅੰਗਦ ਭਇਓ ਤਤ ਸਿ ਤਤ ਮਲਾਇਓ ਅੰਗਦ ਕਿਰਪਾ ਧਾਰਿ ਅਮਰ ਸਤਿਗੁਰ ਤਿਰ ਕੀਓ ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮ ਮਹਿੰਦੀਓ ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥਰਾ ਅੰਮ੍ਰਿਤ ਬੈਣ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਨੈਣ
सत रूप सत नाम सत संतोख धरियोर आद पुरख प्रतख लिखियो अक्षर मस्तक तुर प्रगट जोत जग मगै तेज भूमंडल छायो पारस परस परस गुर सतगुरु कहायो परस गुरु कहायो पन मथुरा मूल सदा तरस लाए चित सन्मुख रहो कालयुग जहाज अर्जन गुरु सगल शिष्ट बेतरो सगल शिष्ट लग बेहतरो तेजन जाचो जगतर पर जानियत बास रायन बास जाको हित नाम स्यों परमतीत परमेश्वर कै रंग रंग्यो वासना ते बाहर पै देखिए धाम स्यों अपरंपर पुरख प्रेम सो लाग्यो बिन भगवंत रस नाही और काम स्यों मथुरा को प्रभ सर में अर्जन गुर भगत कै हेत पाए रहो मिल राम स्यों अंत न पावत देव सभै मन इंद्र महाशिव जो करी हुन वेद बिरंच विचार रहो हर जाप न छाड्यो एक करी मथुरा जन को प्रभु दीन दयाल है संगत शिष्ट निहाल करी रामदास गुरु जग तारन को गुरु ज्योति अर्जन मह तरी जगे और न जाहे महात्म में अवतार उजागरयान कियो तिनके दुख कोटक दूर गए मथुरा जने अमृत नाम पियो ये पद ते मत चुके रे मन भेद भेद न जान बियो प्रताशित गुरु अर्जन के हर पूर्ण पार ब्रह्म निवास दियो हर पूर्ण ब्रह्म निवास दियो जब लो नहीं पागल लार उदय तब लो परमते फिरते बहुत आयो कर घोर समुद्र में बूढ़त है कबहू मिट है नहीं रे पछतायो तत् विचार जह मथुरा जग तारन को अवतार बनायो जप्यो जन अर्जन देव गुरु फिर संकट जोन गर्भ न आयो कर समुद्र भय रूप प्रगट हर नाम उदाहरण बसे संत जिस हृदय दुख दारिद्र निवारण निर्मल भेखे पार तास बिन वरना कोई मन बात जन जाने भयो ते संसर सोई तरन गगन नभ खंड में है जोत स्वरूपी रहो पर पन मथुरा कछ भेद नहीं गुर अर्जन प्रतख हर अजय गंग जल अटल सिख संगत सब नावै नित प्राण बाचिए वेद ब्रह्म मुख गावै अजय चवर सट लहना में अमृत मुख लियो गुर अर्जन सिर क्षत्रिया परमेश्वर जियो मिल नानक अंगद अमर गुरु रामदास हर पै गयो हर वंश जगत जा संचरियो सो कमन कहे श्री गुरमयो देवपुरी में गयो आप परमेश्वर पायो हर संघासन दियो श्री गुरु तह बैठायो रहस की असुर देव तो ही जस जय जय जम्पै असुर गए ते भाग पाप तिन पीतर कंपै काटे सो पाप तिन नरहो के गुरु रामदास जन पायो छत्र सिंहासन प्रथमे गुरु अर्जन को दे आयो छत्र सिंहासन प्रथमे गुरु अर्जन को दे आयो एक ओंकार सतनाम करता पुरख निर्भव निर्वैर अकाल मूर्त जुनी सह भंग गुर प्रसाद श्लोक 12 ते वधीक महला पहला ओतंगी पै होरी गहरी गंभीरी ससड़ सुहिया किव करी निवण न जाए थणी गाच लगा गिड़वड़ी सखी धौल हरी सेपी टहंदे डिठ में मुंद न गर्भ थणी सुनवंदे हरण आखिए गूढ़ा वैण अपार पहला वस संजान कै तां कीचे व्यापार दोही दिचै दुजना मितां कुंजकार जित दोही सज्जन मिलना लहमंदे विचार तन मन दीजै सज्जना ऐसा संसार तिसों नेहो न कीचै जे दिसै चलन हार नानक जिन्नी अब कर बुझिया तना विटों कुर्बान जे तू तारू पाण ताहू पुछ तड़न कल ताहू करे सुजान बन्या इन्नी कपरी चढ़ चखड़ियो हाड़ लहरी वहन लखेसरी सतगुर सिंह लाए बेड़े डुबन नाहे भो नानक दुनिया कैसी होई साल कमित न रहियो कोई भाई बंदी हेत चुकाया दुनिया कारण दीन गवाया है करके हो करेन गल्ला पिटन सिर खोहेन नौ लैनेर करन समाए नानक तिन बल हारे जाए रीमन डीग न डोलिए सीधे मार्ग धाओ
पाछे बाग डरावणो आगे अगन तलाव सहसा जियरा परहु माको वर्ण ढंग नानक गुरमुख छुटिए हरपी तू सो संग बाग मारे मन मारिए जे सतगुर दीख्या होए आप पछाणे हर मिले बहु न मरना होए कीचड़ हाथ न बूढ़ई का नदर निहाल नानक गुरमुख उबरे गुर सरवर सच्ची पाल अगन मरै जल लोड़ होवन गुर नित जल नाहे जन्म मरै परमाइय जे लकर्म कमाहे जम जागात न लगई जी चलै सतगुर भाए नानक निर्मल अमर पद गुर हर मेले मेलाए कलर केरी छपड़ी कौआ मलमल नहाए मन तन मैला गणी चिंज भरी गंदी आए सरवर हंस न जानिया काक पंखी संग साकस्यों ऐसी प्रीत है बूझो ज्ञानी रंग संत सभा जयकार कर गुरमुख कर्म कमाओ निर्मल नामन नानका गुर तीर्थ दरियाओ जन्मे का फल क्या गणी या हर भगत न पाओ पैदा खादा बाद है जामन दूजा पाओ वेखण सुनना झूठ है मुख झूठा अलाओ नानक नाम सलाहे तू हुर होमे आवो जाओ हैन विरले नाही कणे फैल फकड़ संसार नानक लगी तुर मरै जीवन नाही ताण छोटे से तीजो मरै छोटे से तीजो मरै लगी सा प्रवाण जिसनु लाए तिस लगे लगी ता प्रवाण परम पैकाम न निकले लाया तिन सो जान भांडा धोवै कौन जे कच्चा सजया धातु पंचर लाए धातु पंजर लाए कूड़ा पाजया भांडा आणग रास जां तिस भावसी परम जोत जग आए वाजा वापसी मनों जे अंधे कूप कहया बिरद न जाननी मन अंधे उंधे कवल दिसन खरे करूप एक कह जानन कहया भुजन ते नर सुगड़ स्वरूप एक ना नाद न वेद न किया रस रस कस न जानंत एक ना सिद्ध न बुद्ध न अकल सर अखर का पिहो न लहंत नानक ते नर असल खर जे बिन गुण गर्भ करंत सो ब्राह्मण जो बिंदै ब्रह्म जब तब संयम कमावे कर्म सील संतोख का रखे धर्म बंधन तोड़े होवे मुक्त सोई ब्राह्मण पूजन युक्त खत्री सो जो कर्मा का सूर पुन दान का करे शरीर खेत पछाणे बीजै दान सो खत्री दरगह प्रवाण लभ लोभ जे कूड़ कमावे अपना कीता आपे पावे तन ना तपाए तनूर ज्यों बालन हड न बाल सिर पैरी क्या फेड़िए अंदर पी निहाल सबनी घटी सह वसै सह बिन घट न कोय नानक ती सुहागणी जिना गुरमुख प्रगट होए जाओ तो प्रेम खेलन का चाओ सिर धर तली गली मेरी आओ इत मार्ग पैर तरीजै सिर दीजै कान न कीजै नाल कराड़ा दोस्ती कूड़े कूड़ी पाए वरना जापे मूले आवे किते थाए ज्ञानहीन अज्ञान पूजा अंध वरतावा भाव दूजा गुर बिन ज्ञान धर्म बिन ध्यान सच बिन साखी मूलों ना बाकी मानू कल्लै उठी चलै साध नाही एवे ही गल्लै राम चुरै दल मेलवै अंतर बल अधिकार बंतर की सेना सेवी है मन तन जुझे पार सीता लह गया दहसरो लक्ष्मण मोह सराप नानक करता करनहार कर वेख्या थाप्यो थाप मन में झूरै रामचंद सीता लक्ष्मण जोग हनुमंतरे आराध्य आया कर संजोग भूला दैत न समझई तन प्रभु किए काम नानक वे प्रवाह सो कितना मिटई राम लाहौर शहर जहर कहर सवा पहर महला तीजा लाहौर शहर अमृतसर सिफती दा घर महला पहला उदोसा है क्या निशानी टूट न आवे अन्नी उदोसी करे ही उठी कुड़ई रन्नी धम्मी सती रन्नी करे स्यापा रोमन कूड़ी कम्मी जो लेवै सो देवै नाही खट्टे दम सहमी पबर तू हरियावला कवला कंचन वन कै दुखड़े सड़ियो है काली होइया देहरी नानक मैं तन भंग जाना पानी ना लहा जै सीती मेरा संग जित डिठै तन परफड़ै चढ़ै चवगण मन रज ना कोई जीवया पहुँच न चलिया कोई ज्ञानी जीवै सदा सदा सुरती ही पत होए
ਸਰਫੈ ਸਰਫੈ ਸਦਾ ਸਦਾ ਏਵੈ ਗਈ ਵਿਹਾਈ। ਨਾਨਕ ਕਿਸਨੂੰ ਆਖੀਐ ਬਿਨ ਪੁੱਛਿਆ ਹੀ ਲੈ ਜਾਏ। ਦੋਸ ਨੰਦੀ ਹੋ ਰਾਏ ਨੂੰ ਮਤ ਚੱਲੇ ਜਾਂ ਵੱਡਾ ਹੋਵੇ। ਗੱਲਾਂ ਕਰੇ ਕਨੇਰੀਆਂ ਤਾਂ ਅੰਨੇ ਪਵਣਾ ਖਾਤੀ ਟੋਵੈ। ਪੂਰੇ ਕਾ ਕੀਆ ਸਭ ਕੁਛ ਪੂਰਾ ਘਟ ਵੱਧ ਕਿਛ ਨਾਹੀ। ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹੀ ਸਮਾਹੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਹੀ ਨਾ ਆਖੀਐ ਜਿਨ ਕੇ ਮਨ ਮੈਂ ਭਰਮ। ਤਿਨ ਕੇ ਦਿੱਤੇ ਨਾਨਕਾ ਤੇ ਹੋ ਜਿਹਾ ਧਰਮ। ਅਵੈ ਨਰੰਜਨ ਪਰਮ ਪਾਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ। ਹੋਵਾ ਪੰਡਤ ਜੋਤ ਕੀ ਵੇਦ ਪੜਾ ਮੁਖ ਚਾਰ। ਨਵਾ ਖੰਡਾਂ ਵਿੱਚ ਜਾਣੀਆਂ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਘਾਤ ਕੰਜਕਾਂ ਅਣਚਾਰੀ ਕਾ ਧਾਨ। ਫਿਟਕ ਫਿਟਕਾਂ ਕੋੜ ਬਦੀਆਂ ਸਦਾ ਸਦਾ ਅਭਿਮਾਨ। ਵਾਹੇ ਏਤੇ ਜਾਹੇ ਵੀਸਰ ਨਾਨਕਾ ਇੱਕ ਨਾਮ। ਸਭ ਦੀ ਜਾਲੀਏ ਕਰਹਿ ਤਤ ਗਿਆਨ। ਮਾਤੇ ਜੋ ਤੁਰ ਲਿਖਿਆ ਸੋ ਮੇਟ ਨ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੂਝੈ ਜਿਸਨੋ ਨਦਰ ਹੋਏ। ਜਿਨੀ ਨਾਮ ਵਿਸਾਰਿਆ ਕੂੜੈ ਲਾਲਚ ਲੱਗ। ਧੰਦਾ ਮਾਇਆ ਮੋਹਣੀ ਅੰਤਰ ਤ੍ਰਿਸ਼ਨਾ ਅਗ। ਜਿਨਾ ਵੀਰ ਨਾ ਤੁੰਬੜੀ ਮਾਇਆ ਠੱਗੇ ਠੱਗ। ਮਨੁਖ ਬਨ ਚਲਾਈ ਹੈ ਨਾ ਮਿਲਹੀ ਵਗ ਸਗ। ਆਪ ਭਲਾਏ ਭੁਲੀਐ ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਛੁਟਿਐ ਜੀ ਚੱਲੈ ਸਤਿਗੁਰ ਭਾਏ। ਸਾਲਾਹੀ ਸਲਾਹਣਾ ਵੀ ਸੱਚਾ ਸਲਾਹ। ਨਾਨਕ ਸੱਚਾ ਇੱਕ ਦਰ ਵੀ ਪਾਪਰ ਹਰਿਆ। ਨਾਨਕ ਜੈ ਜੈ ਮੈਂ ਫਿਰਾਂ ਤੈ ਤੈ ਸਾਚਾ ਸੋਏ। ਜੈ ਦੇਖਾਂ ਤੈ ਇੱਕ ਹੈ ਗੁਰਮੁਖ ਪ੍ਰਗਟ ਹੋਏ। ਦੁਖ ਵਿਸਾਰਨ ਸ਼ਬਦ ਹੈ ਜੀ ਮਨ ਵਸਾਏ ਕੋਏ। ਗੁਰ ਕਿਰਪਾ ਤੇ ਮਨ ਵਸੈ ਕਰਮ ਪ੍ਰਾਪਤ ਹੋਏ। ਨਾਨਕ ਹਉ ਹਉ ਕਰਤੀ ਖਪ ਹੋਏ। ਕੂਹਣ ਲੱਖ ਅਸੰਖ ਸਤਿਗੁਰ ਮਿਲੇ ਸੇ ਉਬਰੇ। ਸਤਿਗੁਰ ਮਿਲੇ ਸੋ ਉਬਰੇ ਸਾਚੇ ਸਬਦੇ ਲੰਖ। ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ ਤਿਨ ਜਨ ਲਾਗੋਂ ਪਾਏ। ਗੁਰ ਸਬਦੀ ਹਰ ਮਨ ਸੈ ਮਾਇਆ ਕੀ ਭੁੱਖ ਜਾਏ। ਸੇ ਜਨ ਨਿਰਮਲ ਉਜਲੇ ਗੁਰਮੁਖ ਨਾਮ ਸਮਾਏ। ਨਾਨਕ ਹੋਰ ਪਾਤ ਸਾਹੀਆਂ ਕੂੜੀਆਂ ਨਾਮ ਰਤੀ ਪਾਤਸ਼ਾਹ। ਜਿਉ ਪੁਰਖੇ ਕਰ ਭਗਤੀ ਨਾਰ ਹੈ ਅਤ ਲੋਚੇ ਭਗਤੀ ਭਾਏ। ਬੋਰਾ ਸਾਲਣੇ ਸਵਾਰ ਦੀ ਖਟਸ ਮੀਠੇ ਪਾਏ। ਤਿਉ ਬਾਣੀ ਭਗਤ ਸਲਾਹੰਦੀ ਹਰਨਾਮੇ ਚਿਤ ਲਾਏ। ਮਨ ਤਨ ਧਨ ਆਗੇ ਰੱਖਿਆ ਸਿਰ ਵਿਚਿਆ ਗੁਰ ਆਗੇ ਜਾਏ। ਪੈ ਭਗਤੀ ਭਗਤ ਬਹੁ ਲੋਚਦੀ। ਪ੍ਰਭ ਲੋਚਾ ਪੂਰ ਮਿਲਾਏ। ਹਰ ਪਾਵੇ ਪ੍ਰਭਾਵ ਹੈ ਕਿਤ ਖਾਦੇ ਤਿ ਪਤਾਏ। ਸਤਿਗੁਰ ਕੇ ਭਾਣੇ ਜੋ ਚਲੈ ਤਿ ਪਤਾਸੇ ਹਰ ਗੁਣ ਗਾਏ। ਧੰਨ ਧੰਨ ਕਲ ਜੁਗ ਨਾਨਕਾ ਜੇ ਚੱਲੈ ਸਤਿਗੁਰ ਭਾਏ। ਸਤਿਗੁਰੂ ਨਾ ਸੇਵਿਓ ਸ਼ਬਦ ਨਾ ਰੱਖਿਓ ਰਤਾਰ। ਤਿਗਤ ਨਾ ਕਾ ਜੀਵਿਆ ਕਿਤੇ ਆਏ ਸੰਸਾਰ। ਗੁਰਮਤੀ ਪਉ ਮਨ ਪਵੈ ਤਾਂ ਹਰਸ ਲਗੇ ਪਿਆਰ। ਨਵ ਮਿਲੈ ਤੁਰ ਲਿਖਿਆ ਜਨ ਨਾਨਕ ਪਾਰਿ ਉਤਾਰ। ਮਾਇਆ ਮੋਹ ਜਗ ਨਾਨਕ ਜੋ ਧੁਰ ਕਰਤਾ ਲਿਖਿਆ ਸੋ ਮੇਟ ਨ ਸਕੈ ਕੋਇ। ਗੁਰਮੁਖਾ ਹਾਰ ਧਨ ਖਟਿਆ ਗੁਰ ਕੈ ਸ਼ਬਦ ਵਿਚਾਰ। ਨਾਮ ਪਦਾਰਥ ਪਾਇਆ ਟੁੱਟ ਭਰੇ ਭੰਡਾਰ। ਹਾਰ ਗੁਣ ਬਾਣੀ ਉਚਰੇ ਅੰਤ ਨ ਪਾਰਾਵਾਰ। ਨਾਨਕ ਸਭ ਕਾਰਨ ਕਰਤਾ ਕਰੈ ਵੇਖੈ ਸਿਰਜਣਹਾਰ। ਗੁਰਮੁਖ ਅੰਤਰ ਸਹਜ ਹੈ ਮਨ ਚੜਿਆ ਦਸਵੈ ਆਕਾਸ। ਤਿਥੈ ਓੰਗ ਨਾ ਭੁਖ ਹੈ ਹਰ ਅੰਮ੍ਰਿਤ ਨਾਮ ਸੁਖ ਵਾਸ। ਨਾਨਕ ਦੁਖ ਸੁਖ ਵਿਆਪਤ ਨਹਿ ਜਿਥੈ ਆਤਮ ਰਾਮ ਪਰਗਾਸ। ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ। ਇਕ ਉਪਜ ਹੈ ਇਕ ਬਿਨ ਸਜਾਹੇ ਹੁਕਮੇ ਆਵੈ ਜਾਏ। ਜੰਮਣ ਮਰਨ ਨ ਚੁਕੈ ਰੰਗ ਲਗਾ ਦੂਜੈ ਪਾਏ। ਬੰਧਨ ਬੰਧ ਪਵਾਈਨ ਕਰਨਾ ਕਛੂ ਨ ਜਾਏ। ਜਿਨ ਕਉ ਕਿਰਪਾ ਧਾਰੀਨ ਤਿਨਾ ਸਾਧੁਗੁਰ ਮਿਲਿਆ ਆਏ। ਸਾਧੁਗੁਰ ਮਿਲੇ ਉਲਟੀ ਭਏ ਮਰ ਜੀਵਿਆ ਸਹਿਜ ਸੁਭਾਏ।
ਨਾਨਕ ਭਗਤੀ ਰਤਿਆ ਹਰ ਹਰ ਨਾਮ ਸਮਾਏ। ਮਨ ਮੁਖ ਚੰਚਲ ਮਤ ਹੈ ਅੰਤਰ ਬਹੁਤ ਚਤੁਰਾਏ। ਕੀਤਾ ਕਰਤਿਆ ਬਿਰਥਾ ਗਿਆ ਇਕ ਤੇਲ ਥਾਇ ਨ ਪਾਏ। ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਇ ਕਹਿ ਜਾਏ। ਬਿਨ ਸਤਿਗੁਰੂ ਜਮ ਕਾਲ ਨ ਛੋੜੈ ਦੂਜੈ ਭਾਇ ਖਵਾਏ। ਜੋ ਬਨ ਜਾਂਦਾ ਨਦਰ ਨ ਆਵੇ ਜਾਰ ਪਾਹੁਚੈ ਮਰ ਜਾਏ। ਪੁੱਤ ਕਲਾਤ ਮੋਹ ਹੇਤ ਹੈ ਅੰਤ ਬੇਲੀ ਕੋ ਨਾ ਸੁਖਾਏ। ਸਤਿਗੁਰ ਸੇਵੇ ਸੋ ਸੁਖ ਪਾਏ ਨਾਉ ਵਸੈ ਮਨ ਆਏ। ਨਾਨਕ ਸੇ ਵੱਡੇ ਵੱਡ ਭਾਗੀ ਜੇ ਗੁਰਮੁਖ ਨਾਮ ਸਮਾਏ। ਮਨ ਮੁਖ ਨਾਮ ਨ ਚੇਤਨੇ ਬਿਨ ਨਾਵੈ ਦੁਖ ਰੋਏ। ਆਤਮਾ ਰਾਮ ਨ ਪੂਜਨੇ ਦੂਜਾ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ ਸ਼ਬਦ ਨ ਕਾਢੇ ਧੋਏ। ਨਾਨਕ ਬਿਨ ਨਾਵੈ ਮੈਲਿਆ ਮੋਏ ਜਨਮ ਪਦਾਰਥ ਖੋਏ। ਮਾਨਮੁਖ ਬੋਲੇ ਅੰਧਲੇ ਤਿਸ ਮਹਿ ਅਗਨੀ ਕਾ ਵਾਸ। ਬਾਣੀ ਸੁਰਤ ਨ ਬੁਝਨੀ ਸ਼ਬਦ ਨ ਕਰਹਿ ਪ੍ਰਗਾਸ। ਓਨਾ ਆਪਣੇ ਅੰਦਰ ਸੋਧ ਨਹੀਂ ਗੁਰ ਬਚਨ ਨ ਕਰਹਿ ਵਿਸਾਸ। ਗਿਆਨੀਆਂ ਅੰਦਰ ਗੁਰ ਸ਼ਬਦ ਹੈ ਨਿਤ ਹਰ ਲਿਵ ਸਦਾ ਵਿਗਾਸ। ਹਰ ਗਿਆਨੀਆਂ ਕੀ ਰੱਖਦਾ ਹਉ ਸਾਧ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵਦੇ ਜਾਨ ਨਾਨਕ ਤਾ ਕਾ ਦਾਸ। ਮਾਇਆ ਭਯੰਗਮ ਸਰਪ ਹੈ ਜਗ ਘੇਰਿਆ ਬਿਖ ਮਾਏ। ਬਿਖ ਕਾ ਮਾਰਨ ਹਰ ਨਾਮ ਹੈ ਗੁਰ ਗਰੜ ਸ਼ਬਦ ਮੁਖ ਪਾਏ। ਜਿਨ ਕਾ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ ਬਿਖ ਹਉਮੈ ਗਿਆ ਬਿਲਾਏ। ਗੁਰਮੁਖਾਂ ਕੇ ਮੁਖ ਉਜਲੇ ਹਰ ਦਰਗ ਹੈ ਸ਼ੋਭਾ ਪਾਏ। ਜਨ ਨਾਨਕ ਸਦਾ ਕੁਰਬਾਨ ਤੇਨ ਜੋ ਚਾਲਹਿ ਸਤਿਗੁਰ ਪਾਏ। ਸਤਿਗੁਰ ਪੁਰਖ ਨਿਰਵੈਰ ਹੈ ਨਿਤ ਹਿਰਦੈ ਹਰ ਲਿਵ ਲਾਏ। ਨਿਰਵੈਰ ਨਾਲ ਵੈਰ ਰਚਾਇਂਦਾ ਆਪਣੇ ਘਰ ਲੋਕੀ ਲਾਏ। ਅੰਤਰ ਕ੍ਰੋਧ ਅਹੰਕਾਰ ਹੈ ਅਨ ਦਿਨ ਜਲੈ ਸਦਾ ਦੁਖ ਪਾਏ। ਕੂੜ ਬੋਲ ਬੋਲ ਨਿਤ ਭੌਕਦੇ ਬਿਖ ਖਾਧੇ ਦੂਜੈ ਪਾਏ। ਬਿਖ ਮਾਇਆ ਕਾਰਨ ਭਰਮ ਦੇ ਫਿਰ ਘਰ ਘਰ ਪਾਤ ਗਵਾਏ। ਬੇਸਵਾ ਕੇਰੇ ਪੂਤ ਜਿਉ ਪਿਤਾ ਨਾਮ ਤਿਸ ਜਾਏ। ਹਰ ਹਰ ਨਾਮ ਨ ਚੇਤਨੇ ਕਰਤੈ ਆਪ ਖਵਾਏ। ਹਰ ਗੁਰਮੁਖ ਕਿਰਪਾ ਧਾਰਿਅਨ ਜਾਨ ਵਿਛੁੜੇ ਆਪ ਮਿਲਾਏ। ਜਨ ਨਾਨਕ ਤਿਸ ਬਲਿਹਾਰਨ ਜੋ ਸਤਿਗੁਰ ਲਾਗੇ ਪਾਏ। ਨਾਮ ਲੱਗੇ ਸੇ ਉਬਰੇ ਬਿਨ ਨਾਵੈ ਜਾਮਪੁਰ ਜਾਹੇ। ਨਾਨਕ ਬਿਨ ਨਾਵੈ ਸੁਖ ਨਹੀਂ ਆਏ ਗਏ ਪਛਤਾਹੇ। ਨਾਨਕ ਸਹਿਜੇ ਮਿਲ ਰਹੇ ਹਰ ਪਾਇਆ ਪਰਮਾਨੰਦ। ਸਤਿਗੁਰ ਸੇਵ ਆਪਣਾ ਗੁਰ ਸਬਦੀ ਵਿਚਾਰ। ਸਤਿਗੁਰ ਕਾ ਭਾਣਾ ਮੰਨ ਲੈਨ ਹਰ ਨਾਮ ਰੱਖੈ ਉਰ ਧਾਰ। ਐਥੈ ਉਥੈ ਮੰਨੀਆਂ ਹਰ ਨਾਮ ਨ ਲੱਗੇ ਵਪਾਰ। ਗੁਰਮੁਖ ਸਭ ਸੰਜਾਪ ਦੇ ਤਤ ਸਚੈ ਦਰਬਾਰ। ਸੱਚਾ ਸੌਦਾ ਖਰਚ ਸੱਚ ਅੰਤਰ ਪਰਮ ਪਿਆਰ। ਜਮਕਾਲ ਨੇੜ ਨਾ ਆਵਈ ਆ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈ ਨ ਨਿਰਤਨ ਹੋਰ ਸੰਸਾਰ। ਜਨ ਕੀ ਟੇਕ ਹਰ ਨਾਮ ਹਰ ਬਿਨ ਨਾਵੇ ਠਵਰ ਨ ਠਾਓ। ਗੁਰਮਤੀ ਨਾਉ ਮਨ ਵਸੈ ਸਹਜੇ ਸਹਿ ਸਮਾਓ। ਵਡਭਾਗੀ ਨਾਮ ਧਿਆਇਆ ਹਿੰਸ ਲਾਗਾ ਭਾਉ। ਜਾਂ ਨਾਨਕ ਮੰਗੈ ਧੂੜ ਤਿੰਨ ਹਉ ਸਤ ਕੁਰਬਾਣੇ ਜਾਓ। ਲੱਖ 84 ਹਮੇਦ ਨਹੀਂ ਤਿਸਨਾ ਜਲਤੀ ਕਰੇ ਪੁਕਾਰ। ਮੋਹ ਮਾਇਆ ਸਭ ਪਸਰਿਆ ਨਾਲ ਚੱਲੇ ਨਾਨਤੀ ਵਾਰ। ਬਿਨ ਅਰਸਾਂਤ ਨ ਆਵਈ ਕਿਸੇ ਆਗੇ ਕਰੀ ਪੁਕਾਰ। ਵਡਭਾਗੀ ਸਤਿਗੁਰ ਪਾਇਆ ਬੁਝਿਆ ਬ੍ਰਹਮ ਵਿਚਾਰ। ਤਿਸਨਾ ਗਨ ਸਭ ਬੁਝ ਗਈ ਜਨ ਨਾਨਕ ਹਾਰੇ ਉਰ ਧਾਰ। ਅਸੀਂ ਖਾਤੇ ਬਹੁਤ ਕਮਾਵਦੇ ਅੰਤ ਨ ਪਾਰਾਵਾਰ।
ਹਰ ਕਿਰਪਾ ਕਰਕੇ ਬਖਸ਼ ਲੈ ਹੋ ਹਉ ਪਾਪੀ ਵਡ ਗੁਣ ਹੰਗਾਰ ਹਰ ਜੀਉ ਲੇਖੇ ਵਾਰ ਨ ਆਵਈ ਤੂੰ ਬਖਸ਼ ਮਿਲਾਵਨ ਹਾਰ ਗੁਰ ਤੁਠੈ ਹਰ ਪ੍ਰਭ ਮਿਲਿਆ ਸਭ ਕਿਲ ਵੇ ਘਟ ਵਿਕਾਰ ਜਿਨਾ ਹਰ ਨਾਮ ਧਿਆਇਆ ਜਨਾਂ ਤਿਨ ਜੈਕਾਰ ਵਿਛੜ ਵਿਛੜ ਜੋ ਮਿਲੈ ਸਤਿਗੁਰ ਕੇ ਪੈ ਭਾਏ ਜਨਮ ਮਰਨ ਇਹ ਚਲ ਭਾਏ ਗੁਰਮੁਖ ਨਾਮ ਧਿਆਏ ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਭਾਨ ਨਾਨਕ ਲਾਲੇ ਮੋਲਕਾ ਗੁਰਮੁਖ ਹੋਇ ਲਹਾਨ ਮਨ ਮੋ ਨਾਮ ਨਾ ਚੇਤਿਓ ਧਿਗ ਜੀਵਨ ਧਿਗ ਵਾਸ ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮਰਨਾ ਵਸਿਓ ਗੁਣ ਤਾਸ ਇਹ ਮਨ ਸਬਦ ਨਾ ਭੇਦਿਓ ਕਿਆ ਹੋਵੇ ਘਰ ਵਾਸ ਮਨ ਮੁਖੀਆ ਦੋਹਾ ਗਣੀ ਆਵਣ ਜਾਣ ਮੁਈਆਸ ਗੁਰਮੁਖ ਨਾਮ ਸੁਹਾਗੈ ਮਸਤਕ ਮਣੀ ਲਿਖਿਆ ਸਹਰਰ ਨਾਮ ਉਰ ਧਾਰਿਆ ਹਰ ਹਿਰਦੇ ਕਮਲ ਪ੍ਰਗਾਸ ਸਤਿਗੁਰ ਸੇਵਨ ਆਪਣਾਓ ਸਦ ਬਲਿਹਾਰੀ ਤਾਸ ਨਾਨਕ ਤੈਨ ਮੁਖ ਉਜਲੇ ਜਨ ਅੰਤਰ ਨਾਮ ਪ੍ਰਗਾਸ ਸ਼ਬਦ ਮਰੈ ਸੋਈ ਜਨ ਸਿਜੈ ਬਿਨ ਸ਼ਬਦੈ ਮੁਕਤ ਨ ਹੋਈ ਭੇਖ ਕਰੈ ਬਹੁ ਕਰਮ ਕਮਾਵੇ ਦੂਜੈ ਭਾਏ ਦੂਜੈ ਪਰਜ ਵਿਗੋਈ ਨਾਨਕ ਬਿਨ ਸਤਿਗੁਰ ਨਾਉ ਨ ਪਾਈਐ ਜੇ ਸੋ ਲੋਚੈ ਕੋਈ ਹਰ ਕਾ ਨਾਉ ਅਤ ਵਾਡੀ ਉੱਚਾ ਉੱਚੀ ਹੋ ਉੱਚਾ ਹੋਈ ਅਪੜ ਕੋਇ ਨ ਸਕਈ ਜੇ ਸੋ ਲੋਚੈ ਕੋਈ ਮੁਖ ਸੰਜਮ ਹਛਾ ਨਾ ਹੋਵਈ ਕਰ ਭੇ ਪਵੈ ਸਭ ਕੋਈ ਗੁਰ ਕੀ ਪੌੜੀ ਜਾਏ ਚੜੈ ਕਰਮ ਪ੍ਰਾਪਤ ਹੋਈ ਅੰਤਰਿਆਇ ਵਸੈ ਗੁਰ ਸ਼ਬਦ ਵਿਚਾਰੇ ਕੋਏ ਨਾਨਕ ਸ਼ਬਦ ਮਰੈ ਮਨ ਮਾਨੀਐ ਸਾਚੇ ਸਾਚੀ ਸੋਏ ਮਾਇਆ ਮੋਹ ਦੁਖ ਸਾਗਰ ਹੈ ਬਿਕ ਦੁਤਰ ਤਰਿਆ ਨਾ ਜਾਏ ਮੇਰਾ ਮੇਰਾ ਕਰਦੇ ਪਚ ਮੋਏ ਹਉਮੈ ਕਰਤ ਵਿਹਾਏ ਮਨ ਮੁਖਾ ਉਰਵਾਰ ਨ ਪਾਰ ਹੈ ਅੱਧ ਵਿੱਚ ਰਹੇ ਲਵਟਾਏ ਜੋ ਤਰ ਲਿਖਿਆ ਸੋ ਕਮਾਵਣਾ ਕਰਨਾ ਕਛੂ ਨ ਜਾਏ ਗੁਰਮਤੀ ਗਿਆਨ ਰਤਨ ਮਨ ਵਸੈ ਸਭ ਦੇਖਿਆ ਬ੍ਰਹਮ ਸੁਭਾਏ ਨਾਨਕ ਸਤਿਗੁਰ ਬੋਏ ਥੈ ਵਿੜਭਾਗੀ ਚੜਾਏ ਤੇ ਭੌਜਲ ਪਾਰ ਲੰਘਾਏ ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਹਰ ਨਾਮ ਦੇ ਆਧਾਰ ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹੇ ਉਰ ਧਾਰ ਤਿਸ ਨਾਮ 부ਜੈ ਤਿਵਤ ਹੋਏ ਹਰ ਕੈ ਨਾਏ ਪਿਆਰ ਨਾਨਕ ਗੁਰਮੁਖ ਪਾਈਐ ਆਪਣੀ ਕਿਰਪਾ ਧਾਰ ਬਿਨ ਸਬਦੈ ਜਗਤ ਬਰਲਿਆ ਕਹਿਣਾ ਕਛੂ ਨ ਜਾਏ ਹਰ ਰੱਖੇ ਸੇ ਉਬਰੇ ਸਬਦ ਰਹੇ ਲਿਵ ਲਾਏ ਨਾਨਕ ਕਰਤਾ ਸਭ ਕੀ ਜਾਣਦਾ ਜਿਨ ਰੱਖੀ ਬੰਤ ਬਣਾਏ ਓਮ ਜਗ ਸਭ ਤੀਰਥਾ ਪੜ ਪੰਡਤ ਥਕੇ ਪੁਰਾਨ ਬਿਖ ਮਾਇਆ ਮੋਹ ਨ ਮਿਟਾਈ ਵਿੱਚ ਹਉਮੈ ਆਵਣ ਜਾਣ ਸਤਿਗੁਰ ਮਿਲਿਆ ਮਲ ਉਤਰੀ ਅਰ ਜਪਿਆ ਪੁਰਖ ਸੁਜਾਨ ਜਿਨਾ ਹਰ ਹਰ ਭਵ ਸੇਵਿਆ ਜਨ ਨਾਨਕ ਸਤ ਕੁਰਬਾਨ ਮਾਇਆ ਮੋਹ ਬਹੁ ਚਿਤਵਦੇ ਬਵਾਸਾ ਲੋਭ ਵਿਕਾਰ ਮਨ ਮੁਖ ਅਸਤਰ ਨਾ ਥੀਐ ਮਰ ਬਿਨ ਸਜਾਏ ਖਨਵਾਰ ਵਿਡਭਾਗ ਹੋਵੇ ਸਤਿਗੁਰ ਮਿਲੈ ਹਉਮੈ ਤਜੈ ਵਿਕਾਰ ਹਰ ਨਾਮਾ ਜਪ ਸੁਖ ਪਾਇਆ ਜਨ ਨਾਨਕ ਸ਼ਬਦ ਵਿਚਾਰ ਬਿਨ ਸਤਿਗੁਰ ਭਗਤ ਨਾ ਹੋਵਈ ਨਾਮ ਨ ਲੱਗੈ ਪਿਆਰ ਜਨ ਨਾਨਕ ਨਾਮ ਅਰਾਧਿਆ ਗੁਰ ਕੈ ਹਿਤ ਪਿਆਰ ਲੋਭੀ ਕਾਵੇ ਸਾਹੁ ਨ ਕੀਜੈ ਜੇ ਕਾ ਪਾਰ ਵਸਾਏ ਅੰਤ ਕਾਲ ਤਿਥੈ ਧੋਹੈ ਜਿਥੈ ਹੱਥ ਨ ਪਾਏ ਮਨ ਮੁਸੇਤੀ ਸੰਗ ਕਰੇ ਮੋਹ ਕਾਲਕ ਦਾਗ ਲਗਾਏ ਮੋਹ ਕਾਲੇ ਤਨ ਲੋਭੀਆਂ ਜਾਸਨ ਜਨਮ ਗਵਾਏ ਸਤ ਸੰਗਤ ਹਰ ਮੇਲ ਪ੍ਰਾਪ ਹਰ ਨਾਮ ਵਸੇ ਮਨ ਆਏ ਜਨਮ ਮਰਨ ਕੀ ਮਲ ਉਤਰੈ ਜਨ ਨਾਨਕ ਹਰ ਗੁਣ ਗਾਏ ਤੁਰ ਹਰ ਪ੍ਰਭ ਕਰਤੈ ਲਿਖਿਆ ਸੋ ਮੇਟਣਾ ਨਾ ਜਾਏ ਜੀਉ ਪਿੰਡ ਸਭ ਤਿਹ ਦਾ ਪ੍ਰਤਪਾਲ ਕਰੇ ਹਰ ਰਾਏ ਚੁਗਲ ਨਿੰਦਕ ਭੁਖੇ ਰੋਲ ਮੋਏ ਨਾ ਹੱਥ ਨਾ ਕਥਾਉ ਪਾਏ ਬਾਹਰ ਪਾਖੰਡ ਸਭ ਕਰਮ ਕਰਹਿ ਮਨ ਹਿਰਦੈ ਕਪਟ ਕਮਾਏ ਖੇ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਏ ਨਾਨਕੀ ਪ੍ਰਭ ਬੇਨਤੀ ਹਰ ਭਾਵੇ ਬਖਸ਼ ਮਿਲਾਏ ਮਨ ਆਵਣ ਜਾਨ ਨਾ ਸੁਝਈ ਨਾ ਸੁਝੈ ਦਰਬਾਰ ਮਾਇਆ ਮੋਹਿ ਪਲੇਟਿਆ ਅੰਤਰ ਗਿਆਨ ਗੁਬਾਰ ਤਵ ਨਰ ਸੁਤਾ ਜਾਗਿਆ ਸਿਰ ਡੰਡ ਲੱਗਾ ਬਹੁ ਭਾਰ ਗੁਰਮੁਖਾਂ ਕਰਾਂ ਉਪਰ ਹਰ ਚੇਤਿਆ ਸਿਪਾਇਨ ਮੋਖ ਦਵਾਰ ਨਾਨਕ ਆਪ ਹੋਏ ਉਦਰੇ ਸਭ ਕੁਟੰਬ ਤਰੇ ਪਰਿਵਾਰ ਸਬਦ ਮਰੈ ਸਮੂਆ ਜਾਪੈ ਗੁਰ ਪ੍ਰਸਾਦੀ ਹਰ ਹਤਰਾਪੈ ਅਰ ਦਰਗਹਿ ਗੁਰ ਸਭ ਸਿੰਘਾਪੈ ਬਿਨ ਸਬਦੇ ਮੁਆ ਹੈ ਸਭ ਕੋਏ ਮਨ ਮੁਖ ਮੁਆ ਆਪਣਾ ਜਨਮ ਖੋਏ ਹਰ ਨਾਮ ਨ ਚੇਤਹਿ ਅੰਤ ਦੁਖ ਰੋਏ ਨਾਨਕ ਕਰਤਾ ਕਰੇ ਸੋ ਹੋਏ ਗੁਰਮੁਖ ਬੁੱਢੇ ਕਦੇ ਨਾਹੀ ਜਿਨਾ ਅੰਤਰ ਸੁਰਤ ਗਿਆਨ ਸਦਾ ਸਦਾਰ ਗੁਣ ਰਵੈ ਅੰਤਰ ਸਹਿ ਧਿਆਨ ਹੋਏ ਸਦਾ ਆਨੰਦ ਵਿਵੇਕ ਰਹਿ ਦੁਖ ਸੋ ਏਕ ਸਮਾਨ ਤਨ ਨਦਰੀ ਕੋ ਆਇਆ ਸੋ ਆਤਮ ਰਾਮ ਪਛਾਨ ਮਨ ਮੁਖ ਬਾਲਕ ਬਿਰਧ ਸਮਾਨ ਹੈ ਜਿਨਾ ਅੰਤਰ ਸੁਰਤ ਨਾਹੀ ਵਿੱਚ ਹਉਮੈ ਕਰਮ ਕਮਾਵਦੇ ਸਭ ਧਰਮ ਰਾਏ ਕਹਿ ਜਾਹੀ ਗੁਰਮੁਖ ਅੱਛੇ ਨਿਰਮਲੇ ਗੁਰ ਕੇ ਸਭ ਸੁਭਾਏ ਉਨਾ ਮੈਲ ਪਤੰਗ ਨ ਲੱਗਈ ਚੱਲਣ ਸਭ ਗੁਰ ਭਾਏ ਮਨ ਮੋ ਝੂਠ ਨ ਉਤਰੈ ਜੇ ਸਭ ਧੋਵਣ ਪਾਏ ਨਾਨਕ ਗੁਰਮੁਖ ਮੇਲੇ ਅਨ ਗੁਰ ਕੇ ਅੰਗ ਸਮਾਏ ਬੁਰਾ ਕਰੇ ਸੋ ਕਿਹਾ ਸਿਜੈ ਆਪਣੇ ਰੋਹੇ ਆਪੇ ਹੀ ਦੱਜੈ ਮਨ ਮੁਖ ਕਮਲਾ ਰਗੜੈ ਲੁਜੈ ਗੁਰਮੁਖ ਹੋਏ ਤੇ ਸਭ ਕੇ ਸੁਜੈ ਨਾਨਕ ਗੁਰਮੁਖ ਮਨ ਸਿਉ ਲੁਜੈ ਜਿਨਾ ਸਤ ਗੁਰ ਪੁਰਖ ਨ ਸੇਵਿਓ ਸ਼ਬਦ ਨ ਕੀਤੋ ਵਿਚਾਰ ਓਏ ਮਾਨਸ ਜੂਨ ਨਾ ਆਖੀਐਨ ਪਸ਼ੂ ਢੋਰ ਗਾਵਾਰ ਉਨਾ ਅੰਤਰ ਗਿਆਨ ਨ ਧਿਆਨ ਹੈ ਅਰਸੋ ਪ੍ਰੀਤ ਨ ਪਿਆਰ ਮਨ ਮੁਖ ਮੋਏ ਵਿਕਾਰ ਮਹਿ ਮਰ ਜਮਹਿ ਵਾਰੋ ਵਾਰ ਜੀਵ ਦਿਆ ਨੋ ਮਿਲੇ ਸੋ ਜੀਵ ਦੇ ਹਰ ਜਗ ਜੀਵਨ ਉਰ ਧਾਰ ਨਾਨ ਗੁਰਮੁਖ ਸੋਹਣੇ ਤੇ ਸੱਚੇ ਦਰਬਾਰ
ਹਰ ਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ ਗੁਰਮਤੀ ਹਰ ਪਾਇਆ ਮਾਇਆ ਮੋਹ ਪਰਜਾਲ ਹਰ ਮੰਦਰ ਵਸਤੇ ਅਨੇਕ ਹੈ ਨਵ ਨਿਤ ਨਾਮ ਸੰਭਾਲ ਤਨ ਭਗਵੰਤੀ ਨਾਨਕਾ ਜਿਨ੍ਹਾਂ ਗੁਰਮੁਖ ਲੱਦਾ ਹਰ ਭਾਲ ਵਡਭਾਗੀ ਗੜ ਮੰਦਰ ਖੋਜਿਆ ਹਿਰਦੈ ਪਾਇਆ ਨਾਲ ਮਨ ਮੁਖ ਦੇ ਫੇਰ ਰਹੇ ਆ ਤਿਸਨਾ ਲੋ ਵਿਕਾਰ ਮਾਇਆ ਮੋਹ ਨ ਚੁਕਈ ਮਰ ਜਮਹਿ ਵਾਰੋ ਵਾਰ ਸਤਿਗੁਰ ਸੇਵ ਸੋ ਪਾਇਆ ਤਿਸਨਾ ਤਜ ਵਿਕਾਰ ਜਨਮ ਮਰਨ ਕਾ ਦੁਖ ਗਿਆ ਜਨ ਨਾਨਕ ਸ਼ਬਦ ਵਿਚਾਰ ਹਰ ਹਰ ਨਾਮ ਧਿਆਏ ਮਨ ਅਰ ਦਰਗਹਿ ਪਾਵੇ ਮਾਨ ਕਿਲਵੇ ਪਾਪ ਸਭ ਕੱਟੀਐ ਹੋਮੇ ਚੁਕੇ ਗੁਮਾਨ ਗੁਰਮੁਖ ਅਮਲ ਵਿਗਸਿਆ ਸਵਿਆਤਮ ਬ੍ਰਹਮ ਪਛਾਣ ਹਰ ਹਰ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰ ਨਾਮ ਧਨਾਸਰੀ ਧਨਵੰਤੀ ਜਾਣੀਐ ਭਾਈ ਜਾਂ ਸਤਿਗੁਰ ਕੀ ਕਾਰ ਕਮਾਏ ਤਨ ਮਨ ਸਉਪੈ ਜੀ ਸਭ ਭਾਈ ਲੈ ਹੁਕਮ ਫਿਰਾਓ ਜਹ ਬੈਸਾਵਹਿ ਬੈਸੈ ਭਾਈ ਜਹ ਭੇਜਹਿ ਤੈ ਜਾਓ ਏਵੜ ਧਨ ਹੋਰ ਕੋ ਨਹੀਂ ਭਾਈ ਜੇਵੜ ਸੱਚਾ ਨਾਉ ਸਦਾ ਸੱਚੇ ਕੇ ਗੁਣ ਗਾਵਾਂ ਭਾਈ ਸਦਾ ਸੱਚੇ ਕੈ ਸੰਗ ਰਹਾਉ ਪਹਿਨਣ ਗੁਣ ਚੰਗਿਆਈਆਂ ਭਾਈ ਆਪਣੀ ਪਤ ਕੇ ਸਾਧ ਆਪੇ ਖਾਏ ਤੇ ਕਾ ਕਿਆ ਸਾਲਾਹੀਐ ਭਾਈ ਦਰਸ਼ਨ ਕੋ ਬਲ ਜਾਏ ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ ਕਰਮ ਮਿਲੇ ਤਾਂ ਪਾਏ ਹੁਕਮ ਮਨ ਨਾ ਜਾਣਨੀ ਭਾਈ ਦੂਜੇ ਭਾਏ ਫਿਰਾਏ ਸੰਗਤ ਢੋਈ ਨਾ ਮਿਲੇ ਭਾਈ ਬੈਸਣ ਮਿਲੇ ਨਾ ਥਾਉ ਨਾਨਕ ਹੁਕਮ ਤਨਾ ਮਨਾਏ ਸੀ ਭਾਈ ਜਨਾ ਤੁਰੇ ਕਮਾਇਆ ਨਾਉ ਤਨ ਵਿਟੋ ਹੋ ਵਾਰਿਆ ਭਾਈ ਤਨ ਕੋ ਸਦ ਬਲਿਹਾਰੇ ਜਾਓ ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ ਅੰਦਨ ਸੇਵਨ ਗੁਰ ਆਪਣਾ ਅੰਦਨ ਅੰਦਰ ਹਨ ਨਾਨਕ ਸੇ ਮੋ ਸੋਹਣੇ ਸੱਚੇ ਦਰਦੇ ਸਨ ਮੁਖ ਸੱਚੇ ਸੱਚ ਦਾੜੀਆ ਸੱਚ ਬੋਲੇ ਸੱਚ ਕਮਾਏ ਸੱਚਾ ਸਬਦ ਮਨ ਵਸਿਆ ਸਤਿਗੁਰ ਮਾਹੇ ਸਮਾਏ ਸੱਚੀ ਰਾਸੀ ਸੱਚ ਧਨ ਉਤਮ ਪਦਵੀ ਪਾਏ ਸੱਚ ਸੁਣੇ ਸੱਚ ਮੰਨ ਲੈਣ ਸੱਚੀ ਕਾਰ ਕਮਾਏ ਸੱਚੀ ਦਰਗਹਿ ਬੈਸਣਾ ਸੱਚੇ ਮਾਹੇ ਸਮਾਹੇ ਨਾਨਕ ਬਿਨ ਸਤਿਗੁਰ ਸੱਚ ਨ ਪਾਈਐ ਮਨ ਮੋਹ ਭੂਲੇ ਜਾਹਿ ਬਾਬੀਹਾ ਪਿਰੋ ਪਿਰੋ ਕਰੇ ਜਲ ਨਿਤ ਪ੍ਰੇਮ ਪਿਆਰ ਗੁਰ ਮਿਲੇ ਸੀਤਲ ਜਲ ਪਾਇਆ ਸਭ ਦੁਖ ਨਿਵਾਰਨ ਹਾਰ ਤੇਸ ਚੁਕੈ ਸਹਿਜ ਉਪਜੈ ਚੁਕੈ ਕੂ ਪੁਕਾਰ ਨਾਨਕ ਗੁਰਮੁਖ ਸਾਤ ਹੋਏ ਨਾਮ ਰਖੋ ਰਧਾਰ ਬਾਬੀਹਾ ਤੂੰ ਸੱਚ ਚਾਓ ਸੱਚੇ ਸੋ ਲਿਵ ਲਾਏ ਬੋਲਿਆ ਤੇਰਾ ਥਾਏ ਪਵੇ ਗੁਰਮੁਖ ਹੋਏ ਅਲਾਏ ਸਭ ਚੀਨ ਤੇ ਖੁਤਰੈ ਮਨ ਲੈ ਰਜਾਏ ਚਾਰੇ ਕੁੰਡਾਂ ਝੋਕ ਵਰਸਦਾ ਬੂੰਦ ਪਵੇ ਸਹਿ ਸੁਭਾਏ ਜਲ ਹੀ ਤੇ ਸਾ ਉਪਜੈ ਬਿਨ ਜਲ ਪਿਆਸ ਨ ਜਾਏ ਨਾਨਕ ਹਰ ਜਲ ਜਨ ਪੀਆ ਤਿਸ ਭੂਖ ਨ ਲਾਗੇ ਆਏ ਬਾਬੀਹਾ ਤੂੰ ਸਹਿਜ ਬੋਲ ਸੱਚੇ ਸਬਦ ਸੁਭਾਏ ਸਭ ਕੇ ਤੇਰੇ ਨਾਲ ਹੈ ਸਤਿਗੁਰ ਦੀਆ ਦਿਖਾਏ ਆਪ ਪਛਾਣੇ ਪ੍ਰੀਤਮ ਮਿਲੈ ਉਠਾ ਚਾਹੇ ਬਰਲਾਏ ਝਿਮ ਝਿਮ ਅੰਮ੍ਰਿਤ ਵਰਸਦਾ ਤਿਸਨਾ ਭੁਖ ਸਭ ਜਾਏ ਕੂ ਪੁਕਾਰ ਨ ਹੋਵੇ ਜੋਤੀ ਜੋਤ ਮਿਲਾਏ ਨਾਮ ਸੁਖ ਸਭਨ ਸੁਹਾਗਣੀ ਸੱਚੇ ਨਾਮ ਸਮਾਏ ਧਰੋ ਖਸਮ ਭੇਜਿਆ ਸੱਚੇ ਹੁਕਮ ਪਠਾਏ ਇੰਦ ਵਰਸੈ ਦਇਆ ਕਰ ਗੂੜੀ ਸ਼ਹਿ ਬਰਲਾਏ ਬਾਬੀਹੇ ਤਨ ਮਨ ਸੁਖ ਹੋਏ ਜਾਂ ਤਤ ਬੂੰਦ ਮੋਏ ਪਾਏ ਅੰਤਨ ਬਹੁਤਾ ਉਪਜੈ ਧਰਤੀ ਸੋਭਾ ਪਾਏ ਅੰਦੇ ਲੋਕ ਭਗਤ ਕਰੇ ਗੁਰ ਕੇ ਸਭ ਸਮਾਏ ਆਪੇ ਸੱਚਾ ਬਖਸ਼ ਲੈ ਕਰ ਕਿਰਪਾ ਕਰੇ ਰਜਾਏ ਅਰ ਗੁਣ ਗਾਓ ਕਾਮਣੀ ਸੱਚੇ ਸਭ ਸਮਾਏ ਭੈ ਕਾ ਸਹਿ ਸੀਗਾਰ ਕਰਿਓ ਸੱਚ ਰਹੋ ਲਿਵ ਲਾਏ ਨਾਨਕ ਨਾਮੋ ਮਨ ਵਸੈ ਅਰ ਦਰਗਹਿ ਲਏ ਛੜੀ ਛਡਾਏ ਬਾਬੀਹਾ ਸਗਲੀ ਧਰਤੀ ਜੇ ਫਿਰਹਿ ਉੜ ਚੜ੍ਹੈ ਆਕਾਸ ਸਤਿਗੁਰ ਮਿਲਿਆ ਜਲ ਪਾਈਐ ਚੂਕੈ ਭੂ ਪਿਆ ਜੀਉ ਪਿੰਡ ਸਭ ਤੇ ਕਾ ਸਭ ਕੇ ਤੇ ਕੈ ਪਾਸ ਸੁਣ ਬੋਲਿਆ ਸਭ ਕੇ ਜਾਣਦਾ ਕਿਸੇ ਆਗਿਆ ਕੀਚੇ ਅਰਦਾਸ ਨਾਨਕ ਘਟ ਘਟ ਏਕੋ ਵਰਤਦਾ ਸਬਦ ਕਰੇ ਪ੍ਰਗਾਸ ਨਾਨਕ ਸੇ ਬਸੰਤੈ ਸਤਿਗੁਰ ਸੇਵ ਸਮਾਏ ਅਰ ਉਠਾ ਮੰਤਨ ਸਭ ਪਰ ਫੜਾਏ ਸਭ ਜਗ ਹਰੀਆਵਲ ਹੋਏ ਸਬਦੇ ਸਦਾ ਬਸੰਤੈ ਤਨ ਮਨ ਹਰਿਆ ਹੋਏ ਨਾਨਕ ਨਾਮ ਨਾ ਵਿਸਰੈ ਜਨ ਸਰਿਆ ਸਭ ਕੋਏ ਨਾਨਕ ਤਿਨਾ ਬਸੰਤ ਹੈ ਜਿਨਾ ਗੁਰਮੁਖ ਵਸਿਆ ਮਨ ਸੋਏ ਅਰ ਉਠੇ ਮੰਤਨ ਪਰ ਫੜਾਏ ਸਭ ਜਗ ਹਰਿਆ ਹੋਏ ਵੱਡੜੈ ਝਾਲ ਝਲੁੰਬਲੇ ਨਾਵੜਾ ਲਈਐ ਕਿਸ ਨਾਉ ਲਈਐ ਪਰਮੇਸ਼ਰੈ ਭੰਨਣ ਘੜਨ ਸਮਰੱਥ ਹਰ ਹੜਪੀ ਤੂੰ ਤੂੰ ਕਰਹਿ ਬੋਲੇ ਭਲੀ ਬਾਣ ਸਾਹਿਬ ਸਦਾ ਦੂਰ ਹੈ ਕਿਆ ਉੱਚੀ ਕਰਹਿ ਪੁਕਾਰ ਜਿਨ ਜਗਤੇ ਉਪਾਏ ਹਰ ਰੰਗ ਕੀਆ ਤਿਸੈ ਵਿਟਹੁ ਕੁਰਬਾਨ ਆਪ ਛੋੜੈ ਤਾ ਸੋ ਮਿਲੈ ਸੱਚਾ ਏਉ ਵਿਚਾਰ ਹੋਮੈ ਪਿੱਕਾ ਬੋਲਣਾ ਬੁਝ ਨ ਸਕੰਕਾਰ ਵਣ ਤ੍ਰਿਣ ਤ੍ਰੇ ਭਵਨ ਤੁਝੇ ਧਿਆਏ ਦਾ ਦਿਨ ਸਦਾ ਵਿਹਾਨ ਬਿਨ ਸਤਿਗੁਰ ਕਨੇ ਨਾ ਪਾਇਆ ਕਰ ਕਾ ਥਕੇ ਵਿਚਾਰ ਨਦਰ ਕਰੇ ਜੇ ਆਪਣੀ ਤਾਂ ਆਪੇ ਲਹਿ ਸਵਾਰ ਨਾਨਕ ਗੁਰਮੁਖ ਜਿਨੀ ਧਿਆਇਆ ਏਸੇ ਪ੍ਰਵਾਨ ਜੋਗ ਨ ਭਗਵੀ ਕਪੜੀ ਜੋਗ ਨ ਮੈਲੇ ਵੇਸ ਨਾਨਕ ਘਰ ਬੈਠਿਆ ਜੋਗ ਪਾਈਐ ਸਤਿਗੁਰ ਕੈ ਉਪਦੇਸ ਚਾਰੇ ਕੁੰਡਾਂ ਜੇ ਪਵੈ ਵੇਦ ਪੜੈ ਜੁਗ ਚਾਰ ਨਾਨਕ ਸਾਚਾ ਪੇਟੇ ਹਰ ਮਨ ਵਸੈ ਪਾਵੇ ਮੋਖ ਦੁਆਰ ਨਾਨਕ ਹੁਕਮ ਵਰਤੇ ਖਸਮ ਕਾ ਮਤ ਭਵੀ ਫਿਰੈ ਚਲ ਚਿਤ ਮਨ ਮੋ ਸੋ ਕਰ ਦੋਸਤੀ ਸੋ ਕੇ ਪੁੱਛੈ ਮਿਤ ਗੁਰਮੋ ਸੋ ਕਰ ਦੋਸਤੀ ਸਤਿਗੁਰ ਸੋ ਲਾਏ ਚਿਤ ਜੰਮਣ ਮਰਨ ਕਾ ਮੂਲ ਕਟਿਐ ਤਾਂ ਸੋ ਹੋਵੀ ਮਿਤ ਭੁਲਿਆ ਆਪ ਸਮਝਾਏ ਸੀ ਜਾ ਕੋ ਨਦਰ ਕਰੇ ਨਾਨਕ ਨਦਰੀ ਬਾਹਰੀ ਕਰਨ ਪਲਾਹ ਕਰੇ ਸ਼ਲੋਕ ਮਹੱਲਾ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਵਿਡਭਾਗੀਆ ਸੁਹਾਗਣੀ ਜਿਨਾ ਗੁਰਮੁਖ ਮਿਲਿਆ ਰਾਏ
ਅੰਤਰਜੋਤ ਪ੍ਰਗਾਸੀਆ ਨਾਨਕ ਨਾਮ ਸਮਾਏ। ਵਾਹ ਵਾਹ ਸਤਿਗੁਰ ਪੁਰਖ ਹੈ ਜਿਨ ਸੱਚ ਜਾਤਾ ਸੋਏ। ਜਿਤ ਮਿਲਿਆ ਤੇ ਖਿਉਤਰੈ ਤਨ ਮਨ ਸੀਤਲ ਹੋਏ। ਵਾਹ ਵਾਹ ਸਤਿਗੁਰ ਸਤਿਪੁਰਖ ਹੈ ਜਿਸਨੋ ਸੰਮਤ ਸਭ ਕੋਏ। ਵਾਹ ਵਾਹ ਸਤਿਗੁਰ ਨਿਰਵੈਰ ਹੈ ਜਿਸ ਨਿੰਦਾ ਉਸਤਤ ਤੁਲ ਹੋਏ। ਵਾਹ ਵਾਹ ਸਤਿਗੁਰ ਸੁਜਾਨ ਹੈ ਸਿਅੰਤਰ ਬ੍ਰਹਮ ਵਿਚਾਰ। ਵਾਹ ਵਾਹ ਸਤਿਗੁਰ ਨਿਰੰਕਾਰ ਹੈ ਸਿਅੰਤ ਨ ਪਾਰਾਵਾਰ। ਵਾਹ ਵਾਹ ਸਤਿਗੁਰੂ ਹੈ ਸੱਚ ਦ੍ਰਿੜਾਏ ਸੋਏ। ਨਾਨਕ ਸਤਿਗੁਰ ਵਾਹੋ ਵਾਹੋ ਜਿਸ ਤੇ ਨਾਮ ਪ੍ਰਾਪਤ ਹੋਏ। ਅਰ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗੋਬਿੰਦ। ਵੰਦੇ ਨਾਮ ਸਾਲਾ ਨਾਰ ਜਪਿਆ ਮਨ ਆਨੰਦ। ਵਡਭਾਗੀ ਹਰ ਪਾਇਆ ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ ਬਹੁ ਨ ਮੰਤਨ ਭੰਗ। ਮੋਹ ਪ੍ਰਿਆ ਸੋ ਨੇਹੋ ਕਿਉ ਸੱਜਣ ਮਿਲੇ ਪਿਆਰਿਆ। ਹਉ ਟੁਢੇਂਦੀ ਤਿੰਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਡਾ ਮਿੱਤ ਹੈ ਜੇ ਮਿਲੇ ਤੈਹੁ ਮਨ ਵਾਰਿਆ। ਦਿੰਦਾ ਮੂੰਹ ਫਿਰ ਦਸ ਵਰ ਸੱਜਣ ਸਿਰਜਣ ਹਾਰਿਆ। ਨਾਨਕ ਹਉ ਫਿਰ ਭਾਲੀ ਆਪਣਾ ਸਤਿਗੁਰ ਨਾਲ ਦਿਖਾਲਿਆ। ਉਖੜੀ ਨਿਹਾਲੀ ਪੰਦ ਮਤ ਮੂੰਹ ਸੱਜਣ ਆਵੇ। ਕੁਆਣ ਮਿਲਾਵੇ ਅੱਜ ਮੈਂ ਫਿਰ ਮੇਲ ਮਿਲਾਵੇ। ਹਉ ਜੀਉ ਕਰੀ ਤੇ ਵਿਟਹੁ ਚੌਖਨੀਐ। ਜੋ ਮੈਂ ਪ੍ਰੀ ਦਿਖਾਵੇ ਨਾਨਕ ਹਰ ਹੋਏ ਦਇਆਲ। ਤਾਂ ਗੁਰ ਪੂਰਾ ਮੇਲ ਆਵੇ। ਅੰਤਰ ਜੋਰ ਹਉਮੈ ਤਨ ਮਾਇਆ ਕੂੜੀ ਆਵੇ ਜਾਏ। ਸਤਿਗੁਰ ਕਾ ਫਰਮਾਇਆ ਮਨ ਨਾ ਸਕੀ ਦੁੱਤਰ ਤਰਿਆ ਨਾ ਜਾਏ। ਨਦਰ ਕਰੇ ਸੇ ਆਪਣੀ ਸੋ ਚੱਲੇ ਸਤਿਗੁਰ ਭਾਏ। ਸਤਿਗੁਰ ਕਾ ਦਰਸ਼ਨ ਸਬਲ ਹੈ ਜੋ ਇੱਛੈ ਸੋ ਫਲ ਪਾਏ। ਜਿਨੀ ਸਤਿਗੁਰ ਮੰਨਿਆ ਤਿਨ ਕੈ ਲਾਗੋ ਪਾਏ। ਨਾਨਕ ਤਾ ਕਾ ਦਾਸ ਹੈ ਜੇ ਅੰਦਨ ਰਹੇ ਲਿਵ ਲਾਏ। ਜਿਨਾ ਪ੍ਰੀ ਪਿਆਰ ਬਿਨ ਦਰਸ਼ਨ ਕਿਉ ਤ੍ਰਿਪਤੀ ਹੈ। ਨਾਨਕ ਮਿਲੇ ਸੁਭਾਏ ਗੁਰਮੁਖੇ ਮਾਰਸੀਐ। ਜਿਨਾ ਪ੍ਰੀ ਪਿਆਰ ਕਿਉ ਜੀਵਨ ਫਿਰ ਬਾਹਰੇ। ਜਾ ਸੋ ਦੇਖਣ ਆਪਣਾ ਨਾਨਕ ਥੀਵਨ ਭੀ ਹਰੇ। ਜਿਨਾ ਗੁਰਮੁਖ ਅੰਦਰ ਨੇਹੋ ਤੈ ਪ੍ਰੀਤਮ ਸੱਚੈ ਲਾਇਆ। ਰਾਤੀ ਅਤੈ ਡੇਹੋ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸ ਕੀਏ ਪ੍ਰੀਤਮ ਸੱਚਾ ਪਾਈਐ। ਅੰਦਰ ਰਹੇ ਆਨੰਦ ਨਾਨਕ ਸਹਿ ਸਮਾਈਐ। ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਐ। ਕਬੂ ਨ ਹੋਵੇ ਭੰਗ ਨਾਨਕ ਹਰ ਗੁਣ ਗਾਈਐ। ਜਿਨਾ ਅੰਦਰ ਸੱਚਾ ਨੇਹੋ ਕਿਉ ਜੀਵਨ ਪ੍ਰੀ ਵਿਹੂਣਿਆ। ਗੁਰਮੁਖ ਮੇਲੇ ਆਪ ਨਾਨਕ ਕਿਰੀ ਵਿਛੁੰਨਿਆ। ਜਿਨ ਕੋ ਪ੍ਰੇਮ ਪਿਆਰ ਤੋ ਆਪੇ ਲਾਇਆ ਕਰਮਕਾਰ। ਨਾਨਕ ਲਿਹੋ ਮਿਲਾਏ ਮੈਂ ਜਾਚਕ ਦੀਜੈ ਨਾਮ ਹਾਰ। ਗੁਰਮੁਖ ਹਸੈ ਗੁਰਮੁਖ ਰੋਵੈ। ਜੇ ਗੁਰਮੁਖ ਕਰੇ ਸਾਈ ਭਗਤ ਹੋਵੈ। ਗੁਰਮੁਖ ਹੋਵੈ ਸੋ ਕਰੇ ਵਿਚਾਰ। ਗੁਰਮੁਖ ਨਾਨਕ ਪਾਵੇ ਪਾਰ। ਜਿਨਾ ਅੰਦਰ ਨਾਮ ਨਿਧਾਨ ਹੈ ਗੁਰਬਾਣੀ ਵਿਚਾਰ। ਤਿਨ ਕੇ ਮੁਖ ਸਾਧੂ ਜਲੇ ਤੇ ਸੱਚੇ ਦਰਬਾਰ। ਤਿਨ ਬਹਿਦਿਆ ਉਠਦਿਆਂ ਕਦੇ ਨਾ ਵਿਸਰੈ। ਜੇ ਆਪ ਬਖਸ਼ੇ ਕਰਤਾਰ ਨਾਨਕ ਗੁਰਮੁਖ ਮਿਲੇ ਨਾ ਵਿਛੜੇ। ਜੇ ਮੇਲੇ ਸਿਰਜਣਹਾਰ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖਸਾਰ। ਨਦਰ ਕਰੇ ਸੇ ਆਪਣੀ ਤੇ ਲਾਏ ਪਿਆਰ। ਸਤਿਗੁਰ ਕੀ ਸੇਵੈ ਲੱਗਿਆ ਭਾਉ ਜਲ ਤਰੈ ਸੰਸਾਰ। ਮਨ ਚਿੰਦਿਆ ਫਲ ਪਾਏ ਸੀ ਅੰਤਰ ਵਿਵੇਕ ਵਿਚਾਰ। ਨਾਨਕ ਸਤਿਗੁਰ ਮਿਲਿਆ ਪ੍ਰਭ ਪਾਈਐ ਸਭ ਦੁਖ ਨਿਵਾਰਨਹਾਰ। ਮਨ ਮੁਖ ਸੇਵਾ ਜੋ ਕਰੈ ਦੂਜੇ ਭਾਏ ਚਿਤ ਲਾਏ। ਪੁੱਤ ਕਲਤ ਕੁਟੰਬ ਹੈ ਮਾਇਆ ਮੋਹ ਵਧਾਏ। ਦਰਗਹਿ ਲੇਖਾ ਮੰਗੀਐ ਕੋਈ ਅੰਤ ਨ ਸਕੀ ਛਡਾਏ। ਬਿਨ ਆਵੇ ਸਭ ਦੁਖ ਹੈ ਦੁਖਦਾਈ ਮੋਹ ਮਾਏ। ਨਾਨਕ ਗੁਰਮੁਖ ਨਦਰੀ ਆਇਆ ਮੋਹ ਮਾਇਆ ਵਿਛੜ ਸਭ ਜਾਏ। ਗੁਰਮੁਖ ਹੁਕਮ ਮੰਨੇ ਸਹਿ ਕੇਰਾ ਹੁਕਮੇ ਸੁਖ ਪਾਏ। ਹੁਕਮੋ ਸੇਵੇ ਹੁਕਮੇ ਅਰਾਧੇ ਹੁਕਮੇ ਸਮੈ ਸਮਾਏ। ਹੁਕਮ ਵਰਤਨੇਮ ਸੋਚ ਸੰਜਮ ਮਨ ਚਿੰਦਿਆ ਫਲ ਪਾਏ। ਸਦਾ ਸੁਹਾਗਣ ਜੇ ਹੁਕਮੇ ਬੂਝੇ ਸਤਿਗੁਰ ਸੇਵੈ ਲਿਵ ਲਾਏ। ਨਾਨਕ ਕਿਰਪਾ ਕਰੇ ਜਿਨਿ ਉਪਰਤ ਨਾ ਹੁਕਮੇ ਲਏ ਮਿਲਾਏ। ਮਨ ਮੋ ਹੁਕਮ ਨਾ ਬੁਝੇ ਬਪੜੀ ਨਿਤ ਹਉਮੈ ਕਰਮ ਕਮਾਏ। ਵਰਤਨੇਮ ਸੋ ਸੰਜਮ ਪੂਜਾ ਪਾਖੰਡ ਭਰਮ ਨਾ ਜਾਏ। ਅੰਤਰ ਹੁਕ ਸੁਧ ਮਾਇਆ ਮੋਹਿ ਬੇਦੇ ਜਿਉ ਅਸਤੀ ਛਾਰ ਉਡਾਏ। ਜਿਨੇ ਉਪਾਏ ਤਿਸੈ ਨਾ ਚੇਤ ਹੈ ਬਿਨ ਚੇਤੇ ਕਿਉ ਸੁਖ ਪਾਏ। ਨਾਨਕ ਪ੍ਰਪੰਚ ਕੀਆ ਤੁਰ ਕਰਤੈ ਪੂਰਬ ਲਿਖਿਆ ਕਮਾਏ। ਗੁਰਮੁਖ ਪ੍ਰਤੀ ਭਈ ਮਨ ਮਾਨਿਆ ਦਿਨ ਸੇਵਾ ਕਰ ਸਮਾਏ। ਅੰਤਰ ਸਤਿਗੁਰ ਗੁਰੂ ਸਾਹਿਬ ਪੂਜੇ। ਸਤਿਗੁਰ ਕਾ ਦਰਸ ਦੇਖੈ ਸਭ ਆਏ। ਮੰਨੀਐ ਸਤਿਗੁਰ ਪਰਮ ਵਿਚਾਰੀ। ਜਿਤ ਮਿਲਿਆ ਤਿਸਨਾ ਭੋਗ ਸਭ ਜਾਏ। ਹਉ ਸਦਾ ਸਦਾ ਬਲਿਹਾਰੀ ਗੁਰ ਆਪਣੇ। ਜੋ ਪ੍ਰਭ ਸੱਚਾ ਦੇ ਮਿਲਾਏ। ਨਾਨਕ ਕਰਮ ਪਾਇਆ ਤਨ ਸੱਚਾ ਜੋ ਗੁਰ ਚਰਣੀ ਲੱਗੇ ਆਏ। ਜਿਨ ਪ੍ਰਿਆ ਸੋ ਨੇਹੋ ਸੇ ਸੱਜਣ ਮੈਂ ਨਾਲ। ਅੰਤਰ ਬਾਰ ਹਉ ਫਿਰਾਂ ਪੀ ਹਿਰਦੇ ਰੱਖਾਂ ਸਮਾਲ। ਜਿਨਾ ਇਕ ਮਨ ਇਕ ਚਿਤ ਧਿਆਇਆ ਸਤਿਗੁਰ ਸੋ ਚਿਤ ਲਾਏ। ਤਨ ਕੀ ਦੁਖ ਭੋਖਾਂ ਮੈਂ ਵੱਡਾ ਰੋਗ ਗਿਆ ਨਿਰਦੋਖ ਭੈ ਲਿਵ ਲਾਏ। ਗੁਣ ਗਾਵੇ ਗੁਣ ਉਚਰਹਿ ਗੁਣ ਮੈਂ ਸਵੈ ਸਮਾਏ। ਨਾਨਕ ਗੁਰ ਪੂਰੇ ਤੇ ਪਾਇਆ ਸਹਿਜ ਮਿਲਿਆ ਪ੍ਰਭ ਆਏ। ਮਨ ਮੁਖ ਮਾਇਆ ਮੋਹ ਹੈ ਨਾਮ ਨ ਲੱਗੇ ਪਿਆਰ। ਕੂੜ ਕਮਾਵੇ ਕੂੜ ਸੰਗ੍ਰਹਿ ਕੂੜ ਕਰੇ ਆਹਾਰ। ਬਿਕ ਮਾਇਆ ਧਨ ਸੰਚ ਮਰੈ ਅੰਤੋਏ ਸਭ ਛਾਰ। ਕਰਮ ਧਰਮ ਸੋਇ ਸੰਜਮ ਕਰਹਿ ਅੰਤਰ ਲੋ ਵਿਕਾਰ। ਨਾਨਕ ਮਨ ਮੁਖ ਜੇ ਕਮਾਵੇ ਸੋ ਥਾਏ ਨਾ ਪਵੇ ਦਰਗਹਿ ਹੋਏ ਖੁਆਰ। ਸਭਨਾ ਰਾਗ ਗਾਵੇ ਸੋ ਭਲਾ ਪਾਈ। ਜਿਤ ਵਸਿਆ ਮਨ ਆਏ ਰਾਗ ਨਾਦ ਸਭ ਸਾਚੈ ਕੀਮਤ ਕਹੀ ਨ ਜਾਏ। ਰਾਗੇ ਨਾਦੈ ਬਾਹਰ ਆਏ ਨੀ ਹੁਕਮ ਨਾ ਬੂਝਿਆ ਜਾਏ। ਨਾਨਕ ਹੁਕਮੈ ਬੂਝੈ ਤਨਾ ਰਾਸ ਹੋਏ। ਸਤਿਗੁਰ ਤੇ ਸੋਜੀ ਪਾਏ। ਸਭ ਕੇ ਤਿਸ ਤੇ ਹੋਇਆ ਜੋ ਤਿਸੈ ਦੀ ਰਜਾਏ।
सतगुर विच अमृत नाम है, अमृत कहे कहाए। गुरमति नाम निर्मलो, निर्मल नाम ध्याए। अमृत बाणी तत् है, गुरमुख वसै मन आए। हृदय कमल प्रगासिया, ज्योति ज्योत मिलाए। नानक सतगुर तिन को मेले ओण, जिन तुर मस्तक भाग लिखाए। अंदर तिसना आग है, मन मोह भूख न जाए। मोह कुटुंब सब कूड़ है, कूड़ रहिया लपटाए। अंदन चिंता चिंतवै, चिंता बद्धा जाए। जम्मन मरण न चुकई, होमे कर्म कमाए। गुर सरनाई उभरे, नानक क्लेश छुड़ाए। सतगुर पुरखर ध्याए दा, सतसंग सतगुर पाए। सतसंग सतगुर सेवदे, हर मेले गुर मेलाए। भौजल जग संसार है, गुर बोहित नाम तराए। गुर सिੱਖੀ भाणा मन्निया, गुर पूरा पार लंघाए। गुर सिੱਖਾਂ की हर धूड़ देह, हम पापी भी गत पाहे। तुर मस्तक हर प्रभ लिखिया, गुरु नानक मिलिया। जम कंकर मार बिदारियम, दरगह लय छड़ाए। गुर सिੱਖਾਂ नो साबा सैर तुठा मेल मिलाए। गुर पूरे हर नाम दिड़ाया, जिन विचों भरम चुकाया। राम नाम हर कीरत गाए, कर चानन मग देखाया। होमे मारे कलिव लागी, अंतर नाम साया। गुरमति जम जोहे न सकै, सच्चै नाय समाया। सब आपे आवरतै, करता जो भावै सो नाय लाया। जन नानक नाओ लय, तां जीवै बिन आवे खिन मर जाया। मनंतर होमे रोग परम फूले, होमे साक दुर्जना। नानक रो गवाए, मिल सतगुर साधु सज्जना। गुरमति हर हर बोले, हर प्रेम कसाई। दिन सरात रती हर रंग चोले, हर जैसा पुरख न लभई। सब देखिया जगत में टोले। गुर सतगुर नाम दिड़ाया, मन अंत न काहू डोले। जन नानक हर का दास है, गुर सतगुर के गोल गोले। श्लोक महला पंजवा। ओंकार सतगुर प्रसाद, रते सेई जे मुख ना मुड़न। जिनी संजाता साई, झड़ झड़ पवंदे कच्चे बिरही। जिन्ना कार न आई, धनी विहूणा पाठ पटंबर। पाही सेती जाले, धूड़ी विच लड़ंदड़ी सोहा। नानक तै सह नाले, गुर कै शब्द राधिया। नाम रंग बैराग, जीते पंच बैराइया। नानक सफल मारूए राग। जामू एक तां लख ताओ, जिति पिरने दर कितड़े। बामन बिरथा गयो जन्म, जिन कीतो सो विसरे। सोरठ सोरस पीजिया, कबू न फीका होए। नानक राम नाम गुण गाइया है, दरगह निर्मल सोए। जो प्रभ रखे आप, तन कोय न मारे। अंदर नाम निधान, सदा गुण सारई। एका टेक्या गम, मन तन प्रभ धारई। लगा रंग अपार, को न उतारई। गुरमुख हर गुण गाए, सहज सुख सारई। नानक नाम निधान, हृदय उर हारई। करे सुचंगा मार, दुई गणत लाहे। अपनी नदर निहाल, आपे लहो लाए। जन देहो मति उपदेश, विचो भरम जाए। जो तर लिखिया लेख, सोई सब कमाए। सब कश तिसदा वस, दूजी नाहि जाए। नानक सुख आनंद भय, प्रभ की मन रजाए। गुर पूरा जिन सिमरिया, सई भय निहाल। नानक नाम आराधना, कारज आवै रास। पापी कर्म कमावंदे, करदे हाय हाय। नानक जो मथन माधाणियां, त्या मथे धर्म राय। नाम ध्यान साजना, जन्म पदार्थ जीत। नानक धर्मै से चव है, कीतो भवन पुनीत। कुबड़ी कथाए, मिठी गलनक मंत्रिया। नानक से उबरे, जिना भाग मथाहे। सुतड़े सुखी सवाना, जो रते सह अपने। प्रेम छुहा धनी सौ, अठे पैर लवाना। सुतड़े असंख माया, झूठी कारणे। नानक से जा गाना, जे रसना नाम उचारणे। मृग तृष्णा पेख भुलने, उठे नगर गंधर्व। जिन्नी सच आराध्या, नानक मन तन फब। पत ते उदाहरण पार ब्रह्म, समरथ पुरखिया पार। जिसे उधारे नानका, सो सिमरह सिरजनहार। दूजी छोड़ कवाटड़ी, एक सौ चितलाए। दूजे भावी नानका, वहन लड़ंदड़ी जाए। ते हटड़े बाजार, सौदा करन वन जा रहा। सच वखर जिनी लदया, से सचड़े पासार। पंथा प्रेम न जानई, भूली फिरै गवार। नानक हर बिसराए कै, पाउंदे नरक अंधियार। माया मन
मन हो न विसरै ਮੰਗ ਗੰਮਾ ਗੰਮ सो प्रभ चित न आवई ਨਾਨਕ ਨਹੀਂ ਕਰਮ मूल ना थुड़ींदो ਜਚਰ ਆਪ ਕਿਰਪਾਲ शब्द अखुट बाबा नानका ਆਹੇ ਖਰਚ ਧਨ ਮਾਲ अंबव कांदड़े जे लहा ਕਿਨਾ ਸਾਈ ਤੋਲ अन्न जड़ाई अपने ਲਾਹਾ ਸੋ ਸੱਜਣ ਟੋਲ सज्जन सच्चा पात साहो ਸਿਰ ਸਾਹਾਂਦਾ ਸਾਹੋ जिस पास बैठिया सोहिए ਸਭਨਾ ਦਾ ਵੇਸਾਹੋ सज्जन सच्चा पात साहो ਸਿਰ ਸਾਹਾਂਦਾ ਸਾਹੋ जिस पास बैठिया सोहिए ਸਭਨਾ ਦਾ ਵੇਸਾਹੋ एक ओंकार सतगुर प्रसाद श्लोक महला नावा गुण गोबिंद गायो नहीं ਜਨਮ ਅਕਾਰਥ ਕੀਨ ਕਹੋ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ ਵੇਖਿਆ ਨ ਸਿਓ ਕਾਹੇ ਰਚਿਓ ਨਿਮਖ ਨ ਹੋਏ ਉਦਾਸ ਕਹੋ ਨਾਨਕ ਭਜ ਹਰ ਮਨਾ ਪਰ ਨ ਜਮ ਕੀ ਫਾਸ ਕਰਨਾ ਪੋਇਓ ਹੀ ਗਇਓ ਲਿਓ ਜਰਾ ਤਨ ਜੀਤ ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ ਬਿਰਦ ਪਇਓ ਸੂਜੈ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਤਤ ਤੇ ਉਦਾਰਨ ਪੈ ਹਰਨ ਹਰਿ ਨਾਥ ਕੇ ਨਾਥ ਕਹੋ ਨਾਨਕ ਤਹਿ ਜਾਨੀਐ
बस्त तुम साथ। धन धन जे तो कौ दियो तासे न कीन। कहो नानक नर बावरे अब क्यों डोलत दीन। धन धन संपै सुख दियो और जेहनी के ताम। कहो नानक सुन रे मना सिमरत काहे न राम। सब सुख दाता राम है दूसर नाहे न कोई। कहो नानक सुन रे मना तेरे सिमरत गत होए। यह सिमरत गत पाई तेह भज रे तमीत। नानक सुन रे मना औद कटत है नीत। पांच तत्त को तन रचयो जानहो चतुर सुजान। जेहते उपजयो नानका लीन ताहे मैं मान। काट काट मैं हर जो बसै संतन कहो पुकार। कहो नानक तेह भज मना पौ निधि उतरह पार। सुख दुख जिह परसै नहीं लोभ मोह अभिमान। कहो नानक सुन रे मना सो मूरत भगवान। सतत निंदया नाहे जह कंचन लोह समान। कहो नानक सुन रे मना मुक्त ताहे तै जान। हरख सोग जाके नहीं बैरी मीत समान। कहो नानक सुन रे मना
बहुत ताहे तय जान काहू का देता नह पैमानत आन कहो नानक सुन रे मना ज्ञानी ताहे बखान यह बिकिया सगली तजी लियो प्याग नानक सुन रे मना तेरे नर माथे पाग ये माया ममता तजी सब ते पयो उदास कहो नानक सुन रे मना ते घट ब्रह्म निवास यह प्राणी हाँ मैं तजी करता राम पशान कहो नानक वह मुक्त नार मन साची मान नासन दुर मत हरन कल मैं हर को नाम निस दिन जो नानक भजै सफल होए तेह काम जिह बागुन गोबिंद भज हो करण सुनहो हर नाम कहो नानक सुन रे मना न जम कहताम जो प्राणी ममता तजै लोभ मोह अहंकार नानक आपन तरह और न लेत उदार सपना यार पेखना ऐसे जग को जान इन मैं कछ साचो नहीं नानक बिन भगवान इस दिन माया कारणे प्राणी डोल
पुनीत कोटन में नानक को नारायण जेह जीत जैसे जलते बुध बुधा उपजय बिन सैनीत जग रचना तैसे रची कहो नानक सुन मीत रानी कशु न चेताए मद माया कै अंध कहो नानक बिन हर भजन परत ताहे जम फंद जाओ सुख को चाहे सदा शरण राम की ले कहो नानक सुन रे मना दुर्लभ मानुख देह माया कारण तावही मूर्ख लोग अजान कहो नानक बिन हर भजन बिरथा जन्म सिरान जो प्राणी निस दिन पजै रूप राम तेह जान हर जन हर अंतर नहीं नानक साची मान मन माया में फद रहे हो बिसरे गोबिंद नाम कहो नानक बिन हर भजन जीवन कौने काम रानी राम ना चेताई मद माया कै अंध कहो नानक हर भजन बिना परत ताहे जम फंद सुख में बहु संगी पाए दुख में संग न कोए कहो नानक हर भज मना अंत सहाई होए
जन्म जन्म पर मत फिरियो मिट्यो न जम को त्रास कहो नानक हर भज मना निरपै पावह बास यतन बहुत मैं कर रहे हो मिट्यो न मन को मान मत स्यो नानक फदियो राख लियो भगवान हाल जवानी अर बिरद फुन तीन अवस्था जान कहो नानक हर भजन बिन गिरता सब ही मान करनहु तो सो ना कियो परे हो लोभ कै फंद नानक समय रम गयो अब क्यों रोवत अंध मन माया में रम रहे हो निक सत नाहि न मीत नानक मूरत चितर ज्यों छाड़त नाहि न पीत हर चाहत कछ और की और पई यतवत रहे उठ गौर नानक फांसी गल परी यतन बहुत सुख के किए दुख को कियो न कोई नानक सुन रे मना हर पावै सो होए जगत भिखारी फिरत है सबको दाता राम नानक मन सिमरत है पूरन हो वह काम उठे मान कहा करे जब सुपने ज्यों जान इनमें कश तेरो नहीं नानक कहो बखान गर्भ करत है देह को बिन सैशन मैं मीत ये प्राणी हर जस कहे नानक ते जग जीत ये घट सिमरन
हमको सो नर मुक्ता जान एह नर हर अंतर नहीं नानक साची मान एक भगत भगवान जेह प्राणी कै नाहे मन जैसे सूकर स्वान नानक मानो ताहे तन स्वामी को ग्रह जाऊं सदा स्वान तजत नहीं नित नानक ए विद हर पजा एक मन होए एक चित्त तीर्थ बरत अरदान कर मन में करे गुमान नानक ने फल जात तेहे ज्यों कुंचर स्नान सिर कंप्यो पग डगमगे नैन जोत तेहीन कहो नानक एह बिद पए तऊ न हर रस लीन निज कर देखे ओ जगत में को काहू को नाहे नानक थिर हर भगत है राखो मन माहे जग रचना सब झूठ है जान ले हो रे मीत कह नानक थिर नार है ज्यों बालू की पीत राम गयो रावण गयो जाको बहु परिवार कहो नानक थिर कश नहीं सुपने ज्यों संसार ताता की दिया जो अनहोनी हो एहो मार्ग संसार को नानक थिर नहीं को उपजो सो बिनस है पर आज कै काल नानक हर गुण गाए ले छाड़ सगल जंजाल दोहरा काल छुट क्यों बंधन परे कछु न होते उपाय नानक अब ओट हर
ਤਜ ਜਿਉ ਸਹਾਏ ਬਲ ਹੋਵਾ ਬੰਧਨ ਛੁਟੇ ਸਭ ਕਿਛ ਹੋਤੇ ਉਪਾਏ ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਏ ਅੰਗ ਸਖਾ ਸਭ ਤਜ ਗਏ ਕੋ ਨਨ ਦੇਉ ਸਾਥ ਕਹੋ ਨਾਨਕ ਇਹ ਬਿਪਤ ਮੈਂ ਏਕ ਏਕ ਰਘੁਨਾਥ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ ਨਾਮ ਔਰ ਮੈਂ ਗਹਿਓ ਜਾ ਤੈ ਸਮ ਨਹੀਂ ਕੋਏ ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ ਮੁੰਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਿਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੋ ਆਧਾਰ ਜੇ ਕੋ ਖਾਵੈ ਜੇ ਕੋ ਪੁੰਚੈ ਇਸ ਕਾ ਹੋਏ ਉਧਾਰ ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖ ਉਰ ਤਾਰ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰ ਸਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਮਾਲਾ
राग एक संग पंच बरंगन संग अलाप है आठो नंदन। प्रथम राग पहरो वै करही पंच रागनी संग उचरही। प्रथम भैरवी बिलावली पुण्याकी गावह बंगली। पुण्यस लेखी की भई बारी ये भैरव की पांचो नारी। पंचम हरख दिसाख सुनावह बंगालम मद माधव गावह। ललित बिलावल गावहे अपनी अपनी भांत। अष्टपुत्र भैरव के गावह गायन पात्र। द्वितीया माल कौशिक आलाप है संग रागनी पांचौ थाप है। गोंड करी अर देव गंधारी गंधारी सी हुति उचारी। तनासरी ये पांचौ गाये माल राग कौशिक संग लाई। मारू मस्ते अंग मेवारा प्रबल चंड कौशिक उभारा। खौ खटियो पौरा नद गाये अष्टमाल कौशिक संग लाए। पुण्य आयो हिंडोल पंचनार संग अष्ट सुत। उठह तान कलोल गायन तार मिलावही। ते लंगी देव करी आई बसंती संदूर सुहाई। सरस अहीरी लय भार जा संग लाई पांचो आरजा। सुरमानंद भास्कर आए चंद्र बिंब मंगलन सुहाए। सरस बानियो आहे बिनोदा गावह सरस बसंत कमोदा। अष्टपुत्र मैं कहे सवारी पुण्य आई दीपक की बारी। कशेली पट मंजरी टोडी कही अलाप। का मोदी औ गुजरी संग दीपक के थाप। का लंका कुंतल और रामा कमल कुसुम चंपक के नामा। गौरा और कानरा कल्याणा अष्टपुत्र दीपक के जाना। सब मिल श्री राग वह गावह पांचो संग बरंगन लावह। बैरारी करनाटी धरी गवरी गावह आसावरी। तेह पाशै सिंधवी अलापी श्री राग स्यों पांचो थापी। सालू सारग सागरा और गोंड गंभीर। अष्टपुत्र श्री राग के गोंड कुंभ हमीर। खष्टम मेघ राग वह गावह पांचो संग बरंगन लावह। सोरठ गोंड मलारी धुनी पुन गावह आसा गुण गुनी। ऊंचे सुर सुह पुन कीनी मेघ राग स्यों पांचो चीनी। बैरा धर गज धर के दारा जबली धर नाट्यो जल धारा। पुन गावह शंकर औ श्यामा। मेघ राग पुत्रन के नामा। खष्ट राग उन गाए संग रागनी तीस। सबै पुत्र रागन के 18 10 20। खष्ट राग उन गाए संग रागनी तीस। सबै पुत्र रागन के 18 10 20। वाहिगुरु जी का खालसा वाहिगुरु जी की फतेह। सुनी पुकार दातार प्रभ। सुनी पुकार दातार प्रभ। गुरु नानक जग माहे पठाया। चरण धोए रह रास कर। चरणामृत सिखा पिलाया। मिट्टी धुंध जग चानन हुआ। मिट्टी धुंध जग चानन हुआ। मिट्टी धुंध जग चानन हुआ। मिट्टी धुंध
जग चानन होआ। सतगुरु नानक परगटया, सतगुरु नानक परगटया, सतगुरु नानक परगटया, सतगुरु नानक परगटया। मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ। सतगुरु नानक परगटया, सतगुरु नानक परगटया, सतगुरु नानक परगटया, सतगुरु नानक परगटया। मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ। सिंह बुके मिर्गावली, मिर्गावली, सिंह बुके मिर्गावली, बुके मिर्गावली। पन्नी जाए न तीरथ रोआ, पन्नी जाए न तीरथ रोआ। धुंध जग चानन होआ, मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ। घर कर अंदर धर्मशाल, धर्मशाल, घर कर अंदर धर्मशाल, घर अंदर धर्मशाल। हुए कीर्तन सदा विसोआ, हुए कीर्तन सदा विसोआ। सिंह बुके मिर्गावली, बुके मिर्गावली, सिंह बुके मिर्गावली, बुके मिर्गावली। पन्नी जाए न तीरथ रोआ, पन्नी जाए न तीरथ रोआ। जिथे बाबा पैर तरै, जिथे बाबा पैर तरै। पूजा आसन थापन सोआ, पूजा आसन थापन सोआ। सिद्ध आसन सब जगत दे, सिद्ध आसन सब जगत दे। नानक आग मत जे कोआ, नानक आग मत जे कोआ। नानक आग मत जे कोआ, नानक आग मत जे कोआ। घर कर अंदर धर्मशाल, घर अंदर धर्मशाल। हुए कीर्तन सदा विसोआ, हुए कीर्तन सदा विसोआ। हुए कीर्तन सदा विसोआ, हुए
कीर्तन सदा विसोआ, होवे कीर्तन सदा विसोआ, होवे कीर्तन सदा विसोआ। धुंध जग चानन होआ, मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ। सतगुर नानक परगटिया, सतगुर नानक परगटिया, सतगुर नानक परगटिया, सतगुर नानक परगटिया। मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ। चार चाक बाबे तारे चार चाक, नौखंड पृथ्वी सच्चा टोआ, नौखंड पृथ्वी सच्चा टोआ। बाबे तारे चार चाक, बाबे तारे चार चाक, नौखंड पृथ्वी सच्चा टोआ, नौखंड पृथ्वी सच्चा टोआ। गुरमुख कल विच परगट होआ, गुरमुख कल विच परगट होआ, गुरमुख कल विच परगट होआ, गुरमुख कल विच परगट होआ। गुरमुख कल विच परगट होआ, गुरमुख कल विच परगट होआ, गुरमुख कल विच परगट होआ, गुरमुख कल विच परगट होआ। बाबे तारे चार चाक, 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 बाबे तारे चार चाक। नौखंड पृथ्वी सच्चा टोआ, नौखंड पृथ्वी सच्चा टोआ, नौखंड पृथ्वी सच्चा टोआ, नौखंड पृथ्वी सच्चा टोआ। गुरमुख कल विच परगट होआ, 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 गुरमुख कल विच परगट होआ। धुंध जग चानन होआ, मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ। सतगुर नानक परगटिया, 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 सतगुर नानक परगटिया। मिट्टी धुंध जग चानन होआ, मिट्टी धुंध जग चानन होआ, मिट्टी धुंध जग चानन होआ,
जग जानन हुआ, मिट्टी धुंध जग जानन हुआ, मिट्टी धुंध जग जानन हुआ, मिट्टी धुंध जग जानन हुआ। राग त्रासरी महला पहला। आरती एक ओंकार सतगुर प्रसाद। गगन में थाल रव चंद दीपक बन तार का मंडल जन मोती। धूप मलयान लो पवन चवरो कर सगल बनाय। फूलंत ज्योति कैसी आरती हुए पाव खंडना तेरी आरती। आन हदा शब्द वाजंत पेरी। सहस्ताव नैन नन नैन है तूरी को। सहस मूरत ननाएक तूनी। सहस पाद बिमल नन एक पद गंध बिन। सहस ताव गंध एव चलत मोही। सब मैं जोत जोत है सो तिस दै चानन। सब में चानन हुए गुर साखी। जो प्रगट होए जो तिस पावै सो आरती होए। हर चरण कमल मकरंद लोभित मनो अंजनो मोहे। आहि प्यासा कृपा जल दे नानक। रंग हुए जाति तेरे नाम वासा। नाम तेरो आरती मगन मोरा। हर के नाम बिन तूटे सगल पसारे। नाम तेरा आसनो नाम तेरो साप। नाम तेरा केसरू लेशटकारे। नाम तेरा अम्बला नाम तेरो अंगनो। हस जपी नाम ले तुझे उचारे। नाम तेरा दीवा नाम तेरो आती। नाम तेरा तेल ले माहे पसारे। नाम तेरे की ओत लगाई। है ओ उजियारो पवन सगलारे। नाम तेरो तागा नाम फूल माला। पार 18 सगल जुठारे। तेरो किया तुझ किया अर्पण। नाम तेरा तू ही चवर तुलारे। 10 8 68 चारे वाणी। यह वर्तन है सगल संसारे। कह रविदास नाम तेरो आरती। सत नाम है हर भोग तुम्हारे। धूप दीप गद साजे आरती। वारण जाऊं कमला पाती। मंगला हर मंगला नित मंगल राजा राम राय को।
जन मूरत पै तार गोबिंदे सैण पणे भज परमानंदे सोण संध्या तेरी देवा काय आद पत आद समाई सेद समाद अंत नहीं पाया नाग रहे शरणाई ले हुआ आरती हो रखने सतगुर पूजो पाई ठाडा बरमा निगम विचार अलख नानके आ जाई तात दार सीधा मांगो की हो हमरा खुशी करे निकली पनिया साधन निका अनाज मंगो सत सीका दो पैस मंगो लवेरी एक राजन तुरी चंगेरी कर की हर चंगी जन तन्ना लेवे मंगी कर की हर चंगी जन तन्ना लेवे सोरठ भूखे भगत न की जय जय माला अपनी हो मांगो संतन देना मैं नाही किसी का माधो कैसी बने तू संगे आपन देहुत ले वो मंगे दोसर मांगो चूना पाओ पियो संग लूना अब सिर मांगो दाले मोको दोनों वक्त जीवाले हाथ मांगो चौपाई सिरहाना अवर पलाई ऊपर को मांगो खींदा तेरी भगत करे जन खींदा मैं नाही कीता लबो एक नाम तेरा मैं फबो कह कबीर मन मान्या तो हर जान्या दोहरा लोप कंड का हुए गई सुरपत का दे राज दान मारे अपेक्ष कर कीने संतन काज स्वया जाते परसन पड़े हैं मामूल देवन के ताप में सुख पावे जग कर एक बेगर पाव ताप हर मिल ज्ञान लावे चाल ताल मृदंगे ओ पंग बागली सुर साजे मिलावे किन्नर गंधर्व गान
दीजै संत सहाय सदा जग माय कृपा कर श्याम है वार दीजै पाए गहे जब ते तुम रे तब ते को आंख तरे नहीं आने राम रहीम कुरान कुरान अनेक कह मत एक न माने सूरत शास्त्र वेद सब वेद कह हम एक न जाने श्रीयास पान कृपा तुमरी का मैं ना कहो सब तोहे बखाने शास्त्र वेद सब वेद कह हम एक न जाने श्रीयास पान कृपा तुमरी का मैं ना कहो सब तोहे बखाने दोहरा को छाड़ के गयो तुहारो द्वार पाए गए की लाज गोविंद दास कुहार दिन बड़े प्रताप तीन लोग जय जय कर रहे नाम सदजाप चतर चक्रवर्ती चतर चक्र कुग सो जाऊं पं सुभं सर्वदा सर्व जुगते प्रणासी दयानंद स्वरूपे आयंग संगे अपंगंग संगे सदायंग संगे अपंगंग विभूते आनंद एक ओंकार सतगुर प्रसाद आनंद पया मेरी माए सतगुरु मैं पाया सतगुर ता पाया सहज सेती मन वजिया वादाइया राग रतन परवार परियां शब्द गावण आईया शब्दों ता गावो हरि केरा निजनी वसाया कह नानक आनंद हुआ सतगुरु मैं पाया ये मन मेरे तू सदा रहो हर नाल रहो तुम मन मेरे भूख सब विसारना कारो करे तेरा कारज सब सवार सब नांगला समरथ स्वामी सो क्यों मन हम सारे कह नानक मन मेरे सदा रहो हर नाले साचे साहिबा क्या नहीं करते रहे बातां तेरा सब है जिस देह सो पावे सदा सुख सलाह तेरी नाम मन वसावे नाम जिनके मन वसिया वाजे शब्द कनेरे कह नानक सच्चे साहिब क्या नहीं करते रहे साचा नाम मेरा आधारू साच नाम आधार मेरा जिन दुखा सब गवाई पर शांत सुख मन आयो से जिन इच्छा सब बुझाई सदा कुर्बान पिता गुरु बेटू जिस दियां ए बड़ियाइयां कह नानक सुनो संतो सब करो प्यारो साचा नाम मेरा आधारू वाजे सबद कार सपागे घर सपागे शब्द वाजे कला जित कर तारिया पंच दूत वस कीते काल कंटक मारिया तुर कर्म पाया तुर जिन को से नाम हर के लागी कह नानक तै सगो जित कर अनहद वाजे अंध सुनो वड पाई हो सगल मनोरथ पूरे पार ब्रह्म प्रभ पाया उतरे सगल सोरे दुख रोग संताप उतरे सोनी सच्ची बाणी संत साजन पे सरसे पूरे गुरते जा सुनते पुलित कहते पवित्र सतगुरु रहा पर पूरे बिन मंत नानक गुर चरण लागे वाजे अनहद दूरे
ਕੋਰ ਤੁਮ ਜਿਉ ਪਿੰਡ ਸਭ ਤੇਰੀ ਤੁਮ ਮਾਤ ਪਿਤਾ ਹਮ ਬਾਰਿਕ ਤੁਮਰੀ ਕਿਰਪਾ ਮੈਂ कोई न जाने तुमरा ऊंचे ते ऊंचा सगल समगरी तुम्हारे सूतर तुम ते होए सो आज्ञा तुमरी गत मेत तुम ही नानक दास सदा तुमरी गत मेत तुम ही नानक दास सदा। बोलो जी वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं प्रथम भगवती सिमर कै गुरु नानक लिंग त्याय। फिर अंगद गुर ते अमरदास रामदास हुई सहाय। अर्जन हर गोबिंद नाउ सिमरो श्री हर राय। श्री हर कृष्ण ध्याईऐ जिस डिठे सब दुख जाए। तेग बहादुर सिमरिया कर नौ निद्यावे ताय। सब थाई होए सहाय। दसवें पातशाह श्री गुरु गोबिंद सिंह साहिब जी सब थाई होए सहाय। दसां पातशाहियां दी जोत श्री गुरु ग्रंथ साहिब जी दे पाठ दीदार दा ध्यान धर के बोलो जी। पंजां प्यारियां चौहां साहिबजादियां 40 मुक्तियां हठियां जपियां तपियां जिन्ना नाम जपिया वंड छकिया देख चलाई तेग वाही देख के अनडिठ कीता। तिन्हां प्यारियां सचियारियां दी कमाई दा ध्यान धर के खालसा जी बोलो जीवा। जिन्ना ਸਿੰਘਾਂ ਸਿੰਘਣੀਆਂ ने धर्म हेत सीख दिते ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੇ ਚੇਤੇ ਆਉਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਖ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾय। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰਾਖਾ ਵਾਹਿਗੁਰੂ। हे ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। हे ਨਿਮਾਣਿਆਂ ਦੇ ਮਾਣ
ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜਾ ਹਰ ਪੀਰ ਜਗਤ ਗੁਰ ਬਾਬਾ ਜਗਤ ਗੁਰੂ ਨਿਰੰਜਨੀ ਜੋਤ ਮਹਾਨ ਮਹਿਮਾ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਦੇ ਪਾਵਨ ਤਪ ਅਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਹੈ ਜੀ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਦੇ 553 ਸਾਲਾ ਪ੍ਰਕਾਸ਼ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਾਨਕ ਨਾਮ ਲੇਵਾ ਸਿੱਖ ਸੰਗਤ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਪਰਸੋਂ ਦੇ ਰੋਜ਼ ਤੋਂ ਪਹਿਰ ਰਾਤ ਰਹਿੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਵੱਲੋਂ ਮਿਲ ਕਰਕੇ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ। ਆਪ ਜੀ ਕੀ ਮਹਾਨ ਕਿਰਪਾ ਸਦਕਾ ਸ੍ਰੀ ਅਖੰਡ ਪਾਠ ਸਾਹਿਬ ਆਦਿ ਤੋਂ ਮੱਧ ਤੋਂ ਅੰਤ ਤੱਕ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ। ਸ਼ਬਦ ਕੀਰਤਨ आरती आरता 6 पौड़ियां श्री आनंद साहिब जी के पाठ की जाप की अरदास ग्रंथी ਸਿੰਘਾਂ पासों आप जी दी पावन बाणी दे जाप करदियां सेवक संगतां पासों सेवावां करदियां गुरबाणी सरवण करदियां हाजरियां भरदियां कई तरह दियां भुल्लां गलतियां त्रुटियां रह गईयां होणगीਆਂ अनजान बच्चे समझ के खिमा करना ਅਗਾਹਾਂ ਤੋਂ ਸਮਤ ਬਖਸ਼ਣੀ ਪੜੀ ਸੁਣੀ ਗੁਰਬਾਣੀ ਕੀਰਤਨ ਦੇ ਭਾਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਸਮੁੱਚੀਆਂ ਸੰਗਤਾਂ ਤੇ ਗੁਰਸਿੱਖ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲਾ ਸਾਹਿਬ ਭੇਟਾ ਕੀਤੇ ਗਏ। ਪਾਠ ਦੀ ਭੇਟਾ ਗ੍ਰੰਥੀ ਸਿੰਘਾਂ ਦੀ ਵਜੀਕਤਾ ਵਾਸਤੇ ਆਪ ਜੀ ਕੇ ਦਰ ਘਰ ਦੇ ਸੇਵਾਦਾਰਾਂ ਵੱਲੋਂ ਆਪ ਜੀ ਦੇ ਖਜ਼ਾਨਿਆਂ ਅੰਦਰ ਹਾਜ਼ਰ ਕੀਤੀਆਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ। ਇਹਨਾਂ ਮਹਾਨ ਕਾਰਜਾਂ ਵਿੱਚ ਜਿਨ੍ਹਾਂ ਪ੍ਰੇਮੀਆਂ ਵੱਲੋਂ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾਵਾਂ ਕੀਤੀਆਂ ਗਈਆਂ ਸਭ ਦੀਆਂ ਸੇਵਾਵਾਂ ਭਿਟਾਵਾਂ ਦਰ ਪ੍ਰਵਾਨ ਕਰਨੀਆਂ दर्शन यात्रा सफल करने बेअंत संगत ने हाजरियां भरियां सब दियां हाजरियां तिल फुल भेटावां दर प्रवान करनियां दर्शन इशनान यात्रावां सफल करनियां दरों घरों सिक्खी सिदक भरोसा नामदान दियां दातां बख्शी करनियां खालसा पंथ नूं सदा चढ़दियां कला विच रखना ਸਰਬੱਤ ਦੇ ਕਾਰਜ ਰਾਸ ਕਰਨੇ ਜਿਨ੍ਹਾਂ ਪ੍ਰੇਮੀਆਂ ਵੱਲੋਂ ਕੜਾਹ ਪ੍ਰਸ਼ਾਦ ਭੇਟਾ ਕੀਤਾ ਗਿਆ ਹੈ ਤਿਨਾਂ ਦੀ ਅਰਦਾਸ ਸਮੂਹ ਸੰਗਤ ਅਤੇ ਟਹਿਲੂਆਂ ਕੀ ਅਰਦਾਸ ਆਪ ਜੀ ਕੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਦਰ ਪ੍ਰਵਾਨ ਹੋਏ ਕੜਾਹ ਪ੍ਰਸ਼ਾਦ ਪਿਆਰੀਆਂ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਜੀ ਕੀ ਅਰਦਾਸ ਪਾਵਨ ਸ੍ਰੀ ਮੁਖ ਵਾਕ ਬਖਸ਼ੋ ਸੰਗਤ ਨੂੰ ਨਿਹਾਲ ਕਰੋ ਜੀ। ਸਹੀ ਪਿਆਰੇ ਮੇਲ
ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ, ਤਬੈ ਚਲਾਇਓ ਸਭ ਸਿੱਖਣ ਕੋ ਹੁਕਮ ਹੈ। ਗੁਰੂ ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे। ਬੋਲੇ ਜੋ ਜਗਾਲਾ ਬੁਲਾਵੇ ਸੋ ਨਿਹਾਲ ਜਾਵੇ। ਗੁਰਵਰਾ ਗਾ ਜਿੱਟੀਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੈ ਬਿਰਦ ਬਾਣੀ ਦੀ। ਸ਼ਹੀਦ ਸਿੰਘ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦੇਗ ਦੇਗ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ। ਤਾਰੇ ਛਪੇ ਅੰਧੇਰ ਪਲੋਵਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਸੱਜਣ ਸੱਚਾ ਪਾਤਸ਼ਾਹ। ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆ ਸੋਹੀਆ। ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਆੜੇ। ਤਾਂ ਸਰਬ ਸੁਖ ਪਾਵਹਿ ਮੇਰੇ ਮਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧਿਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਜਪ ਮਨ ਸਤਨਾਮ ਸਦਾ ਸਤਨਾਮ ਹਾਲਤ ਪਾਲਤ ਮੁਖੀ ਉਜਲ ਹੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ ਜਪਨਾ ਜਨ ਨਾਨਕ ਕਉ ਗੁਰ ਇਹ ਮਤ ਦੀਨੀ ਜਪ ਹਰ ਭਵ ਜਲ ਤਰਨਾ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਜਨ ਨਾਨਕ ਕਉ ਗੁਰ ਇਹ ਮਤ ਦੀਨੀ ਜਪ ਹਰ ਭਵ ਜਲ ਤਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਹੈ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਦ ਨਿਰੰਜਨ ਹੈ ਗੁਰੂ ਨਾਨਕ ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ ਬਿਦ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਆਦ ਕਰੋ ਗੁਰਦੇਵ ਕੋ ਬੰਦਨ ਵਾਹਿਗੁਰੂ ਮੁਖ ਮਾਹੇ ਉਚਾਰੀ। ਦੋਇ ਕਰ ਜੋਰ ਕਰੋ ਚਰਣਾ ਪਰ ਜਾਉ ਸਦਾ ਗੁਰ ਕੋ ਬਲਿਹਾਰੀ। ਕਾਨ ਸੁਨੈ ਉਪਮਾ ਗੁਰ ਕੀ ਗੁਰ ਮੂਰਤ ਧਿਆਨ ਹਿਰਦੈ ਮਹਿ ਧਾਰੀ। ਵਾਹਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੇਵਕ ਸਰਣ ਗਹੀ ਦਰਬਾਰੀ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਉਚਰੈ ਸ਼ਾਸਤਰ ਖਾਟ ਹਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ ਜੋ ਕਾਲ ਕਿਰਪਾ ਕਰਾਏ। ਗੁਰੂ ਨਾਨਕ ਪਰਸ਼ੋਤਮੰ
ਪਰਮ ਪਰਾਵਰ ਨਾਥ ਜੁਗਲ ਚਰਨ ਮਨ ਬੰਦਨਾ ਹਰ ਕਰ ਧਰ ਪਰਮਾਥ ਗੁਰ ਨਾਨਕ ਸੁਖ ਸਿੰਧ ਕੋ ਹਾਥ ਜੋਰ ਪ੍ਰਣਾਮ ਜਿਸ ਕਰਨਾ ਤੇ ਵਡਿਆਗੀ ਪਾਵਹਿ ਗਤ ਬਿਸ਼ਰਾਮ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੀ ਬਹੁਤ ਬਹੁਤ ਵੇਰੀ ਵਧਾਈ ਹੋਵੇ। ਜਿੱਥੇ ਵੀ ਜਗ੍ਹਾ ਮਿਲਦੀ ਹੈ ਪਿਆਰ ਨਾਲ ਬੈਠ ਜਾਓ। ਧੰਨ ਧੰਨ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਅੱਜ ਨਨਕਾਣਾ ਸਾਹਿਬ ਦੀ ਪਾਵਨ ਧਰਤੀ, ਜਿੱਥੇ ਮਹਾਰਾਜ ਜੀ ਨੇ 1469 ਈਸਵੀ 1526 ਬਿਕਰਮੀ ਸੰਮਤ ਸ਼੍ਰੀ ਮਹਿਤਾ ਕਲਿਆਣ ਚੰਦਰ ਜੀ ਸ਼੍ਰੀ ਮਾਤਾ ਤ੍ਰਿਪਤਾ ਜੀ ਦੇ ਗ੍ਰਹਿ ਵਿਖੇ ਉਹਨਾਂ ਦੀ ਤਪੱਸਿਆ ਨੂੰ ਭਾਗ ਲਾਉਂਦਿਆਂ ਹੋਇਆਂ ਅਵਤਾਰ ਧਾਰਿਆ। ਅੱਜ ਬੇਅੰਤ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇ ਗਏ ਹੈ। ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ, ਉੱਥੇ ਦੇ ਸਿੱਖ ਸਿੰਧੀ ਲੋਕ ਬੜੀ ਸ਼ਰਧਾ ਦੇ ਨਾਲ ਗੁਰਪੁਰਬ ਮਨਾ ਰਹੇ ਹਨ। ਸਾਰੇ ਆਪਾਂ ਜਾ ਨਹੀਂ ਸਕਦੇ, ਉਸ ਸਮੇਂ ਦੇ ਲੀਡਰਾਂ ਦੀਆਂ ਗਲਤੀਆਂ ਦਾ ਫਲ ਅੱਜ ਅਸੀਂ ਭੋਗ ਰਹੇ ਹਾਂ। ਸੋ ਮਹੀਨਾ ਮਹੀਨਾ ਉਹ ਜੋੜ ਮੇਲਾ ਰਹਿੰਦਾ ਸੀ, ਜਿਨ੍ਹਾਂ ਬਜ਼ੁਰਗਾਂ ਨੇ ਦਰਸ਼ਨ ਕੀਤੇ ਹੈ। ਹੁਣ ਸਾਡੇ ਕੋਲ ਇਸ ਪੰਜਾਬ ਦੇ ਅੰਦਰ ਸੁਲਤਾਨਪੁਰ ਲੋਧੀ ਇੱਕ ਐਸਾ ਨਗਰ ਹੈ, ਜਿਸ ਨਗਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਡੇ ਭੈਣ ਧੰਨ ਧੰਨ ਬੇਬੇ ਨਾਨਕੀ ਜੀ ਦਾ ਭਾਈਆ ਜੈ ਰਾਮ ਜੀ ਦੇ ਨਾਲ ਸੰਯੋਗ ਹੋਇਆ। ਬੀਬੀ ਜੀ ਦੇ ਹੱਥਾਂ 'ਚ ਮਾਰੇ ਖੇਡੇ, ਲਾਡ ਲਡਾਏ। ਆਪ ਜੀ ਤੋਂ ਉਮਰ ਵਿੱਚ ਉਹ 5 ਸਾਲ ਵੱਡੇ ਸੀ। ਉਹਨਾਂ ਦਾ 1921 ਬਿਕਰਮੀ ਸੰਮਤ 'ਚ ਜਨਮ ਹੋਇਆ ਸੀ ਬੇਬੇ ਜੀ ਦਾ। ਉਹਨਾਂ 'ਤੇ ਦਰਗਾਹੋਂ ਹੀ ਕਿਰਪਾ ਸੀ, ਦੌਲਤਾਂ ਦਾਈ 'ਤੇ ਮਿਹਰ ਹੋਈ। ਔਰ ਪੰਡਤ ਹਰਦਿਆਲ 'ਤੇ ਜੋ ਉਹਨਾਂ ਦੀ ਕੁਲ ਦੇ ਪੁਰੋਹਿਤ ਸਨ, ਗੋਪਾਲ ਪਾਦਾ ਜਿਹਦੇ ਕੋਲ ਵਿਦਿਆ ਪੜ੍ਹਨ ਪੜ੍ਹਾਏ ਬੈਠੇ ਗਏ, ਕੁਤਬਦੀਨ ਜੀ ਤੋਂ ਫਾਰਸੀ ਅਰਬੀ ਔਰ ਸੰਸਕ੍ਰਿਤ ਪੜ੍ਹਨ ਵਾਸਤੇ ਜਿਵੇਂ ਮਹਾਰਾਜ ਜੀ ਨੇ, ਔਰ ਬਿਰਜ ਲਾਲ ਜਿਹੜਾ ਪੰਡਿਤ ਸੀ ਉਹਦੇ ਪਾਸ ਬਿਠਾਇਆ। ਮਹਾਰਾਜ ਨੇ ਉਹਨਾਂ ਦੇ ਅੰਦਰੋਂ, ਉਹ ਅਖਰੀ ਗਿਆਨ ਦੇਣ ਵਾਲੇ ਸੀ, ਮਹਾਰਾਜ ਨੇ ਉਹਨਾਂ ਨੂੰ ਆਤਮਾ ਗਿਆਨ ਦਿੱਤਾ, ਪਰਮੇਸ਼ਰ ਨਾਲ ਜੋੜਿਆ। ਸੋ ਇਸੇ ਤਰ੍ਹਾਂ ਵੈਦ ਹਰਦਾਸ 'ਤੇ ਕਿਰਪਾ ਹੋਈ, ਰਾਏ ਬਲਾਰ ਜੀ 'ਤੇ ਕਿਰਪਾ ਹੋਈ, ਸ਼੍ਰੀ ਮਰਦਾਨਾ ਜੀ 'ਤੇ ਬਖਸ਼ਾਂ ਹੋਈਆਂ, ਭਾਈ ਬਾਲਾ ਸਾਹਿਬ ਜੀ 'ਤੇ ਕਿਰਪਾ ਹੋਈ। ਕਿਸੇ ਨਗਰ ਵਿੱਚ ਪੱਟੀ ਲਿਖੀ ਵਿਦਿਆ ਪੜ੍ਹੀ ਉਹ ਸਥਾਨ ਜਿੱਥੇ ਮੋਦੀਖਾਨਾ ਕੀਤਾ, ਗਊਆਂ ਮੱਝਾਂ ਚਾਰੀਆਂ, ਸ਼੍ਰੀ ਰਾਏ ਬਲਾਰ ਜੀ 'ਤੇ ਕਿਰਪਾ ਹੋਈ। ਉਹਨਾਂ ਦੇ ਕੌਤਕ ਦੇਖੇ, ਦਰਖਤ ਦਾ ਪਰਛਾਵਾਂ ਨਾ ਢਲਣਾ, ਸੱਪ ਨੇ ਛਾਂ ਕਰਨੀ, ਮਹਾਰਾਜ ਦਾ ਸਾਧਕ ਬਣ ਗਿਆ। ਹਰੇਕ ਪਿਤਾ ਦੀ ਇੱਛਾ ਹੁੰਦੀ ਹੈ ਕਿ ਮੇਰੇ ਬੱਚੇ ਚੰਗਾ ਪੜ੍ਹਨ, ਤਰੱਕੀ ਕਰਨ। ਉਹੀ ਭਾਵਨਾ ਮਹਾਰਾਜ ਦੇ ਪਿਤਾ ਦੇ ਮਨ 'ਚ ਸੀ, ਪਰ ਜੋ ਦਰਗਾਹੋਂ ਉਹਨਾਂ ਨੂੰ ਹੁਕਮ ਸੀ ਸ਼੍ਰੀ ਅਕਾਲ ਪੁਰਖ ਜੀ ਦਾ, ਉਹਦੇ ਮੁਤਾਬਕ ਉਹ ਚਲਾ ਰਹੇ ਸੀ। ਔਰ ਕਈ ਵਾਰੀ ਕਲੇਸ਼ ਦਾ ਵਾਤਾਵਰਨ ਬਣਦਾ ਰਿਹਾ। ਬੇਬੇ ਜੀ ਭਾਈਆ ਜੀ ਨੇ ਸਲਾਹ ਕਰਕੇ ਦੌਲਤ ਖਾਨ ਲੋਧੀ ਸ਼੍ਰੀ ਰਾਏ ਬਲਾਰ ਜੀ ਨੂੰ, ਸਤਿਗੁਰੂ ਜੀ ਨੂੰ, ਜਦੋਂ ਕਿ ਆਪ ਜੀ ਦੀ ਆਰਵਲਾ ਤਕਰੀਬਨ 15 ਸਾਲ ਸੀ, ਇਸ ਨਗਰ ਵਿੱਚ ਬੇਬੇ ਨਾਨਕੀ ਜੀ ਦੇ ਪਾਸ ਆਏ। ਔਰ ਉਹਨਾਂ ਦੀ ਬੇਨਤੀ ਤੋਂ ਮਹਾਰਾਜ ਨੇ ਇਹ ਮੋਦੀਖਾਨੇ ਦੀ ਕਿਰਤ ਕੀਤੀ। ਉਹ 14 ਕੱਚੇ ਤੋਲ ਦੇ ਬੱਟੇ ਅੱਜ ਵੀ ਮੌਜੂਦ ਆ।
ਜਿਨ੍ਹਾਂ ਨਾਲ ਮਹਾਰਾਜ 13 ਦੀਆਂ ਧੜੀਆਂ ਤੋਲ ਕੇ ਝੋਲੀਆਂ ਭਰਦੇ ਸੀ। ਉਦੋਂ ਤੱਕੜੀ ਜਿਹੜੀ ਹੁੰਦੀ ਸੀ ਉਹ ਗੈਂਡੇ ਦੇ ਚਮੜੇ ਦੇ ਪੱਲੜੇ ਹੁੰਦੇ ਸੀ, ਜਿਹਦੀ ਆ ਢਾਲ ਨਿਹੰਗ ਸਿੰਘਾਂ ਕੋਲ ਆਮ ਹੁੰਦੀ ਹੈ। ਉਹ ਕਿਸ ਤਰ੍ਹਾਂ ਲੋਪ ਹੋਈ ਨਹੀਂ ਸੰਭਾਲ ਹੋਈ, ਪਰ ਉਦੋਂ ਇਸ ਤਰ੍ਹਾਂ ਦਾ ਹੁੰਦਾ ਸੀ। ਸੋ ਬੱਟੇ ਜਿਹੜੇ ਮੌਜੂਦ ਆ ਸੰਗਤਾਂ ਦਰਸ਼ਨ ਕਰਦੀਆਂ। ਸੋ ਸਤਿਗੁਰ ਸੱਚੇ ਪਾਤਸ਼ਾਹ ਦੇ ਗੁਰਦੁਆਰਾ ਗੁਰੂ ਕਾ ਬਾਗ, ਹਟ ਸਾਹਿਬ, ਬੇਰ ਸਾਹਿਬ, ਕੋਹੜੀ ਸਾਹਿਬ, ਅੰਤਰਜਾਮਤਾ ਸੰਤ ਹਾਟ, ਇਹ 6 ਸਥਾਨ ਹੈਗੇ। ਇੱਥੇ ਮੋਦੀ ਖਾਨਾ, ਇੱਥੇ ਕੜਮਾਈ ਵਿਆਹ ਉਹਨਾਂ ਦੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਇੱਥੇ ਧਰਮ ਦੀ ਕਿਰਤ ਦਾ ਲੇਖਾ ਜੋਖਾ ਵਾਧਾ 3 ਵਾਰੀ ਨਿਕਲਿਆ। ਇੱਥੋਂ ਹੀ ਸੱਚਖੰਡ ਗਏ। ਇਸੇ ਨਗਰ ਵਿੱਚ ਗੁਰਦੁਆਰਾ ਸੰਤ ਘਾਟ ਮਰਦਾਨਾ ਜੀ ਨੂੰ ਰਵਾਬ ਬਖਸ਼ਿਆ ਔਰ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਕੀਤੀ। ਮੂਲ ਮੰਤਰ ਇਸ ਧਰਤੀ ਦੇ ਆਚਾਰਿਆ। ਕਿੱਡੀ ਭਾਗਾਂ ਵਾਲੀ ਧਰਤੀ ਹੈ। ਜਦੋਂ ਅਕਾਲ ਪੁਰਖ ਵੱਲੋਂ ਕਿਹਾ ਕਿ ਜਿੰਨੇ ਵੀ ਪੀਰ ਪੈਗੰਬਰ ਭੇਜੇ ਆ ਆਪੋ ਆਪਣਾ ਨਾਮ ਜਪਾਈ ਗਏ ਆ, ਤੁਸੀਂ ਜਾ ਕੇ ਮੇਰਾ ਨਾਮ ਜਪਾਓ। ਤੇ ਮਹਾਰਾਜ ਨੇ ਕਿਹਾ ਮਹਾਰਾਜ ਫਿਰ ਨਾਮ ਬਖਸ਼ੋ, ਕਿਹੜਾ ਜਪਾਈਏ? ਇਹ ਮਹਾਰਾਜ ਨੇ ਕਿਰਪਾ ਕੀਤੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਥੇ ਤੇ ਅਕਾਲ ਪੁਰਖ ਵੱਲੋਂ ਬਖਸ਼ਿਸ਼ ਹੋਈ। ਜਦੋਂ ਮਹਾਰਾਜ ਫਿਰ ਸਤਨਾਮ ਦਾ ਚੱਕਰ ਚਲਾ ਕੇ ਗਏ ਤੇ ਜਿਹਦੇ ਵਾਸਤੇ ਭੇਜੇ ਸੀ ਕਿ ਇਹ ਨਾਨਕ ਤਪੇ ਮੇਰਾ ਨਾਂ ਕਿਵੇਂ ਜਪਾਇਆ, ਇਹ ਸ਼ਬਦ ਫਿਰ ਮਹਾਰਾਜ ਨੇ ਕਿਰਪਾ ਕੀਤੀ ਹੈ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਸਤਸੰਗੀਓ, ਅੱਜ ਅਸੀਂ ਕਿੱਡੇ ਭਾਗਾਂ ਵਾਲੇ ਹਾਂ। ਸਾਰਾ ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਪਵਿੱਤਰ ਨਗਰੀ 'ਚ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਇੱਥੋਂ ਦੇ ਪ੍ਰਬੰਧਕ ਮੈਨੇਜਰ ਸਾਹਿਬ, ਸਾਰੇ ਮੈਂਬਰ ਸਾਹਿਬਾਨ, ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਸਿੱਖ ਸੰਗਤਾਂ ਨੂੰ, ਨਗਰ ਦੀਆਂ, ਦੇਸ਼ ਪ੍ਰਦੇਸ਼ ਦੀਆਂ ਸਾਰੀਆਂ ਸੰਗਤਾਂ, ਇਹ ਗੁਰਪੁਰਬ ਜਿਹੜਾ ਸੀ ਮਹਾਰਾਜ ਦੇ ਤਖ਼ਤ 'ਤੇ ਪਾਠ ਰੱਖੇ। ਕੱਲ੍ਹ ਨਗਰ ਕੀਰਤਨ ਸੀ, ਸੰਗਤਾਂ ਨੇ ਬੜੇ ਆਨੰਦ ਲਿਆ ਔਰ ਸਾਰੀ ਰਾਤ ਵੀ ਦੀਵਾਨ, ਕਵੀ ਦਰਬਾਰ, ਢਾਡੀ ਦਰਬਾਰ ਚੱਲਦੇ ਰਹੇ ਆ। ਸਵੇਰੇ ਅੰਮ੍ਰਿਤ ਵੇਲੇ ਜੋ ਪਰੰਪਰਾ ਚੱਲੀ ਆਉਂਦੀ ਹੈ 1:40 'ਤੇ ਪਾਠਾਂ ਦੇ ਭੋਗ ਸ਼ੁਰੂ ਕੀਤੇ ਜਾਂਦੇ ਆ। ਭੋਗ ਪਏ ਆ। ਰਾਗੀ ਸਿੰਘਾਂ ਨੇ ਭਾਈ ਗੁਰਦਾਸ ਦੀ ਪੌੜੀ ਸਤਿਗੁਰ ਨਾਨਕ ਪ੍ਰਗਟਿਆ ਕੀਰਤਨ ਕੀਤਾ ਔਰ ਆਰਤੀ ਦਾ ਕੀਰਤਨ ਹੋਇਆ, ਅਰਦਾਸ ਹੋਈ ਹੈ। ਤੇ ਜੋ ਇਸ ਵੇਲੇ ਮੌਕੇ 'ਤੇ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ, ਮੁੱਖ ਗ੍ਰੰਥੀ ਸਿੰਘ ਜੀ ਹੈ, ਉਹਨਾਂ ਨੇ ਆਪ ਜੀ ਨੂੰ ਬੜੇ ਪਿਆਰ ਨਾਲ ਸ਼੍ਰੀ ਮੁੱਖ ਵਾਕ ਸਰਵਣ ਕਰਾਇਆ। ਤੇ ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਬਹੁਤ ਹੀ ਮਿਹਰ ਭਰਿਆ, ਬਖਸ਼ਿਸ਼ ਭਰਿਆ ਹੁਕਮਨਾਮਾ ਬਖਸ਼ਿਸ਼ ਕੀਤਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਸਰਬ ਸੁਖਾ ਬਨੇ ਤੇਰੇ ਓਲੇ, ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਸਾਰੀਆਂ ਜਥੇਬੰਦੀਆਂ, ਬਾਬਾ ਅਵਤਾਰ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ, ਬਾਬੇ ਬਕਾਲੇ ਵਾਲੇ, ਬਾਬਾ ਗੁਰਦੇਵ ਸਿੰਘ ਜੀ, ਸਾਰੇ ਮਹਾਂਪੁਰਖ, ਸਾਰੀਆਂ ਸੰਗਤਾਂ, ਬੁੱਢਾ ਦਲ ਵਾਲੇ, ਕਿੱਡੀ ਕਿਰਪਾ ਆ। ਇਸ ਤਰ੍ਹਾਂ ਜੇ ਜੁੜੇ ਰਹੋ ਫਿਰ ਦਿੱਲੀ ਤੁਹਾਤੋਂ ਦੂਰ ਨਹੀਂ, ਇਹ ਤੁਹਾਡੇ ਦਿਲ ਦੀ ਕਾਮਨਾ ਪੂਰੀ ਹੋ ਜਾਏਗੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸ਼੍ਰੋਮਣੀ ਕਮੇਟੀ ਸਿੱਖਾਂ ਦੀ ਰਜਿਸਟਰਡ ਨੁਮਾਇੰਦਾ ਜਮਾਤ ਆ, ਇਹਨੂੰ ਖਤਮ ਕਰਨ ਦੇ ਬੜੇ ਕੋਝੇ ਯਤਨ ਇਸ ਵੇਲੇ ਹੋ ਰਹੇ ਹਨ ਕਿ ਜੇ ਇਹ ਰਹੇਗੀ ਇਹ ਸਿੱਖਾਂ ਦੀ ਰੀੜ੍ਹ ਦੀ ਹੱਡੀ ਹੈ। ਪਰ ਅੱਜ ਇਹ ਨੋਟ ਕਰਕੇ ਜਾਇਓ ਕਿ ਤੁਸੀਂ ਇਹ ਸੰਸਥਾ ਕਾਇਮ ਰੱਖਣੀ ਆ ਕਿ ਕੀ ਕਰਨਾ। ਇਸ਼ਾਰਾ ਮੈਂ ਦੇ ਦਿੱਤਾ, ਇੰਨਾ ਹੀ ਬਹੁਤ ਹੈ। ਸੋ ਇਸ ਵਾਸਤੇ
ਪ੍ਰਧਾਨ ਸਾਹਿਬ ਨਗਰ ਕੀਰਤਨ ਰਵਾਨਗੀ ਵੇਲੇ ਧਾਮੀ ਸਾਹਿਬ ਬਹੁਤ ਹੀ ਗੁਰਮੁਖ ਪਿਆਰੇ ਇਮਾਨਦਾਰ ਇੱਕ ਨਵੇਂ ਪੈਸੇ ਦੇ ਵੀ ਰਵੇਦਾਰ ਨੂੰ ਪੜ੍ਹੇ ਲਿਖੇ ਪੁਰਸ਼ ਸੇਵਾ ਕਰਦੇ ਆ। ਉਸ ਦਿਨ ਉਹ ਆਏ ਔਰ ਸਾਰੀਆਂ ਸੰਗਤਾਂ ਵਿੱਚ ਔਰ ਨਿਰਮਲ ਪੰਚਾਇਤੀ ਅਖਾੜੇ ਦੇ ਮਹਾਂਪੁਰਖ ਵੀ ਦੇਖੋ ਸਾਰੇ ਆਏ। ਅੱਜ ਕਿੰਨੀ ਖੁਸ਼ੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮਨ ਚਾਓ ਭਇਆ ਪਰਵ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੈ। ਕੋਈ ਸੋਗ ਕੋਈ ਦੁੱਖ ਵਿਆਪੇਗਾ ਹੀ ਨਹੀਂ ਜੇ ਮਹਾਰਾਜ ਦਾ ਜਸ ਕਰਾਂਗੇ। ਮਹਾਰਾਜ ਦੀ 3 ਸੂਤਰੀ ਆ ਨਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। 3 ਹੋ ਰਿਹਾ ਗੁਰਮੁਖ ਨਾਮ ਦਾਨ ਇਸ਼ਨਾਨ। ਭਾਈ ਗੁਰਦਾਸ ਸਾਹਿਬ ਪਹਿਲਾਂ ਇਸ਼ਨਾਨ ਕਰਨਾ, ਨਾਮ ਜਪਣਾ ਤੇ ਲੋੜਵੰਦ ਨੂੰ ਹਰ ਤਰ੍ਹਾਂ ਵਿਦਿਆ ਦਾਨ, ਅੰਨ ਦਾਨ, ਵਸਤਰ, ਕੱਪੜਾ, ਔਸ਼ਧੀ, ਇਹ ਸਾਰਾ 3 ਸੂਤਰ ਜਿਹੜੇ ਆਪਾਂ ਰੋਜ਼ ਅਰਦਾਸ ਤੋਂ ਬਾਅਦ ਪੜ੍ਹਦੇ ਹਾਂ ਉਹ ਕਿਹੜੇ ਆ? ਨਾਨਕ ਨਾਮ, ਪਹਿਲਾਂ ਤਾਂ ਨਾਮ ਆਇਆ, ਜਿਹੜਾ ਨਾਮ ਜਪੂਗਾ ਚੜ੍ਹਦੀ ਕਲਾ, ਉਹੀ ਉਹਦੀ ਚੜ੍ਹਦੀ ਕਲਾ, ਉਹ ਜਿਹੜਾ ਨਾਮ ਜਪਦਾ। ਜਿਹੜਾ ਨਾਮ ਹੀ ਨਹੀਂ ਜਪਦਾ ਉਹਦੀ ਚੜ੍ਹਦੀ ਕਿਵੇਂ ਹੋ ਜੂ? ਤੇ ਜਿਹੜਾ ਨਾਮ ਜਪ ਕੇ ਬ੍ਰਹਮ ਗਿਆਨੀ ਹੋ ਜਾਂਦਾ ਉਹ ਹੀ ਤੇਰਾ ਭਾਣੇ ਸਰਬੱਤ ਦਾ, ਉਹ ਸਰਬੱਤ ਦਾ ਭਲਾ ਮੰਗਦਾ, ਹਰੇਕ ਨਹੀਂ ਮੰਗਦਾ। ਇਸ ਕਰਕੇ ਅੱਜ ਸਤਿਗੁਰਾਂ ਨੇ ਬਹੁਤ ਵੱਡੀ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਆਓ ਹੁਣ ਸੰਖੇਪ ਸ਼੍ਰੀ ਮੁਖ ਵਾਕ ਦੀ ਵਿਆਖਿਆ ਸਰਵਣ ਕਰੀਏ। ਜ਼ਿਆਦਾ ਸਮਾਂ ਨਹੀਂ, ਕਿਉਂਕਿ ਫਿਰ ਆਸਾ ਜੀ ਦੀ ਵਾਰ 5 ਬਾਣੀਆਂ ਆਰੰਭ ਹੋਣੀਆਂ ਤੇ ਇਸ ਵਾਸਤੇ ਕਥਾ ਪਿਉ ਤੋਂ ਬਾਅਦ ਸਾਰਿਆਂ ਨੂੰ ਵਧਾਈ ਮਿਲਣੀ ਹੈ। ਕਿ ਮੈਨੇਜਰ ਸਾਹਿਬ ਦੀ ਤਾਂ ਬਹੁਤ ਤਕੜੀ ਜ਼ਿੰਮੇਵਾਰੀ ਹੁੰਦੀ ਨਾ, ਐਡਾ ਵੱਡਾ ਸਮਾਗਮ ਇਹਨੇ ਪੰਥ ਨੂੰ, ਸੰਗਤ ਨੂੰ ਸੰਭਾਲਣਾ। ਪਰ ਮਹਾਰਾਜ ਨੇ ਕਿਰਪਾ ਕੀਤੀ, ਸਾਰਾ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਕਿਸੇ ਪ੍ਰਕਾਰ ਦੀ ਬਖੇਪਤਾ, ਕੋਈ ਕਸ਼ਟ ਨਹੀਂ। ਮਹਾਰਾਜ ਨੇ ਬਹੁਤ ਹੀ ਮੌਸਮ ਵੀ ਹਰ ਪੱਖੋਂ ਹੀ ਕਿਰਪਾ ਰੱਖੀ ਹੈ। ਆਓ ਪਿਆਰ ਨਾਲ ਪੜ੍ਹੋ ਗਿਆਨੀ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਧਨਾਸਰੀ ਰਾਗ ਦੀ ਬਾਣੀ ਹੈ। ਚੌਥੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਸਤਿਗੁਰੂ ਜੀ ਹਰੀ ਨਿਰੰਕਾਰ, ਸਾਰਿਆਂ ਦੇ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲੇ। ਰਾਏ ਬਲਾਰ ਜੀ ਨੇ ਕਿਹਾ ਕਿ ਮਹਾਰਾਜ ਇਸ਼ਨਾਨ ਵਾਸਤੇ ਖੂਹ, ਕਹਿੰਦੇ ਅਸੀਂ ਤਾਂ ਕਰਾਂਗੇ ਸੰਗਤ ਵਾਸਤੇ ਵੀ। ਪਹਿਲਾ ਸਰੋਵਰ ਸ਼੍ਰੀ ਰਾਏ ਬਲਾਰ ਜੀ ਨੇ ਨਨਕਾਣਾ ਸਾਹਿਬ ਮਹਾਰਾਜ ਦੇ ਹੁਕਮ ਵਿੱਚ ਖੁਦਵਾਇਆ ਸੀ। ਔਰ ਰਾਏ ਬਲਾਰ ਜੀ ਦੇ ਸੰਤਾਨ ਨਹੀਂ ਸੀ, ਉਹ ਵੀ ਮਹਾਰਾਜ ਨੇ ਕਿਰਪਾ ਕੀਤੀ। ਔਰ ਪਿੱਛੇ ਕੋਈ ਸਾਲ ਪਹਿਲਾਂ ਜਿਹੜੇ ਉਹਨਾਂ ਦੇ ਪਰਿਵਾਰ ਦੇ ਸੀ, ਇਹ ਬਚਨ ਧਿਆਨ ਨਾਲ ਸੁਣਿਓ, ਉਹਨਾਂ ਨੇ ਅਦਾਲਤ ਵਿੱਚ ਕੇਸ ਕਰਤਾ ਕਿ ਸਾਡੇ ਬੁੜੇ ਦਾ ਦਿਮਾਗ ਖਰਾਬ ਹੋ ਗਿਆ ਸੀ, ਉਹਨੇ ਜਾਇਦਾਦ ਬਾਬੇ ਨਾਨਕ ਦੇ ਨਾਂ ਲਾਤੀ। ਫਿਰ ਜਿਊਰੀ ਬੈਠੀ 3 ਜੱਜਾਂ ਦੀ, 3 ਜੱਜ ਦੇਖੋ, ਨਿਆਂਕਾਰੀ, ਇਨਸਾਫ ਪਸੰਦ, ਹਾਲੇ ਵੀ ਬੀਜ ਹੈਗਾ। ਜੱਜ ਬੈਠੇ ਆ, ਉਹਨੇ ਕਿਹਾ ਜੇ ਭਲੇ ਮਾਨਸ ਪਿਓ ਦੇ ਪੋਤਿਆਂ ਨਾ ਕੇਸ ਵਾਪਸ ਲੈ ਲਓ। ਜੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾ ਹੁੰਦੀ, ਧਰਤੀ ਤੇ ਤੁਹਾਡਾ ਬੀਜ ਬਣਾ ਹੁੰਦਾ। ਬੋਲੇ ਸੋ ਨਿਹਾਲ। ਅੱਜ ਤੁਸੀਂ ਕਹਿੰਦੇ ਅਸੀਂ ਉਹਦੀ ਅੰਸ਼ ਚੋਂ ਆ। ਇਹ ਬਖਸ਼ਿਸ਼ ਉਹੀ ਕਰਕੇ ਗਏ ਸੀ, ਦੂਧ ਪੂਤ ਕੇ ਦਵਈਆ। 10ਵੇਂ ਪਾਤਸ਼ਾਹ ਕਹਿੰਦੇ ਇਹ ਉਹਨਾਂ ਦੀ ਕਿਰਪਾ ਨਾਲ ਤੁਹਾਡਾ ਨਿਸ਼ਾਨ ਆ। ਫਿਰ ਉਹਨਾਂ ਨੂੰ ਕੇਸ ਵਾਪਸ ਲੈਣਾ ਪਿਆ। ਸੋ ਸਾਧ ਸੰਗਤ ਜੀ, ਮਹਾਰਾਜ ਧਰਮ, ਅਰਥ, ਕਾਮ, ਮੋਕਸ਼, ਇਹ ਸਾਰੀਆਂ ਦਾਤਾਂ ਨੂੰ ਦੇਣ ਵਾਲੇ ਆ। ਇੱਛਾ ਪੂਰਕ। ਬੇਬੇ ਨਾਨਕੀ ਕਿੰਨੇ ਨਿਸ਼ਕਾਮ, ਆਪਣੇ ਲਈ ਕੁਝ ਵੀ ਨਹੀਂ ਮੰਗਿਆ।
ਧੰਨ ਗੁਰੂ ਨਾਨਕ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਜੀ ਨੂੰ ਮੰਗਿਆ। ਫਿਰ ਮੰਗ ਕਿਹੜੀ ਕੀਤੀ ਕਿ ਮਹਾਰਾਜ ਤੁਹਾਡੀ ਬੇਦੀ ਵੰਸ਼ ਦੁਨੀਆ ਤੇ ਚਾਹੀਦੀ ਹੈ। ਭਤੀਜਿਆਂ ਦੀ ਮੰਗ ਕੀਤੀ। ਫਿਰ ਮਹਾਰਾਜ ਦੀ ਬਖਸ਼ਿਸ਼ ਹੋਈ। ਬਾਬਾ ਸ਼੍ਰੀ ਚੰਦ ਜੀ, ਲਖਮੀ ਦਾਸ, ਆਪ ਸਤਿਗੁਰੂ ਵੀ ਸੰਦੇਹ ਹੈਗਾ, ਦੋਨੋਂ ਸੁਪੁੱਤਰ ਵੀ ਸੰਦੇਹ ਹੈਗਾ। ਬੋਲੇ ਸੋ ਨਿਹਾਲ। ਧੰਨ ਗੁਰੂ ਅਰਜਨ ਸਾਹਿਬ ਜੀ ਨੇ ਤਤੀ ਤਵੀ ਤੇ ਦੁਸ਼ਟਾਂ ਨੇ ਇਹ ਕੁਝ ਕੀਤਾ। ਉਸ ਵੇਲੇ ਬਾਰਠ ਸਾਹਿਬ ਸੀ ਬਾਬਾ ਜੀ। ਭਾਈ ਕਮਲੀਆ ਜੀ ਕਹਿੰਦੇ ਮਹਾਰਾਜ ਤੁਸੀਂ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਆ। ਧੰਨ ਗੁਰੂ ਅਰਜਨ ਸਾਹਿਬ ਉਹਨਾਂ ਦੀ ਗੱਦੀ ਦੇ ਮਾਲਕ ਆ। ਅੱਜ ਦੁਸ਼ਟ ਚੌਂਕੜੀ ਨੇ ਤਤੀ ਤਵੀ ਤੇ ਬਹਾਲਿਆ, ਅੱਗ ਬਾਲੀ ਆ, ਰੇਤਾ ਪਾ ਰਹੇ। ਕਹਿੰਦੇ ਅੱਛਾ, ਕਹਿੰਦੇ ਲਓ ਫਿਰ ਅੱਗ ਖਿੱਚ ਲੈਣੇ ਸਾਰੀ। ਪਿੱਪਲ ਦਾ ਦਰਖਤ ਸੀ, ਉਸ ਵੇਲੇ ਲੱਟ ਲੱਟ ਬਾਲਣ ਲੱਗ ਪਿਆ। ਜਾ ਕੇ ਬਾਰਠ ਸਾਹਿਬ ਦੇਖਿਓ ਅੱਧਾ ਸੜਿਆ ਹੋਇਆ। ਆ ਬੇਨਤੀ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਬੈਠੇ ਆ, ਕਾਰ ਸੇਵਾ ਕਰਾਇਓ, ਕਿਤੇ ਉਹ ਨਿਸ਼ਾਨੀ ਖਤਮ ਨਾ ਕਰ ਦਿਓ। ਸਾਡੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਇਤਿਹਾਸਕ ਜਿਹੜੀਆਂ, ਸੇਵਾ ਜ਼ਰੂਰ ਕਰਾਓ। ਪੁਰਾਣੀਆਂ ਯਾਦਗਾਰਾਂ ਨੂੰ ਕਾਇਮ ਰੱਖੋ। ਗੋਰੇ ਜੜਿਆ ਦੇਖ ਲਓ, ਸ਼ੇਕਸਪੀਅਰ ਦੀ ਹਾਲਤ ਵਿੱਚ ਝੌਂਪੜੀ ਰੱਖੀ ਬੈਠੇ। ਇੱਕ ਕਵੀ ਹੋਇਆ ਵਿਦਵਾਨ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰ ਲਿਓ। ਸਤਿਗੁਰ ਸੱਚੇ ਪਾਤਸ਼ਾਹ ਕੈਸੇ ਸਮਰੱਥ ਆ, ਇੱਛਾ ਪੂਰਕ ਸਭ ਦੀਆਂ ਇੱਛਾ ਪੂਰੀਆਂ ਕਰਨ ਵਾਲੇ ਹਨ, ਸੁਖਾਂ ਦੇ ਦਾਤੇ ਹਨ। ਜਾ ਕੈ ਵਸ ਹੈ ਕਾਮ ਧੇਨਾ। ਕਹਿੰਦੇ ਦੇਵਤਿਆਂ ਕੋ ਕਾਮ ਤਿੰਨ ਗਊਆ, ਜਿਹਦੇ ਦੁਆਰਾ ਉਹ ਇੱਛਾ ਪੂਰੀਆਂ ਕਰਦੇ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸ਼ਰਧਾ ਤੇ ਭਗਤੀ ਕਾਮ ਧੇਨ। ਜਿੱਥੇ ਸ਼ਰਧਾ ਭਗਤੀ ਆ ਗਈ, ਉੱਥੇ ਸਾਰੇ ਪਦਾਰਥ, ਸਾਰੀਆਂ ਬਰਕਤਾਂ ਆ ਜਾਂਦੀਆਂ ਹਨ। ਸੋ ਐਸਾ ਹਰ ਧਿਆਈਐ ਮੇਰੇ ਜੀ ਅੜੇ। ਸੋ ਐਸਾ ਹਰੀ ਨਿਰੰਕਾਰ ਜਿਹੜਾ ਤਤ ਪਦ ਦਾ ਲਖਾਇਕ ਹੈ, ਉਸ ਪਰਮੇਸ਼ਰ ਨੂੰ ਸਦਾ ਧਿਆਉਣਾ ਕਰੀਏ। ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਅਸੀਂ ਸੁਖ ਸਾਰੇ ਚਾਹੁੰਦੇ ਹਾਂ, ਤੇ ਜੁਗਤੀ ਮਹਾਰਾਜ ਨੇ ਦੱਸਤੀ ਹੈ ਕਿ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਰਹੋ। हे ਮਨਾ ਤੂੰ ਸਾਰੇ ਸੁਖ ਪ੍ਰਾਪਤ ਕਰ ਲਵੇਂਗਾ। ਜਪ ਮਨ ਸਤ ਨਾਮ ਸਦਾ ਸਤ ਨਾਮ। ਆ ਦੇਖੋ, ਜਿੱਥੇ ਸਤਨਾਮ ਅੱਖਰ ਆ ਜਾਏ ਨਾ, ਉੱਥੇ ਮੂਲ ਮੰਤਰ ਦਾ ਵਾਚਕ ਹੈ। ਜਿੱਥੇ ਵਾਹਿ ਜਾਂ ਗੁਰੂ ਆ ਜਾਏ, ਉਹ ਗੁਰ ਮੰਤਰ ਦਾ ਵਾਚਕ ਹੈ। ਸਦਾ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਰਹੋ। ਹਲਤ ਪਲਤ ਮੁਖ ਉਜਲ ਹੋਈ ਹੈ। ਇਸ ਮੰਤਰ ਦੇ ਬਰਾਬਰ ਕੋਈ ਮੰਤਰ ਨਹੀਂ। ਇਤੇ ਨਾ ਕੋਈ ਜੰਤਰ, ਨਾ ਕੋਈ ਮੰਤਰ, ਨਾ ਕੋਈ ਤੰਤਰ ਨਹੀਂ ਚੱਲਦਾ। ਸਾਡੇ ਬਾਬਾ ਮਾਝਾ ਸਿੰਘ ਸੇਵਕ ਸੀ, ਸਰਦਾਰ ਗੁਰਬਖਸ਼ ਸਿੰਘ, ਇੰਗਲੈਂਡ ਵਿੱਚ 24 ਘੰਟੇ ਮੂਲ ਮੰਤਰ ਜਪਦੇ ਸੀ। ਇੰਗਲੈਂਡ 'ਚ ਕੋਈ ਮੁਸਲਮਾਨ ਪੀਰ ਆ ਗਿਆ, ਬੜੀਆਂ ਰਿੱਧੀਆਂ ਸਿੱਧੀਆਂ, ਉਹ ਕਿਤੇ ਭਾਈ ਗੁਰਬਖਸ਼ ਨੂੰ ਲੈ ਗਿਆ। ਉਸ ਨੇ ਆਪਣਾ ਉਹਦੇ 'ਤੇ ਕਲਾਮ ਕਲੂਮ ਜੀ ਪੜ੍ਹਨੀ ਸ਼ੁਰੂ ਕੀਤੀ। ਉਹ ਮੂਲ ਮੰਤਰ ਪੜ੍ਹਦੇ ਸੀ ਤੇ ਬੜਾ ਸਾਰਾ ਤਕੀਆ ਬਣਾਇਆ, ਗੱਦਾ ਜਿਹਾ ਢੋ ਲਾ ਕੇ ਬੈਠਾ ਸੀ ਉਹ ਪੀਰ, ਤੇ ਉਹ ਮੁੰਦਾ ਹੋ ਕੇ ਮੰਜੇ ਤੋਂ ਥੱਲੇ ਡਿੱਗ ਪਿਆ। ਬੋਲੇ ਸੋ ਨਿਹਾਲ। ਕੌਣ ਫੇ ਜੀ? ਸਰਦਾਰ ਗੁਰਬਖਸ਼ ਦੇ ਚਰਨ ਫੜ ਲੈ, ਪਟਵਾਰੀ ਰਹੇ ਤੁਹਾਡੇ ਇਲਾਕੇ 'ਚ, ਚਰਨ ਫੜ ਲੈ ਕਿ ਜਿਹੜੀ ਤੇਰੇ ਕੋਲ ਕਲਾਮ ਹੈ, ਮੇਰੇ ਤੋਂ ਇੰਨੇ ਲੱਖ ਪੌਂਡ ਲੈ ਲਾ ਤੇ ਦੇ ਦੇ। ਐਡੀ ਸ਼ਕਤੀ। ਉਹ ਕਹਿੰਦੇ ਮਿਰਪਾ ਕਰ, ਮਿਰਪਾ ਤਾਂ ਗੁਰੂ ਨਾਨਕ ਦੀ ਕਲਾਮ ਆ। ਅੱਜ ਅਸੀਂ ਇਹ ਮਹਾਰਾਜ ਦਾ ਮੂਲ ਮੰਤਰ ਗੁਰਮੰਤ ਛੱਡ ਕੇ ਭਟਕਦੇ ਫਿਰਦੇ ਹਾਂ। ਕੰਨਾ ਬਾਟੀ ਕੁਰ ਤੂੰ ਮੇਰਾ ਚੇਲਾ ਤੇ ਮੈਂ ਤੇਰਾ। ਅੱਜ ਪਰਨ ਕਰਕੇ ਜਾਓ ਕਿ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ, ਨਸ਼ੇ ਨਹੀਂ ਵਰਤਾਂਗੇ, ਖੰਡੇ ਬਾਟਾ ਅੰਮ੍ਰਿਤ ਛਕ ਕੇ ਜੋ ਮਹਾਰਾਜ ਨੇ ਮਰਜ਼ਾਦਾ ਚਲਾਈ, ਗੁਰੂ ਕੇ ਸਿੰਘ ਸਿੰਘਣੀਆਂ ਬਣਾਂਗੇ, ਫਿਰ ਬਖਸ਼ਾਂ ਹੀ ਬਖਸ਼ਾਂ। ਪਾਤਸ਼ਾਹ ਕਹਿੰਦੇ ਆ ਜਪ ਮਨ ਸਤਨਾਮ ਸਦਾ ਸਤਨਾਮ। ਸਦਾ ਵਾਸਤੇ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਮੂਲ ਮੰਤਰ ਦਾ ਜਾਪ ਕਰਦੇ ਰਹੋ। ਹਲਤ ਪਲਤ ਮੁਖ ਉਜਲ ਹੋਈ ਹੈ। ਕਹਿੰਦੇ ਇਸ ਮੰਤਰ ਜਪਣਾ ਕੀ ਹੋ। ਉਹ ਕੋਈ ਘੋਰੀ ਸੀ, 40 ਦਿਨ ਗੰਦਮੰਦ ਖਾ ਕੇ ਭੂਤਾਂ ਦੇ ਮੰਤਰ ਸਿੱਧ ਕਰਦਾ ਰਿਹਾ। ਤੇ ਉੱਥੋਂ ਕੋਈ ਸਾਧ ਸੰਗਤ ਜੀ
ਲੰਘਿਆ ਘੋੜੇ ਤੇ, ਉਹਨੇ ਕਿਹਾ ਮੈਨੂੰ ਮੱਥਾ ਨਹੀਂ ਟੇਕਿਆ, ਉਹਨ ਚਾ ਕੇ ਭੁੰਨੇ ਛੱਡਤਾ। ਉਹ ਫਿਰ ਦੂਜੀ ਵਾਰੀ ਤੀਜੀ ਵਾਰੀ, ਹਾਂਜੀ ਫਿਰ ਤੀਜੀ ਵਾਰੀ ਉਹ ਸ਼ਕਤੀ ਖਤਮ ਹੋ ਗਈ ਭੂਤ ਦੀ। ਉਹਦੇ ਕੋਲ ਮੂਲ ਮੰਤਰ ਸੀ ਗੁਰਸਿੱਖ ਕੋ। ਉਹ ਕਹਿੰਦੇ ਵੀ ਤੂੰ 40 ਦਿਨ ਇਹਨਾਂ ਅਡੰਬਰ ਵੀ ਕੀਤਾ ਤੇ ਗੰਦੇ ਹੀ ਤੇਰੇ ਪੱਲੇ ਪਿਆ ਜੇ ਨਾਮ ਜਪਦਾ। ਇਸ ਤਰ੍ਹਾਂ ਰੋਪੜ ਦੇ ਇਲਾਕੇ 'ਚ ਇੱਕ ਪੀਰ ਸੀ, ਉਹ ਬੈਠਾ ਦਿੱਲੀ ਨਾ, ਦੂਰਦਰਸ਼ਨ ਸਿੱਧੀ ਸੀ, ਦੂਰੋਂ ਬੈਠਿਆਂ ਸਭ ਕੁਝ ਦੇਖ ਲੈਣ ਕੀਤੀ ਹੋਈ। ਦਿੱਲੀ 'ਚ ਕੋਈ ਮੁਜਰਾ ਹੋ ਰਿਹਾ ਸੀ, ਉਹ ਬੇਸਵਾ ਨੱਚਦੀ ਸੀ ਤੇ ਉਹ ਹੱਸ ਪਿਆ। ਤੇ ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਂ ਵਾਲੇ ਲੰਘੇ, ਕਹਿੰਦੇ ਪੀਰਾ ਹੱਸਿਆ, ਕਹਿੰਦੇ ਇਸ ਤਰ੍ਹਾਂ ਉਹਦਾ ਕਮਰ ਕਸਾ ਢਿੱਲਾ ਹੋ ਗਿਆ ਸੀ। ਕਹਿੰਦੇ ਹਾਂ ਜਿਹੜੇ ਨਾਚ ਤੂੰ ਦੇਖਦਾ ਇਹ ਤਾਂ ਆ ਕੇ ਜਿੱਥੇ ਮਰਜੀ ਸਿਲਮੇ ਦੇਖ ਲਾ, ਤੇ ਇੰਨੇ ਸਾਲ ਤੂੰ ਜਪ ਤਪ ਕੀਤੇ ਤੇ ਤੇਰੀ ਸੁਰਤੀ ਗੰਦ ਦੇਖਣ 'ਚ ਘੁੰਮ ਰਹੀ ਹੈ। ਫਿਰ ਬਾਬਾ ਅਤਰ ਮਹਾਰਾਜ ਚਰਨਾਂ ਡਿੱਗ ਪਿਆ ਕਿ ਮਹਾਰਾਜ ਸਮਤ ਬਖਸ਼ੋ। ਕਹਿਣ ਲੱਗੇ ਭਾਈ ਨਾਮ ਜਪਿਆ ਕਰੋ, ਇਹਨਾਂ ਚੀਜ਼ਾਂ 'ਚ ਕੁਝ ਨਹੀਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਾਲਤ ਪਲਤ ਮੁਖ ਉਜਲ ਹੋਈ ਹੈ। ਜਿਹੜੇ ਨਾਮ ਜਪਦੇ ਆ ਉਹਨਾਂ ਦਾ ਐਸ ਲੋਕ 'ਚ ਵੀ ਪਰਲੋਕ 'ਚ ਵੀ ਮੁਖੜਾ ਉਜਲ ਪਵਿੱਤਰ ਹੁੰਦਾ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਨਿਤ ਹਮੇਸ਼ਾ ਕੂ ਪਾਪਾਂ ਤੋਂ ਰੱਖ ਰੱਖਿਆ ਕਰਨ ਵਾਲਾ, ਮਾਇਆ ਰੂਪੀ ਅੰਜਨ ਕਾਲਖ ਤੋਰਿਆ ਜਿਹੜਾ ਸ਼ੁੱਧ ਸਰੂਪ ਪਰਮੇਸ਼ਰ, ਉਹਦਾ ਆਰਾਧਨ ਕਰਿਆ ਕਰੋ। ਰਹਾਉ ਵਿਸਰਾਮ ਦੇ ਕੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਜਹ ਹਰ ਸਿਮਰਨ ਭਇਆ ਤਹਿ ਉਪਾਦ ਗਤ ਕੀਨੀ। ਜਿੱਥੇ ਪਰਮੇਸ਼ਰ ਦਾ ਸਿਮਰਨ ਹੁੰਦਾ, ਆਦੀਆਂ ਵਿਆਦੀਆਂ ਅਪਾਦੀਆਂ ਸਾਰੀਆਂ ਨਾਸ ਹੋਈ। ਅੱਜ ਸਾਡੇ ਕਈ ਸਿੱਖ ਕਹਿਣਗੇ ਸਾਡੇ ਭੂਤ ਆ, ਚੜੇਲ ਆ, ਸਾਨੂੰ ਟਿਕਣ ਪੀਰ ਨਹੀਂ ਟਿਕਣ ਦਿੰਦੇ। ਅੱਜ ਆ ਨੋਟ ਕਰਕੇ ਜਾਇਓ, ਮਹਾਰਾਜ ਕਹਿੰਦੇ ਜੈ ਹਰ ਸਿਮਰਨ ਪੈ। ਜਿਹੜੀ ਜਗ੍ਹਾ ਵੀ ਉਹਦਾ ਸਿਮਰਨ ਹੋ ਗਿਆ, ਆਦੀਆਂ ਵਿਆਦੀਆਂ ਪਾਦੀਆਂ ਸਾਰੀਆਂ ਨਾਸ ਹੋ ਜਾਂਦੀਆਂ ਹਨ। ਵੱਡ ਭਾਗੀ ਹਰ ਜਪਨਾ। ਪਰ ਗੱਲ ਇਹ ਹੈ ਕਿ ਵੱਡਿਆਂ ਭਾਗਾਂ ਵਾਲੇ ਪਰਮੇਸ਼ਰ ਦਾ ਨਾਮ ਜਪਦੇ ਹਨ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਪਰ ਇਹ ਜਿਹੜੀ ਮਤ ਨਾਮ ਜਪਣ ਵਾਲੀ ਹੈ, ਆਪਣੇ ਜਨਾਂ ਸੇਵਕਾਂ ਨੂੰ ਮਹਾਰਾਜ ਨੇ ਕਿਰਪਾ ਕਰਕੇ ਦੇਣਾ ਕੀਤੀ ਹੈ। ਜਪ ਹਾਰ ਭਵ ਜਲ ਤਰਨਾ। ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਆ ਉਹ ਸੰਸਾਰ ਸਾਗਰ ਤੋਂ ਤਰ ਜਾਂਦੇ। ਭਾਈ ਗੁਰਦਾਸ ਸਾਹਿਬ ਆਗਰੇ ਤੋਂ ਆਏ ਸੀ ਨਾ, ਮੋਰੇ ਬਿਆਸ ਦਰਿਆ ਠਾਠਾਂ ਮਾਰੇ, ਬੀਬੀਆਂ ਬੱਚੇ ਬੁੱਢੇ ਸਾਰੇ ਸੀ। ਕਹਿੰਦੇ ਹੁਣ ਕਿਵੇਂ ਕਰੀਏ, ਬੇੜੀਆਂ ਵਾਲੇ ਚਲ ਗਏ। ਕਹਿੰਦੇ ਰੋਜ਼ ਪੜ੍ਹਦੇ ਨਾਨਕ ਨਾਮ ਜਹਾਜ ਹੈ, ਅੱਜ ਦੇਖ ਹੀ ਲਈਏ। ਤੇ ਸਤਿਨਾਮ ਵਾਹਿਗੁਰੂ ਕਰਦੇ ਜਲ 'ਚ ਵੜ ਗਏ ਤੇ ਬਿਆਸ ਨੇ ਰਾਹ ਦੇ ਤਾਂ ਸਾਰੀ ਸੰਗਤ ਲੈ ਗਏ। ਮਨ 'ਚ ਆਇਆ ਵੀ ਮਹਾਰਾਜ ਬੜੇ ਖੁਸ਼ ਹੋਣਗੇ, ਭਾਈ ਗੁਰਦਾਸ ਤੂੰ ਸਾਰੀ ਸੰਗਤ ਨੂੰ ਲੈ ਆਇਆ, ਕੋਈ ਕਸ਼ਟ ਨਹੀਂ ਆਉਣ ਦਿੱਤਾ। ਉੱਥੇ ਬੱਚੇ ਗੁੱਲੀ ਡੰਡਾ ਖੇਲਣ, ਉਹ ਪੰਕਤੀਆਂ ਪੜ੍ਹਨ, ਕਰੇ ਕਰਾਵੇ ਆਪੇ ਆਪ, ਮਾਨਸ ਕਹਿ ਕੇ ਸ਼ਨਾਹੀ ਹਾਥ। ਭਾਈ ਗੁਰਦਾਸ ਕਹਿੰਦੇ ਤੂੰ ਹਉਮੈ ਕਾਲੇ ਕਰਦਾ, ਤੇ ਗੁਰੂ ਕਰਦੇ ਤਾਂ ਬੱਚੇ ਵੀ ਗਿਆਨਵਾਨ ਬਣੇ ਬੈਠੇ ਆ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ। ਇਸ ਕਰਕੇ ਸਾਧ ਸੰਗਤ ਜੀ ਅੱਜ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਮੈਨੇਜਰ ਸਾਹਿਬ, ਸਾਰੇ ਮੈਂਬਰ ਸਾਹਿਬਾਨ ਔਰ ਸਾਰੇ ਜਥੇਬੰਦੀਆਂ ਦੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਵੀ। ਕੱਲ ਮੈਂ ਪੁੱਛਿਆ ਕਿ ਬਾਬਾ ਜੀ ਹਾਂਗਕਾਂਗ ਗਏ, ਕਿ ਜਿੱਥੇ ਪ੍ਰੇਮ ਹੋਵੇ ਨਾ ਫਿਰ ਉਹ ਮੋਹਰੇ ਆ ਜਾਂਦੀ ਚੀਜ਼। ਤੇ ਅੱਜ ਦਰਸ਼ਨ ਪੇ ਹੋ ਗਏ। ਗੁਰਦੇਵ ਸੁਣੀ ਵੀ ਸਾਰੇ ਸਿੰਘ ਜਿੰਨੇ ਮਹਾਰਾਜ ਦੀ ਕਿਰਪਾ ਨਾਲ ਪੰਥ ਵਿੱਚ ਚੜ੍ਹਦੀ ਕਲਾ, ਸਾਰੀ ਸੰਗਤ ਦੀ ਮਹਾਰਾਜ ਹਾਜ਼ਰੀ ਦਰ ਪ੍ਰਵਾਨ ਕਰਨ। ਸਭ ਨੂੰ ਨਾਮਦਾਨ ਸਿੱਖੀ ਦਾਨ ਭਰੋਸਾ ਤੰਦਰੁਸਤੀ ਬਖਸ਼ਿਸ਼ ਕਰਨ। ਪ੍ਰਬੰਧਕਾਂ ਦਾ, ਸੰਗਤਾਂ ਦਾ, ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਘਰ ਦੀ ਹਰ ਪ੍ਰਕਾਰ ਸੇਵਾ ਕੀਤੀ ਹੈ, ਸਮੁੱਚੇ ਰੂਪ ਵਿੱਚ ਸਾਰਿਆਂ ਦਾ ਹੀ ਧੰਨਵਾਦ ਹੈ। ਮਹਾਰਾਜ ਕਿਰਪਾ ਕਰਨ, ਖਾਲਸਾ ਪੰਥ ਵਿੱਚ ਏਕਤਾ, ਇਤਫਾਕ, ਪਿਆਰ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਅੱਜ ਇਹ ਪ੍ਰਸ਼ਾਦ ਲੈ ਕੇ ਜਾਇਓ। ਇਸ ਨਗਰ 'ਚ ਮਹਾਰਾਜ ਨੇ 13 ਦੀਆਂ ਧੜੀਆਂ ਧੋ ਲਈਆਂ। ਨਿਤਨੇਮ ਤੋਂ ਅਲੱਗਾ ਜਿੰਨੀ ਸੰਗਤ ਆਈ ਹੈ ਉਹ 13 ਜਪਜੀ ਸਾਹਿਬ 40 ਦਿਨ ਲਈ ਜ਼ਰੂਰ ਕਰਿਓ। ਬੋਲੇ ਸੋ ਨਿਹਾਲ। ਤੇ ਜਿਹੜੇ ਜਪਜੀ ਸਾਹਿਬ ਨਹੀਂ ਕਰ ਸਕਦੇ ਉਹ 108 ਮਣਕੇ ਦੀ ਮਾਲਾ ਤੇ 13 ਮਾਲਾ ਮੂਲ ਮੰਤਰ ਦੀਆਂ ਕਰ ਲਓ।
ਜਿਹੜੇ ਵੇ ਬਿਲਕੁਲ ਹੀ ਗੂਠਾ ਛਾਪਿਆ ਪਿਓ ਸਤਨਾਮ ਵਾਹਿਗੁਰੂ ਜੀ ਕਰ ਲਿਓ ਕੋਈ। ਬੋਲੇ ਸੋ ਨਿਹਾਲ। ਕਿਉਂਕਿ ਨਾਨਕ ਕਹਿ ਕਰ ਕੇਵਲ ਨਾਮ, ਇੱਥੇ ਸਾਰੀ ਬਰਕਤ ਹੀ ਨਾਮ ਦੀ ਆ। ਦੇਖੋ ਇੰਨੀ ਸੰਗਤ ਆ, ਵਿਆਹ ਸ਼ਾਦੀ ਗ੍ਰਸਤੀ ਨੂੰ ਹੋਵੇ ਕਿੰਨੇ ਸਾਲ ਪਹਿਲਾਂ ਤਿਆਰੀ ਕਰਦੇ, ਦੁਆਲਾ ਨਿਕਲ ਜਾਂਦਾ, ਕਰਜਾਈ ਹੋ ਜਾਂਦੇ। ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਆ, ਕਿਵੇਂ ਪੜਾਰੇ ਚੱਲਦੇ। ਜਵਾਈਆਂ ਨੂੰ ਨਹੀਂ ਇਹੋ ਜਿਹਾ ਪਦਾਰਥ ਜਿਵੇਂ ਸੰਗਤ ਨੂੰ ਛਕਾਉਂਦੇ ਆ। ਤੇ ਚਰ ਮੂਲ ਨਾ ਥੋੜੀ ਦੋ ਜਿਚਰ ਆਪ ਕਿਰਪਾਲ, ਸ਼ਬਦ ਉਖਟ ਬਾਬਾ ਨਾਨਕਾ ਕਾਹੇ ਖਤ ਧਨ। ਇਹ ਉਹਨਾਂ ਦੀ ਆਪਣੀ ਬਰਕਤ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਤੁਹਾਡੀ ਆਪਣੀ ਸੇਵਾਦਾਰ ਸੰਸਥਾ, ਬੜੀਆਂ ਕੁਰਬਾਨੀਆਂ ਨਾਲ ਬਣੀ ਹੈ। ਇਹਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਹੈ। ਆਪਾਂ ਸਾਰੀਆਂ ਜਥੇਬੰਦੀਆਂ ਵਫਾਦਾਰ ਬਣ ਕੇ ਚੱਲੀਏ। ਖਾਲਸਾ ਪੰਥ ਮਹਾਰਾਜ ਆਪ ਇਹਦਾ ਮਾਲਕ ਆ। ਠਾੜ ਪੈ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਜੀ ਨੂੰ ਫੇਰ ਬਹੁਤ ਬਹੁਤ ਮਹਾਰਾਜ ਦੇ ਗੁਰਪੁਰਬ ਦੀ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 553ਵੇਂ ਪ੍ਰਕਾਸ਼ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆ ਆਪ ਗੁਰ ਸੰਗਤਾਂ